ਸੋ ਅਲਪ ਸੁਖ ਭਰੀਐ ਰਹਾਉ। ਸਤਪਾਲੇ ਅਭਿਆਉ ਦੇ ਕਛੂਨ ਨਾ ਹੋਈ। ਸਾਸ ਸਾਸ ਸੰਭਾਲਤਾ ਮੇਰਾ ਪ੍ਰਭ ਸੋਈ। ਅਚਾਲਿਆ ਸੇ ਦੇ ਅਪਾਰ ਪ੍ਰਭੂ ਚਾਚਾ ਕਾ ਰੂਪ। ਜਪ ਜਪ ਕਰੇ ਆਨੰਦ ਜਨ ਅਚਰਜ ਅਨੂਪ। ਸਾਮਤ ਦੇਹੁ ਦਿਆਲ ਪ੍ਰਭ ਜਿਤ ਮੈਂ ਅਰਾਧਾ। ਨਾਨਕ ਮੰਗੇ ਦਾਨ ਪ੍ਰਭ ਰੇਣ ਪਗ ਸਾਦਾ। ਨਾਸੀ ਵੇਲਾ ਪੰਜਵਾ ਜਿਨ ਤੁਮ ਭੇਜੇ ਤਰੇ ਬੁਲਾਏ। ਸੁਖ ਸਹਿਜ ਸੇਤੀ ਘਰ ਆਓ। ਅਨੰਦ ਮਗਲ ਗੁਣ ਗਾਓ ਸਹਿ ਧੁਨ ਨੇਤਰ ਰਾਜ ਕਮਾਓ। ਤੁਮ ਕਰ ਆਵੋ ਮੇਰੇ ਮੀਤ ਤੁਮਰੇ ਦੁਖੀ ਹਰਿ ਆਪ ਨਿਵਾਰੇ। ਅਬਦਾ ਭਈ ਬਤੀਤ ਰਾਓ। ਪ੍ਰਗਟ ਕੀਨੇ ਪ੍ਰਭ ਕਰਨੇ ਹਾਰੇ। ਨਾ ਸੁਣ ਭਾਜਨ ਥਾਕੇ ਕਰ ਮੰਗਲ ਵਾਜੈ ਨਿਤ ਵਾਜੇ। ਆਪਣੇ ਖਸਮ ਨਿਵਾਜੇ ਅਸਤਰੋ ਡੋਲੋ ਮਤ ਕਬਹੂ। ਗੁਰ ਕੇ ਬਚਨ ਆਧਾਰ ਜੈ ਜੈਕਾਰ ਸਗਲ ਭੂਮੰਡਲ। ਮੁਖ ਉਜਲ ਦਰਬਾਰ ਜਿਨ ਕੇ ਜੀਤ ਰਹੀ ਫੇਰੇ ਆਪੇ ਭਇਆ ਸਹਾਈ। ਅਚਰਜ ਕੀਆ ਕਰਨੇ ਹਾਰੇ ਨਾਨਕ ਸੱਚ ਵਡਿਆਈ। ਤਨਾਸਰੀ ਵੇਲਾ ਪੰਜਵਾ ਕਰ ਸੇਵਾਏ ਕੋ ਓੰਕਾਰੂ। ਸਤਿਗੁਰ ਪ੍ਰਸਾਦ ਸੁਨੋ ਸੰਤ ਪਿਆਰੇ। ਬਿਨੁ ਹਮਾਰੇ ਜੀਉ ਹਰ ਬਿਨ ਮੁਕਤ ਨਾ ਕਾਹੂ ਜੀਉ ਰਹਾਉ। ਮਨ ਨਿਰਮਲ ਕਰਮ ਕਾਰੋ ਤਾਰਨ ਤਰਨ ਹਾਰੋ। ਜੰਜਾਲ ਤੇਰੇ ਕਾਹੂ ਨਾ ਕਾਮ ਜੀਓ। ਜੀਵਨ ਦੇਵਾ ਪਾਰਟਮ ਸੇਵਾ। ਉਪਦੇਸ਼ ਮੁਖ ਗੁਰ ਦਿਨਾ ਜੀਓ। ਤੇ ਸੋਨਾ ਲਾਏ ਹੀਤ ਜਾ ਕੋ ਕਿਛ ਨਾਹੀ ਪੀਤ। ਅੰਤ ਕੀ ਬਾਰ ਉਹ ਸੰਗ ਨ ਚਲੈ। ਮਨ ਤਨ ਤੂੰ ਆਰਾਧ ਹਰ ਕੇ ਪ੍ਰੀਤ ਮਸਾਦ। ਜਾ ਕੇ ਸੰਗ ਤੇਰੇ ਬੰਧਨ ਛੂਟੈ। ਬਹੁ ਪਾਰ ਬ੍ਰਹਮ ਸਰਣ ਹਿਰਦੇ ਕਮਲ ਚਰਨ। ਔਰ ਆਸ ਕਛ ਪਟਲ ਨ ਕੀਜੈ। ਸੋਈ ਭਗਤ ਗਿਆਨੀ ਧਾਨੀ ਤਪਾ ਸੋਈ। ਨਾਨਕ ਜਾ ਕੋ ਕਿਰਪਾ ਕੀਜੈ। ਤਨਾਸੀ ਵਾਲਾ ਪੰਜਵਾ ਮੇਰੇ ਲਾਲ ਫਲੋ ਰੇ ਫਲੋ ਰੇ ਫਲੋ ਹਰ ਮੰਗਣਾ। ਦੇਖੋ ਪਸਾਰ ਨੈਣ ਸੁਣੋ ਸਾਧੂ ਕੇ ਬੈਨ। ਪ੍ਰਾਣ ਪਤ ਚਿਤ ਰਾਖ ਸਗਲ ਹੈ ਮਰਨਾ ਰਹਾਉ। ਚੰਨ ਚੁਆਰਸ ਭੋ ਕਰਤਾ ਨੇ ਕਹਿ। ਵਿਖਿਆ ਬੇਕਾਰ ਦੇਖ ਸਗਲ ਹੈ ਫਿਕੈ। ਏਕੈ ਗੋਬਿੰਦ ਕੋ ਨਾਮ ਨਿਕੋ। ਕਹਿਤ ਹੈ ਸਾਧ ਜਨ ਤਨ ਤਨੇ ਆਪਨ ਥਾਪਿਓ। ਹਰ ਜਪਨਾ ਨਿਮਖ ਜਾਪਿਓ। ਅਰਥ ਦਰਬ ਦੇਹ ਕਾ ਸੰਗ ਨਾਹੀ ਚੱਲਣਾ। ਜਾਂ ਕੋਰੇ ਕਰਮ ਭਲਾ ਤਨ ਉੱਡ ਗਏ ਸੰਤ ਪਰਾ। ਨਾਹੀ ਰੇ ਜਮ ਸੰਤਾਵੇ ਸਾਧੂ ਕੇ ਸੰਗਣਾ। ਪਾਇਓ ਰੇ ਪਰਮ ਨਿਦਾਨ ਵਿਟੂ ਹੈ ਬਮਾਨ। ਏਕ ਨਿਰੰਕਾਰ ਨਾਨਕ ਮਨ ਲਗਣਾ। ਤਨਾਸੀ ਮਹਲਾ ਪੰਜਵਾ ਕਰ ਸਤਵਾਂ ਏਕ ਓੰਕਾਰ। ਸਤਿਗੁਰ ਪ੍ਰਸਾਦ ਹਰ ਏਕ ਸਿਮਰ ਏਕ ਸਿਮਰ। ਏਕ ਸਿਮਰ ਪਿਆਰੇ। ਕਲ ਕਲੇਸ਼ ਲੋਭ ਮੋਹ ਮਹਾ ਭੋਜਨ ਤਾਰੇ ਰਾਉ। ਸਾਸ ਸਾਸ ਨਿਮਖ ਨਿਮਖ ਦਿਰਸਰਣ ਕੇ ਤਾਰੇ। ਸਾਧ ਸੰਗ ਜਪਨੇ ਸੰਗ ਮਨ ਨਿਧਾਨ ਤਾਰੇ। ਚਰਨ ਕਉ ਨਮਸਕਾਰ ਗੁਣ ਗੋਬਿੰਦ ਵਿਚਾਰੇ। ਸਾਧਨਾ ਕੀ ਰੇਣ ਨਾਨਕ ਮੰਗਲ ਸੂਖ ਸਾਧਾਰੇ। ਤਨਾਸਰੀ ਮਹਲਾ ਪੰਜਵਾ ਕਰ ਸਮਾਧੁ ਦੇਖੋ ਓੰਕਾਰੂ। ਸਤਿਗੁਰ ਪ੍ਰਸਾਦ ਸਿਮਰੋ ਸਿਮਰ ਸਿਮਰ ਸੁਖ ਪਾਵੋ। ਸਾਸ ਸਾਸ ਸੰਭਾਲੇ
ਇਹ ਲੋਕ ਬਰਲੋਕ ਸੰਗ ਸਹਾਈ, ਜਤ ਕਤ ਮੋਏ ਰਖਵਾਲੇ। ਗੁਰ ਕਾ ਬਚਨ ਬਸੇ ਜੀ ਨਾਲੇ, ਚਰਨੇ ਡੂਬੇ ਤਸ ਕਰਨੇ ਵੇਵੈ। ਪਾਏ ਨ ਸਾਕੇ ਜਾਲੇ, ਪਾਏ ਨ ਸਾਕੇ ਜਾਲੇ ਰਹਾਉ। ਨਿਰਤਨ ਕੋ ਤਾਨ ਅੰਧਲੇ ਕੋ ਟੇਕ, ਮਾਲੂ ਜੈਸੇ ਵਾਲੇ। ਸਾਗਰ ਮੈਂ ਬੋਝ ਪਾਇਓ ਹਰ ਨਾਨਕ, ਕਰੀ ਕਿਰਪਾ ਕਿਰਪਾਲੇ। 83 ਮਹਿਲਾ ਪੰਜਵਾ। ਪੈ ਕਿਰਪਾਲ ਦਇਆਲ ਗੋਬਿੰਦਾ, ਅੰਮ੍ਰਿਤ ਦੇ ਸੰਚਾਈ। ਨਾਵ ਨੇ ਦੋ ਰਿਦ ਸੇ ਦਰ ਲਾਗ ਰਹੀ, ਜਨ ਪਾਈ ਸੰਤਨ ਕੋ। ਅਨੰਤ ਸਗਲੀ ਜਾਏ ਕਰੇ ਬਾਹਰ, ਠਾਕੁਰ ਭਗਤਨ ਕਾ। ਰਵਰਿਆ ਸਰਵ ਠਾਈ ਰਾਵ, ਠਾਕੁਰ ਕੋਈ ਨ ਪਹੁੰਚਨ ਹਾਰਾ। ਜਾਂ ਕੇ ਅੰਗ ਗੁਸਾਈ, ਜਮ ਕੇ ਤਾਸ ਮਿਟੇ ਜਿਸ ਸਿਮਰਤ। ਨਾਨਕ ਨਾਮ ਤੇ ਆਏ ਤਨਾਸੀ ਮਹਿਲਾ ਪੰਜਵਾ। ਦਰਬਵੰਤ ਦਰਬ ਦੇਖ ਗਰਬੈ, ਭੂਵੰਤ ਅਭਿਮਾਨੀ ਰਾਜਾ ਜਾਣੇ। ਸਗਲ ਰਾਜ ਹਮਰਾ ਤਿਉ ਹਰ ਦਿਲ ਟੇਕ ਸੁਆਮੀ। ਜੇ ਕੋ ਆਪਣੀ ਹੋੜ ਸੁਮਾਰੇ, ਜੈਸਾ ਬਿਤ ਐਸਾ ਹੋਏ ਵਰਤੇ। ਆਪਣਾ ਬਲ ਨਹੀਂ ਹਾਰੇ ਰਹਾਉ, ਆਨ ਤਿਆਗ ਭਏ ਕੇ ਆਸਰ। ਸਰਨ ਸਰਨ ਕਰ ਆਏ, ਸੰਤ ਅਨਗ੍ਰਹ ਭਇਓ ਮਨ ਨਿਰਮਲ। ਨਾਨਕ ਹਰਿ ਗੁਣ ਗਾਏ ਤਨਾਸਰੀ ਮਹੱਲਾ ਪੰਜਵਾ। ਜਾ ਕੋ ਹਰਿ ਰੰਗ ਲਾਗੋ, ਮਹਿ ਸੋ ਕਰੀਅਤ ਹੈ ਸੂਰਾ। ਆਤਮ ਜਣੈ ਸਗਲ ਵਸ ਪਾਕੈ, ਜਾ ਕਾ ਸਤਿਗੁਰ ਪੂਰਾ। ਠਾਕੁਰ ਗਾਈਐ ਆਤਮ ਰੰਗ, ਸਰਣੀ ਪਾਵਨ ਨਾਮ ਧਿਆਵਨ। ਸਹਿਜ ਸਮਾਵਨ ਸੰਗ ਰਹਾਉ, ਜਨ ਕੇ ਚਰਨ ਵਸਹਿ ਮਿਰਹੀ ਅਰੈ। ਸੰਗ ਪੁਨੀਤਾ ਦੇਹੀ, ਜਨ ਕੀ ਧੂਰ ਦੇਹੋ ਕਿਰਪਾ ਨਿਧ। ਨਾਨਕ ਕੈ ਸੁਖ ਇਹੀ, ਧਨਾਸਰੀ ਮਹੱਲਾ ਪੰਜਵਾ। ਜਤਨ ਕਰੈ ਮਾਨੁਖ ਡਹਿਕਾਵੈ, ਉਹ ਅੰਤਰ ਜਾਮੀ ਜਾਣੈ। ਪਾਪ ਕਰੇ ਕਰਮ ਉਪਰ ਪਾਵੈ, ਭੇਖ ਕਰੈ ਨਿਰਬਾਨੈ। ਜਾਨਤ ਦੂਰ ਤੁਮਹਿ ਪ੍ਰਭ ਨੇਰ, ਉਤ ਤਾਕੈ ਉਤ ਤੇ ਉਤ ਪੇਖੈ। ਆਵੈ ਲੋਭੀ ਫੇਰ ਰਹਾਉ, ਜਬ ਲਗ ਟੁਟੈ ਨਾਹੀ ਮਨ ਭਰਮਾ। ਤਬ ਲਗ ਮੁਕਤ ਨ ਕੋਈ, ਕਹੋ ਨਾਨਕ ਦਇਆਲ ਸੁਆਮੀ। ਸੰਤ ਭਗਤ ਜਨ ਸੋਈ, ਧਨਾਸਰੀ ਮਹੱਲਾ ਪੰਜਵਾ। ਨਾਮ ਗੁਰ ਦੀਓ ਹੈ ਆਪਣੈ, ਜਾ ਕੈ ਮਸਤਕ ਕਰਮਾ। ਨਾਮ ਦ੍ਰਿੜਾਵੈ ਨਾਮ ਜਪਾਵੈ, ਤਾ ਕਾ ਜੁਗ ਮਹਿ ਧਰਮਾ। ਜਨ ਕੋ ਨਾਮ ਵਡਾਈ ਸੋਭਾ, ਨਾਮੋ ਗਤ ਨਾਮੋ ਪਤ। ਜਨ ਕੀ ਮਾਨੈ ਜੋ ਜੋ ਹੋਗ ਰਹਾਉ, ਨਾਮ ਧਨ ਜਿਸ ਜਨ ਕੈ ਪਾਲੈ। ਸੋਈ ਪੂਰਾ ਸਾਹਾ, ਨਾਮ ਬਿਵਹਾਰਾ। ਨਾਨਕ ਆਧਾਰਾ, ਨਾਮ ਪ੍ਰਾਪਤ ਲਾਹਾ। ਧਨਾਸਰੀ ਮਹੱਲਾ ਪੰਜਵਾ। ਨੇਤਰ ਪੁਨੀਤ ਭਏ ਦਰਸ ਪੇਖੇ, ਮਾਥੈ ਪਰੋ ਰਵਾਲ। ਰਸ ਰਸ ਗੁਣ ਗਾਵੋ ਠਾਕੁਰ ਕੀ, ਮੋਰਾ ਹਿਰਦੈ ਬਸੋ ਗੋਪਾਲ। ਤੁਮ ਧਉ ਰਾਖਨ ਹਾਰ ਦਇਆਲ, ਸੁੰਦਰ ਸੁਗਰ ਬੇਅੰਤ ਪਿਤਾ ਪ੍ਰਭ। ਹੋ ਪ੍ਰਭੂ ਕਿਰਪਾਲ ਰਹਾਉ, ਮਹਾ ਆਨੰਦ ਮੰਗਲ ਰੂਪ ਤੁਮਰੇ। ਬਚਨ ਅਨੂਪ ਰਸਾਲ, ਹਿਰਦੈ ਚਰਨ ਸ਼ਬਦ ਸਤਿਗੁਰ ਕੋ। ਨਾਨਕ ਬਾਂਧਿਓ ਪਾਲ, ਧਨਾਸਰੀ ਮਹੱਲਾ ਪੰਜਵਾ। ਆਪਣੀ ਉਕਤ ਖਿਲਾਵੈ ਭੋਜਨ, ਆਪਣੀ ਉਕਤ ਖੇਲਾਵੈ। ਸਰਬ ਸੂਖ ਭੋਗ ਰਸ ਦੇਵੈ, ਮਨ ਹੀ ਨਾਲ ਸਮਾਵੈ। ਹਮਰੇ ਪਿਤਾ ਗੋਪਾਲ ਦਇਆਲ, ਜਿਉ ਰਾਖੈ ਮਹਤਾਰੀ ਬਾਰਗ ਕਉ। ਤੈਸੇ ਹੀ ਪ੍ਰਭ ਪਾਲ ਰਹਾਉ, ਮੀਤ ਸਾਜਨ ਸਰਬ ਗੁਣ ਨਾਇਕ। ਸਦਾ ਸਲਾਮਤ ਦੇਵਾ, ਈਤ ਊਤ ਜਤ ਕਤ। ਤਤ ਤੁਮ ਹੀ ਮਿਲੈ ਨਾਨਕ ਸੰਤ ਸੇਵਾ। ਧਨਾਸਰੀ ਮਹੱਲਾ ਪੰਜਵਾ। ਸੰਤ ਕਿਰਪਾਲ ਦਇਆਲ ਦਮੋਦਰ, ਕਾਮ ਕ੍ਰੋਧ ਬਿਖ ਜਾਰੇ। ਰਾਜ ਮਾਲ ਜੋਬਨ ਤਨ ਜੀਅਰਾ, ਇਨ ਉਪਰ ਲੈ ਬਾਰੇ।
ਤਨ ਮਨ ਰਾਮ ਨਾਮ ਹਿਤਕਾਰੇ, ਸੂਖ ਸਹਿਜ ਆਨੰਦ ਮੰਗਲ ਸਹਿਤ, ਭਵ ਨਿਧ ਪਾਰ ਉਤਾਰੇ ਰਹਾਉ। ਧਨ ਸੋ ਥਾਨ ਧਨ ਹੋਏ ਭਵਨਾ, ਜਾ ਮਹਿ ਸੰਤ ਬਸਾਰੇ, ਜਨ ਨਾਨਕ ਕੀ ਸਰਦਾ ਪੂਰਹੁ ਠਾਕੁਰ, ਭਗਤ ਤੇਰੇ ਨਮਸਕਾਰੇ। ਧਨਾਸਰੀ ਮਹੱਲਾ ਪੰਜਵਾ। ਛੁਡਾਏ ਲਿਓ ਮਹਾਬਲੀ ਤੇ, ਆਪਣੇ ਚਰਨ ਪਰਾਤ, ਏਕ ਨਾਮ ਦਿਓ ਮਨ ਮੰਤਾ, ਬਿਨਸ ਨਾ ਕਤਹੂ ਜਾਤ। ਸਤਿਗੁਰ ਪੂਰੈ ਕੀਨੀ ਦਾਤ, ਹਰ ਹਰ ਨਾਮ ਦਿਓ ਕੀਰਤਨ ਕਉ, ਭਈ ਹਮਾਰੀ ਗਾਤ ਰਹਾਉ। ਅੰਗੀਕਾਰ ਕੀਓ ਪ੍ਰਭ ਆਪਣੈ, ਭਗਤਨ ਕੀ ਰਾਖੀ ਪਾਤ, ਨਾਨਕ ਚਰਨ ਗਏ ਪ੍ਰਭ ਆਪਣੇ, ਸੁਖ ਪਾਇਓ ਦਿਨ ਰਾਤ। ਧਨਾਸਰੀ ਮਹੱਲਾ ਪੰਜਵਾ। ਪਰ ਹਰ ਨਾ ਲੋਭ ਝੂਠ ਨਿੰਦਾ, ਇਵਹੀ ਕਰਤ ਗੁਦਾਰੀ। ਪਰ ਹਰ ਨਾ ਲੋਭ ਝੂਠ ਨਿੰਦਾ, ਇਵਹੀ ਕਰਤ ਗੁਦਾਰੀ। ਮ੍ਰਿਗ ਤ੍ਰਿਸ਼ਨਾ ਆਸ ਮਿਥਿਆ ਮੀਠੀ, ਇਹ ਟੇਕ ਮਨ ਹੈ ਸਾਧਾਰੀ। ਸਾਖਤ ਕੀ ਆਵਰਦਾ ਜੈ ਬਿਰਥਾਰੀ, ਜੈਸੇ ਕਾਗਤ ਕੇ ਭਾਰ ਮੂਸਾ, ਟੂਕ ਗਵਾਵਤ ਕਾਮ ਨਹੀਂ ਗਾਵਾਰੀ ਰਹਾਉ। ਕਰ ਕਿਰਪਾ ਪਾਰ ਬ੍ਰਹਮ ਸੁਆਮੀ, ਇਹ ਬੰਧਨ ਛੁਟਕਾਰੀ। ਬੂੜਤ ਅੰਧ ਨਾਨਕ ਪ੍ਰਭ ਕਾਢਤ, ਸਾਧ ਜਨਾ ਸੰਗਾਰੀ। ਧਨਾਸਰੀ ਮਹੱਲਾ ਪੰਜਵਾ। ਸਿਮਰ ਸਿਮਰ ਸੁਆਮੀ ਪ੍ਰਭ ਆਪਣਾ, ਸੀਤਲ ਤਨ ਮਨ ਛਾਤੀ। ਰੂਪ ਰੰਗ ਸੂਖ ਧਨ ਜੀ ਕਾ, ਪਾਰ ਬ੍ਰਹਮ ਮੋਰਾ ਜਾਤੀ। ਰਸਨਾ ਰਾਮ ਰਸਾਇਣ ਮਾਤੀ, ਰੰਗ ਰੰਗੀ ਰਾਮ ਆਪਣੇ ਕੈ, ਚਰਨ ਕਮਲ ਨਿਧ ਥਾਤੀ ਰਹਾਉ। ਜਿਸ ਕਾ ਸਾਥ ਨਹੀਂ ਰਖ ਲੀਆ, ਪੂਰਨ ਪ੍ਰਭ ਕੀ ਭਾਤੀ। ਮੇਲ ਲਿਓ ਆਪੇ ਸੁਖ ਦਾਤੈ, ਨਾਨਕ ਹਰਿ ਰਾਖੀ ਪਾਤੀ। ਧਨਾਸਰੀ ਮਹੱਲਾ ਪੰਜਵਾ। ਦੂਤ ਦੁਸ਼ਮਨ ਸਭ ਤੁਝ ਤੇ ਨਿਵਰਹਿ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਏ, ਉਹ ਤਤਕਾਲ ਤੁਮ ਮਾਰਾ। ਨਿਰਖੋ ਤੁਮਰੀ ਓਰ ਹਰ ਨੀਤ, ਮੁਰਾਰ ਸਹਾਏ ਹੋ ਦਾਸ ਕਉ। ਕਰ ਗਹਿ ਉਦਰਹੁ ਮੀਤ ਰਹਾਉ। ਸੁਣੀ ਬੇਨਤੀ ਠਾਕੁਰ ਮੇਰਾ, ਖਸਮਾਨਾ ਕਰਿ ਆਪ। ਨਾਨਕ ਆਨੰਦ ਭਏ ਦੁਖ ਭਾਗੇ, ਸਦਾ ਸਦਾ ਹਰਿ ਜਾਪ। ਧਨਾਸਰੀ ਮਹੱਲਾ ਪੰਜਵਾ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੁਖ ਵਿਦਾਰਿਆ। ਹਰ ਜਨ ਰਾਖੇ ਗੁਰ ਗੋਬਿੰਦ, ਕੰਠ ਲਾਏ ਅਵਗੁਣ ਸਭ ਮੇਟੇ। ਦਇਆਲ ਪੁਰਖ ਬਖਸ਼ੰਦ ਰਹਾਉ। ਜੋ ਮੰਗਹਿ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੈ, ਈਹਾ ਊਹਾ ਸਚ ਹੋਵੈ। ਧਨਾਸਰੀ ਮਹੱਲਾ ਪੰਜਵਾ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਹਾਥ ਦੀ ਰੱਖ ਆਪਣੇ ਕਉ, ਸਾਸ ਸਾਸ ਪ੍ਰਤਪਾਲੈ। ਹਾਥ ਦੀ ਰੱਖ ਆਪਣੇ ਕਉ, ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ। ਧਨ ਹਮਾਰਾ ਮੀਤ ਰਹਾਉ। ਮਨ ਬਿਲਾਸ ਭਏ ਸਾਹਿਬ ਕੀ, ਅਚਰਜ ਦੀਖ ਬਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਧਨਾਸਰੀ ਮਹੱਲਾ ਪੰਜਵਾ। ਜਿਸ ਕੋ ਬਿਸਰੈ ਪ੍ਰਾਨ ਪਤ ਦਾਤਾ, ਸੋਈ ਗਨ ਹੋਇਆ ਭਾਗਾ। ਚਰਨ ਕਮਲ ਜਾ ਕਾ ਮਨ ਰਾਗਿਓ, ਅੰਮ੍ਰਿਆ ਸਰੋਵਰ ਪਾਗਾ। ਤੇਰਾ ਜਨ ਰਾਮ ਨਾਮ ਰੰਗ ਜਾਗਾ, ਆਲਸ ਸੀਜ ਗਿਆ ਸਭ ਤਨ ਤੇ। ਪ੍ਰੀਤਮ ਸੋ ਮਨ ਲਾਗਾ ਰਹਾਉ। ਜਹ ਜਹ ਪੇਖੋ ਤਹ ਨਾਰਾਇਣ, ਸਗਲ ਘਟਾ ਮਹਿ ਤਾਗਾ। ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਅਨੁਰਾਗਾ। ਧਨਾਸਰੀ ਮਹੱਲਾ ਪੰਜਵਾ। ਜਨ ਕੇ ਪੂਰਨ ਹੋਏ ਕਾਮ,
ਕਲੀ ਕਾਲ ਮਹਾ ਬਿਖਿਆ ਮਹਿ ਲੱਜਾ ਰਾਖੀ RAM ਰਹਾਉ। ਸਿਮਰ ਸਿਮਰ ਸੁਆਮੀ ਪ੍ਰਭ ਆਪਣਾ ਨਿਕਟ ਨ ਆਵੈ ਜਾਮ। ਮੁਕਤ ਬੈਕੁੰਠ ਸਾਧ ਕੀ ਸੰਗਤ ਜਨ ਪਾਇਓ ਹਰ ਕਾ ਧਾਮ। ਚਰਨ ਕਮਲ ਹਰ ਜਨ ਕੀ ਥਾਤੀ ਕੋਟ ਸੂਖ ਬਿਸਰਾਮ। ਗੋਬਿੰਦ ਦਮੋਦਰ ਸਿਮਰੋ ਦਿਨ ਰੈਨ ਨਾਨਕ ਸਦ ਕੁਰਬਾਨ। ਧਨਾਸਰੀ ਮਹੱਲਾ ਪੰਜਵਾ। ਮੰਗੋ RAM ਤੇ ਇਕ ਦਾਨ ਸਗਲ ਮਨੋਰਥ ਪੂਰਨ ਹੋਵੈ। ਸਿਮਰੋ ਤੁਮਰਾ ਨਾਮ ਰਹਾਉ। ਚਰਨ ਤੁਮਾਰੇ ਹਿਰਦੈ ਵਾਸੇ ਸੰਤਨ ਕਾ ਸੰਗ ਪਾਵੋ। ਸੋਗ ਅਗਨ ਮਹਿ ਮਨ ਨਾ ਵਿਆਪੈ ਆਠ ਪਹਿਰ ਗੁਣ ਗਾਵੋ। ਸਵਸਤ ਵਿਵਸਥਾ ਹਰ ਕੀ ਸੇਵਾ ਮਧਿਅੰਤ ਪ੍ਰਭ ਜਾਪਣ। ਨਾਨਕ ਰੰਗ ਲਗਾ ਪਰਮੇਸ਼ਰ ਬਾਹੜ ਜਨਮ ਨਾ ਛਾਪਣ। ਧਨਾਸਰੀ ਮਹੱਲਾ ਪੰਜਵਾ। ਮੰਗੋ RAM ਤੇ ਸਭ ਥੂਕ ਮਾਨੁਖ ਕਉ ਜਾਚਤ ਸ਼ਰਮ ਪਾਈਐ। ਪ੍ਰਭ ਕੈ ਸਿਮਰਨ ਦੂਖ ਰਹਾਉ। ਭੂਖੇ ਮਨ ਜਨ ਸਿਮਰਤ ਪ੍ਰਾਨਾ ਬੇਦ ਪੁਕਾਰਹਿ ਘੂਖ। ਕਿਰਪਾ ਸਿੰਧ ਸੇਵ ਸਚ ਪਾਈਐ ਦੋਵੈ ਸੁਹੇਲੇ ਲੋਕ। ਆਨ ਅਚਾਰ ਵਿਹਾਰ ਹੈ ਜੇਤੇ ਆਨ ਅਚਾਰ ਵਿਵਹਾਰ ਹੈ ਜੇਤੇ ਬਿਨ ਹਰ ਸਿਮਰਨ ਫੋਕ। ਨਾਨਕ ਜਨਮ ਮਰਨ ਭੈ ਕਾਟੇ ਮਿਲ ਸਾਧੂ ਬਿਨ ਸੇ ਸੋਕ। ਧਨਾਸਰੀ ਮਹੱਲਾ ਪੰਜਵਾ। ਤ੍ਰਿਸ਼ਨਾ ਬੁਝੈ ਹਰਿ ਕੈ ਨਾਮ ਮਹਾ ਸੰਤੋਖ ਹੋਵੈ ਗੁਰ ਬਚਨੀ। ਪ੍ਰਭ ਸਿਉ ਲਾਗੈ ਪੂਰਨ ਧਿਆਨ ਰਹਾਉ। ਮਹਾ ਕਲੋਲ ਬੁਝੈ ਮਾਇਆ ਕੀ ਕਰ ਕਿਰਪਾ ਮੇਰੇ ਦੀਨ ਦਇਆਲ। ਆਪਣਾ ਨਾਮ ਦੇਹ ਜਪ ਜੀਵਾ ਪੂਰਨ ਹੋਏ ਦਾਸ ਕੀ ਕਾਲ। ਸਰਬ ਮਨੋਰਥ ਰਾਜ ਸੂਖ ਰਸ ਸਦ ਖੁਸ਼ੀਆਂ ਕੀਰਤਨ ਜਪ ਨਾਮ। ਜਿਸ ਕੈ ਕਰਮ ਲਿਖਿਆ ਧੁਰ ਕਰਤੈ ਨਾਨਕ ਜਨ ਕੇ ਪੂਰਨ ਕਾਮ। ਧਨਾਸਰੀ ਮਹੱਲਾ ਪੰਜਵਾ। ਜਨ ਕੀ ਕੀਨੀ ਪਾਰ ਬ੍ਰਹਮਸਾਰ ਨਿੰਦਕ ਟਿਕਨ ਨਾ ਪਾਵਨ ਮੂਲੇ ਊੜ ਗਏ ਬੇਕਾਰ ਰਹਾਉ। ਜਹ ਜਹ ਦੇਖੋ ਤਹ ਤਹ ਸੁਆਮੀ ਕੋਇ ਨ ਪਹੁੰਚਨ ਹਾਰ। ਜੋ ਜੋ ਕਰੈ ਅਵਗਿਆ ਜਨ ਕੀ ਹੋਇ ਗਿਆ ਤਤ ਛਾਰ। ਕਰਨਹਾਰ ਰਖਵਾਲਾ ਹੋਆ ਜਾ ਕਾ ਅੰਤ ਨ ਪਾਰ। ਨਾਨਕ ਦਾਸ ਰਖੇ ਪ੍ਰਭ ਆਪਣੈ ਨਿੰਦਕ ਕਾਢੇ ਮਾਰ। ਧਨਾਸਰੀ ਮਹੱਲਾ ਪੰਜਵਾ। ਘਰ ਨਾਵਾਂ ਪੜਤਾਲ ਇਕ ਓੰਕਾਰ ਸਤਿਗੁਰ ਪ੍ਰਸਾਦਿ। ਹਰ ਚਰਨ ਸਰਨ ਗੋਬਿੰਦ ਦੁਖ ਭੰਜਨਾ ਦਾਸ ਆਪਣੇ ਕੋ ਨਾਮ ਦੇਵਹੁ। ਦ੍ਰਿਸ਼ਟ ਪ੍ਰਭ ਧਾਰਹੁ ਕਿਰਪਾ ਕਰ ਤਾਰਹੁ। ਭੁਜਾ ਗਹਿ ਕੂਪ ਤੇ ਕਾਢ ਲੇਵਹੁ ਰਹਾਉ। ਕਾਮ ਕ੍ਰੋਧ ਕਰ ਅੰਧ ਮਾਇਆ ਕੇ ਬੰਧ। ਅਨਕ ਦੋਖਾ ਤਨ ਛਾਦ ਪੂਰੇ। ਪ੍ਰਭ ਬਿਨਾ ਆਨ ਨਾ ਰਾਖਨ ਹਾਰਾ। ਨਾਮ ਸਿਮਰਾਵਹੁ ਸਰਨ ਸੂਰੇ। ਪਤ ਤੇ ਉਧਾਰਣਾ ਜੀ ਜੰਤ ਤਾਰਣਾ। ਵੇਦ ਉਚਾਰ ਨਹੀਂ ਅੰਤ ਪਾਇਓ। ਗੁਣਹ ਸੁਖ ਸਾਗਰਾ ਬ੍ਰਹਮ ਰਤ ਨਾਗਰਾ। ਭਗਤ ਵਚਲ ਨਾਨਕ ਗਾਇਓ। ਧਨਾਸਰੀ ਮਹੱਲਾ ਪੰਜਵਾ। ਹਲਤ ਸੁਖ ਪਲਤ ਸੁਖ ਨਿਤ ਸੁਖ ਸਿਮਰਨੋ ਨਾਮ ਗੋਬਿੰਦ ਕਾ ਸਦਾ ਲੀਜੈ। ਮਿਟੇ ਕਮਾਣੇ ਪਾਪ ਚਰਾਣੇ ਸਾਧ ਸੰਗਤ ਮਿਲ ਮੋਆ ਜੀਜੈ ਰਹਾਉ। ਰਾਜ ਜੋਬਨ ਬਿਸਰੰਤ ਹਰ ਮਾਇਆ ਮਹਾ ਦੁਖ ਇਹੋ ਮਹਾਤ ਕਹੈ। ਆਸ ਪਿਆਸ ਰਮਣ ਹਰ ਕੀਰਤਨ ਇਹੋ ਪਦਾਰਥ ਭਾਗਵੰਤ ਲਹੈ। ਸਰਣ ਸਮਰੱਥ ਅਕਥ ਅਗੋਚਰੈ ਪਤ ਤੇ ਉਦਾਹਰਣ ਨਾਮ ਤੀਰਾ। ਅੰਤਰਜਾਮੀ ਨਾਨਕ ਕੇ ਸੁਆਮੀ ਸਰਬਤ ਪੂਰਨ ਠਾਕੁਰ ਮੇਰਾ। ਧਨਾਸਰੀ ਮਹੱਲਾ ਪੰਜਵਾ। ਘਰ ਬਾਹਰਵਾਂ ਇੱਕ ਓੰਕਾਰ ਸਤਿਗੁਰ ਪ੍ਰਸਾਦਿ।
ਬੰਦਨਾ ਹਰ ਬੰਦਨਾ ਗੁਣ ਗਾਵਹੁ ਗੋਪਾਲ ਰਾਏ ਰਹਾਉ। ਵੱਡੈ ਭਾਗ ਪੇਟੇ ਗੁਰ ਦੇਵਾ ਕੂਟ ਪਰਾਧ ਮਿਟੇ ਹਰ ਸੇਵਾ। ਚਰਨ ਕਮਲ ਜੈ ਕਾ ਮਨ ਰਾਪੈ ਸੂਗ ਅਗਨ ਤਿਸ ਜਨ ਨਾ ਵਿਆਪੈ। ਸਾਗਰ ਤਰਿਆ ਸਾਧੂ ਸੰਗੇ ਨਿਰਭਉ ਨਾਮ ਜਪਹੁ ਹਰ ਰੰਗੇ। ਪਰ ਧਨ ਦੂਖ ਕਿਛ ਪਾਪ ਨ ਫੇੜੇ ਜਮ ਜੰਧਾਰ ਨ ਆਵੈ ਨੇੜੇ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ ਨਾਨਕ ਉਦਰੇ ਪ੍ਰਭ ਸਰਣ ਆਈ। ਧਨਾਸਰੀ ਮਹੱਲਾ ਪੰਜਵਾ। ਤ੍ਰਿਪਤ ਭਈ ਸਚ ਭੋਜਨ ਖਾਇਆ ਮਨ ਤਨ ਰਸਨਾ ਨਾਮ ਤੇ ਆਇਆ। ਜੀਵਨਾ ਹਰ ਜੀਵਨਾ ਜੀਵਨ ਹਰ ਜਪ ਸਾਧ ਸੰਗ ਰਹਾਉ। ਅਨਕ ਪ੍ਰਕਾਰੀ ਬਸਤਰ ਓਢਾਈ ਅਨ ਦਿਨ ਕੀਰਤਨ ਹਰ ਗੁਣ ਗਾਈ। ਹਸਤੀ ਰਥ ਆਸੇ ਅਸਵਾਰੀ ਹਰ ਕਾ ਮਾਰਗ ਨਿਦਾ ਹਿਰਦੈ ਨਿਹਾਰੀ। ਮਨ ਤਨ ਅੰਤਰ ਚਰਨ ਤੇ ਆਇਆ ਹਰ ਸੁਖ ਨਿਧਾਨ ਨਾਨਕ ਦਾਸ ਪਾਇਆ। ਧਨਾਸਰੀ ਮਹੱਲਾ ਪੰਜਵਾ। ਗੁਰ ਕੇ ਚਰਨ ਜੀ ਕਾ ਨਿਸਤਾਰਾ ਸਮੁੰਦ ਸਾਗਰ ਜਿਨ ਖਿਨ ਮਹਿ ਤਾਰਾ ਰਹਾਉ। ਕੋਈ ਹੋਆ ਕਰਮ ਰਾਤਾ ਕੋਈ ਤੀਰਥ ਨਾਇਆ ਦਾਸੀ ਹਰਿ ਕਾ ਨਾਮ ਧਿਆਇਆ। ਬੰਧਨ ਕਾਟਨ ਹਾਰ ਸੁਆਮੀ ਜਨ ਨਾਨਕ ਸਮਰਾਇ ਅੰਤਰ ਜਾਮੀ। ਧਨਾਸਰੀ ਮਹੱਲਾ ਪੰਜਵਾ। ਕਿਤੈ ਪ੍ਰਕਾਰ ਨ ਟੂਟਾ ਪ੍ਰੀਤ ਦਾਸ ਤੇਰੇ ਕੀ ਨਿਰਮਲ ਰੀਤ ਰਹਾਉ। ਜੀ ਪ੍ਰਾਨ ਮਨ ਧਨ ਤੇ ਪਿਆਰਾ ਹਉਮੈ ਬੰਧ ਹਰ ਦੇਵਨ ਹਾਰਾ। ਚਰਨ ਕਮਲ ਸਿਉ ਲਾਗੋ ਨੇਹ ਨਾਨਕ ਕੀ ਬੇਨੰਤੀ ਏਹ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਧਨਾਸਰੀ ਮਹੱਲਾ ਨਾਵਾ। ਕਾਹੇ ਰੇ ਬਨ ਖੋਜਨ ਜਾਈ ਸਰਬ ਨਿਵਾਸੀ ਸਦਾ ਲੇਪੈ ਤੋਹੀ ਸੰਗ ਸਮਾਈ ਰਹਾਉ। ਉਹ ਪਮਦ ਜਿਉ ਬਾਸ ਬਸਤ ਹੈ ਮੁਕਰ ਮਾਹੇ ਜੈਸੇ ਸ਼ਾਈ। ਤੈਸੇ ਹੀ ਹਰ ਬਸੇ ਨਿਰੰਤਰ ਘਟ ਹੀ ਖੋਜੋ ਭਾਈ। ਬਾਹਰ ਭੀਤਰ ਏਕੋ ਜਨ ਇਹ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨੈ ਮਿਟੈ ਨਾ ਭ੍ਰਮ ਕੀ ਕਾਈ। ਧਨਾਸਰੀ ਮਹੱਲਾ ਨਾਵਾ। ਸਾਧੂ ਇਹੋ ਜਗ ਭਰਮ ਭੁਲਾਨਾ RAM ਨਾਮ ਕਾ ਸਿਮਰਨ ਛੋਡਿਆ। ਮਾਇਆ ਹਾਥ ਬਿਕਾਨਾ ਰਹਾਉ। ਮਾਤ ਪਿਤਾ ਭਾਈ ਸੁਤ ਬਨਤਾ ਤਾ ਕੈ ਰਸ ਲਪਟਾਨਾ। ਜੋ ਬਨ ਧਨ ਪ੍ਰਭ ਤਾ ਕੈ ਮਦ ਮੈਂ ਅਹਨਿਸ ਰਹੈ ਦੀਵਾਨਾ। ਦੀਨ ਦਇਆਲ ਸਦਾ ਦੁਖ ਭੰਜਨ ਤਾਸੁ ਮਨ ਨ ਲਗਾਨਾ। ਜਨ ਨਾਨਕ ਕੋਟਨ ਮੈਂ ਕਿਨਹੂ ਗੁਰਮੁਖ ਹੋਏ ਪਛਾਨਾ। ਧਨਾਸਰੀ ਮਹੱਲਾ ਨਾਵਾ। ਇਹ ਜੋਗੀ ਕੋ ਜੁਗਤ ਨ ਜਾਨਾ ਲੋਭ ਮੋਹ ਮਾਇਆ ਮਮਤਾ ਫੋਨਾ। ਜਿਹ ਘਟ ਮਾਹੇ ਪਛਾਨੋ ਰਹਾਉ। ਪਰ ਨਿੰਦਾ ਉਸਤਤ ਨਹਿ ਜਾਕੈ ਕੰਚਨ ਲੋਹ ਸਮਾਨੋ। ਹਰਖ ਸੋਗ ਤੇ ਰਹਿ ਅਤੀਤਾ ਜੋਗੀ ਤਾਹੇ ਬਖਾਨੋ। ਚੰਚਲ ਮਨ ਦਹਿ ਦਿਸ ਕੋ ਧਾਵਤ ਅਚਲ ਜਾਹੇ ਠਹਿਰਾਨੋ। ਕਹੋ ਨਾਨਕ ਇਹ ਬਿਦ ਕੋ ਜੋ ਨਰ ਮੁਕਤ ਤਾਹੇ ਤੁਮ ਮਾਨੋ। ਧਨਾਸਰੀ ਮਹੱਲਾ ਨਾਵਾ। ਅਬ ਮੈਂ ਕੌਣ ਉਪਾਉ ਕਰਾਉ ਜਿਹ ਬਿਦ ਮਨ ਕੋ ਸੰਸਾ ਚੂਕੈ। ਭਉ ਨਿਦ ਪਾਰ ਪਰਉ ਰਹਾਉ। ਜਨਮ ਪਾਏ ਕਛ ਭਲੋ ਨ ਕੀਨੋ ਤਾਂ ਤੇ ਅਦਕ ਡਰਾਉ। ਮਨ ਬਚ ਕਰਮ ਹਰ ਗੁਣ ਨਹੀਂ ਗਾਏ ਯਹ ਜੀ ਸੋਚ ਧਰਾਉ। ਗੁਰਮਤਿ ਸੁਨ ਕਛ ਗਿਆਨ ਨ ਉਪਜਿਆ ਪਸ ਜਿਉ ਉਦਰ ਪਰਾ। ਕਹੋ ਨਾਨਕ ਪ੍ਰਭ ਬਿਰਦ ਪਛਾਨਾ ਤਬ ਹਉ ਪਤਿਤ ਤਰਾ। ਪਰਵਾਣਾ ਆਇਆ ਹੁਕਮ ਪਠਾ ਫੇਰ ਨਾ ਸਕੈ ਕੋਈ। ਆਪੇ ਕਰ ਵੇਖੈ ਸਿ ਲੇਖੈ ਆਪੇ ਸੁਰਤ ਬੁਝਾਈ। ਨਾਨਕ ਸਾਹਿਬ ਅਗਮੋ ਉਚਰ ਜੀਵਾ ਸੱਚੀ ਨਾਈ। ਤੁਮ ਸਰ ਅਵਰ ਨਾ ਕੋਏ ਆਇਆ ਜਾਇ ਸੀ ਜੀਓ। ਮੀ ਹੋਏ ਨਿਵੇੜ ਭਰਮ ਚੁਕਾਇ ਸੀ ਜੀਓ।
ਗੁਰ ਪਰਮ ਚੁਕਾਏ ਅਕਤ ਕਹਾਏ, ਸਚ ਮੈਂ ਸਾਚ ਸਮਾਣਾ ਆਪ ਪਾਏ, ਆਪ ਸਮਾਏ ਹੁਕਮੀ ਹੁਕਮ ਪਛਾਣਾ, ਸੱਚੀ ਵਡਿਆਈ ਗੁਰ ਤੇ ਪਾਈ, ਤੂੰ ਮਨ ਅੰਤ ਸਖਾਈ। ਨਾਨਕ ਸਾਹਿਬ ਅਵਰ ਨਾ ਦੂਜਾ, ਨਾਮ ਤੇਰੇ ਵਡਿਆਈ, ਤੂੰ ਸੱਚਾ ਸਿਰਜਣਹਾਰ, ਲਖ ਸਿਰੰਦਿਆ ਜੀਓ। ਏਕ ਸਾਹਿਬ ਦੋਇ ਰਾਹ, ਬਾਦ ਬਧੰਦਿਆ ਜੀਓ, ਦੋ ਰਾਹ ਚਲਾਏ, ਦੋਇ ਰਾਹ ਚਲਾਏ, ਹੁਕਮ ਸਬਾਏ ਜਨਮ ਮੁਆ ਸੰਸਾਰਾ। ਨਾਮ ਬਿਨਾ ਨਾਹੀ ਕੋ ਬੇਲੀ, ਵਿਖਲਾ ਦੀ ਸਿਰ ਪਾਰਾ, ਹੁਕਮੀ ਆਇਆ ਹੁਕਮ ਨਾ ਬੂਝੈ, ਹੁਕਮ ਸਵਾਰਨ ਹਾਰਾ। ਨਾਨਕ ਸਾਹਿਬ ਸ਼ਬਦ ਸੰਜਾਪੈ, ਸਾਚਾ ਸਿਰਜਣਹਾਰਾ, ਭਗਤ ਸੁਹੈ ਦਰਬਾਰ, ਸ਼ਬਦ ਸੁਹਾਇਆ ਜੀਓ। ਬੋਲੇ ਅੰਮ੍ਰਿਤ ਬਾਣ, ਰਸਨ ਰਸਾਇਆ ਜੀਓ, ਰਸਨ ਰਸਾਏ ਨਾਮ ਤਿਸਾਏ, ਗੁਰ ਕੈ ਸ਼ਬਦ ਵਿਖਾਣੈ। ਪਾਰਸ ਪਰਸੇ ਪਾਰਸ ਹੋਏ, ਜਾ ਤੇਰੇ ਮਨ ਭਾਣੇ, ਅਮਰਾ ਪਦ ਪਾਇਆ ਆਪ ਗਵਾਇਆ, ਬਿਰਲਾ ਗਿਆਨ ਵਿਚਾਰੀ। ਨਾਨਕ ਭਗਤ ਸੋ ਅੰਦਰ ਸਾਚੈ, ਸਾਚੇ ਕੇ ਵਾਪਾਰੀ, ਭੁਖ ਪਿਆਸੋ ਆਤ ਕਿਉ ਦਲ ਜਾਏ ਸਾਜੀਓ। ਸਤਿਗੁਰ ਪੁਰਛੋ ਜਾਏ, ਨਾਮ ਧਿਆਏ ਸਾਜੀਓ, ਸਚ ਨਾਮ ਧਿਆਈ ਸਚ ਵਾਈ, ਗੁਰਮੁਖ ਸਾਚ ਪਛਾਣਾ। ਦੀਨਾਨਾਥ ਦਇਆਲ ਨਿਰੰਜਨ, ਅੰਦਿਨ ਨਾਮ ਵਖਾਣਾ, ਕਰਨੀ ਕਾਰ ਤੁਰੋ ਫੁਰਮਾਈ, ਆਪ ਮੁਆ ਮਨ ਮਾਰੀ। ਨਾਨਕ ਨਾਮ ਮਹਾਰਸ ਮੀਠਾ, ਤ੍ਰਿਸ਼ਨਾ ਨਾਮ ਨਿਵਾਰੀ, ਤਨਾਸੀ ਛੰਤ ਮਹੱਲਾ ਪਹਿਲਾ। ਫਿਰ ਸੰਗ ਮੁਠੜੀਏ ਖਬਰ ਨਾ ਪਾਈਆ ਜੀਓ, ਮਸਤਕ ਲਿਖਿਆੜਾ ਲੇਖ ਪੁਰਬ ਕਮਾਇਆ ਜੀਓ। ਲੇਖ ਨਾ ਮਿਟਈ ਪੁਰਬ ਕਮਾਇਆ, ਕਿਆ ਜਾਣਾ ਕਿਆ ਹੋਸੀ, ਗੁਣੀ ਅਚਾਰ ਨਹੀਂ ਰੰਗ ਰਾਤੀ, ਅਵਗੁਣ ਬਹਿ ਬਹਿ ਰੋਸੀ। ਧਨ ਜੋਬਨ ਆਖ ਕੀ ਛਾਇਆ, ਬਿਰਧ ਪਏ ਦਿਨ ਪੁੰਨਿਆ, ਨਾਨਕ ਨਾਮ ਬਿਨਾ ਦੋਹਾਗਣ, ਛੂਟੀ ਝੂਠ ਵਿਛੁੰਨਿਆ। ਬੁੱਢੀ ਕਰ ਘਾਲਿਓ, ਗੁਰ ਕੈ ਪਾਏ ਚਲੋ, ਸਾਚਾ ਨਾਮ ਧਿਆਏ ਪਾਵੈ ਸੁਖ ਮਹਾਲੋ। ਹਰ ਨਾਮ ਧਿਆਏ ਤਾਂ ਸੁਖ ਪਾਏ, ਪਈ ਏੜੇ ਦਿਨ ਚਾਰੇ, ਨਿਜ ਕਰ ਜਾਏ ਬਹਿ ਸਚ ਪਾਏ, ਅੰਦਿਨ ਨਾਲ ਪਿਆਰੇ। ਬਿਨ ਭਗਤੀ ਕਰਵਾਸ ਨਾ ਹੋਵੀ, ਸੁਣਿਓ ਲੋਕ ਸਬਾਏ, ਨਾਨਕ ਸਰ ਸੀਤਾ ਫਿਰ ਪਾਏ, ਰਾਤੀ ਸਾਚੇ ਨਾਏ। ਫਿਰ ਤਨ ਪਾਵੈ ਤਾਂ ਫਿਰ ਪਾਵੈ ਨਾਰੀ, ਜੀਓ ਰੰਗ ਪ੍ਰੀਤਮ ਰਾਤੀ, ਗੁਰ ਕੈ ਸਬਦ ਵਿਚਾਰੀ ਜੀਓ। ਗੁਰ ਸ਼ਬਦ ਵਿਚਾਰੀ ਨਾਏ ਪਿਆਰੀ, ਨਿਵ ਨਿਵ ਭਗਤ ਕਰੇ ਹੀ, ਮਾਇਆ ਮੋਹ ਜਲਾਏ, ਪ੍ਰੀਤਮ ਰਸ ਮੈ ਰੰਗ ਕਰੇ। ਰੋ ਸਾਚੇ ਸੇਤੀ ਰੰਗ ਰੰਗੇਤੀ, ਲਾਲ ਪਈ ਮਨ ਮਾਰੀ, ਨਾਨਕ ਸੱਚ ਵਸੀ ਸੁਹਾਗਣ, ਫਿਰ ਸਿਉ ਪ੍ਰੀਤ ਪਿਆਰੀ। ਫਿਰ ਕਹਿ ਸੋ ਹੈ ਨਾਰ, ਜੇ ਫਿਰ ਪਾਵੈ ਜੀਓ, ਝੂਠੇ ਬੈਣ ਚਵੈ ਕਾਮ ਨਾ ਆਵੈ ਜੀਓ। ਝੂਠ ਅਲਾਵੈ ਕਾਮ ਨਾ ਆਵੈ, ਨਾ ਫਿਰ ਦੇਖੈ ਨੈਣੀ, ਅਵਗੁਣਿਆਰੀ ਕੰਤ ਵਿਸਾਰੀ, ਛੂਟੀ ਵਿਦਣ ਰਹਿਣੀ। ਗੁਰ ਸ਼ਬਦ ਨਾ ਮਾਨੈ ਭਾਈ, ਬਾਤੀ ਸਾਤਨ ਮਹਿਲ ਨਾ ਪਾਏ। ਨਾਨਕ ਆਪੇ ਆਪ ਪਛਾਣੈ, ਗੁਰਮੁਖ ਸਹਿਜ ਸਮਾਏ, ਤਨ ਸੁਹਾਗਣ ਨਾਰ, ਜਿਨ ਫਿਰ ਜਾਣਿਆ ਜੀਓ। ਨਾਮ ਬਿਨਾ ਕੂੜਿਆਰ, ਕੂੜ ਕਮਾਣਿਆ ਜੀਓ। ਭਗਤ ਹਰ ਭਗਤ ਸੁਆਵੀ, ਸਾਚੇ ਪਾਵੀ, ਪਾਏ ਭਗਤ ਪ੍ਰਭ ਰਾਤੀ। ਫਿਰ ਲਿਆ ਲਾਜੋ ਵਾਲਾ, ਤਿਸਰਾ ਵੈ ਰੰਗ ਰਾਤੀ। ਗੁਰ ਸ਼ਬਦ ਵਿਗਾਸੀ, ਸਹੁਰਾ ਵਾਸੀ, ਫਲ ਪਾਇਆ ਗੁਣਕਾਰੀ। ਨਾਨਕ ਸਾਚ ਮਿਲੈ ਵਡਿਆਈ, ਫਿਰ ਕਰ ਸੋ ਹੈ ਨਾਰੀ। ਤਨਾਸੀ ਛੰਤ ਮਹੱਲਾ ਚੌਥਾ, ਕਰ ਪਹਿਲਾ। ਇਕ ਓੰਕਾਰ ਸਤਿਗੁਰ ਪ੍ਰਸਾਦਿ, ਜੀਓ ਕਿਰਪਾ ਕਰੇ ਤਾ ਨਾਮ ਧਿਆਈਐ ਜੀਓ। ਸਤਿਗੁਰ ਮਿਲੈ ਸੁਭਾਏ, ਸਹਿਜ ਗੁਣ ਗਾਈਐ ਜੀਓ। ਗੁਣ ਗਾਏ ਵਿਗਸੈ ਸਦਾ ਅੰਦਿਨ, ਜਾ ਆਪ ਸਾਚੇ ਪਾਵੈ। ਅਹੰਕਾਰ ਹਉ ਮੈਂ ਤਜੈ ਮਾਇਆ, ਸਹਿਜ ਨਾਮ ਸਮਾਵੈ। ਆਪ ਕਰਤਾ ਕਰੇ ਸੋਈ, ਆਪ ਦੇਤਾ ਪਾਈਐ। ਹਰਿ ਜੀਓ ਕਿਰਪਾ ਕਰੇ ਤਾ ਨਾਮ ਧਿਆਈਐ ਜੀਓ। ਅੰਦਰ ਸਾਚਾ ਨੇਹੁ, ਪੂਰੈ ਸਤਿਗੁਰੈ ਜੀਓ। ਹਉ ਤਿਸ ਸੇਵੀ ਦਿਨ ਰਾਤ, ਮੈਂ ਕਦੇ ਨਾ ਵਿਸਰੈ ਜੀਓ। ਕਦੇ ਨਾ ਵਿਸਾਰੀ ਅੰਦਿਨ ਸਮਾਰੀ, ਜਾ ਨਾਮ ਲਈ ਤਾਂ ਜੀਵਾ। ਸ਼੍ਰਵਣੀ ਸੁਣੀ ਤਾਇਓ, ਮਨ ਤ੍ਰਿਪਤੈ ਗੁਰਮੁਖ ਅੰਮ੍ਰਿਤ ਪੀਵਾ। ਨਦਰ ਕਰੇ ਤਾ ਸਤਿਗੁਰ ਮੇਲੇ, ਅੰਦਿਨ ਵਿਵੇਕ ਬੁੱਧ ਵਿਚਰੈ। ਅੰਦਰ ਸਾਚਾ ਨੇਹੁ, ਪੂਰੈ ਸਤਿਗੁਰੈ ਸਤ ਸੰਗਤ ਮਿਲੈ। ਵਡ ਭਾਗਤਾ ਹਰਿ ਰਸਾਵੈ ਜੀਓ। ਅੰਦਿਨ ਰਹਿ ਲਿਵ ਲਾਏ, ਤਾਂ ਸਹਿਜ ਸਮਾਵੈ ਜੀਓ। ਸਹਿਜ ਸਮਾਵੈ ਤਾਂ ਹਰਿ ਮਨ ਪਾਵੈ, ਹਾਥ ਸਦਾ ਅਤੀਤ ਬੈਰਾਗੀ। ਹਾਲਤ ਪਲਤ ਸੋਵਾ ਜਗ ਅੰਤਰ, ਰਾਮ ਨਾਮ ਲਿਵ ਲਾਗੀ। ਹਰਿ ਸੋਗ ਦੁਆ ਤੇ ਮੁਕਤਾ, ਜੋ ਪ੍ਰਭ ਕਰੇ ਸੋ ਪਾਵੈ।
ਸਤਸੰਗਤ ਮਿਲੈ ਵਡ ਭਾਗ, ਤਾਂ ਹਦਸ ਆਵੈ ਜੀਉ। ਦੂਜੇ ਪਹਾਏ ਦੁਖ ਹੋਏ, ਮਨ ਮੁਖ ਜਮ ਜੋਇਆ ਜੀਉ। ਹਾਏ ਹਾਏ ਕਰੇ ਦਿਨ ਰਾਤ, ਮਾਇਆ ਦੁਖ ਮੋਇਆ ਜੀਉ। ਮਾਇਆ ਦੁਖ ਮੋਇਆ ਹੋ ਮੈਂ ਰੋਇਆ, ਮੇਰੀ ਮੇਰੀ ਕਰਤ ਵਿਹਾਵੇ। ਸੋ ਪ੍ਰਭ ਦੇ ਤਿਸ ਚੇਤੈ ਨਾਹੀ, ਅੰਤ ਗਿਆ ਪਛਤਾਵੇ ਬਿਨਾਵੇ। ਕੋ ਸਾਥ ਨ ਚਾਲੈ, ਪੁੱਤਰ ਕਲਤਰ ਮਾਇਆ ਤੋਇਆ। ਦੂਜੈ ਪਾਏ ਦੁਖ ਹੋਏ, ਮਨ ਮੁਖ ਜਮ ਜੋਇਆ ਜੀਉ। ਕਰ ਕਿਰਪਾ ਲਿਓ ਮਿਲਾਏ, ਮਹਿਲ ਹਰ ਪਾਇਆ ਜੀਉ। ਸਦਾ ਰਹਿ ਕਰ ਜੋੜ, ਪ੍ਰਭ ਮਨ ਪਾਇਆ ਜੀਉ। ਪ੍ਰਭ ਮਨ ਪਾਵੈ, ਤਾਂ ਹੁਕਮ ਸੁਆਵੈ, ਹੁਕਮ ਮਨ ਸੁਖ ਪਾਇਆ। ਅੰਦਿਨ ਜਬ ਤ੍ਰੈ ਦਿਨ ਰਾਤੀ, ਸਹਿਜੇ ਨਾਮ ਧਿਆਇ। ਨਾਮੋ ਨਾਮ ਮਿਲੀ ਵਡਿਆਈ, ਨਾਨਕ ਨਾਮ ਮਨ ਪਾਵੈ। ਕਰ ਕਿਰਪਾ ਲਿਓ ਮਿਲਾਏ, ਮਹਿਲ ਹਰ ਪਾਵੈ ਜੀਉ। ਧਨਾਸਰੀ ਮਹੱਲਾ ਪੰਜਵਾਂ। ਛੰਤ। ਇਕ ਓੰਕਾਰ ਸਤਿਗੁਰ ਪ੍ਰਸਾਦ, ਸਤਿਗੁਰ ਦੀਨ ਦਿਆਲ। ਜਿਸ ਸੰਗ ਹਰ ਗਾਵੀਐ ਜੀਉ। ਅੰਮ੍ਰਿਤ ਹਰ ਕਾ ਨਾਮ, ਸਾਧ ਸੰਗ ਰਾਵੀਐ ਜੀਉ। ਭਜ ਸੰਗ ਸਾਧੂ ਇਕ ਅਰਾਧੂ, ਜਨਮ ਮਰਨ ਦੁਖ ਨਾਸੈ। ਤੁਰ ਕਰਮ ਲਿਖਿਆ ਸਾਧ ਸਿੱਖਿਆ, ਕਟੀ ਜਮ ਕੀ ਫਾਸੈ। ਪੈ ਬ੍ਰਹਮ ਨਾਟੇ ਛੁਟੀ ਗਾਠੇ, ਜਮ ਪੰਥ ਮੂਲ ਨਾ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ, ਸਦਾ ਹਰ ਗੁਣ ਗਾਵੀਐ। ਨਿਤਰਿਆ ਤਰ ਏਕ, ਨਾਮ ਨਿਰੰਜਨੋ ਜੀਉ। ਤੂੰ ਦਾਤਾ ਦਾਤਾਰ, ਸਰਬ ਦੁਖ ਭੰਜਨੋ ਜੀਉ। ਦੁਖ ਹਰਤ ਕਰਤਾ, ਸੁਖੈ ਸੁਆਮੀ, ਸਰਣ ਸਾਧੂ ਆਇਆ। ਸੰਸਾਰ ਸਾਗਰ ਮਹਾ ਵਿਕੜਾ, ਪਲ ਏਕ ਮਾਹਿ ਤਰਾਇਆ। ਪੂਰ ਰਹਾ ਸਰਬ ਠਾਈ, ਪੂਰ ਰਹਾ ਸਰਬ ਠਾਈ। ਗੁਰ ਗਿਆਨ ਨੇਤਰੀ ਅੰਜਨੋ, ਬਿਨਵੰਤ ਨਾਮ ਸਦਾ ਸਿਮਰੀ। ਸਰਬ ਦੁਖ ਭੈ ਭੰਜਨੋ, ਆਪ ਲਿਏ ਲੜ ਲਾਇ। ਕਿਰਪਾ ਤਾਰੀਆ ਜੀਉ, ਮਹ ਨਿਰਗੁਣ ਨੀਚ ਨਾਥ। ਪ੍ਰਭ ਅਗਮ ਅਪਾਰਿਆ ਜੀਉ। ਦਇਆਲ ਸਦਾ ਕਿਰਪਾਲ ਸੁਆਮੀ, ਨੀਚ ਥਾਪਣ ਹਾਰਿਆ ਜੀ। ਜੰਤ ਸਭ ਵਸ ਤੇਰੇ, ਸਗਲ ਤੇਰੀ ਸਾਰਿਆ। ਆਪ ਕਰਤਾ ਆਪ ਭੁਗਤਾ, ਆਪ ਸਗਲ ਵਿਚਾਰਿਆ। ਬਿਨਵੰਤ ਨਾਨਕ ਗੁਣ ਗਾਏ ਜੀਵਾ, ਹਰ ਜਪ ਜਪੋ ਬਨਵਾਰਿਆ। ਤੇਰਾ ਦਰਸ ਅਪਾਰ, ਨਾਮ ਅਮੋਲੈ ਜੀਉ। ਨਿਤ ਜਪੈ ਤੇਰੇ ਦਾਸ, ਪੁਰਖ ਕਤੋ ਲਈ ਜੀਉ। ਸੰਤ ਦਸਨ ਬੂਠਾ, ਆਪ ਤੁਠਾ, ਹਰ ਰਸੈ ਸਈ ਮਾਤਿਆ। ਉਰਚਣ ਲਾਗੇ ਮਹਾਭਾਗੇ, ਸਦਾ ਅੰਦਿਨ ਜਾਗਿਆ। ਸਦਾ ਸਦਾ ਸਿਮਰਤਿ ਬੀਐ ਸੁਆਮੀ। ਸਾਸ ਸਾਸ ਗੁਣ ਬੋਲਈ, ਬਿਨਵੰਤ ਨਾਮ ਤੂੰ ਸਾਧੂ ਨਾਮ। ਪ੍ਰਭੂ ਅਮੋਲਈ। ਰਾਗ ਧਨਾਸਰੀ ਬਾਣੀ, ਭਗਤ ਕਬੀਰ ਜੀ ਕੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਸਨਕ ਸਨੰਦ ਮਹੇਸ਼ ਸਮਾਨਾ, ਸੇਖ ਨਾਗ ਤੇਰੋ ਮਰਮ ਨਾ ਜਾਨਾ। ਸੰਤ ਸੰਗਤ ਰਾਮ ਹਿਰਦੈ ਵਸਾਈ ਰਹਾਉ। ਹਨੂਮਾਨ ਸਰ ਗਰੁੜ ਸੁਮਾਨਾ, ਸੁਰਪਤ ਨਰਪਤ ਨਹੀਂ ਗੁਣ ਜਾਨਾ। ਚਾਰ ਵੇਦ ਅਰ ਸਿਮਰਤ ਪੁਰਾਨਾ, ਕਬਲ ਕਮਲਾ ਪਤ ਕਵਲਾ ਨਹੀਂ ਜਾਨਾ। ਕਹਿ ਕਬੀਰ ਸੋ ਪਰ ਮੈਂ ਨਾਹੀ, ਪਗ ਲਗ ਰਾਮ ਰਹਿ ਸਰਨਾਈ। ਦਿਨ ਤੇ ਪਹਿਰ ਪਹਿਰ ਤੇ ਘਰੀਆਂ, ਆਪ ਕਟੈ ਤਨ ਚੀਜੈ। ਕਾਲ ਅਹੇਰੀ ਫਿਰੈ ਮਦਿਕ ਜੀਉ, ਕਹੋ ਕਵਨ ਬਿਦ ਕੀਜੈ। ਸੋ ਦਿਨ ਆਵਨ ਲਾਗਾ, ਮਾਤ ਪਿਤਾ ਪਾਈ ਸੁਤਵੰਤਾ। ਕਹੋ ਕੋ ਹੈ ਕਾਕਾ ਰਾਉ, ਜਬ ਲਗ ਜੋਤ ਕਾਇਆ ਮੈਂ ਵਰਤੈ। ਆਪਾ ਪਸੂ ਨ ਬੂਝੈ, ਲਾਲਚ ਕਰੈ ਜੀਵਨ ਪਦ ਕਾਰਨ। ਲੋਚਨ ਕਛੂ ਨ ਸੂਝੈ। ਕਹਿਤ ਕਬੀਰ ਸੁਨੋ ਰੇ ਪ੍ਰਾਨੀ, ਛੋਡੋ ਮਨ ਕੇ ਪਰਮਾ। ਕੇਵਲ ਨਾਮ ਜਪੋ ਰੇ ਪ੍ਰਾਨੀ, ਪਰੋ ਏਕ ਕੀ ਸਰਣਾ। ਜੋ ਜਨ ਪਾਉ ਭਗਤ ਕਛ ਜਾਣੈ, ਤਾਂ ਕੋ ਅਚਰਜ ਕਾਹੋ। ਜਿਉ ਜਲ ਜਲ ਮਹਿ ਪੈਸ ਨ ਨਿਕਸੈ, ਤਿਉ ਢੂਰ ਮਿਲਿਓ ਜੁਲਾਹ। ਹਰ ਕੇ ਲੋਗਾ ਮੈਂ ਤੋ ਮਤ ਕਾ ਪੋਰਾ। ਜੋ ਤਨ ਕਾਸੀ ਭਜੈ ਕਬੀਰਾ, ਰਮਈਏ ਕਾ ਨਿਹੋਰਾ ਰਹਾਉ। ਕਹਿਤ ਕਬੀਰ ਸੁਨੋ ਰੇ ਲੋਈ, ਪ੍ਰਭ ਨ ਭੂਲੋ ਕੋਈ। ਕਿਆ ਕਾਸੀ ਕਿਆ ਖਰਮ ਘਰ, ਰਾਮ ਹਿਰਦੈ ਜੋ ਹੋਈ। ਇੰਦਰ ਲੋਕ ਸਿਵ ਲੋਕ ਜੈਬੋ, ਓਛੈ ਤਪ ਕਰ ਬਾਹਰ ਐਬੋ। ਕਿਆ ਮੰਗੋ ਕਿਛ ਸਿਰ ਨਾਹੀ, ਰਾਮ ਨਾਮ ਰਖ ਮਨ ਮਾਹੀ ਰਾਉ। ਸੋਭਾ ਰਾਜ ਵਿਵੈ ਵਡਿਆਈ, ਅੰਤ ਨ ਕਾਉ ਸੰਗ ਸਹਾਈ। ਪੁੱਤਰ ਕਲਤਰ ਲక్ష్ਮੀ ਮਾਇਆ, ਇੰਤੇ ਕਉ ਕਵਨੈ ਸੁਖ ਪਾਇਆ। ਕਹਿਤ ਕਬੀਰ ਅਵਰ ਨਹੀਂ ਕਾਮਾ, ਹਮਰੇ ਮਨ ਤਨ ਰਾਮ ਕੋ ਨਾਮਾ। ਰਾਮ ਸਿਮਰ ਰਾਮ ਸਿਮਰ, ਰਾਮ ਸਿਮਰ ਪਾਈ। ਰਾਮ ਨਾਮ ਸਿਮਰ ਬਿਨਾ ਬੁਢਤੇ ਅਧਿਕਾਈ ਰਾਉ।
ਬੰਤਾ ਸੁਤ ਦੇ ਗ੍ਰਹਿ ਸੰਪਤ ਸੁਖਦਾਈ, ਇਨ ਮੈਂ ਕਛਨਾਏ ਤੇਰੋ ਕਾਲ ਅਵਦਿਆਈ। ਜਮ ਕਾਲ ਗਜ ਗਨਕਾ ਪਤਿਤ ਕਰਮ ਕੀਨੇ, ਤੇਉ ਉਤਰ ਪਾਰ ਪਰੇ ਰਾਮ ਨਾਮ ਲੀਨੇ। ਸੂਕਰ ਕੂਕਰ ਜੋਨ ਬ੍ਰਹਮੇ ਤਾਉ, ਲਾਜ ਨਾ ਆਈ ਰਾਮ ਨਾਮ ਛਾੜ ਅੰਮ੍ਰਿਤ ਕਾਹੇ ਬਿਖ ਖਾਈ। ਸਾਜੇ ਭਰਮ ਕਰਮ ਬਿਦ ਨਿਖੇਦ, ਰਾਮ ਨਾਮ ਲਈ ਗੁਰ ਪ੍ਰਸਾਦ ਜਨ ਕਬੀਰ। ਰਾਮ ਕਰ ਸਨੇਹੀ ਤਨਾ ਸ੍ਰੀ, ਬਾਣੀ ਭਗਤ ਨਾਮਦੇਵ ਜੀ ਕੀ। ਇਕ ਓੰਕਾਰ ਸਤਿਗੁਰ ਪ੍ਰਸਾਦ, ਗਹਿਰੀ ਕਰ ਕੈ ਨੇਵ ਖੁਦਾਈ। ਉਪਰ ਮੰਡਪ ਛਾਏ ਮਾਰਕੰਡੇ ਤੇ ਕੋ ਅਧਿਕਾਈ, ਜਿਨ ਤ੍ਰਿਣ ਤਾਰ ਮੂੰਡ ਬੁਲਾਏ। हमरो करता राम स्नेही, काहे रे नर गर्भ करत हो। बिन सजाए झूठी देही राव, मेरी मेरी कैरो करते दुर्जो तन से पाई। बाहर जो जन छत्र चले था, देही गिरज न खाए। सर्व सोयन की लखन लंका होती, राम से अधिकाई। कहा पयो दर बांधे हाथी, किन मैं पई पराई। दुर्वासा शिव करत ठगोरी, जादव ए फल पाए। कृपा करी जन अपने ऊपर, नाम देव हर गुण गाए। दस वैरागन मोहि बस कीनी, पंचों का मिटनाओ। 70 दोए परे अमृतसर, बिको मार कटाओ। पाछे बहु न आवन पाओ, अमृत वाणी कटते उचरो। आत्म को समझाओ राव, बजर कुटार मोहे छीना। कर मिन्नत लग पाओ, अंतर कहे संतन के हम तुमरे। संतन के हम उल्टे से, भगतन ते डर पाओ। ए संसार ते तब ही छूटो, जाओ माया न लपटाओ। माया नाम गर्भ जोन का, ते तज दर्शन पाओ। इत कार भगत करह जो जन, तेन पाओ सगल चुकाई है। कहत नाम देव बार, क्या प्रमोह एह संयम हार पाई है। मारवाड़ जैसे नीर बालहा, बेल बालहा करला। ज्यों क्रंक निसंदात बालहा, त्यों मेरा मन रामैया। तेरा नाम रूढ़ो रूप रूढ़ो, अतरंग रूढ़ो मेरो रामैया रहाओ। जो तरणी को इंद्र बालहा, कुसुम बास जैसे पौरला। जो कोकिल को अम्ब बालहा, त्यों मेरा मन रामैया। चकवी को जैसे सूर बालहा, मानसरोवर हंसला। ज्यों तरणी को कंत बालहा, त्यों मेरा मन रामैया। बारिक को जैसे खीर बालहा, चात्रिक मुख जैसे जल तरा। मछली को जैसे नीर बालहा, त्यों मेरा मन रामैया। साधक सिद्ध सगल मुन चाह है, बिरले काहू डीठला। सगल पवन तेरो नाम बालहा, त्यों नाम में मन बीठला। पहल पुरिये पुंडरक बना, ताचे हंसा सगले जना। कृष्णा ते ना जानो, हर हर नाचंती नाचना। पहल पुरसा विराथ पुरसा दमरा, असगा असुसगा हर का बागरा। नाचे पिंदी मैं सागरा रहाओ। नाचंती गोपी जना, नैया चे बेरे कन्ना। तरकना चा भ्रमिया चा, केसवा बचोनी। आइये मैये एक आन जियो, बिंदी उपकले संसारा। परम परम आए तुमचे द्वारा। तू कुन रे मैं जी, नामा हो जी। आलाते निवारना जम कारना। पतित पावन माधो बिरद तेरा, तंते वह मुन जन जिन ते आयो। हर प्रभु मेरा मेरा माथे लागी ले। दूर गोविंद चरणन की सोर नर, मुन जन तिन्हु ते दूर रहाओ। दीन का दयाल माधाओ, गर्भ प्रहारी। चरण शरण नामा बल तिहारी। इतना श्री भगत कबीर। सतगुर प्रसाद, हम सर दीन दयाल ना तुम सर पतियार। क्या कीजा बचनी तोर मोर मन मानै, जन को पूर्ण दीजै। हूँ बल बल जाऊं रमैया, कारने कारन कब न बोल रहाओ। बहुत जन्म बिछड़े थे माधो, एक जन्म तुम्हारे लिखे। गर्भदास आस लग जीवों, चर पयो दर्शन देखे। चित सिमरन करो नैन अवलोकनो, सर्वन बानी सो यस पूर राखो।
ਮਨ ਸੋ ਮਦ ਕਰ ਕਰੂੰ, ਚਰਨ ਹਿਰਦੇ ਧਰੂੰ, ਰਸਨ ਅੰਮ੍ਰਿਤ ਰਾਮ ਨਾਮ ਭਾਖੋਂ। ਮੇਰੀ ਪ੍ਰੀਤ ਗੋਬਿੰਦ ਸਿਓ ਜਨ ਘਟਾ, ਮੈਂ ਤੋ ਮੋਲ ਮਹਿੰਗੀ ਲਈ ਜੀ ਸਟਾ ਰਾਉ। ਸਾਧ ਸੰਤ ਬਿਨਾ ਭਾਉ ਨੀ ਉਪਜਾ, ਭਾਵ ਮੈਨੂੰ ਭਗਤ ਨਹੀਂ ਹੋਏ ਤੇਰੀ। ਕਹਿ ਰਬਦਾਸ ਇੱਕ ਬੇਨਤੀ ਹਰ ਸਿਉ, ਐਜ ਰਾਖੋ ਰਾਜਾ ਰਾਮ ਮੇਰੀ। ਨਾਮ ਤੇਰੋ ਆਰਤੀ ਮਜਨ ਮਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ ਰਹਾਉ। ਨਾਮ ਤੇਰੋ ਆਸਨੋ, ਨਾਮ ਤੇਰੋ ਉਰਸਾ, ਨਾਮ ਤੇਰਾ ਕੇਸਰੋ ਲੈ ਸ਼ਿਕਾਰੇ। ਨਾਮ ਤੇਰਾ ਅੰਬਲਾ, ਨਾਮ ਤੇਰੋ ਚੰਦਨੋ, ਕਸ ਜਪੇ ਨਾਮ ਲੈ ਤੁਝੇ ਕੋ ਚਾਰੇ। ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਨੇ ਮਾਇ ਪਸਾਰੇ। ਨਾਮ ਤੇਰੇ ਕੀ ਜੋਤ ਲਗਾਈ, ਪਿਓ ਜਿਆਰੋ ਭਵਨ ਸੰਗਲਾਰੇ। ਨਾਮ ਤੇਰੋ ਤਾਗਾ, ਨਾਮ ਫੂਲ ਮਾਲਾ, ਪਾਰ 18 ਸਗਲ ਜੁਟਾਰੇ। ਤੇਰੋ ਕੀਆ ਤੁਝੇ ਪਿਆਰ ਬਹੁ, ਨਾਮ ਤੇਰਾ ਤੂੰ ਹੀ ਚਵਲ ਪਾਰੇ। 10 8 8 60 ਚਾਰੇ ਖਾਣੀ, ਇਹ ਬਰਤਨ ਹੈ ਸਗਲ ਸੰਸਾਰੇ। ਕਹਿ ਰਬਦਾਸ ਨਾਮ ਤੇਰੋ ਆਰਤੀ, ਸਤ ਨਾਮ ਹੈ ਹਰ ਭੋਗ ਤੁਹਾਰੇ। ਤਨਾਸਰੀ ਬਾਣੀ ਭਗਤਾਂ ਕੀ ਤੁਰਲੋਚਨ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਾਰਾਇਣ ਨੰਦ ਸਕਾਏ ਭੁਲੀ ਗਵਾਰੀ, ਦੁਕਰਤ ਸੁਕਰਤ ਤਾਰੋ ਕਰਮਰੀ ਰਾਉ। ਸੰਕਰਾ ਮਸਤਕ ਬਸਤਾ ਸੁਰਸੀ ਸਨਾਨ ਰੇ, ਕੁਲ ਜਨ ਮੱਦੇ ਮਿਲਿਓ ਸਾਰੰਗ ਪਾਨ ਰੇ। ਕਰਮ ਕਾਰ ਕਲਾਂ ਕਮ ਪੀਰਤਰੀ, ਵਿਸ਼ੁਕਾ ਦੀਪ ਸੁਆਮੀ ਤਾਚੇਰੇ। ਸਵਾਰਥੀ ਪੰਗੀ ਰਾਏ ਘਾਟ ਤਾਚੇ ਬਾਦਵਾ, ਕਰਮ ਕਾਰ ਅਨੁਬਿੰਗਲਾਰੀ। ਅਨਕ ਪਾਤ ਕਾਰ ਤਾਓ ਤਰ ਪਾਵਨ ਨਾਥਰੀ, ਤੀਰਥ ਤੀਰਥ ਪਰਮ ਦਾ ਰਹਿ ਨਾ ਪਾਰੀ। ਕਰਮ ਕਰ ਕਪਾਲ ਮਬੀਰ ਸਰੀ, ਅੰਮ੍ਰਿਤ ਸਸੀ ਤੈਨ ਲక్ష్ਮੀ। ਕਲਪ ਕਰ ਸਿਗਰ ਸਨਾਗਰ, ਨਦੀ ਚੇ ਨਾਥੰਗ। ਕਰਮ ਕਰ ਖਾਰਮ ਫੀਰ ਸਰੀ, ਦਾਦੀ ਲੈ ਲੰਕਾ ਗਾੜਿਓ ਪਾੜੀ ਲੈ। ਰਾਵਣ ਬਾਣ ਸਲ ਵਿਸਲੇ ਆਣ ਤੋ ਕੀ ਲੈ ਹਰੀ। ਕਰਮ ਕਾਰ ਕਛੋਟੀ ਮਫੀਰ ਸ੍ਰੀ, ਪੂਰਵ ਲੋਕ ਰਤਾ ਕਰਮ ਨਾਮ ਮਿਟੇਰੀ। ਘਰ ਗੇ ਹਣਾ ਤਾਚੇ ਮੋਇ ਜਾਪੇ, ਰਾਮ ਨਾਮ ਬਤ ਲੋਚਨ ਰਾਮ ਜੀ ਸ੍ਰੀ ਸੈਣ। ਧੂਪ ਦੀਪ ਕਿਰਤ ਸਾਜ ਆਰਤੀ, ਮਾਰਨੇ ਜਾਓ ਕਮਲਾਪਤੀ। ਮੰਗਲਾਰ ਮੰਗਲਾ ਨਿਤ ਮੰਗਲ, ਰਾਜਾ ਰਾਮ ਰਾਏ ਕੋ ਰਾਉ। ਉਤਮ ਦੀਰਾ ਨਿਰਮਲ ਬਾਤੀ, ਤੂੰ ਹੀ ਨਰੰਜਨ ਕਮਲਾ ਪਾਤੀ। ਰਾਮਾ ਭਗਤ ਰਮਾਨੰਦ ਜਾਣੈ, ਪੂਰਨ ਪਰਮਾਨੰਦ ਬਕਾਨੈ। ਮਦਨ ਮੂਰਤ ਪੈ ਤਾਰ ਗੋਬਿੰਦੇ, ਸੈਣ ਪਣੇ ਭਜ ਪਰਮਾਨੰਦੇ। ਪੀਪਾਉ ਕਾਇਓ ਦੇਵਾ ਕਾਇਓ ਦੇਵਲਾ, ਕਾਇਓ ਜੰਗਮ ਜਾਤੀ। ਕਾਇਓ ਧੂਪ ਦੀਪ ਨਹੀਂ ਵੇਦਾ, ਕਾਇਓ ਪੂਜੋ ਪਾਤੀ। ਕਾਇਆ ਬੋਖੰਡ ਖੋਜਦੇ ਨਵ ਨਿਧ ਪਾਈ, ਨਾ ਕਿਛ ਆਏ ਬੋ ਨਾ ਕਿਛ ਜਾਏ ਬੋ। ਰਾਮ ਕੀ ਦੁਆਇ ਰਹਾਉ, ਜੋ ਬ੍ਰਹਮੰਡੈ ਸੋਈ ਪਿੰਡੈ। ਜੋ ਖੋਜੈ ਸੋ ਪਾਵੈ, ਪਾ ਪ੍ਰਣ ਮੈਂ ਪਰਮ ਤਤੈ। ਸਤਿਗੁਰੂ ਏ ਲਗਾਵੈ ਧੰਨਾ, ਗੋਪਾਲ ਤੇਰਾ ਆਰਤਾ। ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸੁਵਾਰਤਾ ਰਾਉ। दाल सीधा मांगो कियो, हमरा खुशी करे न तजियो। बनिया शादन निका, अनाज मंगू सत सीका। गऊ पैस मंगू लावेरी, एक ताजन तुरी चंगेरी। हर की गियन चंगी, जन तन्ना लेवा मंगी।
ਜੈ ਸ੍ਰੀ ਮਹੱਲਾ ਚੌਥਾ। ਘਰ ਪਹਿਲਾ ਚੌਪ ਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੇਰੇ ਹੀਰੇ ਰਤਨ ਨਾਮ ਹਰ ਵਸਿਆ, ਗੁਰ ਹਾਥ ਤਰਿਓ ਮੇਰੇ ਮਾਤਾ। ਜਨਮ ਜਨਮ ਕੇ ਕਿਲ ਬਿਖ ਦੁਖ ਉਤਰੇ, ਗੁਰ ਨਾਮ ਦਿਓ ਰਿਨ ਲਾਤਾ। ਮੇਰੇ ਮਨ ਭਜ ਰਾਮ ਨਾਮ ਸਭ ਅਰਥ, ਗੁਰ ਪੂਰੇ ਹਰ ਨਾਮ ਦ੍ਰਿੜਾਇਆ। ਬਿਨ ਨਾਵੈ ਜੀਵਨ ਬਿਰਤਾ ਰਹਾਉ, ਬਿਨ ਗੁਰ ਮੂੜ ਪੈ ਹੈ ਮਨ ਮੁਖ। ਤੇ ਮੋਹ ਮਾਇਆ ਨਿਤ ਪਾਤਾਉ, ਤਨ ਸਾਧੂ ਚਰਨ ਨ ਸੇਵੈ ਕਬਹੂ। ਤਨ ਸਭ ਜਨਮੇ ਕਾਤਾਉ, ਜਨ ਸਾਧੂ ਚਰਨ ਸਾਧ ਭਗ ਸੇਵੀ। ਤਨ ਸਫਲਿਓ ਜਨਮ ਸਨਾਤਾਉ। ਮੁਕੋ ਕੀਜੈ ਦਾਸ ਦਾਸ ਦਾਸਨ ਕੋ, ਹਰ ਦਇਆ ਤਾਰ ਜੰਗ ਨਾਤਾਉ। ਹਮ ਅੰਧਲੇ ਗਿਆਨਹੀਨ ਅਗਿਆਨੀ, ਕਿਉ ਚਾਲੈ ਮਾਰਗ ਪੰਥਾ। ਹਮ ਅੰਧਲੇ ਕੋ ਗੁਰ ਅੰਚਲ ਦੀਜੈ, ਜਨ ਨਾਨਕ ਚਲੈ ਮਲੰਤਾਉ। ਜੈ ਸ੍ਰੀ ਮਹੱਲਾ ਚੌਥਾ। ਹੀਰਾ ਲਾਲ ਅਮੋਲਕ ਹੈ ਭਾਰੀ, ਬਿਨ ਗਾਹਕ ਮੀਕਾ ਕਾਖਾ। ਰਤਨ ਗਾਹਕ ਗੁਰ ਸਾਧੂ ਦੇਖਿਓ, ਅਬ ਰਤਨ ਬਕਾਨੋ ਲਾਖਾ। ਮੇਰੇ ਮਨ ਗੁਪਤ ਹੀਰਾ ਰਾਖਾ, ਦੀਨ ਦਿਆਲ ਮਲਾਇਓ ਗੁਰ ਸਾਧੂ। ਗੁਰ ਮਿਲਿਆ ਹੀਰ ਪਰਾਕਾਰਾਉ, ਮਨ ਮੋਹ ਕੋਟੀ ਅਗਿਆਨ ਅੰਧੇਰਾ। ਤਿਨ ਕਰ ਰਤਨ ਨ ਲਾਖਾ, ਤੇ ਉਜੜ ਪਰਮ ਮੋਏ ਗੋਵਾਰੀ। ਮਾਇਆ ਪੁਹੰਗ ਵੇਖ ਚਾਕਾਉ, ਹਰ ਹਰ ਸਾਧ ਮੇਲੋ ਜਨ ਨੀਕੇ। ਹਰ ਸਾਧੂ ਸਰਣ ਅਮਰਾ ਕਾਉ, ਹਰ ਅੰਗੀਕਾਰ ਕਰੋ ਪ੍ਰਭ ਸੁਆਮੀ। ਹਮ ਪਰ ਭਾਗ ਤੁਮ ਪਕਾਉ, ਜੇਵਾ ਕਿਆ ਗੁਣ ਆਖ ਬਖਾਣੇ। ਤੂੰ ਬੜ ਗਮ ਬੜ ਪੁਰਖਾ, ਜਨ ਨਾਨਕ ਹਰ ਕਿਰਪਾ ਧਾਰੀ। ਪਾਖਾਨ ਡੁਬਤ ਹਰ ਰਾਖਾਉ। ਜੈ ਸ੍ਰੀ ਮਹੱਲਾ ਚੌਥਾ। ਹਮ ਬਾਰਗ ਕਹੂ ਨ ਜਾਣੇ ਗਤ ਮਿਤ ਤੇਰੇ, ਮੂਰਖ ਮੁਗਦਿਆਨਾ। ਹਰ ਕਿਰਪਾ ਤਾਰ ਦੀਜੈ ਮਾਤਿ ਉਤਮ, ਹਰ ਲੀਜੈ ਮੁਗਧ ਸਿਆਨਾ। ਮੇਰਾ ਮਨ ਆਲਸਿਆ ਉਗਲਾਨਾ, ਹਰ ਹਰਿਆਨ ਮਲਾਇਓ ਗੁਰ ਸਾਧੂ। ਮਿਲ ਸਾਧੂ ਕਾ ਪ੍ਰਗਲਾਨਾ ਰਾਉ। ਗੁਰ ਖਨ ਖਨ ਪ੍ਰੀਤ ਲਗਾਵੋ ਮੇਰੇ ਹੀਰੇ, ਮੇਰੇ ਪ੍ਰੀਤਮ ਨਾਮ ਪੁਰਾਨਾ। ਬਨ ਨਾਵੈ ਮਰ ਜਾਈਐ ਮੇਰੇ ਠਾਕਰ, ਜੋ ਅਮਲੀ ਅਮਲ ਲਵਾਨਾ। ਜਨ ਮਨ ਪ੍ਰੀਤ ਲਗੀ ਹਰ ਕੇਰੀ, ਤਨ ਧੁਰ ਭਾਗ ਪਰਾਨਾ। ਤੇ ਨਾਮ ਚਰਨ ਸਰੇਵੈ ਖਿਨ ਖਿਨਾ, ਜਨ ਹਰ ਮੀਟ ਲਗਾਨਾ। ਹਰ ਹਰ ਕਿਰਪਾ ਧਾਰੀ ਮੇਰੇ ਠਾਕਰ, ਜਨ ਬਿਸਰਿਆ ਚਰੀ ਮਲਾਨਾ। ਤਨ ਤਨ ਸਤਿਗੁਰ ਜਨ ਨਾਮ ਦਿਰੜਾਇਆ, ਜਨ ਨਾਨਕ ਤਿਸ ਕੁਰਬਾਨਾ। ਜੈ ਸ੍ਰੀ ਮਹੱਲਾ ਚੌਥਾ। ਸਤਿਗੁਰ ਸਾਜਨ ਪੁਰਖ ਵੱਡ ਪਾਇਆ, ਹਰ ਰਸ ਰਸ ਫਲ ਲਾਗਵਾਉ। ਮਾਇਆ ਭੁਯੰਗ ਗਰਸਿਓ ਹੈ ਪ੍ਰਾਣੀ, ਗੁਰ ਬਚਨੇ ਵੈਸੇ ਹਰ ਕਾਢ ਬਾਉ। ਮੇਰਾ ਮਨ ਰਾਮ ਨਾਮ ਰਸ ਲਾਗਵਾ, ਹਰ ਕੀਏ ਪਤਿਤ ਪਵਿੱਤਰ। ਮਿਲ ਸਾਧ ਗੁਰ ਹਰ ਨਾਮੇ ਹਰ ਚਾਖਵਾਰ ਆਉ। ਤਨ ਤਨ ਬੜ ਭਾਗ ਮਿਲਿਓ ਗੁਰ ਸਾਧੂ, ਮਿਲ ਸਾਧੂ ਲੈ ਬੇਉਨ ਮਨ ਲਾਗਵਾ। ਤ੍ਰਿਸ਼ਨਾ ਅਗਨ ਬੁਝੀ ਸ਼ਾਂਤ ਪਾਈ, ਹਰ ਨਿਰਮਲ ਨਿਰਮਲ ਗੁਣ ਗਾਏ ਵਾਉ। ਤਿਨ ਕੈ ਪਾਗ ਕੀਨ ਤੁਰ ਪਾਏ, ਜਿਨ ਸਤਿਗੁਰ ਦਰਸ਼ਨ ਪਾਏ ਵਾਉ। ਤੇ ਦੂਜੇ ਪਾਏ ਪਵੇ ਗਰਭ ਜੋਨੀ, ਸਭ ਬਿਰਤਾ ਜਨਮ ਤਨ ਜਾਏ ਵਾਉ।
हर देहो बिमल मत गुर साध पग सेवै, हमार मीत लगाए वाओ या नानक रेण साध पग मांगै, हर होए दयाल देवाए वाओ। जय श्री महला चौथा। जिन हर हृदय नाम न बस्यो, तिन मात कीजे अर मांझा, तिन सुंझी दे फिर बिन नावै, खप खप मोए करां जाओ। मेरे मन जप राम नाम हर माजा, हर हर कृपाल कृपा प्रभ तारी, गुर ज्ञान दियो मन समझारा। हर कीरत कालजुग पायो तम, हर पाइय सतगुर माजा, होम बलिहारी सतगुर अपनी, जिन गुप्त नाम पर गाजा। दर्शन साध मिलियो बड़ भागी, सब किल बिग गए गवाजा। सतगुर सा पाया बड़ दाना, हर कीए बहु गुण साजा। जिनको कृपा करी जग जीवना, हर और तारे ओ मन माजा। धर्म राय दर काग दुबारी, जन नानक लेखा समझा। ਜੈ ਸ੍ਰੀ ਮਹੱਲਾ ਪੰਜਵਾਂ ਘਰ ਚੌਥਾ ਦੋਪਦੇ। ਇਕ ਓੰਕਾਰ ਸਤਿਗੁਰ ਪ੍ਰਸਾਦ। ਅਬ ਮੈਂ ਸੁਖ ਪਾਇਓ ਗੁਰ ਆਗਿਆ, ਤਜੀ ਸਿਆਨ ਬਚਿੰਤ ਬਸਾਰੀ। ਅਹੰਗ ਛੋੜਿਓ ਹੈ ਤਿਆਗਿਆ ਰਹਾਉ, ਜੋ ਦੇਖੋ ਤੋ ਸਗਲ ਮੋਹਿ ਮੋਹਿਓ, ਤੋ ਸੰਨ ਪਰਿਓ ਗੁਰ ਭਾਗ। ਕਰ ਕਿਰਪਾ ਟਹਿਲ ਹਰ ਲਾਇਓ, ਤੋ ਜਮ ਛੋਡੀ ਮੋਰੀ ਲਾਗ। ਤਰਿਉ ਸਾਗਰ ਪਾਵਕ, ਜੋ ਸੰਤ ਭੇਟੀ ਬੜ ਭਾਗ। ਜਨ ਨਾਨਕ ਸਰਬ ਸੁਖ ਪਾਈ, ਮੋਰੋ ਹਰ ਚਰਨੀ ਚਿਤ ਲਾਗ। ਜੈ ਸ੍ਰੀ ਮਹੱਲਾ ਪੰਜਵਾ। ਮਨ ਮੈਂ ਸਤਿਗੁਰੂ ਧਿਆਨ ਧਰੈ, ਦ੍ਰਿੜਿਉ ਗਿਆਨ ਮੰਤਰ ਹਰਿ ਨਾਮਾ। ਧੰਨਾ ਸ੍ਰੀ ਜੈ ਸ੍ਰੀ ਮਹੱਲਾ ਪੰਜਵਾਂ। ਮਨ ਮੈਂ ਸਤਿਗੁਰੂ ਧਿਆਨ ਧਰਾ, ਦ੍ਰਿੜਿਉ ਗਿਆਨ ਮੰਤਰ ਹਰਿ ਨਾਮਾ। ਪ੍ਰਭ ਜੀਉ ਮੈਂ ਕਰਾ ਰਹਾਉ, ਕਾਲ ਜਾਲ ਔਰ ਜਹਾਂ ਮਹਾਂ। ਜੰਜਾਲਾ ਛੁਟ ਕੇ ਜਮੇ ਡਰਾ, ਆਯੁ ਦੁਖ ਹਰਨ ਸਰਨ ਕਰੁਣਾਪਤ। ਗਏ ਹੋ ਚਰਨ ਆਸਰਾ, ਨਾਮ ਰੂਪ ਭਇਓ ਸਾਧ ਸੰਗ। ਭਵਨਿਧ ਪਾਰ ਪਰਾ, ਅਪਾਇਓ ਪੀਓ ਗਤ ਧੀਓ ਭਰਮ। ਕਹੋ ਨਾਨਕ ਅਜਰ ਜਰਾ। ਜੈ ਸ੍ਰੀ ਮਹੱਲਾ ਪੰਜਵਾ। ਜਾਂ ਕਹੋ ਭਏ ਗੋਬਿੰਦ ਸਹਾਈ, ਸੂਖ ਸਹਿਜ ਆਨੰਦ ਸਗਲ ਸਿਉ। ਬਾਂਕਾ ਬਾਂਕੋ ਬਿਆਦ ਨਾ ਕਾਈ ਰਹਾਉ, ਦੀਸੈ ਸਭ ਸੰਗ ਰਹੀ ਅਲੀਪਾ। ਨਹਿ ਵਿਆਪੀ ਉਨਮਾਈ, ਏਕੈ ਰੰਗ ਤਤ ਕੀ ਬੀਤੀ। ਸਤਿਗੁਰ ਤੇ ਪੁੱਤ ਪਾਈ, ਦਇਆ ਮਇਆ ਕਿਰਪਾ ਠਾਕੁਰ ਕੀ। ਸੇਈ ਸੰਤ ਸੁਭਾਈ, ਤਿਨ ਕੈ ਸੰਗ ਨਾਨਕ ਨਿਸਤਰੀਐ। ਜਿਨ ਰਸ ਰਸ ਹਰ ਗੁਣ ਗਾਈ। ਜੈ ਸ੍ਰੀ ਮਹੱਲਾ ਪੰਜਵਾਂ। ਗੋਬਿੰਦ ਜੀਵਨ ਪ੍ਰਾਣ ਤਨ ਰੂਪ, ਅਗਿਆਨ ਮੋਹ ਮਗਨ ਮਹਾ ਪ੍ਰਾਣੀ। ਅੰਧਿਆਰੇ ਮੈਂ ਦੀਪ ਰਹਾਉ, ਸਫਲ ਦਰਸ਼ਨ ਤੁਮਰਾ ਪ੍ਰਭ ਪ੍ਰੀਤਮ। ਚਰਨ ਕਮਲ ਅਨੂਪ, ਅਨੇਕ ਬਾਰ ਕਰੋ ਤਹਿ ਬੰਦਨ। ਮਨੇ ਚਰਾਵੋ ਧੂਪ, ਹਾਰ ਪਰਿਓ ਤੁਮਰੇ ਪ੍ਰਭ ਦੁਆਰੇ। ਦ੍ਰਿੜ ਕਰ ਗਈ ਤੁਮਾਰੀ ਲੂਕ, ਕਾਢ ਲਿਓ ਨਾਨਕ ਆਪਣੇ ਕਉ। ਸੰਸਾਰ ਭਵ ਕੇ ਕੂਪ। ਜੈ ਸ੍ਰੀ ਮਹੱਲਾ ਪੰਜਵਾ। ਕੋਈ ਜਨ ਹਰਿ ਸਿਉ ਦੀਵੈ ਜੂਰ, ਚਰਨ ਗਹੁ ਬਕੁਸ ਬਰਸਨਾ। ਦੀਜੈ ਪ੍ਰਾਣ ਅਕੋਰ ਰਹਾਉ, ਮਨ ਤਨ ਨਿਰਮਲ ਕਰਤ ਕਿਆਰੂ। ਹਰਿ ਸਿੰਚੈ ਸੁਦਾ ਸੰਜੂਰ, ਇਹਾਂ ਰਸ ਮੈਂ ਮਗਨ ਹੋਤ ਕਿਰਪਾ ਤੇ। ਮਹਾ ਬਿਖਿਆਤੀ ਤੂਰ, ਆਯੂ ਸਰਨ ਦੀਨ ਦੁਖ ਭੰਜਨ। ਚਿਤ ਬਹੁ ਤੁਮਰੀ ਔਰ, ਆਪੈ ਪਦ ਦਾਨ ਸਿਮਰ ਸੁਆਮੀ ਕੋ।
ਪ੍ਰਭ ਨਾਨਕ ਬੰਧਨ ਛੋਰ। ਜੈ ਸ੍ਰੀ ਮਹੱਲਾ ਪੰਜਵਾ। ਚਾਤ੍ਰਿਕ ਚਿਤਵਤ ਬਨਸਤ ਮੇਹਿ, ਕਿਰਪਾ ਸਿੰਧ ਕਰੁਣਾ ਪ੍ਰਭ ਤਾਰੂ। ਹਰ ਪ੍ਰੇਮ ਭਗਤ ਕੋ ਨੇਹਿ ਰਹਾਉ, ਅਨੇਕ ਸੁਖ ਚੱਕਮੀ ਨਹੀਂ ਚਾਹਤ। ਆਨੰਦ ਪੂਰਨ ਪੇਖ ਦੇਹਿ, ਆਨ ਪਾਵਨ ਜੀਵਿਤ ਬੀਨਾ। ਬਿਨ ਜਲ ਵਰਨਾ ਤੇਹਿ, ਹਮ ਅਨਾਥ ਨਾਥ ਹਰ ਸਰਣੀ। ਆਪਣੀ ਕਿਰਪਾ ਕਰੀ, ਚਰਨ ਕਮਲ ਨਾਨਕ ਅਰਾਧੀ। ਤਿਸ ਬਿਨ ਨਾ ਆਨ ਨਾ ਕਹੀ। ਜੈ ਸ੍ਰੀ ਮਹੱਲਾ ਪੰਜਵਾ। ਮਨ ਤਨ ਬਸ ਰਹੀ ਮੇਰੀ ਪ੍ਰਾਣੂ, ਕਰ ਕਿਰਪਾ ਸਾਧੂ ਸੰਗ ਭੇਟੀ। ਪੂਰਨ ਪੁਰਖ ਸੁਜਾਨ ਰਹਾਉ, ਪ੍ਰੇਮ ਠਗੌਰੀ ਜਿਨ ਕੋ ਪਾਈ। ਤਿਨ ਦਸ ਪੀਉ ਭਾਰੀ, ਤਾਂ ਕੀ ਕੀਮਤ ਕਹਿਣ ਨਾ ਜਾਈ। ਕੁਦਰਤ ਕਵਣ ਹਮਾਰੀ, ਲਾਏ ਲਏ ਲੜ ਦਾਸ ਜਨ। ਆਪਣੇ ਉਤਰੀ ਉਤਰ ਨ ਹਾਰੇ, ਪ੍ਰਭ ਸਿਮਰ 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 ਸੁਖ ਪਾਇਓ। ਨਾਨਕ ਸਰਨ ਦੁਆਰੀ। ਜੈ ਸ੍ਰੀ ਮਹੱਲਾ ਪੰਜਵਾ। ਆਈ ਅਨੇਕ ਜਨਮ ਪ੍ਰਮ ਸਰਣੀ, ਉਦਰ ਦੇਹ ਅੰਧਕੂਪ ਤੇ ਲਾਵੋ। ਆਪਣੀ ਚਰਣੀ ਰਹਾਉ, ਗਿਆਨ ਧਿਆਨ ਕਿਛ ਕਰਮ ਨ ਜਾਣਾ। ਨਾਹਿ ਨਿਰਮਲ ਕਰਨੀ, ਸਾਧ ਸੰਗ ਕੈ ਅੰਚਲ ਲਾਵੋ। ਬਿਕੁ ਨਦੀ ਜਾਏ ਤਰਨੀ, ਸੁਖ ਸੰਪਤ ਮਾਇਆ ਰਸ ਮੀਠੀ। ਇਹ ਨਹੀਂ ਮਨ ਮਹਿ ਤਰਨੀ, ਹਰ ਦਰਸ਼ਨ ਤ੍ਰਿਪਤ ਨਾਨਕ ਦਾਸ ਪਾਵਤ। ਹਰ ਨਾਮ ਰੰਗ ਆਪਰਣੀ। ਜੈ ਸ੍ਰੀ ਮਹੱਲਾ ਪੰਜਵਾ। ਹਰ ਜਨ ਸਿਮਰੋ ਹਿਰਦੈ ਰਾਮ, ਹਰ ਜਨ ਕੋ ਆਪਦਾ ਨਿਕਟ ਨ ਆਵੈ। ਪੂਰਨ ਦਾਸ ਕੀ ਕਾਮ ਰਹਾਉ, ਕੋਟ ਬਿਗਨ ਬਿਨਸੀ ਹਰ ਸੇਵਾ। ਨਿਸ਼ਚਲ ਗੋਬਿੰਦ ਧਾਮ, ਭਗਵੰਤ ਭਗਤ ਕੋ ਭਉ ਕੁਛ ਨਾਹੀ। ਆਦਰ ਦੇਵਤ ਜਾਮ, ਤਾਜ ਗੋਪਾਲ ਆਨ ਜੋ ਕਰਨੀ। ਸੋਈ ਸੋਈ ਬਿਨਸਦ ਕਾਮ, ਚਰਨ ਕਮਲ ਹਿਰਦੈ ਕਹੋ। ਨਾਨਕ ਸੂਖ ਸਮੂਹ ਬਿਸਰਾਵ। ਜੈ ਸ੍ਰੀ ਮਹੱਲਾ ਨੌਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦ, ਭੂਲਿਓ ਮਨ ਮਾਇਆ ਉਰਜਾਇਓ। ਜੋ ਜੋ ਕਰਮ ਕੀਓ ਲਾਲਚ ਲਗ, ਤਹਿ ਤਹਿ ਆਪ ਬੰਧਾਇਓ। ਰਹਾਉ ਸਮਝ ਨਾ ਪਰੀ ਬਿਖੀ ਰਸ ਰਚਿਓ। ਜਸ ਹਰਿ ਕੋ ਬਿਸਰਾਇਓ, ਸੰਗ ਸੁਆਮੀ ਸੋ ਜਾਣਿਓ ਨਾਹਿ ਨ। ਬਨ ਖੋਜਨ ਕੋ ਧਾਇਓ, ਰਤਨ ਰਾਮ ਘਟ ਹੀ ਕੇ ਭੀਤਰ। ਤਾਂ ਕੋ ਗਿਆਨ ਨਾ ਪਾਇਓ, ਜਨ ਨਾਨਕ ਭਗਵੰਤ ਭਜਨ ਬਿਨ। ਬਿਰਥਾ ਜਨਮ ਗਵਾਇਓ। ਜੈ ਸ੍ਰੀ ਮਹੱਲਾ ਨੌਵਾਂ। ਹਰ ਜੂ ਰਾਖ ਲਿਓ ਪਤ ਮੇਰੀ, ਜਮ ਕੂ ਤਰਾਸ ਭਇਓ ਉਰ ਅੰਤਰ। ਸਰਨ ਗਹੀ ਕਿਰਪਾ ਨਿਧ ਤੇਰੀ। ਰਹਾਉ ਮਹਾਪਤਤ ਭੁਗਤ ਲੋਭੀ ਪੁਨ ਕਰਤ। ਪਾਪ ਅਬਹਾਰਾ, ਭੈ ਮਰਵੀ ਕੋ ਬਿਸਤ ਨਾਹਿਨ। ਤਹਿ ਚਿੰਤਾ ਤਨ ਜਰ, ਕੀ ਉਪਾਵ ਮੁਕਤ ਕੇ ਕਾਰਨ। ਦਹਿ ਦਿਸ ਕੋ ਉਠ ਧਾਇਆ, ਘਟ ਹੀ ਭੀਤਰ ਬਸੇ ਨਿਰੰਜਨ। ਤਾਂ ਕੋ ਮਰਮ ਨਾ ਪਾਇਆ, ਨਾਹਿਨ ਗੁਣ ਨਾਹਿਨ ਕਿਛ ਜਪ ਤਪ। ਕੌਣ ਕਰਮ ਅਬ ਕੀਜੈ, ਨਾਨਕ ਹਾਰ ਪਰਿਉ ਸਰਨਾਗਤ। ਆਪੈ ਦਾਨ ਪ੍ਰਭ ਦੀਜੈ। ਜੈ ਸ੍ਰੀ ਮਹੱਲਾ ਨੌਵਾਂ। ਮਨ ਰੀ ਸਾਚਾ ਗਹੁ ਵਿਚਾਰਾ, ਰਾਮ ਨਾ ਬਿਨ ਮਿਥਿਆ ਮਾਨੋ। ਸਗਰੋ ਇਹੋ ਸੰਸਾਰਾ। ਰਹਾਉ ਜਾਂ ਕੋ ਜੋਗੀ ਖੋਜ ਤਹਾਰੀ। ਪਾਇਓ ਨਾਹੀ ਤਿਹ ਪਾਰਾ, ਸੋ ਸੁਆਮੀ ਤੁਮ ਨਿਕਟ ਪਛਾਨੋ। ਰੂਪ ਰੇਖ ਤੇ ਨਿਆਰਾ, ਪਾਵਨ ਨਾਮ ਜਗਤ ਮੈਂ ਹਰਿ ਕੋ। ਕਭੂ ਨਾਹੀ ਸੰਭਾਰਾ,
ਨਾਨਕ ਸਰਨਾ ਪਰਿਉ ਜਗ ਬੰਦਨ, ਰਾਖੋ ਬਿਰਧ ਤੁਹਾਰਾ। ਜੈ ਸ੍ਰੀ ਮਹੱਲਾ ਪੰਜਵਾ। ਸ਼ਾਂਤ ਘਰ ਪਹਿਲਾ। ਇਕ ਓੰਕਾਰ ਸਤ ਗੁਰ ਪ੍ਰਸਾਦ। ਸ਼ਲੋਕ। ਦਰਸ਼ਨ ਪਿਆਸੀ ਦਿਨ ਸਰਾਤ, ਚਿਤਵੋ ਅਨ ਦਿਨ ਨੀਤ। ਖੋਲ ਕਪਟ ਗੁਰ ਮੇਲਿਆ, ਨਾਨਕ ਹਰ ਸੰਗ ਮੀਤ। ਸ਼ੰਤ। ਸੁਣ ਜਾਰ ਹਮਾਰੀ ਸੱਜਣ, ਇਕ ਕਰੋ ਬੇਨੰਤੀਆ। ਤਿਸ ਮੋਹ ਨਾ ਲਾਲ ਪਿਆਰੀ, ਹਉ ਫਿਰਿਓ ਖੋਜੰਤੀਆ। ਤਿਸ ਦਸ ਪਿਆਰੀ ਸਿਰ ਧਰੀ, ਉਤਾਰੀ ਇਕ ਪੋਰੀ ਦਰਸ਼ਨ ਦੀਜੈ। ਨੈਣ ਹਮਾਰੀ ਪ੍ਰਿਆ ਰੰਗ ਰੰਗਾਰੀ, ਇਕ ਤਿਲ ਵੀ ਨਾ ਤਾਰੀ ਜੇ। ਪ੍ਰਭ ਸਿਉ ਮਨ ਲੀਨਾ, ਜਿਉ ਜਲ ਮੀਨਾ। ਚਾਤਕ ਜਿਵੇਂ ਤਸੰਤੀਆਂ, ਜਨ ਨਾਨਕ ਗੁਰ ਪੂਰਾ ਪਾਇਆ। ਸਗਲੀ ਤਿਖਾ ਬੋਝੰਤੀਆ। ਯਾਰ ਵੀ ਪ੍ਰਿਆ ਹੱਬੇ, ਸਖੀਆਂ ਮੂੰਹ ਕਹੀ ਨਾ ਜਿਹੀਆ। ਯਾਰ ਵੀ ਹਿਕ ਡੂ ਹਿਕ ਜਾੜੀ, ਹਉ ਕਿਸ ਚਿਤੀਆ। ਹਿਕ ਦੂ ਹਿਕ ਚਾੜੀ ਅਨੇਕ ਪਿਆਰੀ, ਨਿਤ ਕਰਦੀ ਭੋਗ ਬਿਲਾਸਾ। ਤਿਨਾ ਦੇਖ ਮਨ ਚਾਉ ਉਠੰਦਾ, ਹਉ ਕਦ ਪਾਈ ਗੁਣ ਤਾਸ। ਜਿਨੀ ਮੈਂਡਾ ਲਾਲ ਰਜਾਇਆ, ਹਉ ਤਿਸੀ ਆਗੀ ਮਨ ਡਈਆਂ। ਨਾਨਕ ਕਹੀ ਸੁਣ ਬਿਨੋ ਸੁਹਾਗਣ, ਮੂੰਹ ਦਸ ਡਿਖਾ ਫਿਰ ਕਹੀਆ। ਯਾਰ ਵੀ ਫਿਰ ਆਪਣ ਪਾਣਾ, ਕਿਛੂ ਨਿਸੀ ਸੰਦਾ। ਯਾਰ ਵੀ ਤੈਰਾਵਿਆ, ਲਾਲਨ ਮੂੰਹ ਦਸ ਦਸੰਦਾ। ਲਾਲਨ ਤੈ ਪਾਇਆ, ਆਪ ਗਵਾਇਆ। ਜੈ ਤਨ ਭਾਗ ਮਥਾਣੇ, ਬਾਹਾਂ ਪਕੜ ਠਾਕਰ ਹੋਂ ਕਿਦੀ। ਗੁਣ ਅਵਗੁਣ ਨਾ ਪਛਾਣੈ, ਗੁਣ ਹਾਰਤੀ ਪਾਇਆ। ਰੰਗ ਲਾਲ ਬਣਾਇਆ, ਤਿਸ ਹੱਬੂ ਕਿਛ ਸੁਹੰਦਾ। ਜਨ ਨਾਨਕ ਧਨ ਸੁਹਾਗਣ ਸਾਈ, ਜਿਸ ਸੰਗ ਪਤਾਰ ਬਸੰਦਾ। ਯਾਰ ਵੀ ਨਿਤ ਸੁਖ ਸੁਖੇਂਦੀ, ਸਾਹ ਮੈਂ ਪਾਈ। ਵਰ ਜੁੜੀਂਦਾ ਆਇਆ, ਵਜੀ ਬਾਧਾਈ। ਮਹਾ ਮੰਗਲ ਰਹਿਸਤੀਆ, ਫਿਰ ਦਿਆਲ ਸਦ ਨਵ ਰੰਗੀਆਂ। ਵੱਡ ਭਾਗ ਪਾਇਆ ਗੁਰ ਮਿਲਾਇਆ, ਸਾਧ ਕੀ ਸਤ ਸੰਗੀਆ। ਆਸਾ ਮਨਸਾ ਸਗਲ ਪੂਰੀ, ਪ੍ਰਿਆ ਅੰਕ ਅੰਕ ਮਿਲਾਈ। ਬਿਨਵੰਤ ਨਾਨਕ ਸੁਖ ਸੁਖੇਂਦੀ, ਸਾ ਮੈਂ ਗੁਰ ਮਿਲ ਪਾਈ। ਜੈ ਸ੍ਰੀ ਮਹੱਲਾ ਪੰਜਵਾ। ਘਰ ਦੂਜਾ। ਸ਼ੰਤ। ਇਕ ਓੰਕਾਰ ਸਤਿਗੁਰ ਪ੍ਰਸਾਦ। ਸਲੋਕ। ਉੱਚਾ ਅਗਮ ਅਪਾਰ ਪ੍ਰਭ, ਕਥਨ ਨਾ ਜਾਏ ਅਕਥ। ਨਾਨਕ ਪ੍ਰਭ ਸਰਣਾਗਤੀ, ਰਾਖਨ ਕਾ ਸਮਰਥ। ਸ਼ੰਤ। ਜਿਉ ਜਾਨੋ ਤਿਉ ਰਾਖ, ਹਰ ਪ੍ਰਭ ਤੇਰਿਆ। ਕੀਤੇ ਗਨਹੁ ਅਸੰਖ, ਅਵਗੁਣ ਮੇਰਿਆ। ਅਸੰਖ ਅਵਗੁਣ ਕਤੇ ਫੇਰੇ,
ਨਿਤ ਪ੍ਰਤ ਸਦ ਭੂਲੀਐ। ਮੋਹ ਮਗਨ ਵਿਕਰਾਲ ਮਾਇਆ, ਤਾਉ ਪ੍ਰਸਾਦੀ ਘੋਲੀਐ। ਲੋਕ ਕਰਤ ਵਿਕਾਰ ਵਿਖੜੇ, ਪ੍ਰਭ ਨੇਰਹੁ ਤੇ ਨੇਰਿਆ। ਬਿਨਵੰਤ ਨਾਨਕ ਦਇਆ ਧਾਰੋ, ਕਾਢ ਪਾਉ ਜਲ ਫੇਰਿਆ। ਸਲੋਕ ਨਿਰਤ ਨਾ ਪਵੈ ਅਸੰਖ, ਗੁਣ ਉੱਚਾ ਪ੍ਰਭ ਕਾ ਨਾਉ। ਨਿਤ ਨਿਰਤ ਨਾ ਪਵੈ ਅਸੰਖ, ਗੁਣ ਉੱਚਾ ਪ੍ਰਭ ਕਾ ਨਾਉ। ਨਾਨਕ ਕੀ ਬੇਨੰਤੀ ਆ, ਮਿਲੈ ਨਿਥਾਵੇ ਥਾਉ। ਸ਼ੰਤ ਦੂਸਰ ਨਾਹੀ ਠਾਉ, ਆਪਹਿ ਜਾਈਐ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਸਨੇਹ। ਕਹਿ ਨਾਨਕ ਸੱਚੇ ਸਾਹਿਬ ਗੁਰੂ ਕਿਆ ਨਾਹੀ, ਕਰ ਤੇਰੇ ਸਾਚਾ ਨਾਮ ਮੇਰਾ ਆਧਾਰੋ। ਸਾਚੇ ਦਾ ਆਧਾਰ ਮੇਰਾ ਜਿਨ ਸਭ ਗਵਾਈਆਂ, ਕਰਨਾ ਆਇ ਵਸਿਆ ਜਿਨ ਛਾਂ ਸਭ ਪੁਜਾਈਆਂ। ਸਾਖ ਬਾਣ ਕੀਤਾ ਜਿਨੇ ਵਡਿਆਈਆਂ, ਕਹਿ ਨਾਨਕ ਸ਼ਬਦ ਕਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ। ਵਾਜੇ ਪਕਸ਼ ਵਕਤ ਸੰਤ ਵਾਗੇ, ਸੰਤ ਵਾਗੇ ਸ਼ਬਦ ਵਾਜੇ। ਕਦਾ ਚਿਤ ਹਾਰਿਆ, ਮਤ ਕੀਤੇ ਕਾਲ ਮਾਰਿਆ। ਗੁਰ ਕਰਮ ਪਾਇਆ ਗੁਰ ਜਿਨ ਕਉ, ਸੇ ਨਾਮ ਹਰਿ ਕੇ ਲਾਗੇ। ਕਹਿ ਨਾਨਕ ਸਹਿ ਸੁਭਾ, ਜਿਤ ਕਰ ਅਨਹਦ ਬਾਜੀ। ਅਨੰਦ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪਾਇਆ ਉਪਰੇ, ਸਤਿ ਪੂਰੇ ਦੂਸਰੋ ਸੰਤਾ ਪੂਰੇ। ਸੱਚੀ ਬਾਣੀ ਸੰਤ ਸਾਜਨ ਪਏ, ਸਰਤੇ ਘੋਰੇ ਪੁੱਤੇ ਜਾਣੀ। ਗੁਣ ਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਾ ਪਰ ਪੂਰੇ। ਬਿਰਮੰਤ ਨਾਨਕ ਗੁਰ ਚਰਨ ਲਾਗੇ, ਬਾਜੇ ਅਨਹਦ ਤੂਰੇ। ਪਵਨ ਗੁਰੂ ਪਾਣੀ ਪਿਤਾ ਮਾਤਾ, ਤਖਤ ਮਹਤ ਜਿਵਰਾਤ ਨਾਈ ਦਾਇਆ। ਕੀਨੈ ਸਗਲ ਜਗਤ ਬੁਰਿਆਈਆਂ ਵਾਜੇ ਧਰਮ ਅਧੂਰ। ਧਰਮੀ ਆਪੋ ਆਪਣੀ, ਇਹ ਜਿਹੜੇ ਦੂਰ ਜਿਨੀ ਨਾਮ ਧਿਆਇਆ। ਜੈ ਮਸਤ ਸੰਸਾਰ, ਨਾਨਕ ਤੇ ਮੁਖ ਜਿਦੇ। ਇਤੀ ਤੁਕੀ ਨਾਰ ਜਿਨੀ ਨਾਮ ਧਿਆਇਆ। ਜੈ ਮਸਤ ਸੰਸਾਰ, ਨਾਨਕ ਤੇ ਮੁਖ ਜਿਦੇ। ਇਤੀ ਤੁਕੀ ਨਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੇ ਅਰਦਾਸ ਹਮਾਰੀ, ਜਿਉ ਪਿੰਡ ਸਭ ਤੇਰਾ। ਗੁਰੂ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ। ਬੋਲੋ ਜੀ ਸਤਿਨਾਮ ਸ਼੍ਰੀ ਵਾਹਿਗੁਰੂ। ਸਤਿਨਾਮ ਸ਼੍ਰੀ ਵਾਹਿਗੁਰੂ ਜੀ ਨੇ ਤਾਪ ਨਿਵਾਰਨ ਹਾਰਾ ਦੁਖੰਤਾ, ਸੁਖ ਰਾਸਤਾ ਕੋ ਬਿਦਨਾ ਕੋ ਲਾਗੇ ਜਾਗੀ ਪ੍ਰਮਾਗੇ। ਅਰਦਾਸ ਅਰਦਾਸ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਵਾ, ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ। ਦਸਵੇਂ ਪ੍ਰਥਮ
ਭਗਤੀ ਸਿਮਰਤ ਹੈ। ਗੁਰੂ ਨਾਨਕ ਲਈ ਧਿਆਏ ਫਿਰ ਅੰਗਦ ਗੁਰਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅੰਜਨ ਹਰ ਗੋਬਿੰਦ ਨੋ ਸਿਮਰਾਓ ਸ਼੍ਰੀ ਹਰਿ ਸ਼੍ਰੀ ਕ੍ਰਿਸ਼ਨ ਧਿਆਈ ਹੈ। ਜਿਸ ਮਿੱਠੇ ਸਭ ਕੁ ਬੁਝਾਏ ਦੇਖ ਬਾਹਰ ਦਰਸ਼ਨ ਰਿਆ ਕਰਨੋਂ ਨਿਦ ਆਵੇ ਧਾਏ ਸਭ ਥਾਏ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਜੀ ਦੀ ਜੋਤ ਜਾਗਦੀ ਜੋਤ ਜੁਗੋ ਜੁਗ ਅਟਲ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ 40 ਮੁਕਤਿਆਂ ਮੱਠੀਆਂ ਜੱਪੀਆਂ ਤੱਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੇਖ ਚਲਾਈ ਤੇ ਗਵਾਹੀ ਦੇਖ ਕੇ ਅਟਲ ਕੀਤਾ ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣਿਆਂ ਨੇ ਧਰਮ ਦੇਸ ਦਿੱਤੇ ਬਰਬਤ ਕਟਾਏ ਖੋਪਰਿਆਂ ਲੁਮਾਈਆਂ ਚਰਖਣਿਆਂ ਤੇ ਚੜੇ ਆਰਿਆਂ ਨਾਲ ਚਰਾ ਕੇ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨੇ ਹਾਰਿਆ ਸਿੱਖੀ ਕੇਸਾ ਸਵਾਸਾ ਨਾਲ ਨਿਭਾਏ ਜਿਨ੍ਹਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਬਤ ਗੁਰਦੁਆਰਿਆਂ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਮੈਂ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤਿਨ ਆਵੇ ਤਿਨ ਆਵੰਤਾ ਸਤਿਕਾਰ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਖਿਆ ਰਿਆਇ। ਤੇਗ ਤੇਗ ਫਤਿਹ ਬਿਰਦ ਕੀ ਫੈਜ਼ ਪੰਥ ਕੀ ਜੀ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ ਕਿਸ ਦਾਨ ਰਹਿਤ ਦਾਨ ਵਿਵੇਕ ਦਾਨ ਵਿਸਾ ਦਾਨ ਭਰੋਸਾ ਦਾਨ ਦਾਨਾ ਸਿਰਦਾਨ ਨਾਮ ਦਾਨ ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ ਚੌਕੀਆਂ ਝੰਡੇ ਮੁਕੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਦਾ ਮਨ ਨੀਵਾ ਮਤ ਉੱਚੀ ਮਤ ਮਤ ਦਾ ਰਾਖਾ ਆਪ ਵਾਹਿਗੁਰੂ ਜੀ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਾ ਗੁਰਦਾਮਾਂ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ ਜਿਨ੍ਹਾਂ ਦੇ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਆਪਣੇ ਖਾਲਸਾ ਪੰਥ ਨੂੰ ਬਖਸ਼ਿਸ਼ ਕਰੋ। ਬੇਨਿਮਾਣਿਆਂ ਦੇ ਮਾਣ ਨਿਤਾੜਿਆਂ ਦੇ ਤਾਣ ਦਿਓਟੀਆਂ ਦਿਓਟ ਦੇ ਆਸਰਿਆਂ ਦੇ ਆਸਰੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਆਪ ਜੀ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ ਹੈ ਜੀ। ਆਪ ਜੀ ਦੇ ਗੁਰਤਾ ਕਦੇ ਗੁਰੂ ਨੂੰ ਸਮਰਪਿਤ ਅਤੇ 43ਵੇਂ ਮਹਾਨਗਰ ਕੀਤੀਆਂ ਖੁਸ਼ੀਆਂ ਨੂੰ ਉਪਰਖਦਿਆਂ ਹੋਇਆਂ ਸਤਿਗੁਰੂ ਸੱਚੇ ਪਾਤਸ਼ਾਹ ਜੀਓ ਪਰਿਵਾਰਾਂ ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਪਰਵਾਹ ਚੱਲ ਰਹੇ ਨੇ। ਸਤਿਗੁਰੂ ਜੀ ਕੱਲ ਰੋਜ਼ ਤੋਂ 5 ਸ੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਹੋਏ ਸਨ। ਅੱਜ ਬਾਣੀ ਮਤ ਵਿਖਾਈ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਜੀ ਨੇ ਕਿਰਪਾ ਕੀਤੀ। ਪਾਠੀ ਸਿੰਘਾਂ ਤੋਂ ਪਾਠ ਕਰਦਿਆਂ ਹੋਇਆਂ ਪਰਿਵਾਰਾਂ ਤੋਂ ਸੇਵਾ ਕਰਦਿਆਂ ਹੋਇਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ ਦੀ ਅਗੋਂ ਲਈ ਸਮਝ ਬਖਸ਼ਿਸ਼ ਕਰਨੀ ਆਈ ਸਾਧ ਸੰਗਤ ਦੀ ਹਾਜ਼ਰੀ ਲੇਖੇ ਲਾਵਣੀ ਤੇ ਖੁਦ ਭੇਟਾਵਾਂ ਦਰ ਪ੍ਰਵਾਨ ਕਰਨੀਆਂ ਦਰੋਂ ਘਰੋਂ ਨਾਮਦਾਨ ਖੁਸ਼ੀਆਂ ਖੇੜੇ ਬਖਸ਼ਿਸ਼ ਕਰਨਾ ਪਰਿਵਾਰਾਂ ਵਿੱਚ ਸੁਖ ਸ਼ਾਂਤੀ ਵਰਤਾਵਣੀ ਕਾਰੋਬਾਰਾਂ ਵਿੱਚ ਤਰੱਕੀ ਬਖਸ਼ਿਸ਼ ਕਰਨੀਆਂ ਦੇਹ ਰੋਗਾਂ ਮਨੋ ਕਾਮਨਾਵਾਂ ਪੂਰਨ ਕਰਨੀਆਂ ਜੀ। ਪੰਚਮ ਬੜਾ ਪ੍ਰਸ਼ਾਦੀ ਦੇ ਹਾਜ਼ਰ ਹੈ ਦਰ ਪ੍ਰਵਾਨ ਹੋਵੇ ਪ੍ਰਵਾਨ ਹੋਇਆ ਪ੍ਰਸ਼ਾਦ ਸਭ ਸੰਤਾਂ ਵਿੱਚ ਵਰਤੇ ਜੋ ਜੀ ਸਕੇ ਆਪ ਜੀ ਦਾ ਪਵਿੱਤਰ ਨਾਮ ਸਤਨਾਮ ਸ੍ਰੀ ਵਾਹਿਗੁਰੂ ਜਪੇ ਚਲਦੇ ਹੋਏ ਪ੍ਰਵਾਹ ਦੇ ਵਿੱਚੋਂ ਹੁਕਮਨਾਮਾ ਬਖਸ਼ਿਸ਼ ਕਰੋ। ਹੁਕਮਨਾਮੇ ਤੇ ਚਲਣ ਦੀ ਸਮਤ ਬਖਸ਼ੋ ਜੀ। ਅੱਖਰ ਵਾਦਾ ਘਾਟਾ ਭੁੱਲ ਚੁੱਕ ਮਾਫ ਕਰਨੇ ਸਰਬਤ ਦੇ ਕਾਰਜ ਰਾਸ ਕਰਨੇ ਸਹੀ ਪਿਆਰੇ ਬੇਰ ਜਿਨ੍ਹਾਂ ਬਲਿਆਂ ਤੇਰਾ ਨਾਮ ਚਿਤਾਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਾਣੀ ਸਰਬਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੁਰੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪੂਰਨ ਭਏ ਨਾ ਕਾਮ ਮੋਹਿਆ ਮਾਇਆ ਕਿਆ ਵਿਚਾਰਾ ਜੰਤ ਜਾ ਆਪ ਲਾਇਆ ਸ਼ਲੋਕ। ਬਸੰਤ ਸਵਰਗ ਲੋਕ ਹੈ ਜਿਤ ਤੇ ਪ੍ਰਿਥਵੀ ਨਵ ਖੰਡਣਾ ਹੈ। ਬਿਸਰੰਤ ਹਰ ਗੋਪਾਲ ਹੈ ਨਾਨਕ ਤੇ ਪ੍ਰਾਣੀ ਉਦਿਆਨ ਭ੍ਰਮਣਾ ਹੈ। ਕਉ ਤਕ ਕੋਟ ਤਮਾਸਿਆ ਚਿਤਨਾ ਵਿਸਨਾਓ ਨਾਨਕ ਕੋੜੀ ਨਰਕ ਬਰਾਬਰੇ। ਉਜੜ ਸੋਈ ਥਾਉ ਪੌੜੀ ਮਹਾਪਿਆਨ ਉਦਿਆਨ ਨਗਰ ਕਰਮਾਨਿਆ।
ਝੂਠ ਸਮਗਰੀ ਪੇਖ ਸਚ ਕਰ ਜਾਣਿਆ। ਕਾਮ ਕ੍ਰੋਧ ਅਹੰਕਾਰ ਫਿਰੈ ਦੀਵਾਨਿਆ। ਸਿਰ ਲੱਗਾ ਜਮਡੰਡ ਤਾਂ ਪਛਤਾਨਿਆ। ਬਿਨ ਪੂਰੇ ਗੁਰਦੇਵ ਫਿਰੈ ਸੈਤਾਨਿਆ। ਸ਼ਲੋਕ ਰਾਜ ਕਪਟੰ ਰੂਪ ਕਪਟੰ ਤਨ ਕਪਟੰ ਕੁਲ ਗਰਭ ਤਹਿ। ਸੰਚੰਤ ਵਿਖਿਆ ਛਲੰ ਚਿਦੰ ਨਾਨਕ ਬਿਨ ਹਰ ਸੰਗ ਨਾ ਚਾਲਤੇ। ਪੇਖੰਦੜੋ ਕੀ ਭੁੱਲ ਤੁਮਾ ਦਿਸਨ ਸੋਹਣਾ। ਅਡਨਾ ਲਹਿੰਦੜੋ ਮੁੱਲ ਨਾਨਕ ਸਾਧਨਾ ਜੁਲੀ ਮਾਇਆ ਪੌੜੀ। ਚਲਦਿਆ ਨਾਲ ਨਾ ਚੱਲੈ ਸੋ ਕਿਉ ਸੰਜੀਐ। ਜਿਸ ਤਿਸ ਕਾ ਕਹੋ ਕਿਆ ਜਤਨ ਜਿਸ ਤੇ ਵੰਜੀਐ। ਹਰ ਬਿਸਰਿਐ ਕਿਉ ਤਿਪਤਾਵੈ ਨਾ ਮਨ ਰੰਜੀਐ। ਪ੍ਰਭੂ ਛੋੜ ਅਨ ਲਾਗੇ ਨਰਕ ਸਮੰਜੀਐ। ਹੋ ਕਿਰਪਾਲ ਦਇਆਲ ਨਾਨਕ ਪਾਉ ਪੰਜੀਐ। ਸ਼ਲੋਕ ਨਚ ਰਾਜ ਸੁਖ ਮਿਸ਼ਟੰ ਨਚ ਭੋਗ ਰਸ ਮਿਸ਼ਟੰ ਨਚ ਮਿਸ਼ਟੰ ਸੁਖ ਮਾਇਆ। ਮਿਸ਼ਟੰ ਸਾਧ ਸੰਗ ਹਰ ਨਾਨਕ ਦਾਸ। ਮਿਸ਼ਟੰ ਪ੍ਰਭ ਦਰਸ਼ਨੰ ਲਗੜਾ ਸੋ ਨੇਹੋ ਮਨ ਮੰਝਾਉ ਰਤਿਆ। ਬਿਦਣੋ ਸਚ ਥੋਕ ਨਾਨਕ ਮਿਠੜਾ ਸੋ ਤਣੀ ਪੌੜੀ। ਹਰ ਬਿਨ ਕਛੂ ਨ ਲਾਗਈ ਭਗਤਨ ਕਾਉ। ਮੀਠਾ ਆਨ ਸਵਾਸ ਫਿਕਿਆ ਕਰਨਿ ਨ ਡੀਠਾ। ਅਗਿਆਨ ਪਰਮ ਦੁਖ ਕਟਿਆ ਗੁਰ ਭੈ ਵਸਿਠਾ। ਚਰਨ ਕਮਲ ਮਨ ਬੇਧਿਆ ਜਿਉ ਰੰਗ ਮਜੀਠਾ। ਜੀਉ ਪ੍ਰਾਣ ਤਨ ਮਨ ਪ੍ਰਭੂ ਬਿਨਸੇ ਸਭ ਝੂਠਾ। ਸ਼ਲੋਕ ਤਿਆ ਕਤ ਜਲੰਗ ਨਹਿ ਜੀਵ ਮੀਨ ਨਹਿ ਕਤ ਤਿਆਗ। ਚਾਤ੍ਰਿਕ ਮੇਘ ਬੰਡਲੈ ਬਾਣ ਬੇਦਨ ਚ ਕੁਰੰਕ ਨਾਦੰਗ। ਅਲਬੰਧਨ ਕੁਸੁਮ ਬਾਸਨ ਹੈ। ਚਰਨ ਕਮਲ ਰਚੰਤ ਸੰਤ ਹੈ। ਨਾਨਕਾ ਨ ਰੁਚਤੇ ਮੁਖ ਦੇਖਾਉ ਪਲਕ ਛੱਡ ਆਨਾ ਡੇਹੁ ਚਿਤ। ਜੀਵਨ ਸੰਗਮ ਤਿਸ ਤਣੀ ਹਰ ਨਾਨਕ ਸੰਤਾ ਮਿਤ ਪੌੜੀ। ਜਿਉ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ। ਬੂੰਦ ਵਿਹੂਣਾ ਚਾਤ੍ਰਿਕੋ ਕਿਉ ਕਰ ਤ੍ਰਿਪਤਾਵੈ। ਨਾਦ ਪ੍ਰੰਕਹਿ ਬੇਦਿਆ ਸਨਮੁਖ ਉਠਤਾਵੈ। ਪੌੜ ਲੋਵੀ ਕੁਸੁਮ ਬਾਸ ਕਾ ਮਿਲ ਆਪ ਬੰਧਾਵੈ। ਤਿਉ ਸੰਤ ਜਨਾ ਹਰ ਪ੍ਰੀਤ ਹੈ ਦੇਖ ਦਰਸ ਅਘਾਵੈ। ਸ਼ਲੋਕ ਚਿਤਵੰਤ ਚਰਨ ਕਮਲ ਸਾਥ ਸਾਥ ਸਾਰਾਧਨ ਹੈ। ਨਹਿ ਬਿਸਰੰਤ ਨਾਮ ਅਚਤ ਨਾਨਕਾ। ਸਪੂਰਨ ਪਰਮੇਸ਼ਰ ਹੈ ਸੀਤਲਾ ਮਨ ਮਝਾਏ। ਪਲਕ ਨਾ ਥੀਵੈ ਬਾਹਰਾ ਨਾਨਕ ਆਸੜੀ ਨਿਵਾਏ। ਸਦਾ ਪੇਖੰਦਉ ਸਚ ਤਣੀ ਪੌੜੀ। ਆਸਾਵੰਤੀ ਆਸ ਗੁਸਾਈ ਪੂਰੀਐ। ਮਿਲ ਗੋਪਾਲ ਗੋਬਿੰਦ ਨਾ ਕਬਹੂ ਚੋਰੀਐ। ਦੇਵ ਦਰਸ ਮਨ ਚਾਉ ਲਹਿ ਜਾਏ ਵਿਸੂਰੀਐ। ਹੋਇ ਪਵਿੱਤ ਸਰੀਰ ਚਰਨਾ ਧੂਰੀਐ। ਪਾਰ ਬ੍ਰਹਮ ਗੁਰਦੇਵ ਸਦਾ ਹਜੂਰੀਐ। ਸ਼ਲੋਕ ਰਸਨਾਉ ਚਰੰਤ ਨਾਮ ਸ਼੍ਰਵਣ ਸੁਨੰਤ। ਸ਼ਬਦ ਅੰਮ੍ਰਿਤ ਹੈ ਨਾਨਕ ਤਿਨ ਸਦ ਬਲਿਹਾਰੰ। ਜਿਨਾ ਧਿਆਨ ਪਾਰ ਬ੍ਰਹਮਣੈ ਹਾਵ ਕੁੜਾਵੇ। ਕੰਮ ਇਕ ਸਾਈ ਬਾਹਰੇ ਨਾਨਕ ਸਈ ਧਨ। ਜਿਨਾ ਪ੍ਰਹੜੀ ਸੱਚ ਸਿਉ ਪਾਉੜੀ। ਸਦ ਬਲਿਹਾਰੀ ਤਿਨਾ ਜੇ ਸੁਨਤੇ ਹਰ ਕਥਾ। ਪੂਰੇ ਤੇ ਪ੍ਰਧਾਨ ਨਿਵਾਵੈ ਪ੍ਰਭ ਮੱਥਾ। ਹਰ ਜਸ ਲਿਖੈ ਬੇਅੰਤ ਸੋਹ ਹੈ ਸਹੀ ਹੱਥਾ। ਚਰਨ ਪੁਨੀਤ ਪਵਿੱਤਰ ਚਾਲੈ ਪ੍ਰਭ ਪੰਥਾ। ਸੰਤਾ ਸੰਗ ਉਧਾਰ ਸਗਲਾ ਦੁਖ ਲੱਥਾ। ਸ਼ਲੋਕ ਭਾਵੇ ਉਦੋਤ ਕਰਨ ਹਰ ਰਮਨ ਸੰਜੋਗ ਪੂਰਨ ਹੈ। ਗੋਪਾਲ ਦਰਸ ਭੇਟੰ ਸਫਲ ਨਾਨ ਸੋ ਮਹੋਲ ਤੈ। ਕੀਮ ਨ ਸਕਾ ਪਾਏ ਸੁਖ ਮਿਤੀ ਹੂ ਬਾਹਰ। ਨਾਨਕ ਸਾਵੇਲੜੀ ਪ੍ਰਵਾਨ ਜਿਤ ਮਿਲੰਦੜੋ ਮਾਪਰੀ ਪੌੜੀ। ਸਾਵੇਲਾ ਕਹ ਕੌਣ ਹੈ ਜਿਤ ਪ੍ਰਭ ਕੋ ਪਾਈ। ਸੋ ਮੂਰਤ ਭਲਾ ਸੰਜੋਗ ਹੈ ਜਿਤ ਮਿਲੈ ਗੁਸਾਈ। ਆਠ ਪੈਰ ਹਰ ਧਿਆਏ ਕੈ ਮਨ ਇਚ ਪੁਜਾਈ। ਵੱਡੇ ਪਾਗ ਸਤ ਸੰਗ ਹੋਏ ਨਿਵ ਲਾਗਾ ਪਾਈ। ਮਨ ਦਰਸ਼ਨ ਕੀ ਪਿਆਸ ਹੈ ਨਾਨਕ ਬਲ ਜਾਈ। ਸ਼ਲੋਕ ਪਤਿਤ ਪੁਨੀਤ ਗੋਬਿੰਦ ਹੈ ਸਰਬ ਦੋਖ ਨਿਵਾਰਨ ਹੈ। ਸਰਨ ਸੂਰ ਭਗਵਾਨ ਹੈ ਜਪਤ ਨਾਨਕ ਹਰ ਹਰ ਹਰੇ। ਛੱਡਿਓ ਹਵ ਆਪ ਲਗੜੋ ਚਰਣਾ ਪਾਸ। ਨਠੜੋ ਦੁਖ ਤਾਪ ਨਾਨਕ ਪ੍ਰਭ ਪੇਖੰਦਿਆ ਪੌੜੀ। ਮੇਲ ਲਹਿਓ ਦਇਆਲ ਟਹਿ ਪਏ ਦੁਆਰਿਆ। ਰਖ ਲਿਓ ਦੀਨ ਦਇਆਲ ਪ੍ਰਮਤ ਬਹੁ ਆਹਾਰਿਆ। ਭਗਤ ਵਚਲ ਤੇਰਾ ਬਿਰਦ ਹਰ ਪਤਿਤ ਉਦਾਰਿਆ। ਤੁਝ ਬਿਨ ਨਾਹਿ ਕੋਈ ਬਿਨੋ ਮੋਹਿ ਸਾਰਿਆ। ਕਰ ਗਏ ਲਿਓ ਦਇਆਲ ਸਾਗਰ ਸੰਸਾਰਿਆ। ਸ਼ਲੋਕ ਸੰਤ ਉਦਰਣ ਦਇਆਲੰ ਆਸਨੰ। ਗੋਪਾਲ ਕੀਰਤਨੈ ਨਿਰਮਲੰ ਸੰਤ ਸੰਗ੍ਰਹਿਣ ਓਟ। ਨਾਨਕ ਪਰਮੇਸ਼ਰੈ ਚੰਦਨ ਚੰਦਨਾ ਸਰਦ ਰੁੱਤ।
ਮੂਲ ਨਾ ਮਿਟਈ ਘਾਮ, ਸੀਤਲ ਥੀ ਵੈ ਨਾਨਕਾ ਜਪੰਦੜੋ ਹਰ ਨਾਮ ਪੌੜੀ। ਚਰਨ ਕਮਲ ਕੀ ਓਟ ਉਧਰੇ ਸਗਲ ਜਨ, ਸੁਣ ਪ੍ਰਤਾਪ ਗੋਬਿੰਦ ਨਿਰਭਉ ਪਏ ਮਨ। ਤੋਟ ਨਾ ਆਵੈ ਮੂਲ ਸੱਚੇ ਸੱਚਿਆ ਨਾਮ ਤਨ, ਸੰਤ ਜਨਾ ਸਿਉ ਸੰਗ ਪਾਈਏ ਵੱਡੈ ਪੁੰਨ। ਆਠ ਪੈਰ ਹਰ ਧਿਆਏ ਹਰ ਜਸ ਨਿਤ ਸੁਨ ਸਲੋਕ, ਦਇਆ ਕਰਣ ਦੁਖ ਹਰਣ ਉਚਰਨ ਨਾਮ ਕੀਰਤਨ ਹੈ। ਦਇਆਲ ਪੁਰਖ ਭਗਵਾਨ ਹੈ ਨਾਨਕ, ਲਿਪਤ ਨਾ ਮਾਇਆ ਪਾਏ ਬੁਲੰਦੜੀ ਬੁਝ ਗਈ ਰਖੰਦੜੋ ਪ੍ਰਭਾਪ। ਜਿਨੋ ਪਾਈ ਮੇਦਨੀ ਨਾਨਕ ਸੋ ਪ੍ਰਭ ਜਾ ਪੌੜੀ। ਜਾਂ ਪ੍ਰਭ ਪਏ ਦਇਆਲ ਨਾ ਵਿਆਪੈ ਮਾਇਆ, ਕੋਟ ਅਘਾ ਗਏ ਨਾ ਸਾਰਿਕ ਧਿਆ। ਨਿਰਮਲ ਪਏ ਸਰੀਰ ਜੰਤੂਰੀ ਲਾਇਆ, ਮੰਤਨ ਪਏ ਸੰਤੋਖ ਪੂਰਨ ਪ੍ਰਭ ਪਾਇਆ। ਤਰੇ ਕੁਟੁੰਬ ਸੰਗ ਲੋਕ ਕੁਲ ਸਬਾਇਆ। ਸ਼ਲੋਕ ਗੁਰੂ ਗੋਬਿੰਦ ਗੋਪਾਲ ਗੁਰ, ਗੁਰਪੂਰਨ ਨਾਰਾਇਣ ਗੁਰ ਦਇਆਲ ਸਮਰਤ ਗੁਰ। ਗੁਰੂ ਨਾਨਕ ਪਤਿਤ ਉਦਾਹਰਣ, ਪਉ ਜਲ ਵਿਖਮ ਸਗਾਓ। ਗੁਰ ਬੋਹਿ ਥੈ ਤਾਰੇ ਨਾਨਕਪੁਰ, ਕਰਮ ਸਤਿਗੁਰ ਚਰਣੀ ਲੱਗਿਆ ਪੌੜੀ। ਧੰਨ ਧੰਨ ਗੁਰਦੇਵ ਜਿਸ ਸੰਗ ਹਰ ਜਪੇ, ਗੁਰ ਕਿਰਪਾਲ ਜਪੈ ਤਾ ਅਵਗੁਣ ਸਭ ਛਪੇ। ਪਾਰ ਬ੍ਰਹਮ ਗੁਰਦੇਵ ਨੀਚੋ ਥਾਪੇ, ਕਾਟ ਸਿਲਕ ਦੁਖ ਮਾਇਆ ਕਰ ਲੀਨੇ ਅਪਦਸੇ। ਗੁਣ ਗਾਏ ਬੇਅੰਤ ਰਸਨਾ ਹਰ ਜਸੇ। ਸ਼ਲੋਕ ਦ੍ਰਿਸ਼ਟੰਤ ਏਕੋ ਸੁਜੰਤ ਏਕੋ ਵਰਤੰਤ ਏਕੋ ਨਰਾਰੈ। ਨਾਮਦਾਨ ਜਾਚੰਤ ਨਾਨਕ ਦਇਆਲ ਪੁਰਖ ਕਿਰਪਾ ਕਰੈ। ਇਕ ਸੇਵੀ ਇਕ ਸੰਭਲਾ ਹਰ ਇਕ ਪੈ ਅਰਦਾਸ। ਨਾਮ ਵਖਰ ਤਨ ਸੰਚਿਆ ਨਾਨਕ ਸੱਚੀ ਰਾਤ ਪੌੜੀ। ਪ੍ਰਭ ਦਇਆਲ ਬੇਅੰਤ ਪੂਰਨ, ਇਕ ਇਹੋ ਸਭ ਕਿਛ ਆਪੇ ਆਪ। ਦੂਜਾ ਕਾ ਕਿਉ ਆਪ ਕਰੋ ਪ੍ਰਵਦਾਨ, ਆਪੇ ਆਪ ਲੇਹੋ ਆਵਣ ਜਾਣਾ ਹੁਕਮ। ਸਭ ਨੀਚਲ ਤੁਧ ਥੇਹੋ, ਨਾਨਕ ਮੰਗੈ ਦਾਨ ਕਰ ਕਿਰਪਾ ਨਾਮ ਦੇਹੋ। ਜੈ ਸ੍ਰੀ ਬਾਣੀ ਭਗਤਾ ਕੀ, ਇਕ ਓੰਕਾਰ ਸਤਿਗੁਰ ਪ੍ਰਸਾਦ। ਨਾਥ ਕਛੁਐ ਨਾ ਜਾਨੋ, ਮਨ ਮਾਇਆ ਕੈ ਹਾਥ ਵਿਕਾਨੋ। ਰਾਉ ਤੁਮ ਕਹੀਐ ਹਉ ਜਗਤ ਗੁਰ ਸੁਆਮੀ, ਹਮ ਕਹੀਐ ਕਲਯੁਗ ਕੇ ਕਾਮੀ। ਇਨ ਪੰਚਨ ਮੋਹ ਮੇਰੋ, ਮਨ ਨਾ ਵਿਗਾਰਿਓ। ਪਲ ਪਲ ਹਰ ਜੀਤੇ ਅੰਤਰ ਪਾਰਿਓ, ਜਤ ਦੇਖੋ ਤਤ ਦੁਖ ਕੀ ਰਾਸੀ। ਅਜੈ ਨਾ ਪਤਿਆਏ ਨਿਗਮ ਪੈ ਸਾਖੀ, ਗੋਤਮ ਨਾਰ ਉਮਾਪਤ ਸੁਆਮੀ। ਸੀਸ ਤਰਨ ਸਹਿਜ ਪਗਾਮੀ, ਇਨ ਦੂਤਨ ਖਲ ਬਦ ਕਰ ਮਾਰਿਓ। ਬਡੋ ਨਿਲਾਜ ਅਜੂ ਨਹੀਂ ਹਾਰਿਓ, ਕਹਿ ਰਵਿਦਾਸ ਕਹਾ ਕੈਸੇ ਕੀਜੈ। ਬਿਨ ਰਘੁਨਾਥ ਸ਼ਰਨ ਕਾ ਕੀ ਲੀਜੈ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਟੋਡੀ ਮਹੱਲਾ ਚੌਥਾ। ਕਰ ਪਹਿਲਾ ਹਰ ਬਿਨ ਰਹਿ ਨ ਸਕੈ ਮਨ ਮੇਰਾ। ਮੇਰੇ ਪ੍ਰੀਤਮ ਪ੍ਰਾਨ ਹਰ ਪ੍ਰਭੁ ਗੁਰ ਮੇਲੇ, ਬਹੁਰ ਨਾ ਪਉ ਜਲ ਫੇਰਾ। ਰਾਉ ਮੇਰਾ ਹੀਰੈ ਲੋਚ ਰਗੀ, ਪ੍ਰਭ ਕੇਰੀ ਹਰ ਨੈਨੋ। ਹਰ ਪ੍ਰਭ ਹੇਰਾ ਸਤਿਗੁਰ ਦਇਆਲ, ਹਰ ਨਾਮ ਦ੍ਰਿੜਾਇਆ। ਹਰ ਪਾਦਰ ਹਰ ਪ੍ਰਭ ਕੇਰਾ, ਹਰ ਰੰਗੀ ਹਰ ਨਾਮ ਪ੍ਰਭ ਪਾਇਆ। ਹਰ ਗੋਬਿੰਦ ਹਰ ਪ੍ਰਭ ਕੇਰਾ, ਹਰ ਹਿਰਦੈ ਮੰਤਨ ਮੀਠਾ ਲਾਗਾ। ਮੁਖ ਮਸਤਕ ਭਾਗ ਚੰਗੇਰਾ, ਲੋਭ ਵਿਕਾਰ ਜਿਨਾ ਮਨ ਲਾਗਾ। ਹਰ ਵਿਸਰਿਆ ਪੁਰਖ ਚੰਗੇਰਾ, ਓਏ ਮਨ ਮੁਖ ਮੂੜ ਅਗਿਆਨੀ ਕਹੀਐ। ਤਿਨ ਮਸਤਕ ਭਾਗ ਲਿਖੇ ਮੰਦੇਰਾ, ਵਿਵੇਕ ਬੁੱਧ ਸਤਿਗੁਰ ਤੇ ਪਾਏ। ਗੁਰ ਗਿਆਨ ਗੁਰੂ ਪ੍ਰਭ ਕੇਰਾ, ਜਨ ਨਾਨਕ ਨਾਮ ਗੁਰੂ ਤੇ ਪਾਇਆ। ਤੁਰ ਮਸਤਕ ਭਾਗ ਲਿਖੇਰਾ। ਟੋਡੀ ਮਹੱਲਾ ਪੰਜਵਾ। ਕਰ ਪਹਿਲਾ ਦੁਪਦੇ, ਇਕ ਓੰਕਾਰ ਸਤਿਗੁਰ ਪ੍ਰਸਾਦ। ਸੰਤਨ ਅਵਰ ਨ ਕਾਹੂ ਜਾਨੀ, ਬੇਪਰਵਾਹ ਸਦਾ ਰੰਗ ਹਰ ਕੈ ਜਾ ਕੋ ਪਾਕ। ਸੁਆਮੀ ਰਾਉ ਉਚ ਸਮਾਨਾ ਠਾਕੁਰ ਤੇਰੋ, ਅਵਰ ਨ ਕਾਹੂ ਤਾਨੀ। ਐਸੋ ਅਮਰ ਮਿਲਿਓ ਭਗਤਨ ਕੋ, ਰਾਚ ਰਹੇ ਰੰਗ ਗਿਆਨੀ। ਰੋਗ ਸੋਗ ਦੁਖ ਜਰਾ ਮਰਾ, ਹਰ ਜਨੈ ਨਹੀਂ ਨਿਕਟਾਨੀ। ਨਿਰਭਉ ਹੋਇ ਰਹਿ ਲਿਵ ਕੈ, ਨਾਨਕ ਹਰ ਮਨ ਮਾਨੀ। ਟੋਡੀ ਮਹੱਲਾ ਪੰਜਵਾ। ਹਰ ਵਿਸ ਸਦਾ ਖੁਆਰੀ, ਤਾਂ ਕੋ ਧੋਖਾ ਕਹਾ ਵਿਆਪੈ। ਜਾ ਕੋਟ ਤੁਹਾਰੀ ਰਾਉ ਬਿਨ ਸਿਮਰਨ ਜੋ ਜੀਵਨ ਬਲਨਾ। ਸਰ ਪੁਜੈ ਸੇ ਅਰ ਡਾਰੀ, ਨਵ ਖੰਡਨ ਕੋ ਰਾਜ ਕਮਾਵੈ। ਅੰਤ ਚਲੈ ਗੋ ਹਾਰੀ, ਗੁਣ ਨਿਧਾਨ ਗੁਣ ਤਿਨੀ ਗਾਏ। ਜਾ ਕਉ ਕਿਰਪਾ ਤਾਰੀ, ਸੋ ਸੁਖੀਆ ਤਨ ਉਸ ਜਨਮਾ। ਨਾਨਕ ਤਿਸ ਬਲਿਹਾਰੀ। ਟੋਡੀ ਮਹੱਲਾ ਪੰਜਵਾ। ਕਰ ਦੂਜਾ ਚੌਪਦੇ, ਇਕ ਓੰਕਾਰ ਸਤਿਗੁਰ ਪ੍ਰਸਾਦ। ਤਾਇਓ ਰੇ ਮੰਦੈ ਦਿਸਤਾਇਓ, ਮਾਇਆ ਮਗਨ ਸਵਾਦ ਲੋਭ ਮੋਇਓ। ਤਿਨ ਪ੍ਰਭਾਵ ਭੁਲਾਇਓ ਰਾਉ, ਹਰਿ ਕਥਾ ਹਰ ਜਸ ਸਾਧ ਸੰਗਤ। ਸਿਉ ਇਕ ਮੋਹਤ ਨਾਇਓ ਮਨ ਲਾਇਓ। ਬਿਕਸਿਓ ਪੇਖ ਰੰਗ ਕੁਸਮ ਕੋ, ਪਰ ਗ੍ਰਹਿ ਜੋ ਅੰਜਾਇਓ।
चरण कमल से पावना कीनो नह सतपुरख मनायो तावत को तावै बहु पाती ज्यों तेली बल्द परमायो नाम दान स्नान न कियो एक निमक ना कीर्त गायो नाना चूट लाए मन तो कियो न बुझियो अपनायो परोपकार न कबू किए नहीं सतगुरु सेवते आयो पंच दूत रच संगत गोष्ठ मधवारो मत मायो करो बेनती साध संगत हर भगत वचल सुन आयो नानक पाक परियो हर पाछै राज लाज राख लाज अपनायो टोडी महला पंजवा मानुख बिन बूझे बिरथा आया अनक सासी गार भो करता ज्यों मृतक को ढाया रहाओ ताय ताय कृपन श्रम कीनो एकत्र करी है माया दान पुण्य नहीं संतन सेवा किति काज न आया कर आपरण सवारी से जा कामन थाट बनाया संग ना पायो अपने परते पेक पेक दुख पाया सारो दिनस मंजूरी करता तुह मुसले छराया खेल पयो बेगारी न्याय करके काम ना आया पयो न गुरु जाको प्रभु को तिस हृदय ना बसाया साध संगत के पाछे परियो जन नानक रस पाया टोडी महला पंजवा कृपा निध बसो हृदय हरनीत तैसी बुध करो प्रगासा लागै प्रभु संग प्रीत रहाओ दास तुम्हारे कृपाओ तूरा मस्तक ले लाओ महापतिते होत पुनुता हर कीर्तन गुण गाओ आज्ञा तुम्हारी मीठी लागो यो तुहारो पाओ जो तू दे तई तृप्त न आन कतु ताओ सधी निकट जानो प्रभु स्वामी सगल देन हो रही है साधु संगत हो प्राप्ता प्रभु अपना लही है सदा सदा हम छोरे तुमरे तू प्रभु हमरो मीरा नानक बारक तुम मात पिता मुख नाम तुम्हारो खीरा टोडी महला पंजवा कर दूजा दूपा दे इको ओंकार सतगुर प्रसाद मांगो दान ठाकुर नाम अवर कछु मेरा संग ना चालै मिलै कृपा गुण गाम रहाओ राजमाल अनेक भोग रस सगल तरवर की शाम ताय ताय बहुविध को तावै सगल निरार्थ काम बिन गोविंद और जे चाहो दिसे सगल बात है काम कहो नान संतरेन मांगो मोहि मेरो मन पावै विश्राम टोडी महला पंजवा प्रभु जी को नाम मन साधार है जी प्राण सुख किस मन काओ बर्तन हे हमारा रहाओ नाम जात ना मेरी पत है ना मेरे परिवार है नाम सखाई सदा मेरे संग हर नामों को निस्तार है बिखे विलास कहिए तो बहुत तेरा चलत ना कछु संगार है इष्ट मीत नाम नानक को हर नाम मेरा भंडार है टोडी महला पंजवा नीके गुण गाओ मिट ही रोग मुख जल मन निर्मल होई है तेरो रही आलोक रहाओ चरण पखार करो गुर सेवा मन चरावो भोग छोड़ आपत बाद अहंकारा मान सोई जो होग संत टहल सोई है लागा जिस मस्तक लिखया लिखो काव नानक एक बिन दूजा और ना करना जोग टोडी महला पंजवा सतगुर आयो शरण तुहारी मिलै सुख नाम हर सोवा चित्ता लाए हमारी राहो और न सूझे दूजी ठाहर हार परे तो द्वारी लेखा छोड़ अलेखा छूटै हम निर्गुण ले बारी साधु बख्शुंद सदा मेहरबाना सबना दे आधारी नानक दास पाछे परियो राख ले बारी टोडी महला पंजवा रसना गुण गोपाल निद गायन सात सहज रस मनु पुजयो सगले दुख पलायन रहाओ जो मांग है सोई सोई पावै से हर के चरण रसायन जन्म मरण दूते छूटै पौ जल जगत तरायण खोजत खोजत तत् विचार्यो दास गोविंद परायण अविनाशी खेम चाहे जे नानक सदा सिमर नारायण टोडी महला पंजवा नित गुरु कृपा ते हटियो इक ओंकार सतनाम करता पुरख निरभਉ निरवैर अकाल मूर्त अजूनी सैभं गुर प्रसाद यक अर्ज गुप्तम पैस्तु दर घोष पुन करतार हका कबीर करीम तुम भी ऐ परवदगार दुनिया मकामे फानी तहकीक दिल वदानी
ਮਮ ਸਰ ਮੋਇ ਅਜ਼ਰਾਇਲ ਗਿਰਪਤੈ ਦਿਲ ਹੀਚ ਨਾਦਾਨੀ ਰਹਾਉ ਜਾਨ ਪਿਸਰ ਪਤਰਕ ਬਿਰਾਦਨਾ ਕਸ ਨੀਸ਼ ਦਸਤੰਗੀਰ ਆਖਰ ਬੇਪਤਮ ਕਸ ਨਾ ਦਾਦ ਚੂ ਸਭ ਤਗਬੀਰ ਸਭ ਰੋਜ ਗਸਤਮੂ ਦਰਵਾ ਕਰ ਦੇਮ ਬਦੀ ਖਿਆਲ ਗਾਹਿਰ ਨੇਕੀ ਕਾਰ ਕਰਦਮ ਮਮ ਈਚਨੀ ਅਹਵਾਲ ਬਦ ਭਗਤ ਹਮ ਚੋਬ ਖੀਲ ਕਾਫਲ ਬੇ ਨਜ਼ਰ ਵਿਭਾਗ ਨਾਨਕ ਬੂਯਦ ਜਨ ਤੁਰਾਂ ਤੇਰੀ ਚਾਕਰਾਂ ਪਾਖਾਗ ਤਲੰਗ ਮਹੱਲਾ ਪਹਿਲਾ ਘਰ ਦੂਜਾ ਏਕ ਓੰਕਾਰ ਸਤਿਗੁਰ ਪ੍ਰਸਾਦ ਪਉ ਤੇਰਾ ਭਾਂਗ ਖਰੜੀ ਮੇਰਾ ਚੀਤ ਮੈਂ ਦਿਵਾਨਾ ਪਿਆ ਧੀਤ ਕਰ ਕਾਸਾਂ ਦਰਸ਼ਨ ਕੀ ਭੂਖ ਮੈਂ ਧਰਮਾਂ ਕੋ ਨੀਤਾ ਨੀਤ ਤਉ ਦਰਸ਼ਨ ਕੀ ਕਰੋ ਸਮਾਈ ਮੈਂ ਧਰਮਾਗਤ ਪੀਖਿਆ ਭਾਈ ਰਹਾਉ ਕੇਸਰ ਕੁਸਮ ਮਿਰਗ ਮੇਰ ਹਰਣਾ ਸਰਬ ਸਸੀਰੀ ਚੜਨਾ ਚੰਦਨ ਭਗਤਾਂ ਜੋਤੀ ਇਨੇਹੀ ਸਰਵੇ ਹਪਰਮ ਬਲ ਕਰਨਾ ਕੀ ਪਟ ਭਾਂਡਾ ਕਹੇ ਨਾ ਕੋਈ ਐਸਾ ਭਗਤ ਵਰਨ ਮੈਂ ਹੋਈ ਤੇਰੇ ਨਾਮ ਨਵੇਂ ਨਿਵੇਂ ਰਹਿ ਲਿਵਲਾਈ ਨਾਨਕ ਨਾ ਦਰ ਭੀਖਿਆ ਪਾਈ ਇਲੰਗ ਮਹੱਲਾ ਪਹਿਲਾ ਘਰ ਤੀਜਾ ਏਕ ਓੰਕਾਰ ਸਤਿਗੁਰ ਪ੍ਰਸਾਦ ਇਹੋ ਤਨ ਮਾਇਆ ਪਿਆਇਆ ਪਾਇਆ ਪਿਆਰੀ ਤਰਾ ਲਭ ਰੰਗਾਈ ਮੇਰੀ ਕੰਤ ਨਾ ਭਾਵੇ ਚੋੜਾ ਪਿਆਰੀ ਕਿਉ ਤਨ ਸੀਜਾ ਜਾਈ ਹਉ ਕੁਰਬਾਨੀ ਜਾਉ ਮਿਰਵਾਨਾ ਹਉ ਕੁਰਬਾਨੀ ਜਾਉ ਹਉ ਕੁਰਬਾਨੀ ਜਾਉ ਤਨਾ ਕੀ ਲੈਣ ਜੋ ਤੀਰਾ ਨਾਉ ਲੈਣ ਜੋ ਤੀਰਾ ਨਾਉ ਤਨਾ ਕੀ ਉਹ ਸਦ ਕੁਰਬਾਨੀ ਜਾਉ ਰਹਿਉ ਕਾਇਆ ਰੰਗ ਜੀਤੀ ਪਿਆਰੇ ਪਾਈਏ ਨੋ ਮਜੀਠ ਰੰਗ ਵਾਲਾ ਜੀ ਰੰਗੇ ਸਾਹਿਬ ਐਸਾ ਰੰਗ ਨਾ ਡੀਠ ਜਿਨ ਕੈ ਚੂਲੀ ਰਤਰੇ ਪਿਆਰੀ ਕੰਤ ਨਾ ਕੀ ਪਾਸ ਸੂਰਤ ਨਾ ਕੀ ਜੇ ਮਲੇ ਜੀ ਕੋ ਨਾਨਕ ਕੀ ਅਰਦਾਸ ਆਪੇ ਸਾਜੀ ਆਪੇ ਰੰਗੀ ਆਪੇ ਨਜ਼ਰ ਕਰੀ ਨਾਨਕ ਮਨ ਕੰਤੀ ਭਾਵੈ ਆਪੇ ਹੀਰਾ ਵੀ ਤਲੰਗ ਮਹੱਲਾ ਪਹਿਲਾ ਇਆਨੜੀ ਮਾੜਾ ਕਾਇ ਕਰੀ ਆਪੜੀ ਕਰ ਰੰਗੋ ਕੀ ਨਾ ਮਾਣੀ ਸਹੁ ਨੇੜੇ ਤਨ ਕਮਲੀ ਬਾਹਰ ਕਿਆ ਟੂੰਡੀ ਪੈ ਕਿਆਂ ਦੀ ਸਲਾਈਆਂ ਲੈਣੀ ਭਾਵ ਕਰ ਸਿੰਗਾਰੋ ਤਾਂ ਸੁਹਾਗਣ ਜਾਣੀਏ ਲਾਗੀ ਜਾਂ ਸੁਧਰੀ ਪਿਆਰੋ ਯਾਨੀ ਵਾਲੀ ਕਿਆ ਕਰੀ ਜਾਂ ਤਨ ਕੰਤ ਨਾ ਪਾਵੇ ਕਰਨ ਭਲਾ ਕਰੀ ਬਹੁ ਤੇਰੀ ਸਾਧਨ ਮਹਿਲ ਨਾ ਪਾਵੇ ਬਿਨ ਕਰਮ ਕਿਛ ਪਾਈਏ ਨਾਹੀ ਜੇ ਬਹੁ ਤੇਰਾ ਧਾਵੈ ਲਭ ਲੋਭ ਅਹੰਕਾਰ ਕੀ ਮਾਤੀ ਮਾਇਆ ਮਾਹੇ ਸਮਾਣੀ ਇਨੀ ਬਾਤੀ ਸੋ ਪਾਈਏ ਨਾਹੀ ਪਈ ਕਾਮਣ ਇਆੜੀ ਜਾਏ ਪਛੋ ਸੁਹਾਗਣੀ ਪਾਏ ਕਿਨੀ ਬਾਤੀ ਸੋ ਪਾਈਏ ਜੋਸ਼ ਗਏ ਸੋ ਭਲਾ ਕਰ ਮਾਨੀਐ ਏਕ ਮਤ ਹੁਕਮ ਚੁਕਾਈਏ ਜਾਂ ਕੇ ਪ੍ਰੇਮ ਪਦਾਰਥ ਪਾਈਏ ਤੋ ਜਾਨੀ ਜਿਤਨ ਲਾਈਏ ਸੋ ਕਹੇ ਸੋ ਕੀਜੇ ਤਨ ਮਨ ਦੀਜੈ ਐਸਾ ਪਰਮ ਲਾਈਏ ਏਵ ਕਹੈ ਸੁਹਾਗਣੀ ਭੈਣੇ ਇਨੀ ਬਾਤੀ ਸੋ ਪਾਈਏ ਆਪ ਗਵਾਈਏ ਤਾਂ ਸੋ ਪਾਈਏ ਔਰ ਕਹੀ ਚਿਤ ਲਾਈ ਸੋ ਨਜ਼ਰ ਕਰ ਦੇਖੇ ਸੋ ਦਿਨ ਲੇਖੈ ਕਾਮ ਨੌਨ ਦਪਾਈ ਆਪਣੇ ਕੰਧ ਪਿਆਰੀ ਸਾਹ ਸੁਹਾਗਣ ਨਾਨ ਸਾਹ ਸਬਰਾਈ ਐਸੇ ਰੰਗ ਦੀ ਸਹਿਜ ਕੀ ਮਾਤੀ ਐਨ ਸੁਭਾਈ ਸਮਾਣੀ ਸੁੰਦਰ ਸਾਇ ਸਰੂਪ ਵਿਚਖਣ ਕਈ ਸਾ ਸਿਆਣੀ ਤਲੰਗ ਮਹੱਲਾ ਪਹਿਲਾ ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇਲਾ ਲੋ ਪਾਪ ਕੀ ਜਾਂਝ ਲੈ ਕਾਬਲੋਂ ਧਾਇਆ ਜੋਰੀ ਮੰਗੇ ਦਾਨ ਵੇਲਾ ਲੋ ਸਰਮ ਧਰਮ ਦੋਇ ਛਪ ਖੜੋਈ ਕੂੜ ਫਿਰੇ ਚਤ ਪ੍ਰਦਾਨ ਵੇਲਾ ਲੋ ਕਾਜੀਆਂ ਬਾਮਣਾ ਕੀ ਗਰਤ ਹੈ ਕੀ ਆਗਦ ਪੜੇ ਸ਼ੈਤਾਨ ਵੇਲਾ ਲੋ ਮੁਸਲਮਾਨੀਆਂ ਪੜੀ ਕਤੀਬਾਂ ਕਸ਼ਟ ਮੈਂ ਕਰੀ ਖੁਦਾਏ ਵੇਲਾ ਲੋ ਜਾਤ ਸਨਾਤੀ ਹੋਰ ਹਿੰਦ ਬਾਣੀਆਂ ਇਹ ਵੀ ਲਿਖੇ ਲਾਏ ਵੇਲਾ ਲੋ ਖੂਨ ਕੇ ਸੂਲੇ ਗਾਵੀ ਨਾਨਕ ਰਤ ਕਾ ਪੁੰਗ ਪਾਏ ਵੇਲਾ ਲੋ ਸਾਹਿਬ ਕੇ ਗੁਣ ਨਾਨਕ ਗਾਵੈ ਮਾਸਪੁਰੀ ਬਿਜ ਆਖ ਮਸੋਲਾ ਜਿਨ ਪਾਈ ਰੰਗ ਰਵਾਈ ਬੈਠਾ ਵੇਖੀ ਪਕੈ ਕੀਰਾ ਸੱਚਾ ਸੋ ਸਾਹਿਬ ਸਚ ਤਪਾਵਸ ਸਚੜਾ ਨਿਉ ਕਰੀ ਏਕ ਮਸੋਲਾ ਕਾਇਆ ਕਪਟ ਟੁਕ ਟੁਕ ਹੋਸੀ ਹਿੰਦੁਸਤਾਨ ਸੰਭਾਲਸੀ ਬੂਲਾ ਆਵਣ 78 ਜਾਨ 97 ਹੋਰ ਵੀ ਉੜਸੀ ਮਰਦ ਕਾ ਝੀਲਾ ਸੱਚ ਕੀ ਬਾਣੀ ਨਾਨਕ ਆਖੇ ਸੱਚ ਸੁਣਾਈ ਸੀ ਸੱਚ ਕੀ ਬੇਲਾ ਤਿਲੰਗ ਮਹੱਲਾ ਚੌਥਾ ਘਰ ਦੂਜਾ ਏਕ ਓੰਕਾਰ ਸਤਿਗੁਰ ਪ੍ਰਸਾਦ ਸਭ ਆਏ ਹੁਕਮ ਕਸਮੋ ਹੁਕਮੋ ਸਭ ਵਰਤਣੀ ਸੱਚ ਸਾਹਿਬ ਸੱਚਾ ਖੀਰ ਸਭ ਹਰ ਤਨੀ ਸਾਲਾਇਓ ਸੱਚ ਸਭ ਉਪਰ ਹਰ ਧਨੀ ਜਿਸ ਨਾਹੀ ਕੋਈ ਸ਼ਰੀਕ ਕਿਸੇ ਲੇਖੇ ਕਹੋ ਗਨੀ
ਰਹਾਉ ਪੌਣ ਪਾਣੀ ਧਰਤੀ ਆਕਾਸ ਕਰ ਮੰਦਰ ਹਰ ਬਣੀ ਵਿੱਚ ਪਰਤੀ ਨਾਨਕ ਆਪ ਝੂਠ ਕੋ ਕਹਾਂ ਗਨੀ। ਤਿਲੰਗ ਮਹੱਲਾ ਚੌਥਾ। ਨਿਤ ਨਿਹਪਲ ਕਰਮ ਕਮਾਈ ਪਫਾ ਭਈ ਦੁਰਮਤੀਆ। ਜਬ ਆਣੇ ਬਲ ਵੰਚ ਕਰ ਝੂਠ ਤਬ ਜਾਣੀ ਜਗ ਜਿਤਿਆ। ਐਸਾ ਬਾਜੀ ਸੰਸਾਰ ਨਾ ਚੇਤੈ ਹਰ ਨਾਮਾ। ਖਿਨ ਮਾਹਿ ਬਿਨ ਸੇ ਸਭ ਝੂਠ ਮੇਰੀ ਮਨ ਧਿਆਏ ਰਾਮਾ ਰਹਾਉ। ਸਾ ਵੇਲਾ ਜਿਤੇ ਆਏ ਕੰਟੇ ਕਾਲ ਗਰਸੈ। ਤਿਸ ਨਾਨਕ ਲਈ ਛਡਾਈ ਜਿਸ ਕਿਰਪਾ ਹਰ ਹਿਰਦੈ ਬਸੀ। ਤਿਲੰਗ ਮਹੱਲਾ ਪੰਜਵਾਂ। ਘਰ ਪਹਿਲਾ। ਇਕ ਓੰਕਾਰ ਸਤਿਗੁਰ ਪ੍ਰਸਾਦੁ। ਖਾਕ ਨੂਰ ਕਰਦੰ ਆਲਮ ਦੁਨੀਆਏ। ਅਸਮਾਨ ਜਿਮੀ ਦਰਖਤ ਆਪ ਪੈਦਾਇਸ਼ ਖੁਦਾਈ। ਬੰਦੇ ਚਸ਼ਮ ਦੀਦੰਗ ਪਨਾਈ। ਦੁਨੀਆ ਮੁਰਦਾਰ ਖੁਰਦਨੀ ਕਾਬਲ ਹਵਾਈ ਰਹਾਉ। ਗੈਵਾਨ ਹੈਵਾਨ ਹਰਾਮ ਕੁਸਤਨੀ ਮੁਰਦਾਰ ਪੁਖਰਾਈ। ਦਿਲ ਕਬਜ ਕਬਜਾ ਕਾਦਰੂ ਦੋਜਕ ਸਜਾਈ। ਵਲੀ ਨਿਆਮਤ ਬਿਰਾਦਨਾ ਦਰਬਾਰ ਮਿਲਕ ਖਨਾਈ। ਜਬ ਅਜ਼ਰਾਈਲ ਬਸਤਨੀ ਤਬ ਚੀ ਕਾਲੀ ਵਿਦਾਈ। ਹਵਾਲ ਮਲੂਮ ਕਰਦੰ ਪਾਕ ਅਲਾਹ ਬੁਗੂ ਨਾਨਕ ਅਰਦਾਸ ਪੀਸ ਦਰਵੇਸ਼ ਬੰਦਾ। ਤਿਲੰਗ ਕਰ ਦੂਜਾ ਮਹਲਾ ਪੰਜਵਾਂ। ਤੁਧ ਬਿਨ ਦੂਜਾ ਨਾਹੀ ਕੋਈ। ਤੂੰ ਕਰਤਾਰ ਕਰੇ ਸੋ ਹੋਈ। ਤੇਰਾ ਜੋਰ ਤੇਰੀ ਮਨ ਢੀਕ ਸਦਾ ਸਦਾ ਜਪ ਨਾਨਕ ਹੀ ਕਰ। ਸਭ ਉਪਰ ਪਾਰ ਬ੍ਰਹਮ ਦਾਤਾਰ। ਤੇਰੀ ਟਿਕ ਤੇਰਾ ਆਧਾਰ ਰਹਾਉ। ਹੈ ਤੂੰ ਹੋ ਬਨਹਾਰ। ਅਗੰਮ ਅਗਾਧ ਊਚ ਪਾਰੂ। ਜੋ ਤੁਧ ਸੇਵੈ ਤਿਨ ਪਉ ਤੁਕ ਨਾਹੀ। ਗੁਰ ਪ੍ਰਸਾਦ ਨਾਨਕ ਗੁਣ ਗਾਹੀ। ਜੋ ਦੀਸੈ ਸੋ ਤੇਰਾ ਰੂਪ ਗੁਣ ਦਾਨ ਗੋਬਿੰਦ ਅਨੂਪ। ਸਿਮਰ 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 ਜਨ ਸੋਈ ਨਾਨਕ ਕਰਨ ਪ੍ਰਾਪਤ ਹੋਈ। ਜਿਨ ਜਪਿਆ ਤਿਸ ਕੋ ਬਲਿਹਾਰੂ। ਤਿਸ ਕੇ ਸੰਗ ਤਰੇ ਸੰਸਾਰ। ਕਹੋ ਨਾਨਕ ਲੋਚਾ ਭੂਰ ਸੰਤ ਜਨਾ ਕੀ ਪਾਛੋ ਧੂਰ। ਤਿਲੰਗ ਮਹੱਲਾ ਪੰਜਵਾਂ। ਘਰ ਤੀਜਾ। ਮਿਹਰਬਾਨ ਸਹਿ ਮਿਹਰਬਾਨ ਸਹਿ ਮੇਰਾ ਮਿਹਰਬਾਨ। ਜੀ ਸਗਲ ਕੋ ਦੇ ਦਾਨ ਰਹਾਉ। ਤੂੰ ਕਾਹੇ ਡੁੱਲ ਹੈ ਪ੍ਰਾਣੀਆਂ। ਤੁਧ ਰਾਖੇਗਾ ਸਿਰਜਣਹਾਰ। ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ। ਜਿਨ ਪਾਈ ਮੇਦਨੀ ਸੋਈ ਕਰਦਾ ਸਾਰੂ। ਘਟ ਘਟ ਮਾਲ ਦਿਲਾਂ ਕਾ ਸੱਚਾ ਪਰਵਦਗਾਰ। ਕੁਦਰਤ ਕੀਮ ਨਾ ਜਾਣੀਐ ਵੱਡਾ ਬੇਪਰਵਾਹ। ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਹ। ਤੂੰ ਸਮਰੱਥ ਅਕਥ ਗੋਚਰ ਜੀਉ ਪਿੰਡ ਤੇਰੀ ਦਾਸ। ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ। ਤਿਲੰਗ ਮਹੱਲਾ ਪੰਜਵਾਂ। ਘਰ ਤੀਜਾ। ਕਰਤੇ ਕੁਦਰਤੀ ਮੁਸਤਾਕ ਦੇ ਦੁਨੀਆ ਏਕ ਤੂੰ ਹੀ। ਸਭ ਖਲਕ ਹੀ ਦੇ ਪਾਕ ਰਹਾਉ। ਖਿਨ ਮਾਹੀ ਥਾਪ ਉਥਾਪਦਾ ਅਚਜ ਤੇਰੇ ਰੂਪ। ਕੌਣ ਜਾਣੇ ਚਲਤ ਤੇਰੀ ਅੰਧਿਆਰੇ ਮੈਂ ਦੀਪ। ਖੁਦ ਖਸਮ ਖਲਕ ਜਹਾਨ ਅਲਹ ਮਿਹਰਬਾਨ ਖੁਦਾਈ। ਦਿਨ ਸਰੈਣ ਜੀ ਤੁਧ ਅਰਾਧੀ ਸੋ ਕਿਉ ਦੋ ਜਗ ਜਾਏ। ਅਜ਼ਰਾਈਲ ਜ਼ਾਰ ਬੰਦੀ ਜਿਸ ਤੇਰਾ ਆਧਾਰ। ਗੁਣ ਉਸ ਕੀ ਸਗਲ ਆਪੂ ਤੇਰੀ ਜਿਨ ਦੇਖੇ ਦੀਦਾਰ। ਦੁਨੀਆ ਚੀਜ਼ ਫਿਲਹਾਲ ਸਗਲੇ ਸਜ ਸੁਖ ਤੇਰਾ ਨਾਉ। ਗੁਰ ਮਿਲ ਨਾਨਕ ਬੂਝਿਆ ਸਦਾ ਏਕ ਸਿੰਘਾਉ। ਤਿਲੰਗ ਮਹੱਲਾ ਪੰਜਵਾਂ। ਮੀਰਾ ਦਾਨਾ ਦਿਲ ਸੋਚ ਮੁਹੱਬਤ ਦੇ ਮੰਤਨ ਬਸੈ। ਸੱਚ ਸਾਹ ਬੰਦੀ ਮੋਜ ਰਹਾਉ। ਦੀਦਨੇ ਦੀਦਾਰ ਸਹਿਬ ਕਿਛ ਨਹੀਂ ਇਸ ਕਾ ਮੋਲ। ਪਾਕ ਪਰਵਤਗਾਰ ਤੂੰ ਖੁਦ ਖਸਮ ਵੱਡਾ ਅਤੁਲ। ਦਸਤਗਿਰੀ ਦੇਹ ਦਿਲਾਵਰ ਤੂੰ ਹੀ ਏਕ। ਕਰਤਾਰ ਕੁਦਰਤ ਕਰਨ ਖਾਲਕ ਨਾਨਕ ਤੇਰੀ ਟੇਕ। ਨਾ ਰਾਵਿਆ ਸਾਪ ਛੋੜੇ ਤਾਣੀ। ਆਪ ਜੋੜੇ ਸੁਤਨੇ ਜਬ ਰਹਿਣ ਵਿਹਾੜੇ। ਅਛੋਤਾਵਾ ਨਾਮ ਮਿਲਦਾ ਜਬ ਚੂਕੇਗੀ ਸਾਰੇ। ਤਾਂ ਫਿਰ ਪਿਆਰਾ ਰਾਵੀਏ ਜਬ ਆਵੇਗੀ ਵਾਰੇ। ਕੰਟਲੀਆਂ ਸੁਹਾਗਣੀ ਮੈਂ ਤੇ ਬਦਵੀ ਹੈ। ਜਗਣ ਮਜੇ ਨ ਆਵਣੀ ਕਹਿ ਜੀ ਤੋਤ ਰਹੇ।
ਨੀ ਸਕੀ ਸੋ ਰਾਵਿਆ ਤਨ ਸੋਚੋਗੀ ਜਾਏ। ਭਾਈ ਲਗੋ ਬੇਨਤੀ ਕਰੋ ਲਿਓਗੀ ਪੰਥ ਬਤਾਏ। ਹੁਕਮ ਸਿਆਣੇ ਨਾਨਕਾ ਆਪੋ ਚੰਦਨ ਲਾਵੇ। ਗੁਣ ਕਾਵਣ ਕਾਵਣ ਕਰੇ ਧੋ ਪਿਆਰੇ ਕੋ ਪਾਵੇ। ਜੋ ਦਿਲ ਮਿਲਿਆ ਸੋ ਮਿਲ ਰਿਹਾ ਮਿਲਿਆ ਕਹੀਏ ਰੇ ਸੋਈ। ਜੇ ਤੇਰਾ ਲੋਚੀਏ ਬਾਤੀ ਮੇਲ ਨਾ ਹੋਈ। ਤਾਲ ਮਿਲੇ ਗੁਣ ਤਾਲ ਕੋ ਲਵੇ ਕੋ ਤਾਵੇ। ਗੁਰ ਪ੍ਰਸਾਦੀ ਜਾਣੀਏ ਦਵਨ ਕੋ ਪਾਵੇ। ਪਾਣਾ ਵਾੜੀ ਹੋਏ ਕਰ ਖਰ ਤਾਰ ਨਾ ਜਾਣੇ। ਰਸੀਆ ਹੋਵੇ ਮੁਸਕਾ ਤਬ ਫੂਲ ਪਛਾਣੇ। ਅਪਿਓ ਪੀਓ ਜੋ ਨਾਨਕਾ ਪਰਮ ਪਰਮ ਸਮਾਵੇ। ਸਹਿਜੇ ਸਹਿਜੇ ਮਿਲ ਰਹੇ ਅਮਰਾ ਪਦ ਪਾਵੇ। ਤਲੰਗ ਮਹਲਾ ਚੌਥਾ। ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ। ਬਲਿਹਾਰੀ ਗੁਰ ਆਪਣੇ ਗੁਰ ਕੋ ਬਟ ਜਾਈਆਂ। ਆਏ ਮਿਲ ਗੁਰ ਸਗਾਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ। ਰਾਉ ਹਰ ਕੇ ਗੁਣ ਹਰ ਭਾਮ ਦੇ ਸੋ ਗੁਰ ਤੇ ਪਾਏ। ਜਿਨ ਗੁਰ ਕਾ ਭਾਣਾ ਮੰਨਿਆ ਤਨ ਕੋਮ ਕੋਮ ਜਾਏ। ਜਿਨ ਸਤਿਗੁਰ ਪਿਆਰਾ ਦੇਖਿਆ ਤਿਨ ਕੋ ਵਾਰੀ। ਜਨ ਗੁਰ ਕੀ ਕੀਤੀ ਚਾਕਰੀ ਤਿਨ ਸਤ ਬਲਿਹਾਰੀ। ਹਰ ਹਰ ਤੇਰਾ ਨਾਮ ਹੈ ਦੁਖ ਮੇਟਣ ਹਾਰਾ। ਗੁਰ ਸੇਵਾ ਤੇ ਪਾਈਏ ਗੁਰਮੁਖ ਨਿਸਤਾਰਾ। ਜੋ ਹਰ ਨਾਮ ਧਿਆਇਂਦੇ ਤੇ ਜਨ ਪਰਵਾਨਾ। ਤਿਨ ਬਿਟੋ ਨਾਨਕ ਵਾਰਿਆ ਸਦਾ ਸਦਾ ਗੁਰੂ ਮਾਨਾ। ਸਾਰ ਤੇਰੀ ਉਸਤ ਹੈ ਜੋ ਹਰ ਗੁਰ ਪਾਵੇ। ਜੋ ਗੁਰੂ ਪਿਆਰਾ ਸੇਵਦੇ ਤਿਨ ਹਰ ਫਲ ਪਾਵੇ। ਜਿੰਨਾ ਹਰ ਸੇਤੀ ਬਿਰੜੇ ਤਿੰਨਾ ਜੀਵ ਰਬ ਨਾਲੇ ਹੋਏ। ਜਪ ਜਪ ਪਿਆਰਾ ਜੀਵ ਦੇ ਹਰ ਨਾਮ ਸਮਾਲਾਏ। ਜਿਨ ਗੁਰਮੁਖ ਪਿਆਰਾ ਸੇਵਿਆ ਤਿਨ ਕੋ ਘੁਮ ਜਾਏ। ਆਪ ਛੁੱਟੇ ਪਰਿਵਾਰ ਤੋਂ ਸਭ ਜਾਗ ਛਡਾਇਆ। ਗੁਰ ਪਿਆਰੇ ਹਰ ਸੇਵਿਆ ਗੁਰ ਧਨ ਗੁਰ ਧਨੋ। ਗੁਰ ਹਰ ਮਾਰਗ ਦੱਸਿਆ ਗੁਰ ਪੂਰਨ ਵੱਡ ਪੁੰਨੋ। ਜੋ ਗੁਰ ਸਿੱਖ ਸੇਵਦੇ ਸੇ ਪੁੰਨ ਪਰਾਣੀ। ਜਾਂ ਨਾਨਕ ਤਨ ਕੋ ਵਾਰਿਆ ਸਦਾ ਸਦਾ ਕੁਰਬਾਨੀ। ਗੁਰਮੁਖ ਸਖੀ ਸੇਵੀਆਂ ਸੇ ਆਪ ਹਰ ਪਾਈਆਂ। ਹਰ ਦਰ ਕੇ ਪੰਨਾਈਆਂ ਹਰ ਆਪ ਗਲ ਲਾਈਆਂ। ਜੋ ਗੁਰੂ ਨਾਮ ਧਿਆਨ ਤੇ ਦਰਸ਼ਨ ਦੀਜੇ। ਹਮ ਤਨ ਕੇ ਚਰਨ ਪਖਾਲ ਤੇ ਧੂੜ ਕੋਲ ਕੋਲ ਪੀਜੈ। ਪਾਨ ਸੁਪਾਰੀ ਖਾਤੀਆਂ ਮਖਬੀੜੀਆਂ ਲਾਈਆਂ। ਹਰ ਹਰ ਕਰਦੇ ਨਾ ਚੇਤਿਓ ਜਮ ਪਕੜ ਚਲਾਈਆਂ। ਜਿਨ ਹਰ ਨਾਮਾ ਹਰ ਚੇਤਿਆ ਹਿਰਦੇ ਉਰ ਤਾਰੇ। ਤਿਨ ਜਮ ਨੇੜ ਨ ਆਵੇ ਗੁਰ ਸਿੱਖ ਗੁਰ ਪਿਆਰੇ। ਹਰ ਕਾ ਨਾਮ ਨਿਧਾਨ ਹੈ ਕੋਈ ਗੁਰਮੁਖ ਜਾਣੇ। ਨਾਨਕ ਜਿਨ ਸਭ ਗੁਰ ਭੇਟਿਆ ਰੰਗ ਰਲੀਆਂ ਮਾਨੈ। ਆਗੁਰ ਦਾਤਾ ਆਗੇ ਤੁਸ ਕਰੇ ਪਸਾਓ। ਹੋ ਗੁਰ ਬਿਟੋ ਸਵਾਰਿਆ ਜਿਨ ਸਤਿਗੁਰ ਵਿਚੜਾ ਨਾਮ। ਸੋ ਤਨ ਗੁਰੂ ਸੋਵਾਸ ਹਰ ਦੇਸ ਨੇਹਾ ਹੋਵੇ। ਵੇ ਗੁਰ ਵਿਗਸਿਆ ਗੁਰ ਸਤਿਗੁਰ ਦੇਹਾ। ਗੁਰ ਸਨਾਮਤ ਬੋਲਦੀ ਹਰ ਨਾਮ ਸੁਹਾਵੇ। ਜਿਨ ਸੁਨ ਸਿੱਖਾ ਗੁਰ ਮੰਨਿਆ ਤਿੱਖਾ ਭੁੱਖਾ ਜਬ ਜਾਵੇ। ਤਿੰਨਾ ਭੁੱਖ ਸਭ ਜਾਵੇ। ਹਰ ਕਾ ਮਾਰਗ ਆਖੇ ਕਉ ਕਿਤ ਵਿੱਚ ਜਾਈਐ। ਹਰ ਹਰ ਤੇਰਾ ਨਾਮ ਹੈ ਹਰ ਖਰਚ ਨ ਜਾਈਐ। ਜਿਨ ਗੁਰਮੁਖ ਹਰ ਰਾਧਿਆ ਸੇ ਸਾਵਡ ਸਾਨੈ। ਹੁਣ ਸਤਿਗੁਰ ਕੋ ਸਤ ਵਾਰਿਆ ਗੁਰ ਬਚਨ ਸੁਮਾਨੈ। ਤੂੰ ਠਾਕੁਰ ਤੂੰ ਸਾਹਿਬੋ ਤੂੰ ਹੀ ਮੇਰਾ ਮੀਰਾ। ਤੂੰ ਪਾਵੇ ਤੇਰੀ ਬੰਦਗੀ ਤੂੰ ਗੁਣੀ ਗਹਿਰਾ। ਆਪੇ ਹਰ ਇੱਕ ਰੰਗ ਆਪੇ ਬੋ ਰੰਗੀ। ਜੋ ਤਿਸ ਪਾਵੇ ਨਾਨਕਾ ਸਾਈਂ ਗਲ ਚੰਗੀ। ਲੰਗ ਮਹਲਾ ਨਾਵਾ ਕਾਫੀ ਇੱਕ ਓੰਕਾਰ ਗੁਰ ਪ੍ਰਸਾਦ। ਚੇਤਨਾ ਹੈ ਤੋ ਚੇਤਨਾ ਨਿਸ ਦਿਨ ਮੈਂ ਪੁਰਾਣੀ। ਛਿਨ ਛਿਨ ਔਰ ਵਿਆਤ ਹੈ ਫੂਟੇ ਘਾਟ ਜੋ ਪਾਣੀ। ਰਾਉ ਹਰ ਗੁਣ ਕਾਹੇ ਨਾ ਗਾਵੀ ਮੂਰਖ ਅਗਿਆਨਾ। ਝੂਠੇ ਲਾਲਚ ਲੱਗ ਨਹਿ ਮਰਨ ਪਛਾਨਾ। ਅੱਜ ਕੱਲ ਵਿਗੜਿਓ ਨਹੀਂ ਜੋ ਪ੍ਰਭ ਗੁਣ ਗਾਵੇ। ਕਉ ਨਾਨਕ ਤੇ ਭਜਨ ਤੇ ਨਿਰਭੈ ਪਦ ਪਾਵੇ। ਰੰਗ ਮਹੱਲਾ ਨਾਵਾ ਜਾਗ ਦਿਓ ਰੇ ਮਨ ਜਾਗ ਦਿਓ। ਕਹਾਂ ਗਾਫਲ ਸੋਇਆ
ਵਤਨ ਉਪਜਿਆ ਸੰਗ ਵੀ ਸੋ ਵੀ ਸੰਗ ਨ ਹੋਇਆ ਬਾਦ ਬਰਦਾਸ ਬੰਦ ਜਨ ਹਿਤ ਸੋ ਕੀਨਾ ਜੋ ਟੁਟਿਓ ਜਬ ਦੇ ਡਾਰ ਅਗਨ ਮੈਂ ਦੀਨਾ ਜੀਵ ਤਲੋ ਬਿਹਾਰੈ ਜਗ ਕੋ ਤੁਮ ਜਾਣੋ ਨਾਨਕ ਹਰਿ ਗੁਣ ਗਾਏ ਲੈ ਸਭ ਸੁਪਨ ਸਮਾਨੋ ਤੇ ਰੰਗ ਮਹਲਾ ਨਾਮਾ ਹਰ ਜਸ ਰੇ ਮਨਾ ਗਾਏ ਲੈ ਸੋ ਸੰਗੀ ਹੈ ਤੇਰੋ ਹਉ ਸਰਬੀਜੋ ਜਾਤ ਕਹਿ ਮਾਲ ਲੈ ਮੇਰੋ ਰਾਉ ਸੰਪਤ ਰਾਤ ਧਨ ਰਾਜੋ ਹੱਥ ਨਿਉ ਲਗਾਇਓ ਕਾਰ ਫਾਸ ਜਬ ਘਰ ਪਰੀ ਸਭ ਭਇਓ ਪਰਾਇਓ ਜਾਣ ਬੂਝ ਕੇ ਬਾਹਰੇ ਤੇ ਕਾਜ ਵਿਗਾਰਿਓ ਪਾਪ ਕਰ ਸੁਖ ਤੇ ਹੋ ਨਹੀਂ ਲੈ ਗਰਭ ਨਿਵਾਰਿਓ ਜੈ ਬਿਦ ਗੁਰੂ ਉਪਦੇਸਿਆ ਸੋ ਸੁਨ ਰੇ ਪਾਈ ਨਾਨਕ ਕਹਿ ਅਦਪਕਾਰ ਕੇ ਕੋ ਪ੍ਰਾਪਤ ਰਨਾਈ ਰੰਗ ਬਾਣੀ ਭਗਤਾਂ ਕੀ ਕੋ ਬੀਜ ਇੱਕ ਓੰਕਾਰ ਸਤਿਗੁਰ ਪ੍ਰਸਾਦ ਏਕ ਦੇਵ ਦਾ ਪਾਏ ਜਨ ਕਾ ਕਰਨਾ ਜਾਏ ਦੁਖ ਦਮ ਕਰਾਰੇ ਜਿਉ ਕਰੋ ਹਾਜ਼ਰ ਹਜੂਰ ਖਦਾਏ ਬੰਦੇ ਖੋਜ ਦਿਲ ਹਰ ਰੋਜ ਨਾ ਫਿਰ ਪਰੇਸ਼ਾਨੀ ਮਾਹੇ ਇਹੋ ਜੋ ਦੁਨੀਆ ਦਰ ਹੋ ਵੇਲਾ ਦਾ ਤਕੀਰੀ ਨਾ ਹੈ ਰੋਗ ਪੜ ਪੜ ਖੁਸ਼ੀ ਹੋਏ ਵੇਖਾ ਬਰਬਾਨ ਬਕਾਏ ਅੱਖ ਸਾਜ ਖਾਲਕ ਖਲਕ ਮਿਆਨੇ ਸਿਆਮ ਮੂਰਤ ਨਾ ਹੈ ਸਮਾਨ ਮੈਂ ਹਨ ਲੰਗ ਹੱਥ ਦਰਿਆ ਕੁਸਲ ਕਰਤਨ ਬੂੰਦ ਹਰ ਫਕਰ ਦਾਇਮ ਲਾਏ ਚਸ਼ਮੇ ਜੈਤਾ ਮੌਜੂਦ ਲਾਹ ਪਾਕਮ ਪਾਗ ਸਕ ਕਰਿਓ ਜੇ ਦੂਸਰ ਹੋਏ ਕਬੀਰ ਕਰਮ ਕਰੀ ਮੁਕਾਓ ਕਰੇ ਜਾਣੇ ਸੋਏ ਨਾਮ ਦੇਵ ਜੀ ਮੈਂ ਅੰਤਲੇ ਕੀ ਟੇਕ ਤੇਰਾ ਨਾਮ ਖੁੰਦਕਾਰਾ ਮੈਂ ਗਰੀਬ ਮੈਂ ਮਸਕੀਨ ਤੇਰਾ ਨਾਮ ਹੈ ਆਧਾਰਾ ਰਾਉ ਕਰੀਮਾ ਰੀਮਾ ਲਾਹਾ ਤੂੰ ਗਣੀ ਹਾਜ਼ਰਾ ਹਜੂਰ ਦਰ ਪੇਟ ਤੂੰ ਮਣੀ ਦਰਿਆਓ ਤੂੰ ਦੇ ਹੱਥ ਤੋਂ ਵਿਚਾਰ ਤੂੰ ਕਰੀ ਇਹਨੇ ਕੋ ਤੂੰ ਜ਼ਿਕਰ ਕੋ ਨਹੀਂ ਤੂੰ ਦਾਨਾ ਤੋਂ ਬਿਨਾ ਮੈਂ ਵਿਚਾਰ ਕਿਆ ਕਰੀ ਨਾਮੇ ਜੇ ਸੁਆਮੀ ਬਖਸ਼ੰਦ ਤੂੰ ਹਰੀ ਹੱਲੇ ਯਾਰਾ ਖੁਸ਼ ਖਬਰੀ ਬਲ ਬਲ ਜਾਓ ਬਲ ਬਲ ਜਾਓ ਨੀਕੀ ਤੇਰੀ ਬਗਾਰੀ ਆਲੇ ਤੇਰਾ ਨਾਉ ਰਾਉ ਪੂਜਾ ਮਨ ਗੁਜਾ ਰਬੀ ਪੂਜਾ ਮੇ ਰਵੀ ਵਾਰ ਕਾ ਨਗਰੀ ਰਾਸ ਬਗੋਈ ਖੂਬ ਤੇਰੀ ਪਗੜੀ ਮੀਠੇ ਤੇਰੇ ਬੋਲ ਦਵਾਰ ਕਾ ਨਗਰੀ ਕਾਹੇ ਕੇ ਮੰਗੋਲ ਚੰਦੀ ਹਜ਼ਾਰ ਹਲ ਮੇ ਏਕਲ ਖਾਨਾ ਹਮ ਚਿੰਨ ਪਾਸ਼ਾ ਸਾਵਲੇ ਪਰਨਾਮ ਆਸਬਦ ਗਜ ਬਦਨ ਰੇ ਨਰੰਦ ਨਾਮ ਮੇਗੇ ਸੁਆਮੀ ਮੀਰ ਮੁਕੰਦ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਰਾਗ ਸੂਹੀ ਮਹੱਲਾ ਪਹਿਲਾ ਚੌਪ ਦੇ ਘਰ ਪਹਿਲਾ ਭਾਂਡਾ ਧੋਏ ਧੂ ਬੈਠ ਦੇਵੋ ਦੁੱਧ ਦੇ ਕੋ ਜਾਵੋ ਰੋਜ਼ ਕਰਮ ਫੁੱਟ ਸਮਾਨ ਹੋਏ ਨਰਾਸ ਜਮਾਵੋ ਜਪੋ ਤਾਂ ਏਕੋ ਨਾਮਾ ਨਰਾਪਲ ਕਾਮਾ ਰਾਹੋਏ ਮਨਿਟੀ ਹਾਰ ਕਰੋ ਫਨ ਨੇਤਰੋ ਨੀਂਦ ਨਾ ਆਵੇ ਰਸਨਾ ਨਾਮ ਜਪੋ ਤਮ ਮਤੀਏ ਨਿਵਿਦ ਅਮਰਤ ਪਾਵੋ ਮਨ ਸੰਪਟ ਦੇ ਸਤ ਸਰ ਨਾਮ ਪਾਵਨ ਪਾਤੀ ਚੁੱਪ ਕਰਾਏ ਪੂਜਾ ਪ੍ਰਾਣ ਸੇਵਕ ਜੇ ਸੇਵੇ ਨਿਵੇਦ ਸਾਹਿਬ ਬ੍ਰਹਮ ਰਹੇ ਕਹਿੰਦੇ ਕਹੇ ਕਹਿ ਜਾਵੇ ਤੁਮ ਸਰ ਅਵਰ ਨਾ ਕੋਈ ਭਗਤੀ ਨਾਨਕ ਜਨ ਜਪੈ ਹਉ ਸਲਾਹੀ ਸੱਚਾ ਸੋਈ ਸੂਹੀ ਮਹੱਲਾ ਪਹਿਲਾ ਕਰ ਦੂਜਾ ਏਕ ਓੰਕਾਰ ਸਤਿਗੁਰ ਪ੍ਰਸਾਦ ਅੰਤਰ ਵਸੇ ਨਾ ਬਾਹਰ ਜਾਏ ਅੰਮ੍ਰਿਤ ਜੋੜ ਕਾਹ ਦੇਖ ਖਾਏ ਐਸਾ ਗਿਆਨ ਜਪੋ ਮਨ ਮੇਰੇ ਹੋ ਜਾਕਰ ਸਾਚੇ ਕੇਰੇ ਰਾਉ ਗਿਆਨ ਧਨ ਸਭ ਕੋਈ ਰਵੇ ਬੰਧਨ ਬਾਂਧਿਆ ਸਭ ਜਗ ਭਵੈ ਸੇਵਾ ਕਰੇ ਸੋ ਚਾਕਰ ਹੋਏ ਜਲ ਸੁਣ ਮਈਆ ਰਬ ਰਿਆਸ ਹੋਏ ਆਮ ਨਹੀਂ ਚੰਗੇ ਬੁਰਾ ਨਹੀਂ ਕੋਏ ਪ੍ਰੰਤ ਨਾਨਕ ਸਾਰੇ ਸੋਏ ਸੂਹੀ ਮਹੱਲਾ ਪਹਿਲਾ ਘਰ ਛੇਵਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਪੂਜਨ ਕਹਿ ਚਨਕਣਾ ਕੋਟ ਮਕਾਰੜੀ ਮੁਰਸ
ਮਸ ਧੋਤਿਆਂ ਝੂਠ ਨਾ ਉਤਰੇ, ਜੇ ਸੋ ਧੋਵਾਂ ਤਿਸ ਸੱਜਣ ਸਹੀ ਨਾਲ ਮੈਂ ਚੱਲਦਾ, ਨਾਲ ਚਲਾਂ ਜਿੱਥੇ ਵੇਖਾਂ ਮੰਗੇ ਤਿੱਥੇ ਖੜੇ ਦਸਾਨ। ਰਾਵ ਕੋਠੇ ਮੰਡਪ ਮਾੜੀਆਂ, ਪਾਸੋਂ ਚਿਤਵੀਆਂ ਟੱਠੀਆਂ ਕੰਮ ਨਾਮਣੀ, ਵਿੱਚੋਂ ਸੱਖਣੀਆਂ ਪੱਗਾ ਪੱਕੇ ਕੱਪੜੇ ਤੀਤ ਮੰਦ ਬਸਨ, ਕੁੜਕੁੜਦੀਆਂ ਖਾਵਣੇ ਪੱਗੇ ਨਾ ਕਹੀਆਂ ਨਾ। ਸਿਮਲ ਰੁਖ ਸਰੀਰ ਮੈਂ ਜਿੰਦੇ ਗੁਲਾਮ, ਸੇ ਫਲ ਕੰਮ ਨਾਮਣੀ ਤੈ ਗੁਣ ਮੈਂ ਤਨਹਾਨਾ। ਅੰਦਰੇ ਭਾਰ ਉਠਾਇਆ ਡੂੰਗਰ ਵਾਟ, ਬਹੁਤ ਰੱਖੀ ਲੋੜੀ ਨਾਲ ਹਾਂ ਚੜ ਲੰਗਾ ਕਿਤ। ਚਾਕਰੀਆਂ ਚੰਗਿਆਈਆਂ ਬਚਾਨ ਮੁਕਤ, ਨਾਨਕ ਨਾਮ ਸਮਾਧੋ ਬੰਦਾ ਸੁੱਟੇ ਚਿੱਤ। ਹੋਈ ਮਹੱਲਾ ਪਹਿਲਾ, ਜਪ ਤਪ ਕਾ ਬੰਦ ਪਹਿਰਾ, ਜਿਤੋਂ ਲੰਘੇ ਵਾਹਿਲਾ। ਨਾ ਸਰਵਰ ਨਾ ਉਸਲੇ ਐਸਾ ਬੰਦ ਸੁਹੇਲਾ, ਤੇਰਾ ਇੱਕੋ ਨਾਮ ਜੇਠੜਾ ਰੱਖਾ, ਮੇਰਾ ਝੋਲਾ ਸਤ ਰੰਗ ਢੋਲਾ। ਆਓ ਸਾਜਨ ਚਲੇ ਪਿਆਰ, ਕੋਈ ਮੇਲਾ ਹੋਈ, ਜੇ ਗੁਣ ਹੋਵੇ ਕੰਠੜੀਏ ਮੇਲੇ ਕਾ ਸੋਈ। ਮਿਲਿਆ ਹੋਏ ਨਾ ਵਿਛੜੇ, ਜੇ ਮਿਲਿਆ ਹੋਈ, ਆਵਾਗੋ ਨਵਾਰਾ ਸਾਚਾ ਸੋਈ। ਹਮੇ ਮਾਰਨ ਮਾਰਿਆ ਸੀਤਾ ਹੈ ਝੋਲਾ, ਗੁਰਬਚਨੀ ਫਲ ਪਾਇਆ ਸਹਿ ਕੇ ਅੰਮ੍ਰਿਤ ਬੋਲਾ। ਨਾਨਕ ਹੈ ਸਹੇਲਿਓ ਸੋ ਖਰਾ ਪਿਆਰਾ, ਆਮ ਸਹਕੀਰੀਆਂ ਦਾਸੀਆਂ ਸਾਚਾ ਖਸਮ ਹਮਾਰਾ। ਸੋਹੀ ਮਹੱਲਾ ਪਹਿਲਾ, ਜਿਨ ਕੋ ਭਾਂਡੇ ਭਾਓ ਤਿੰਨਾ ਸਵਾਰ ਸੀ, ਸੂਈ ਕਰੇ ਪਸਾਓ ਦੁਖ ਵਸਾਰ ਸੀ। ਸਹਿਜਾ ਮੂਲੇ ਨਾਏ ਸਰ ਪ੍ਰਤਾਰ ਸੀ, ਤਿੰਨਾ ਮਿਲਿਆ ਗੁਰਿਆਏ, ਜਿਨ ਕੋ ਲਿਖਿਆ ਅਵਤਾਰ ਕਾ ਨਾਮ ਦੇਵੇ ਲਿਖਿਆ। ਚੱਲੇ ਸਤਿਗੁਰ ਭਾਏ ਭਵੇ ਨਾ ਪੀਖਿਆ, ਜਾਂ ਕੋ ਮੈਰਾ ਜੋ ਦੋਵੇ ਦੂਜੇ ਨਵੇਂ ਕਿਸ। ਘਰ ਦੁਰਵਾਨੀ ਨਾਏ ਮੁੱਲੇ ਪੁੱਛ ਤਿਸ, ਟੁੱਟੇ ਤਾਂ ਕੇ ਬੋਟ ਸਾਹਿਬ ਨਦਰ ਜੈਸ। ਗੱਲੇ ਆਣੇ ਆਪ ਜਿਸ, ਨਾਹੀਂ ਦੂਜਾ ਮੱਤੇ ਕੋਏ, ਢਾਇਓ ਸਾਰੇ ਸਾਹ ਜਾਣੇ ਤਾਂ ਸੋਏ। ਨਾਉ ਨਾਨਕ ਮਸੀਹ ਨਦਰੀ ਕਰਮ ਹੋਏ, ਸੋਹੀ ਮਹੱਲਾ ਪਹਿਲਾ। ਭਾਂਡਾ ਹੱਸਾ ਸੋਏ ਦੁਰ ਭਾਵ ਸੀ, ਭਾਂਡਾ ਆਤਮਲੀਨ ਧੋਤਾ ਹੱਛਾ ਨਾ ਹੋਏ ਸੀ। ਗੁਰੂ ਦੁਆਰੇ ਹੋਏ ਸੋਜੀ ਪਾਏ ਸੀ, ਇਹ ਦੁਆਰੇ ਧੋਏ ਹੱਛਾ ਹੋਏ ਸੀ। ਮੈਲੇ ਹੱਸੇ ਕਾ ਵਿਚਾਰਾ ਵਰਤਾਏ ਸੀ, ਮਤ ਕੋ ਜਾਣੇ ਜਾਏ ਅੱਗੇ ਪਾਏ ਸੀ। ਜਿਹੇ ਕਰਮ ਕਮਾਏ ਤੇਹਾ ਹੋਏ ਸੀ, ਅੰਮ੍ਰਿਤ ਹਰ ਕਾ ਨਾਮ ਆ ਵਰਤਾਏ ਸੀ। ਚਲਿਆ ਪਾਸੋਂ ਜਨਮ ਸਵਾਰ ਵਾਜਾ ਵਾਏ ਸੀ, ਮਾਨ ਸਕਿਆ ਵਿਚਾਰਾ ਤੋ ਲੋਕ ਸੁਣਾਏ ਸੀ। ਨਾਨਕ ਆਪ ਨਿਹਾਲ ਸਭ ਕੁਲ ਤਾਰ ਸੀ, ਸੋਹੀ ਮਹੱਲਾ ਪਹਿਲਾ। ਜੋਗੀ ਜੋਗ ਵੇ ਭੋਗੀ ਹੋਵੇ ਖਾਏ, ਤਪਿਆ ਹੋਵੇ ਤਪ ਕਰੇ ਤੀਤ ਮਲ ਮਲ ਲਾਏ। ਤੇਰਾ ਸੰਦੜਾ ਸੋ ਨੀਚੇ ਪਾਏ, ਜੇ ਕੋ ਪਹੇ ਅਲਾਏ। ਰਾਉ ਜੈਸਾ ਬੀਜੇ ਸੋ ਲੁਣੇ, ਸੋ ਖੱਟੇ ਸੋ ਖਾਏ। ਅੱਗੇ ਪੁੱਛ ਨਾ ਬੀਜੇ ਸਨ ਨਿਸ਼ਾਨੇ ਜਾਏ, ਤੈਸੋ ਜੈਸਾ ਕਾਢੇ ਜੈਸੀ ਕਾਰ ਕਮਾਏ। ਜੋ ਦਮ ਚੇਤਨਾ ਵੀ ਸੋ ਦਮ ਬੱਠਾ ਜਾਏ, ਇਹੋ ਤਨ ਵੇਚੀ ਬੈ ਕਰ ਜੇ ਕੇ, ਜੇ ਕੋ ਲਏ ਬਕਾਏ। ਨਾਨਕ ਕਮ ਨਾ ਆਵੇ, ਜਿਤ ਤਨ ਨਾਹੀ ਸੱਚਾ ਨਾਉ। ਸੋਈ ਮਹੱਲਾ ਪਹਿਲਾ। ਘਰ ਸਤਿ ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੋਗ ਨਾ ਖੰਥਾ ਜੋਗ ਨਾ ਡੰਡੇ, ਜੋਗ ਨਾ ਭਸਮ ਚੜਾਈਐ। ਜੋਗ ਨਾ ਮੰਦੀ ਮੂਲ ਮਟਾਈਏ, ਜੋਗ ਨਾ ਸਿੰਘੀ ਵਾਈਐ। ਅੰਜਨ ਮਾਇ ਨਿਰੰਜਨ ਰਹੀਏ, ਜੋਗ ਜੁਗਤ ਏਵ ਪਾਈਐ। ਗੱਲੀ ਜੋਗ ਨਾ ਹੋਈ, ਇਹ ਡੇਟ ਕਰ ਸੰਸਰ ਜਾਣੇ, ਜੋਗੀ ਕਹੀਏ ਸੋਈ। ਤਾ ਜੋਗ ਨਾ ਬਾਹਰ ਮੜੀ ਮਸਾਣੇ, ਜੋਗ ਨਾ ਤਾੜੀ ਲਾਈਐ। ਜੋਗ ਨਾ ਦੇਰ ਸੰਤਰ ਪਵੀਏ, ਜੋਗ ਨਾ ਤੀਰਥ ਨਾਈਐ। ਅੰਜਨ ਮਾਹਿ ਨਿਰੰਜਨ ਰਹੀਏ, ਜੋਗ ਜੁਗਤ ਏਵ ਪਾਈਐ। ਸਤਿਗੁਰ ਭੇਟੇ ਦਾ ਸੰਸਾਰ ਟੁੱਟੇ, ਤਾਪ ਵਰਜ ਰਹਾਈਐ। ਨਚਾਰ ਚਰੇ ਸਹਿਜ ਤੋਂ ਲਾਗੇ, ਕਾਰੀ ਪ੍ਰਜਾ ਪਾਈਐ। ਅੰਜਨ ਮਾਹਿ ਨਿਰੰਜਨ ਰਹੀਏ, ਜੋਗ ਜੁਗਤ ਏਵ ਪਾਈਐ। ਨਾਨਕ ਜੀਵਤਿਆ ਮਰ ਰਹੀਏ, ਐਸਾ ਜੋਗ ਮਾਈਐ। ਬਾਜੇ ਬਾਜੋ ਸਿੰਘੀ ਬਾਜੇ, ਤੋਂ ਨਿਰਭਉ ਪਦ ਪਾਈਐ। ਅੰਜਨ ਮਾਹਿ ਨਿਰੰਜਨ ਰਹੀਏ, ਜੋਗ ਜੁਗਤ ਤੋਂ ਪਾਈਐ।
ਕੌਣ ਗੁਰੂ ਕਹਿ ਪੈ ਲਿਖਿਆ ਲੇਵਾ, ਕਹਿ ਪੈ ਮੂਲ ਕਰਾਵਾ। ਮੇਰੇ ਲਾਲ ਜੀਓ ਤੇਰਾ ਅੰਤ ਨਾ ਜਾਣਾ। ਤੂੰ ਜਲ ਥਲ ਮਹੀਲ ਭਰਪੂਰ ਲੀਣਾ, ਤੂੰ ਆਪੇ ਸਰਬ ਸਮਾਣਾ ਰਹਾਉ। ਮਨ ਤਾਰਾ ਜੀਤ ਜਿਤ ਤੁਲਾ, ਤੇਰੀ ਸੇਵ ਸਰਾਪ ਕਮਾਵਾ। ਘਟ ਹੀ ਪੀਤਰ ਸੋ ਸੋ ਤੋਲੀ, ਇਨ ਵਿਦ ਚਿਤ ਰਹਾਵਾ। ਆਪੇ ਕੰਡਾ ਤੋਲ ਤਰਾਜੀ, ਆਪੇ ਤੋਲਣ ਹਾਰਾ। ਆਪੇ ਦੇਖੈ ਆਪੇ ਬੁਝੈ, ਆਪੇ ਹੈ ਵਣਜਾਰਾ। ਅੰਧਲਾ ਨੀਚ ਜਾਤ ਪਰਦੇਸੀ, ਖਿਨ ਆਵੈ ਤਿਲ ਜਾਵੈ। ਤਾਂ ਕੀ ਸੰਗਤ ਨਾਨਕ ਰਹਿਦਾ, ਕਿਉ ਕਰ ਮੂੜਾ ਪਾਵੈ। ਰਾਗ ਸੂਈ ਮਹੱਲਾ ਚੌਥਾ। ਘਰ ਪਹਿਲਾ ਇਕ ਓੰਕਾਰ ਸਤਿਗੁਰ ਪ੍ਰਸਾਦਿ। ਮਨ ਰਾਮ ਨਾਮ ਆਰਾਧਿਆ, ਗੁਰ ਸ਼ਬਦ ਗੁਰੂ ਗੁਰ ਕੇ। ਸਭ ਇੱਛਾ ਮੰਤਨ ਪੂਰਿਆ, ਸਭ ਚੂਕਾ ਡਰ ਜਮ ਕੇ। ਮੇਰੇ ਮਨ ਗੁਣ ਗਾਵੋ ਰਾਮ ਨਾਮ ਹਰਿ ਕੇ। ਗੁਰ ਤੁਠੈ ਮਨ ਪ੍ਰਬੋਧਿਆ, ਹਰਿ ਕੀਆ ਰਸ ਗਟ ਕੇ ਰਹਾਉ। ਸਤ ਸੰਗਤ ਉਤਮ ਸਤਿਗੁਰ ਕੇਰੀ, ਗੁਣ ਗਾਵੇ ਹਰਿ ਪ੍ਰਭ ਕੇ। ਹਰਿ ਕਿਰਪਾ ਤਾਰ ਮੇਲੋ ਸਤ ਸੰਗਤ, ਹਮ ਤੋ ਵੈ ਪਗ ਜਨ ਕੇ। ਰਾਮ ਨਾਮ ਸਭ ਹੈ ਰਾਮ ਨਾਮਾ, ਰਸ ਗੁਰਮਤਿ ਰਸ ਰਸ ਕੇ। ਹਰਿ ਅੰਮ੍ਰਿਤ ਹਰਿ ਜਲ ਪਾਇਆ, ਸਭ ਲਾਥੀ ਤਿਸ ਤਿਸ ਕੇ। ਹਮਰੀ ਜਾਤ ਪਾਤ ਗੁਰ ਸਤਿਗੁਰ, ਹਮ ਵੇਚਿਓ ਸਿਰ ਗੁਰ ਕੇ। ਜਨ ਨਾਨਕ ਨਾਮ ਭਰਿਓ ਗੁਰ ਚੇਲਾ, ਗੁਰ ਰਾਖੋ ਲਾਜ ਜਨ ਕੇ ਸੂਈ। ਮਹੱਲਾ ਚੌਥਾ। ਹਰ ਹਰ ਨਾਮ ਭਜਿਓ ਪੁਰਖੋਤਮ, ਸਭ ਬਿਨਸੇ ਦਾਲਦ ਦਲਗਾ। ਪਾਉ ਜਨਮ ਮਰਣਾ ਮਿਟਿਓ ਗੁਰ ਸਬਦੀ, ਹਰ ਅਸਤਿਰ ਸੇਵ ਸੁਖ ਸਮਗਾ। ਮੇਰੇ ਮਨ ਭਜ ਰਾਮ ਨਾਮ ਅਤ ਪ੍ਰਗਾਹ, ਮੈਂ ਮਨ ਤਨ ਅਰਪ ਧਰਿਓ ਗੁਰ ਆਗੈ। ਸਿਰ ਵੇਚ ਲਿਓ ਮੂਲ ਮਹਿੰਗਾ ਰਹਾਉ। ਨਰਪੁਤਰਾ ਦੇ ਰੰਗ ਰਸ ਮਾਣੈ, ਬਿਨਾ ਪਕੜ ਖੜੇ ਸਭ ਕਲਗਾ। ਧਰਮ ਰਾਏ ਸਿਰ ਡੰਡ ਲਗਾਨਾ, ਫਿਰ ਪਛਤਾਨੇ ਹੱਥ ਫਲਗਾ। ਹਰ ਰਾਖ ਰਾਖ ਜਨ ਕ੍ਰਮ ਤੁਮਾਰੇ, ਸਰਣਾਗਤ ਪੁਰਖ ਪ੍ਰਤਿਫਲਗਾ। ਦਰਸ਼ਨ ਸੰਤ ਦੇਹੋ ਸੁਖ ਪਾਵੈ, ਪ੍ਰਭ ਲੋਚਪੂਰ ਜਨ ਘੁਮਗਾ। ਲੋਚਪੂਰ ਜਨ ਤੁਮਗਾ, ਤੁਮ ਸਮਰਥ ਪੁਰਖ ਵੱਡੇ। ਪ੍ਰਭ ਸੁਆਮੀ ਮੋਕੋ ਕੀਜੈ ਦਾਨ ਹਰ ਨਿਮਗਾ। ਜਨ ਨਾਨਕ ਮਿਲੈ ਸੁਖ ਪਾਵੈ, ਹਮ ਨਾਮ ਵਿਟੋ ਸਦ ਘੁਮਗਾ। ਸੂਈ ਮਹੱਲਾ ਚੌਥਾ। ਹਰਿ ਨਾਮਾ ਹਰਿ ਰੰਗ ਹੈ, ਹਰ ਰੰਗ ਮਜੀਠੈ ਰੰਗ। ਗੁਰ ਤੁਠੈ ਹਰ ਰੰਗ ਚਾੜਿਆ, ਫਿਰ ਬਹੁੜ ਨਾ ਹੋਈ ਭੰਗ। ਮੇਰੇ ਮਨ ਹਰ ਰਾਮ ਨਾਮ ਕਾ ਰੰਗ। ਗੁਰ ਤੁਠੈ ਹਰ ਉਪਦੇਸਿਆ, ਹਰ ਭੇਟਿਆ ਰਾਵ ਨਿਸੰਗ। ਰਹਾਉ ਮੁੰਦ ਇਆਣੀ ਮਨ ਮੁਖੀ, ਫਿਰ ਆਵਣ ਜਾਣਾ ਅੰਗ। ਹਰ ਪ੍ਰਭ ਚਿਤਨਾ ਆਇਓ, ਮਨ ਦੂਜਾ ਭਾਉ ਸਹਿਲੰਗ। ਹਮ ਮੈਲ ਭਰੇ ਦੁਚਾਰਈਆ, ਹਰ ਰਾਖੋ ਅੰਗੀ ਅੰਗ। ਗੁਰ ਅੰਮ੍ਰਿਤਸਰ ਨਵ ਲਾਇਆ, ਸਭ ਲਾਥੇ ਕਿਲ ਭੰਗ। ਹਰ ਦੀਨਾ ਦੀਨ ਦਿਆਲ ਪ੍ਰਭ, ਸਤ ਸੰਗਤ ਮੇਲੋ ਸੰਗ। ਮਿਲ ਸੰਗਤ ਹਰ ਰੰਗ ਪਾਇਆ, ਜਨ ਨਾਨਕ ਮਨ ਤਨ ਰੰਗ। ਸੂਈ ਮਹੱਲਾ ਚੌਥਾ। ਹਰ ਹਰ ਕਰਹਿ ਨਿਤ ਕਪਟ ਕਮਾਵਹਿ, ਹਿਰਦਾ ਸੁਧ ਨਾ ਹੋਈ। ਅਨਦਿਨ ਕਰਮ ਕਰਹਿ ਬਹੁ ਤੇਰੇ, ਸੁਪਨੇ ਸੁਖ ਨਾ ਹੋਈ। ਗਿਆਨੀ ਗੁਰ ਬਿਨ ਭਗਤ ਨਾ ਹੋਈ, ਕੋਰਾ ਰੰਗ ਕਦੇ ਨਾ ਚੜੈ। ਜੇ ਲੋਚੈ ਸਭ ਕੋਈ ਰਹਾਉ, ਜਬ ਤਬ ਸੰਜਮ ਵਰਤ ਕਰੇ ਪੂਜਾ। ਮਨੁਖ ਦੁਰੋਗ ਨਾ ਜਾਈ, ਅੰਤਰ ਰੋਗ ਮਹਾ ਅਭਿਮਾਨਾ। ਦੂਜੇ ਪਾਏ ਖੁਆਈ, ਬਾਹਰ ਪੇਖ ਬਹੁਤ ਚਤੁਰਾਈ। ਮਨੁਆ ਦਹਿ ਦਿਸਤਾਵੈ, ਹਉ ਮੈਂ ਵਿਆਪਿਆ ਸ਼ਬਦ ਨਾ ਚੀਨੈ। ਫਿਰ ਜੋ ਨੀ ਆਵੈ, ਨਾਨਕ ਨਦਰ ਕਰੇ ਸੋ ਬੁਝੈ। ਸੋ ਜਨ ਨਾਮ ਧਿਆਏ, ਗੁਰ ਪ੍ਰਸਾਦੀ ਏਕੋ ਬੁਝੈ। ਇਕ ਸਮਾਏ ਸਮਾਏ। ਸੂਈ ਮਹੱਲਾ ਚੌਥਾ। ਘਰ ਦੂਜਾ। ਇਕ ਓੰਕਾਰ ਸਤਿਗੁਰ ਪ੍ਰਸਾਦਿ।
ਗੁਰਮਤਿ ਨਗਰੀ ਖੋਜ ਖੋਜਾਈ, ਹਰ ਹਰ ਨਾਮ ਪਦਾਰਥ ਪਾਈ। ਮੇਰਾ ਮਨ ਹਰ ਹਰ ਸੰਤ ਵਸਾਈ, ਤ੍ਰਿਸ਼ਨਾ ਅਗਨ ਬੁਝੀ ਕਿਨ ਅੰਤਰ, ਗੁਰ ਮਿਲੀਐ ਸਭ ਭੁਖ ਗਵਾਈ। ਰਹਾਉ ਹਰ ਗੁਣ ਗਾਵਾ ਜੀਵਾ ਮੇਰੀ ਮਾਈ, ਸਤਿਗੁਰ ਦਇਆਲ ਗੁਣ ਨਾਮ ਦ੍ਰਿੜਾਈ। ਹਉ ਹਰ ਪ੍ਰਭ ਪਿਆਰਾ ਢੂੰਡ ਢੁੰਡਾਈ, ਸਤ ਸੰਗਤ ਮਿਲ ਹਰ ਰਸ ਪਾਈ। ਤੁਰਮਸਤਕ ਲੇਖ ਲਿਖੇ ਹਰ ਪਾਈ, ਗੁਰੂ ਨਾਨਕ ਝੂਠਾ ਮਿਲੈ ਹਰ ਪਾਈ। ਮਹਿਲੇ ਹਰ ਪਾਈ ਸੂਹੀ ਮਹਲਾ ਚੌਥਾ, ਹਰ ਕਿਰਪਾ ਕਰੇ ਮਨ ਹਰ ਰੰਗ ਲਾਏ। ਗੁਰਮੁਖ ਹਰ ਨਾਮ ਸਮਾਏ, ਹਰ ਰੰਗ ਰਾਤਾ ਮਨ ਰੰਗਵਾਣੇ। ਸਦਾ ਆਨੰਦ ਰਹੇ ਦਿਨ ਰਾਤੀ ਪੂਰੇ, ਗੁਰ ਕੈ ਸ਼ਬਦ ਸੁਵਾਣੇ। ਰਹਾਉ ਹਰ ਰੰਗ ਕਾ ਲੋਚੈ ਸਭ ਕੋਈ, ਗੁਰਮੁਖ ਰੰਗ ਚਲੂਲਾ ਹੋਈ। ਮਨ ਮੁਖ ਮੁਗਧ ਨਰ ਕੋਰਾ ਹੋਏ, ਜੇ ਸੋ ਲੋਚੈ ਰੰਗ ਨਾ ਹੋਵੈ ਕੋਏ। ਨਦਰ ਕਰੇਤਾ ਸਤਿਗੁਰ ਪਾਵੈ, ਨਾਨਕ ਹਰ ਰਸ ਹਰ ਰੰਗ ਸਮਾਵੈ। ਸੂਹੀ ਮਹਲਾ ਚੌਥਾ, ਦੇਵਾ ਹਰ ਰਸ ਰਹੀ ਅਘਾਏ। ਗੁਰਮੁਖ ਪੀਵੈ ਸਹਿਜ ਸਮਾਏ, ਹਰ ਰਸ ਜਨ ਚਾਖੋ ਜੇ ਪਾਈ। ਤਉ ਕਤ ਅਨੰਤ ਸਾਧ ਲੋਵਾਈ। ਰਾਉ ਗੁਰਮਤਿ ਰਸ ਰਾਖੋ ਉਰਤਾਰ, ਹਰ ਰਸ ਰਾਤੇ ਰੰਗ ਮੁਰਾਰ। ਮਨ ਮੁਖ ਹਰ ਰਸ ਚਾਖਿਆ ਨਾ ਜਾਏ, ਹਉ ਮੈਂ ਕਰੇ ਬਹੁਤੀ ਮਿਲੈ ਸਜਾਏ। ਨਦਰ ਕਰੇ ਤਾ ਹਰ ਰਸ ਪਾਵੈ, ਨਾਨਕ ਹਰ ਰਸ ਹਰ ਗੁਣ ਗਾਵੈ। ਵਾਹਿਗੁਰੂ ਸਾਹਿਬ ਜੀਓ। ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਭਰੀਆਂ, ਸ਼ਬਦ ਗਾਵਣਿਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੇ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ। ਦੁਖ ਸਭ ਵਿਸਾਰਨਾ, ਅੰਗੀਕਾਰ ਹੋ ਕਰੇ ਤੇਰਾ। ਕਾਰਜ ਸਭ ਸਵਾਰਨਾ, ਸਭਨਾ ਗੱਲਾਂ ਸਮਰੱਥ ਸੁਆਮੀ। ਸੋ ਕਿਉ ਮਨੋ ਵਿਸਾਰੇ, ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰਾ, ਘਰ ਤਾਂ ਤੇਰੇ ਸਭ ਕਿਛ ਹੈ। ਜਿਸ ਦੇਹ ਸੋ ਪਾਵੇ, ਸਦਾ ਸਿਫਤ ਸਲਾਹਾ ਤੇਰੀ। ਨਾਮ ਮਨ ਵਸਾਵੇ, ਨਾਮ ਜਿਨ ਕੈ ਮਨ ਵਸਿਆ। ਵਾਜੇ ਸ਼ਬਦ ਕਨੇਰੇ, ਕਹੇ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰਾ। ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਆਏ ਵਸਿਆ। ਜਿਨ ਇੱਛਾ ਸਭ ਪੁਜਾਈਆਂ, ਸਦਾ ਕੁਰਬਾਨ ਕੀਤਾ ਗੁਰੂ ਵਿਟੋਂ। ਜਿਸ ਦੀਆਂ ਇਹ ਵਡਿਆਈਆਂ, ਕਹੇ ਨਾਨਕ ਸੁਣੋ ਸੰਤੋ। ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਜ ਸ਼ਬਦ ਤਿਤ ਘਰ ਸੰਭਾਗੇ, ਘਰ ਸੰਭਾਗੇ ਸ਼ਬਦ ਵਾਜੇ। ਕਲਾ ਜਿਤ ਕਰ ਧਾਰੀਆ, ਪੰਜ ਦੂਤ ਤੁਧ ਵਸ ਕੀਤੇ। ਕਾਲ ਕੰਟਕ ਮਾਰਿਆ, ਤੁਰ ਕਰਮ ਪਾਇਆ ਤੁਧ ਜਿਨ ਕੋ। ਸੇ ਨਾਮ ਹਰ ਕੇ ਲਾਗੇ, ਕਹੇ ਨਾਨਕ ਤੈਂ ਸੁਖ ਹੋਆ। ਤਿਤ ਘਰ ਅਨਹਦ ਵਾਜੇ, ਆਨੰਦ ਸੁਨੋ ਵਡ ਭਾਗੀ ਹੋ। ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ। ਉਤਰੇ ਸਗਲ ਵਸੂਰੇ, ਦੁਖ ਰੋਗ ਸੰਤਾਪ ਉਤਰੇ। ਸੁਣੀ ਸੱਚੀ ਬਾਣੀ, ਸੰਤ ਸਾਜਨ ਭੈ ਸਰਸੇ। ਪੂਰੇ ਗੁਰ ਤੇ ਜਾਣੀ, ਸੁਣ ਤੇ ਪੁਨੀਤ ਕਹਤੇ ਪਵਿੱਤ। ਸਤ ਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ। ਵਾਜੇ ਅਨਹਦ ਤੂਰੇ। ਸ਼ਲੋਕ ਪਵਨ ਗੁਰੂ ਪਾਣੀ ਪਿਤਾ, ਮਾਤਾ ਤਰਤ ਮਹਾਤ। ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ। ਵਾਚੇ ਧਰਮ ਹਦੂਰ, ਕਰਮੀ ਆਪੋ ਆਪਣੀ। ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ।
ਗਏ ਮਸ਼ਕਤ ਕਾਲ, ਨਾਨਕ ਤੇ ਮੁਖ ਉਜਲੇ, ਕੀਤੀ ਛੁਟੀ ਨਾਲ, ਜਿਨੀ ਨਾਮ ਤੇ ਆਇਆ। ਗਏ ਮਸ਼ਕਤ ਕਾਲ, ਨਾਨਕ ਤੇ ਮੁਖ ਉਜਲੇ, ਕੀਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਬੋਲਾਂ ਜੀ ਸਤਨਾਮ ਸ੍ਰੀ ਵਾਹਿਗੁਰੂ ਜੀ ਨੇ ਤਾਪ ਨਿਵਾਰਨ ਹਾਰਾ, ਦੁਖੰਤਾ ਸੁਖ ਰਾਸਤਾ ਕੋ ਬਿਗਨ ਨਾ ਕੋ ਲਾਗੇ, ਜਾਗੀ ਪ੍ਰਭ ਆਗੇ ਅਰਦਾਸ। ਅਰਦਾਸ ਕਿਉਂ ਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ ਵਾਰ, ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਉਤੀ ਸਿਮਰਤ ਹੈ। ਗੁਰੂ ਨਾਨਕ ਲਈ ਤੇ ਆਏ, ਫਿਰ ਅੰਗਦ ਗੁਰੂ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰ ਗੋਬਿੰਦ ਨੋ ਸਿਮਰਾਉ, ਸ਼੍ਰੀ ਹਰਿ ਰਾਇ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ। ਜਿਸ ਡਿਠੇ ਸ਼ਬਦ ਬੁਝਾਏ, ਤੇਗ ਬਹਾਦਰ ਸਿਮਰਿਐ। ਕਰਨ ਅਮ੍ਰਿਤ ਆਵੇ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਜੀ ਦੀ ਜੋਤ, ਜਾਗਦੀ ਜੋਤ, ਜੁਗੋ ਜੁਗ ਅਟਲ ਸਾਹਿਬ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, 80 ਜੱਪਿਆਂ ਤੱਪਿਆਂ, ਜਿਨ੍ਹਾਂ ਨਾਮ ਜਪਿਆ ਵਡ ਛਕਿਆ। ਦੇਖ ਚਲਾਈ ਤੇਗ ਵਾਹੀ, ਦੇਖ ਕੇ ਅਡੜ ਕੀਤਾ। ਜਿਨ੍ਹਾਂ ਪਿਆਰਿਆਂ ਸਕਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬਤ ਗੁਰਦੁਆਰਿਆਂ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। में सर्वत खालसा जी की अरदास है जी। सर्वत खालसा जी को वाहे गुरु वाहे गुरु वाहे गुरु। चित आवे चित आवन का सदका सर्व सुख होवै। जहाँ जहाँ खालसा जी साहिब, तहाँ तहाँ रछिया रियायत। देग देग फतेह बिरद की पैज पंथ की जीत। श्री साहिब जी सहाय खालसा जी के बोल बाले बोलो जी। ਸਿੱਖਾਂ ਸਿੱਖੀ ਦਾਨ, ਕਿਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ, ਚੌਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਦਾ ਮਨ ਨੀਵਾ, ਮਤ ਉੱਚੀ, ਮਤ ਪਤ ਦਾ ਰਾਖਾ ਆਪ। ਵਾਹਿਗੁਰੂ हे ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਾ ਗੁਰਧਾਮਾਂ, ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ, ਤਿਨਾਂ ਦੇ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਆਪਣੇ ਖਾਲਸਾ ਪੰਥ ਨੂੰ ਬਖਸ਼ਿਸ਼ ਕਰੋ। हे ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟੀਆਂ ਦੇ ਓਟ, ਨੇ ਆਸਰਿਆਂ ਦੇ ਆਸਰੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਆਪ ਜੀ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀਓ ਆਪ ਜੀ ਦੇ ਗੁਰਤਾ ਗਤੀ ਪ੍ਰਭ ਨੂੰ ਸਮਰਪਿਤ ਅਤੇ 43ਵੇਂ ਮਹਾਨਗਰ ਕੀਰਤਨ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਸੰਗਤਾਂ ਨੂੰ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਲੜੀਵਾਰ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਪ੍ਰਵਾਹ ਚੱਲਦੇ ਨੇ। ਲੰਗਰਾਂ ਦੀ ਸੇਵਾ ਹੋ ਰਹੀ ਹੈ। ਕਿਰਪਾ ਕਰਨੀ ਸਤਿਗੁਰ ਸੱਚੇ ਪਾਤਸ਼ਾਹ ਜੀਓ। 6 ਪੌੜੀ ਆਨੰਦ ਸਾਹਿਬ ਜੀ ਦੇ ਪਾਠ ਹੋਏ। ਹਫਤਾਵਾਰੀ ਦੀਵਾਨ ਸਜਾਣ ਜਾ ਰਹੇ ਹਨ। ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਦੀ ਆਗਿਆ ਬਖਸ਼ੋ। ਸਤਿਗੁਰ ਜੀ ਆਈ ਸਾਧ ਸੰਗਤ ਦੀ ਹਾਜ਼ਰੀ ਲੈ ਕੇ ਲਾਉਣੀ, ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨੀਆਂ। ਦਰੋਂ ਘਰੋਂ ਨਾਮਦਾਨ, ਖੁਸ਼ੀਆਂ ਖੇੜੇ ਬਖਸ਼ਿਸ਼ ਕਰਨਾ। ਪਰਿਵਾਰਾਂ ਵਿੱਚ ਸੁਖ ਸ਼ਾਂਤੀ ਵਰਤਾਵਣੀ, ਕਾਰੋਬਾਰਾਂ ਵਿੱਚ ਤਰੱਕੀ ਬਖਸ਼ਿਸ਼ ਕਰਨੀਆਂ। ਦੇ ਰੁਕਨਾਵਾਂ ਮਨੋਕਾਮਨਾਵਾਂ ਪੂਰਨ ਕਰਨੀਆਂ ਜੀ। ਪੰਚਮ ਕੜਾ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ। ਦਰ ਪ੍ਰਵਾਨ ਹੋਵੇ, ਪ੍ਰਮਾਨ ਹੋਇਆ ਪ੍ਰਸ਼ਾਦ ਸਰਬ ਸੰਗਤਾਂ ਵਿੱਚ ਵਰਤੇ ਜੋ ਜੀ ਛਕੇ। ਆਪ ਜੀ ਦਾ ਪਵਿੱਤਰ ਨਾਮ ਸਤਨਾਮ ਸ਼੍ਰੀ ਵਾਹਿਗੁਰੂ ਜਪੇ ਕਰੋ ਕਿਰਪਾ। ਐਸ ਵੇਲੇ ਆਪ ਜੀ ਆਪਣਾ ਪਵਿੱਤਰ ਹੁਕਮਨਾਮਾ ਬਖਸ਼ਿਸ਼ ਕਰੋ। ਉਪਰੰਤ ਦੀਵਾਨ ਸਜਾਣ ਦੀ ਆਗਿਆ ਬਖਸ਼ੋ ਜੀ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੇ। ਸਰਬਤ ਦੇ ਕਾਰਜ ਰਾਸ ਕਰਨੇ। ਸੇ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਪਾਣੀ ਸਰਬਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਇਰਾ ਆਗਿਆ ਪਈ ਅਕਾਲ ਕੀ, ਤਵੇ ਚਲਾਇਓ
ਸਭ ਸਿੱਖਨ ਕੋ ਹੁਕਮ ਹੈ ਗੁਰੂ ਗ੍ਰੰਥ ਜੀ ਮਾਨਿਓ ਜੋ ਪ੍ਰਭ ਕੋ ਮਿਰਮੋਚ ਹੈ ਰਾਜ ਕਰੇਗਾ ਖਾਲਸਾ ਵਾਰ ਹੋਏ ਸਭ ਮਿਲेंगे ਵਾਹਿਗੁਰੂ ਨਾਮ ਜਹਾਜ ਹੈ ਜੋ ਸ਼ਰਧਾ ਕਰ ਸਿਮਦੇ ਡੰਡਾ ਜਾਕੇ ਹੱਥ ਮੈਂ ਸੋ ਹਮਰੀ ਰਖਿਆ ਕਰੇ ਬੋਲੇ ਸੋ ਨਿਹਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੀ ਗੁਰ ਬਾਣੀ ਕਹੇ ਸੇਵਕ ਜਨ ਮਨ ਪਰਤਖ ਗੁਰੂ ਨਿਸਤਾਰੇ ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹੋ ਜਿਸ ਪਾਸ ਬੈਠਿਆ ਸੋਹੀ ਹੈ ਸਭਨਾ ਦਾ ਵਿਸਾਹੋ। ਸਤਨਾਮ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਹਸਤੀ ਸਿਰ ਜਿਉ ਅੰਕਸ ਹੈ ਐਰਨ ਜਿਉ ਸਿਰ ਦੇ ਮਨ ਤਨ ਆਗੈ ਰਾਖ ਕੈ ਊਬੀ ਸੇਵ ਕਰੇ। ਹਸਤੀ ਸਿਰ ਜਿਉ ਅੰਕਸ ਹੈ ਐਰਨ ਜਿਉ ਸਿਰ ਦੇ ਮਨ ਤਨ ਆਗੈ ਰਾਖ ਕੈ ਊਬੀ ਸੇਵ ਕਰੇ। ਇਉ ਗੁਰਮੁਖ ਆਪ ਨਿਵਾਰੀਐ ਸਭ ਰਾਜ ਸ੍ਰਿਸ਼ਟ ਕਾਲੇ ਨਾਨਕ ਗੁਰਮੁਖ ਬੂਝੀਐ ਜਾਂ ਆਪੇ ਨਦਰ ਕਰੇ। ਮਹੱਲਾ ਤੀਜਾ। ਜਿਨ ਗੁਰਮੁਖ ਨਾਮ ਧਿਆਇਆ ਆਏ ਤੇ ਪਰਵਾਨ ਨਾਨਕ ਕੁਲ ਉਧਾਰੇ ਆਪਣਾ ਦਰਗਹਿ ਪਾਵੇ ਮਾਨ। ਪੌੜੀ। ਗੁਰਮੁਖ ਸਖੀਆਂ ਸਿੱਖ ਗੁਰੂ ਮੇਲਾਈਆਂ ਇਕ ਸੇਵਕ ਗੁਰ ਪਾਸ ਇਕ ਗੁਰ ਕਾਰੈ ਲਾਈਆਂ। ਜਿਨਾ ਗੁਰ ਪਿਆਰਾ ਮਨ ਚਿਤ ਤਿਨਾ ਭਾਉ ਗੁਰੂ ਦੀਵਾਈਆਂ। ਗੁਰ ਸਿੱਖਾਂ ਇੱਕੋ ਪਿਆਰ ਗੁਰ ਮਿੱਤਾਂ ਪੁੱਤਾਂ ਭਾਈਆਂ। ਗੁਰ ਸਤਿਗੁਰ ਬੋਲੋ ਸਭ ਗੁਰ ਆਖ ਗੁਰੂ ਜੀਵਾਈਆਂ। ਗੁਰ ਸਿੱਖਾਂ ਇੱਕੋ ਪਿਆਰ ਗੁਰ ਮਿੱਤਾਂ ਪੁੱਤਾਂ ਭਾਈਆਂ। ਗੁਰ ਸਤਿਗੁਰ ਬੋਲੋ ਸਭ ਗੁਰ ਆਖ ਗੁਰੂ ਜੀਵਾਈਆਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਚਬਰ ਛਤਰ ਤਖਤ ਦੇ ਮਾਲਕ ਸਾਹਿਬੇ ਕਮਾਲ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਗੋਦ ਦੇ ਵਿੱਚ ਬੈਠ ਕਰਕੇ ਅੱਜ ਹਫ਼ਤਾਵਾਰੀ ਐਤਵਾਰ ਦੇ ਦੀਵਾਨਾਂ ਵਿੱਚ ਹਾਜ਼ਰੀ ਪਾ ਰਹੀ ਗੁਰੂ ਸਵਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਪਾਕ ਕਿਰਪਾ ਸਦਕਾ ਅੱਜ ਆਪਾਂ ਹਫ਼ਤਾਵਾਰੀ ਐਤਵਾਰ ਦੇ ਸਵੇਰ ਦੇ ਦੀਵਾਨਾਂ ਦੇ ਵਿੱਚ ਹਾਜ਼ਰੀ ਭਰ ਰਹੇ ਹਾਂ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਗੁਰਤਾ ਗੱਦੀ ਨੂੰ ਸਮਰਪਿਤ ਜੋ 43ਵਾਂ ਮਹਾਨ ਨਗਰ ਕੀਰਤਨ
ਆਪ ਸਾਰੀਆਂ ਸੰਗਤਾਂ ਇਸ ਗੁਰੂ ਘਰ ਦੇ ਵਿੱਚ ਜੁਬਾ ਸਿਟੀ ਦੀ ਧਰਤੀ ਦੇ ਉੱਤੇ 6 ਨਵੰਬਰ ਨੂੰ ਮਨਾਉਣ ਜਾ ਰਹੇ ਹੋ। ਉਹਨਾਂ ਦੇ ਸਬੰਧ ਦੇ ਵਿੱਚ ਜੋ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਚੱਲ ਰਹੀਆਂ ਨੇ, ਕੱਲ 5 ਅਖੰਡ ਪਾਠ ਸਾਹਿਬ ਆਰੰਭ ਹੋਏ ਸਨ, ਜਿਨ੍ਹਾਂ ਦੇ ਸੋਮਵਾਰ ਸਵੇਰੇ 9 ਵਜੇ ਭੋਗ ਪਾਏ ਜਾਣੇ ਹਨ। ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਕੱਲ ਸਵੇਰੇ ਸਮੇਂ ਸਿਰ ਪਹੁੰਚ ਕੇ ਪੈ ਰਹੇ ਭੋਗਾਂ ਦੇ ਵਿੱਚ ਹਾਜ਼ਰੀ ਭਰ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਆਓ ਅੱਜ ਦੇ ਸਵੇਰ ਦੇ ਦੀਵਾਨ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਦਾਸ ਬੇਨਤੀ ਕਰਦਾ ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਬਿਕਰਮ ਸਿੰਘ ਜੀ, ਉਹਨਾਂ ਦਾ ਜਥਾ 10:30 ਤੱਕ ਆਪ ਸੰਗਤਾਂ ਨੂੰ ਸ਼ਬਦ ਕੀਰਤਨ ਸਰਵਣ ਕਰਾਉਣਗੇ। ਉਸ ਉਪਰੰਤ ਗੁਰੂ ਘਰ ਦੇ ਕਥਾਵਾਚਕ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਆਪ ਸੰਗਤਾਂ ਨੂੰ ਕਥਾ ਸਰਵਣ ਕਰਾਉਣਗੇ। ਅੱਜ ਸ਼ਾਮ ਦੇ ਦੀਵਾਨ ਹਰ ਰੋਜ਼ ਦੀ ਤਰ੍ਹਾਂ 4:45 ਤੇ ਰਹਿਰਾਸ ਸਾਹਿਬ ਦੀ ਬਾਣੀ ਦੇ ਨਾਲ ਆਰੰਭ ਹੋਣਗੇ। ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਸ਼ਾਮ ਦੇ ਦੀਵਾਨਾਂ ਦੇ ਵਿੱਚ ਵੀ ਸਮੇਂ ਸਿਰ ਪਹੁੰਚ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਆਓ ਜਥੇ ਦੇ ਪਾਸੋਂ ਸ਼ਬਦ ਕੀਰਤਨ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਓਏ ਵਾਹਿਗੁਰੂ ਸਾਹਿਬ ਜੀ, ਸਾਹਿਬ ਜੀ ਦਰਮਾਂ ਦੇ ਠਾਂਡੇ ਦਰਬਾਰ, ਤੁਝ ਬਿਨ ਸੁਰਤ ਕਰੈ ਕੋ ਮੇਰੀ, ਦਰਸ਼ਨ ਦੀਜੈ ਖੋਲ ਕੇ ਬਾਰ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਹੀ। ਮਾਇਆ ਮੋਹ ਭਰਮ ਪਹਿ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾ। ਇਕ ਊਤਮ ਪੰਥ ਸੁਣਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਇ। ਇਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਣਾਈ। ਨਹੀਂ ਤੁਧ ਜਿਹਾ, ਨਹੀਂ ਤੁਧ ਜਿਹਾ, ਡਿਠੇ ਸਭੇ ਥਾਮ। ਨਹੀਂ ਤੁਧ ਜਿਹਾ, ਨਹੀਂ ਤੁਧ ਜਿਹਾ, ਡਿਠੇ ਸਭੇ ਥਾਮ। ਨਹੀਂ ਤੁਧ ਜਿਹਾ, ਨਹੀਂ ਤੁਧ ਜਿਹਾ, ਬਧੋ ਪੁਰਖ ਵਿਧਾਤੇ।
बधो पुरख विधाते ਤਾਂ ਤੂੰ ਸੋਹਿਆ ਨਹੀਂ ਤੁਧ ਜਿਹਾ ਨਹੀਂ ਤੁਧ ਜਿਹਾ ਡਿਠੇ ਸਭੇ ਥਾਂ ਨਹੀਂ ਤੁਧ ਜਿਹਾ ਨਹੀਂ ਤੁਧ ਜਿਹਾ ਵਸਦੀ ਸਘਨ ਅਪਾਰ ਅਨੂਪ ਰਾਮਦਾਸਪੁਰ ਵਸਦੀ ਸਘਨ ਅਪਾਰ ਅਨੂਪ ਰਾਮਦਾਸਪੁਰ ਹਰ ਹਾਂ ਨਾਨਕ ਕਸ ਮਲ ਜਾਏ ਹਰ ਹਾਂ ਨਾਨਕ ਕਸ ਮਲ ਜਾਏ ਨਾਈਐ ਰਾਮਦਾਸ ਸਰ ਨਹੀਂ ਤੁਧ ਜਿਹਾ ਨਹੀਂ ਤੁਧ ਜਿਹਾ ਡਿਠੇ ਸਭੇ ਥਾਂ ਨਹੀਂ ਤੁਧ ਜਿਹਾ ਨਹੀਂ ਤੁਧ ਜਿਹਾ ਬਧੋ ਪੁਰਖ ਵਿਧਾਤੇ ਬਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ ਨਹੀਂ ਤੁਧ ਜਿਹਾ ਨਹੀਂ ਤੁਧ ਜਿਹਾ ਡਿਠੇ ਸਭੇ ਥਾਂ ਨਹੀਂ ਤੁਧ ਜਿਹਾ ਨਹੀਂ ਤੁਧ ਜਿਹਾ ਨਹੀਂ ਤੁਧ ਜਿਹਾ ਮੇਲ ਲੈ ਹੋ ਦਇਆ ਟੈ ਪੈ ਦੁਆਰਿਆ ਟੈ ਪੈ ਦੁਆਰਿਆ ਮੇਲ ਲੈ ਹੋ ਦਇਆ जो हमरी बिद होती मेरे सतगुरा साबिद तुम हर जानो आपे हम रुलते फिरते कोई बात न पूछता गुर सतगुर संग किरे हम थापे मेल ले हो दया
ਮੇਲ ਲੈ ਹੋ ਦਇਆ, ਮੇਲ ਲੈ ਹੋ ਦਇਆ, ਤੈ ਪਏ ਦੁਬਾਰਿਆ, ਤੈ ਪਏ ਦੁਬਾਰਿਆ, ਮੇਲ ਲੈ ਹੋ ਦਇਆ, ਮੇਲ ਲੈ ਹੋ ਦਇਆ, ਤੈ ਪਏ ਦੁਬਾਰਿਆ, ਤੈ ਪਏ ਦੁਆਰਿਆ, ਰਖ ਲੈ ਵੋ ਦੀਨ ਦਇਆ, ਪਰ ਮਤ ਬੋਹਾਰਿਆ, रख ले वो दीन दया, पर मत बहारिया, मेल ले हो दया, मेल ले हो दया, तै पे दुआरिया, तै पे दुआरिया, मेल ले हो दया। भगत वचल तेरा बिरद, हर पतित उधारिया, भगत वचल तेरा बिरद, हर पतित उधारिया, मेल ले हो दया, मेल ले हो दया, तै पे दुआरिया, तै पे दुआरिया, मेल ले हो दया, मेल ले हो दया, तै पे दुआरिया, तै पे दुआरिया, रख ले वो दीन दया, ब्रह्मत बोहारिया, रख ले वो दीन दया, पर मत बहुहारिया, मेल ले हो दया, तै पे दुआरिया, तै पे दुआरिया, मेल ले हो दया। तुझ बेन नाही कोय, बिनो मोहे सारिया, तुझ बेन नाही कोय,
ਬਿਨੋ ਮੋਹਿ ਸਾਰਿਆ ਮੇਲ ਲੈ ਹੋ ਦਇਆ ਤੈ ਪੈ ਦੁਆਰਿਆ ਤੈ ਪੈ ਦੁਆਰਿਆ ਮੇਲ ਲੈ ਹੋ ਦਇਆ ਤੈ ਪੈ ਦੁਆਰਿਆ ਤੈ ਪੈ ਦੁਆਰਿਆ ਰਖ ਲੈ ਬੋ ਦੀਨ ਦਇਆ ਪਰ ਮਤ ਬੋਹਾਰਿਆ ਰਖ ਲੈ ਬੋ ਦੀਨ ਦਇਆ ਪਰ ਮਤ ਬੋਹਾਰਿਆ ਮੇਲ ਲੈ ਹੋ ਦਇਆ ਤੈ ਪੈ ਦੁਆਰਿਆ ਤੈ ਪੈ ਦੁਆਰਿਆ ਮੇਲ ਲੈ ਹੋ ਦਇਆ। ਕਰ ਗਹਿਲੇ ਹੋ ਦਇਆ ਸਾਗਰ ਸੰਸਾਰਿਆ ਕਰ ਗਹਿਲੇ ਹੋ ਦਇਆ ਸਾਗਰ ਸੰਸਾਰਿਆ ਕਰ ਗਹਿਲੇ ਹੋ ਸਾਗਰ ਸੰਸਾਰਿਆ ਕਰ ਗਹਿਲੇ ਹੋ ਦਇਆਲ ਲੈ ਹੋ ਦਇਆਲ ਦੀਨ ਦਇਆਲ ਭਰੋਸੇ ਤੇਰੇ ਸਭ ਪਰਵਾਰ ਚੜਾਇਆ ਬੇੜ ਰਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ ਕਰ ਗਹਿਲੇ ਹੋ ਦਇਆ ਦੀਨਾਨਾਥ ਸੁਨੋ ਅਰਦਾਸ ਦੀਨਾਨਾਥ ਸੁਨੋ ਅਰਦਾਸ ਕਰ ਕਿਰਪਾ ਗੋਬਿੰਦ ਪ੍ਰਭ ਪ੍ਰੀਤਮ ਦੀਨਾਨਾਥ ਸੁਨੋ ਅਰਦਾਸ ਹਾਂ ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤੋ ਸ਼ਰਣਾਏ ਜੀਓ ਮੈਂ ਆਸਾ ਰੱਖੀ ਚਿਤ ਮੈਂ ਮੇਰਾ ਸਭੋ ਦੁਖ ਗਵਾਏ ਜੀਓ
ਵਾਹਿਗੁਰੂ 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 ਕਰ ਗਹਿਲੇ ਹੋ ਦਇਆ ਸਾਗਰ ਸੰਸਾਰਿਆ ਸੰਸਾਰ ਸਮੁੰਦੇ ਤਾਰ ਗੋਬਿੰਦੇ ਤਾਰ ਲੈ ਬਾਪ ਬੀਠਲਾ ਨਾਮਾ ਕਹੇ ਹੋ ਤਰ ਬਿਨਾ ਜਾਨੋ ਮੋਕੋ ਬਾਂਦੇ ਬਾਂਦੇ ਬੀਠਲਾ ਕਰ ਕਹਿ ਲੈ ਹੋ ਦਇਆ ਸਾਗਰ ਸੰਸਾਰਿਆ ਮਿਲ ਲੈ ਹੋ ਦਇਆ ਮਿਲ ਲੈ ਹੋ ਦਇਆ ਤਹਿ ਪੈ ਦੁਆਰਿਆ ਤਹਿ ਪੈ ਦੁਆਰਿਆ ਮਿਲ ਲੈ ਹੋ ਦਇਆ ਤਹਿ ਪੈ ਦੁਆਰਿਆ ਤਹਿ ਪੈ ਦੁਆਰਿਆ रख ले वो दीन दया पर मत बोहारिया रख ले वो दीन दया पर मत बोहारिया मिल ले हो दया तै पे दुआरिया पै दुआरिया मिल ले हो दया पै दुआरिया पै दुआरिया
ਮੇਲ ਲੈ ਹੋ ਦਇਆ ਟਹਿ ਪਏ ਦੁਆਰਿਆ ਟਹਿ ਪਏ ਦੁਆਰਿਆ ਮੇਲ ਲੈ ਹੋ ਦਇਆ। ਇਹਨੇ ਕੀ ਕੀਰਤਨ ਦੀ ਹਾਜ਼ਰੀ ਪ੍ਰਵਾਨ ਕਰਨੀ। ਬਾਣੀ ਪੜ੍ਹਦੇ ਹਾਂ, ਕੀਰਤਨ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾ ਹੋ ਜਾਂਦੀਆਂ। ਨਾਪ ਸਮੂਹ ਸੰਗਤ ਬਖਸ਼ਣਯੋਗੋ ਬਖਸ਼ ਲੈਣਾ। ਪਿਆਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਦੇ ਹਜ਼ੂਰੀ ਕੀਰਤਨੀਏ ਭਾਈ ਸਾਹਿਬ ਭਾਈ ਬਿਕਰਮ ਸਿੰਘ ਜੀ ਤੇ ਉਹਨਾਂ ਦੇ ਜਥੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪ ਸੰਗਤ ਨੂੰ ਅੰਮ੍ਰਿਤ ਬਾਣੀ ਕੀਰਤਨ ਸਰਵਣ ਕਰਾਇਆ। ਆਓ ਦਾਸ ਬੇਨਤੀ ਕਰਦਾ ਗੁਰੂ ਘਰ ਦੇ ਕਥਾਵਾਚਕ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ 10:45 ਤੱਕ ਆਪ ਸੰਗਤਾਂ ਨੂੰ ਕਥਾ ਸਰਵਣ ਕਰਾਉਣਗੇ। ਉਸ ਉਪਰੰਤ ਜੋ ਸਾਡੇ ਕੋਲ ਪੰਥ ਦੇ ਮਹਾਨ ਕੀਰਤਨੀਏ ਪਹੁੰਚੇ ਨੇ, ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਗੁਰਦਾਸਪੁਰੀ, ਭਾਈ ਸਾਹਿਬ ਭਾਈ ਖੇਮ ਸਿੰਘ ਜੀ ਪ੍ਰੇਮੀ ਅਤੇ ਭਾਈ ਸਾਹਿਬ ਸਿੰਘ ਜੀ ਰੰਗੀਲਾ, ਉਹ ਆਪ ਸੰਗਤਾਂ ਨੂੰ ਸ਼ਬਦ ਕੀਰਤਨ ਸਰਵਣ ਕਰਾਉਣਗੇ। ਆਓ ਭਾਈ ਸਾਹਿਬ ਦੇ ਪਾਸੋਂ ਕਥਾ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀਓ, ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਾਕੋ, ਤੋ ਠਾਕੁਰ ਊਚ ਭਗਵਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਭਗਤ ਵਿਸ਼ਾਲ, ਚਾਵਰ ਛਤਰ ਤਖਤ ਦੇ ਮਾਲਕ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਗੁਰਮੁਖ ਪਿਆਰੇ ਸਤ ਸੰਗੀ ਜਨੋ, ਵਡਭਾਗੇ ਹਾਂ ਸਤਿਗੁਰਾਂ ਦੇ ਹਜ਼ੂਰ ਜੁੜ ਬੈਠ ਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲਾ ਕਰ ਰਹੇ ਹਾਂ। ਜੋ ਅਖੰਡ ਪਾਠ ਸਾਹਿਬਾਨ ਦੀ ਲੜੀ ਚੱਲ ਰਹੀ ਹੈ, ਗੁਰਬਾਣੀ ਦੇ ਪ੍ਰਵਾਹ ਚੱਲ ਰਹੇ ਹਨ। ਐਤਵਾਰ ਦੇ ਦੀਵਾਨਾਂ ਦੀਆਂ ਹਾਜ਼ਰੀਆਂ ਭਰਦਿਆਂ ਹੋਇਆਂ ਆਪ ਸਰਬੱਤ ਸੰਗਤ ਨੇ ਇਲਾਹੀ ਅਤੇ ਦਰਗਾਹੀ ਬਾਣੀ ਦੇ ਸ਼ਬਦ ਕੀਰਤਨ ਸਰਵਣ ਕੀਤੇ ਹਨ। ਗੁਰਦੁਆਰਾ ਸਾਹਿਬ ਦੇ ਹਜ਼ੂਰੀ ਰਾਗੀ ਜਥੇ ਪਾਸੋਂ ਭਾਈ ਸਾਹਿਬ ਜੀ ਭਗਤ ਬਾਬਾ ਨਾਮਦੇਵ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ ਸਰਵਣ ਕਰਾ ਰਹੇ ਸਨ। ਸੰਸਾਰ ਸਮੁੰਦੇ ਤਾਰ ਗੋਬਿੰਦੇ, ਤਾਰ ਲੈ ਬਾਪ ਬੀਠਲਾ। ਇਹ ਸੰਸਾਰ ਨੂੰ ਮਹਾਰਾਜ ਨੇ ਇਸ ਸੰਸਾਰ ਨੂੰ ਵੀ ਸਮੁੰਦਰ ਕਿਹਾ ਹੈ। ਜਦੋਂ ਬਾਣੀ ਪੜ੍ਹਦੇ ਹਾਂ ਤੇ ਸੰਸਾਰ ਸਮੁੰਦਰ ਬਾਰੇ ਬਹੁਤ ਸ਼ਬਦ ਹਨ। ਉਹ ਤਾਂ ਕਰਕੇ ਮਹਾਰਾਜ ਨੇ ਬਾਣੀ ਵਿੱਚ ਉਦਾਹਰਨਾਂ ਦੇ ਕੇ ਸਮਝਾਇਆ ਹੈ ਕਿ ਜਿਹੜਾ ਇਹ ਪਾਣੀ ਦਾ ਸਮੁੰਦਰ ਆਪਾਂ ਬਾਹਰ ਨਜ਼ਰ ਆਉਂਦਾ ਦੇਖਦੇ ਹਾਂ, ਇਹਦਾ ਸੁਭਾਅ ਤੇ ਸੰਸਾਰ ਸਮੁੰਦਰ ਦਾ ਸੁਭਾਅ, ਸੰਸਾਰ ਦਾ ਸੁਭਾਅ ਬਹੁਤ ਰਲਦਾ ਮਿਲਦਾ ਹੈ। ਇਹ ਸੰਸਾਰ ਜਿਹੜਾ ਹੈ ਇਹਦੀ ਵੀ ਗਹਿਰਾਈ ਬਹੁਤ ਹੈ ਤੇ ਉਹਦੀ ਵੀ ਬਹੁਤ ਹੈ। ਉਹਦੇ ਵਿੱਚ ਵੀ ਹਮੇਸ਼ਾ ਲਗਾਤਾਰ ਲਹਿਰਾਂ ਚੱਲਦੀਆਂ ਰਹਿੰਦੀਆਂ ਨੇ, ਛੱਲਾਂ ਚੱਲਦੀਆਂ ਰਹਿੰਦੀਆਂ ਨੇ। ਤੇ ਇੱਥੇ ਸੰਸਾਰ ਸਾਗਰ ਦੇ ਵਿੱਚ ਵੀ ਛੱਲਾਂ ਚੱਲਦੀਆਂ ਰਹਿੰਦੀਆਂ ਨੇ। ਜਦੋਂ ਬਾਣੀ ਪੜ੍ਹਦੇ ਹਾਂ, ਰੋਜ਼ਾਨਾ ਹੀ ਹਰ ਸਿੱਖ ਪੜ੍ਹਦਾ ਹੈ। 100 ਦਰ ਰਹਿਰਾਸ ਸਾਹਿਬ ਦਾ ਜਦੋਂ ਆਪਾਂ ਪਾਠ ਕਰਦੇ ਹਾਂ
ਉਹਦੇ ਵਿੱਚ ਸਤਿਗੁਰਾਂ ਨੇ ਕਿਰਪਾ ਕੀਤੀ, ਰਹਿਮਤ ਕੀਤੀ ਹੈ, ਸਮਝਾਇਆ ਹੈ। ਤੇ ਸਤਿਗੁਰੂ ਜੀ ਬਾਣੀ ਦੇ ਅੰਦਰ ਵੀ ਇੱਕ ਜਗ੍ਹਾ ਤੇ ਹੋਰ ਕਿਰਪਾ ਕਰਦੇ ਨੇ। ਸਤਿਗੁਰੂ ਜੀ ਕਹਿੰਦੇ ਨੇ, ਲੋਭ ਲਹਿਰ ਅਤ ਨੀਜਰ ਬਾਜੇ ਕਾਇਆ ਡੂਬੇ ਕੇਸਵਾ। ਇਹ ਸੰਸਾਰ ਦੇ ਸਮੁੰਦਰ ਵਿੱਚ ਜਿਹੜੀਆਂ ਲਹਿਰਾਂ ਚੱਲਦੀਆਂ ਨੇ, ਮਹਾਰਾਜ ਕਹਿੰਦੇ ਇੱਧਰ ਵੀ ਲਹਿਰਾਂ ਚੱਲਦੀਆਂ ਨੇ, ਉਧਰ ਪਾਣੀ ਦੀਆਂ ਚੱਲਦੀਆਂ ਨੇ, ਇੱਧਰ ਲੋਭ ਦੀਆਂ ਚੱਲਦੀਆਂ ਨੇ। ਲੋਭ ਲਹਿਰ, ਲੋਭ ਦੀਆਂ ਲਹਿਰਾਂ ਚੱਲਦੀਆਂ ਨੇ। ਹਮੇਸ਼ਾ ਬੰਦਾ ਕੁਝ ਨਾ ਕੁਝ ਸੋਚਦਾ ਰਹਿੰਦਾ, ਵਿਉਂਤਾ ਬਣਾਉਂਦਾ ਰਹਿੰਦਾ, ਇਹਦੇ ਦਿਮਾਗ ਦੇ ਅੰਦਰ ਇਹ ਸੰਕਲਪ ਵਿਕਲਪ ਚੱਲਦੇ ਰਹਿੰਦੇ ਨੇ, ਲਗਾਤਾਰ ਵਿਚਾਰ ਅੰਦਰ ਚੱਲਦੇ ਰਹਿੰਦੇ ਨੇ। ਸਤਿਗੁਰੂ ਜੀ ਕਿਰਪਾ ਕਰਦੇ ਨੇ। ਸਾਹਿਬ ਕਹਿੰਦੇ ਇਹ ਸੰਸਾਰ ਵੀ ਇੱਕ ਸਮੁੰਦਰ ਹੈ। ਆਪਾਂ ਰੋਜ਼ਾਨਾ ਪੜ੍ਹਦੇ ਹਾਂ, ਤਿਤ ਸਰਵੜੇ ਭਈ ਲੈ ਨਿਵਾਸਾ। ਇਹ ਇੱਕ ਭਿਆਨਕ ਸਮੁੰਦਰ ਹੈ ਜਿਹਦੇ ਵਿੱਚ ਮਨੁੱਖ ਦਾ ਵਾਸਾ ਹੈ। ਤਿਤ ਸਰਵੜੇ ਭਈ ਲੈ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ। ਉਧਰ ਪਾਣੀ ਹੈ, ਇਧਰ ਪਾਣੀ ਪਾਵਕ ਤਿਨਹਿ ਕੀਆ। ਇਧਰ ਤ੍ਰਿਸ਼ਨਾ ਦਾ ਪਾਣੀ ਹੈ। ਤ੍ਰਿਸ਼ਨਾ ਜਿਹੜੀ ਉਹ ਹਮੇਸ਼ਾ ਲੱਗੀ ਰਹਿੰਦੀ ਹੈ। ਪਾਣੀ ਪਾਵਕ ਤਿਨਹਿ ਕੀਆ, ਪੰਕਜ ਮੋਹ ਪੱਗ ਨਹੀਂ ਚੱਲ। ਇਧਰ ਜਿਹੜਾ ਹੈ ਮੋਹ ਦਾ ਚੱਕੜ ਹੈ। ਜਿੱਥੇ ਪਾਣੀ ਹੋਵੇ, ਡੁੱਲਾ ਹੋਵੇ, ਆਪਾਂ ਆਮ ਕਰਕੇ ਦੇਖਦੇ ਮੀਂਹ ਪੈ ਕੇ ਹਟਿਆ ਹੋਵੇ, ਚਿੱਕੜ ਹੋ ਜਾਂਦਾ ਤੇ ਉੱਥੇ ਮਨੁੱਖ ਦਾ ਪੈਰ ਤਿਲਕ ਜਾਂਦਾ ਹੈ, ਤਿਲਕਣਬਾਜ਼ੀ ਹੋ ਜਾਂਦੀ ਹੈ। ਤੇ ਮਹਾਰਾਜ ਕਹਿੰਦੇ ਸੰਸਾਰ ਵੀ ਤਿਲਕਣਬਾਜ਼ੀ ਹੈ। ਪਤਾ ਨਹੀਂ ਕਿਹੜੇ ਵੇਲੇ ਕਿਹੜਾ ਬੰਦਾ ਕਿੱਥੇ ਤਿਲਕ ਜਾਵੇ, ਪਤਾ ਹੀ ਨਹੀਂ ਚੱਲਦਾ, ਕਿਉਂਕਿ ਇਹ ਲੋਭ ਦੀਆਂ ਲਹਿਰਾਂ ਚੱਲ ਰਹੀਆਂ ਨੇ ਨਾ। ਇੱਕ ਵਾਰੀ ਇੱਕ ਮਲਾਹ ਸੀ, ਉਹ ਮਲਾਹ ਬੇੜੀ ਰੋਜ਼ ਉਹਨੇ ਚਲਾਉਣੀ, ਸਮੁੰਦਰ ਤੋਂ ਇੱਕ ਪਾਰ ਤੋਂ ਦੂਜੇ ਪਾਰ ਲੈ ਕੇ ਜਾਣਾ ਸਾਰਿਆਂ ਨੂੰ। ਤੇ ਇਮਾਨਦਾਰ ਬੰਦਾ ਸੀ। ਤੇ ਇੱਕ ਦਿਨ ਬੈਠਾ, ਉਹਦੇ ਕੋਲ ਇੱਕ ਸ਼ਾਹੂਕਾਰ ਆਇਆ ਜਿਹਨੇ ਪੈਸਿਆਂ ਦਾ ਥੈਲਾ ਆਪਣੇ ਹੱਥ ਵਿੱਚ ਫੜਿਆ, ਉਹਨੂੰ ਉਸ ਪਾਰ ਖੜਿਆ। ਉਹ ਸ਼ਾਹੂਕਾਰ ਜਿਹੜਾ ਆਪਣਾ ਕਿਸ਼ਤੀ ਵਿੱਚ ਥੈਲਾ ਭੁੱਲ ਗਿਆ, ਉਤਰ ਕੇ ਤੁਰ ਪਿਆ, ਥੋੜੀ ਦੂਰ ਗਿਆ। ਇਹਨੇ ਵੇਖਿਆ ਕਿ ਪੈਸਿਆਂ ਵਾਲਾ ਥੈਲਾ ਭੁੱਲ ਗਿਆ। ਇਹਨੇ ਥੈਲਾ ਚੁੱਕਿਆ, ਭੱਜਾ ਗਿਆ, ਮਗਰ ਜਾ ਕੇ ਉਹਨੂੰ ਕਹਿਣ ਲੱਗਾ ਸ਼ਾਹੂਕਾਰ ਨੂੰ ਕਿ ਤੁਹਾਡੇ ਪੈਸੇ ਰਹਿ ਗਏ ਨੇ। ਉਹ ਪੈਸੇ ਲੱਖਾਂ ਰੁਪਏ ਉਹਨੂੰ ਵਾਪਸ ਕੀਤੇ ਤੇ ਫਿਰ ਵਾਪਸ ਆ ਗਿਆ। ਸ਼ਾਮਾਂ ਨੂੰ ਜਦੋਂ ਘਰ ਗਿਆ ਤੇ ਪਿੰਡ ਦੇ ਵਿੱਚ ਆਪਣੇ ਤੁਰਿਆ ਜਾਂਦਾ ਗਲੀ ਵਿੱਚ, ਕੀ ਦੇਖਦਾ ਕਿ ਅੱਗੋਂ ਇੱਕ ਬੱਚਾ ਭੱਜਾ ਆਉਂਦਾ ਹੈ। ਉਹ ਬੱਚੇ ਦੇ ਹੱਥ ਦੇ ਵਿੱਚ ਇੱਕ ਚਾਂਦੀ ਦਾ ਰੁਪਈਆ ਸੀ। ਉਹ ਬੱਚਾ ਭੱਜਾ ਆਉਂਦਾ ਹੈ ਤੇ ਬੱਚੇ ਨੂੰ ਠੇਡਾ ਲੱਗਦਾ, ਬੱਚਾ ਡਿੱਗਦਾ, ਉਹਦੇ ਹੱਥੋਂ ਰੁਪਈਆ ਡਿੱਗ ਪੈਂਦਾ। ਉਹ ਰੁਪਈਆ ਰਿੜਦਾ ਆਉਂਦਾ, ਇਹਦੇ ਪੈਰਾਂ ਵਿੱਚ ਆਣ ਕੇ ਖੜ ਜਾਂਦਾ ਤੇ ਇਹ ਕੀ ਕਰਦਾ, ਉੱਤੇ ਆਪਣਾ ਪੈਰ ਰੱਖ ਲੈਂਦਾ, ਰੁਪਈਏ ਤੇ ਪੈਰ ਥੱਲੇ ਦੇ ਲੈਂਦਾ। ਉਹ ਬੱਚਾ ਉੱਠਿਆ, ਬੱਚੇ ਨੇ ਉੱਠ ਕੇ ਉਹ ਰੁਪਈਆ ਆਲੇ ਦੁਆਲੇ ਲੱਭਿਆ, ਇਹਨੂੰ ਵੀ ਪੁੱਛਿਆ, ਕਹਿਣ ਲੱਗਾ ਮੇਰਾ ਰੁਪਈਆ ਡਿੱਗ ਪਿਆ, ਕਿਤੇ ਦੇਖਿਆ ਹੈ? ਇਹ ਕਹਿਣ ਲੱਗਾ ਨਹੀਂ ਮੈਂ ਨਹੀਂ ਵੇਖਿਆ। ਉਹਨੂੰ ਵੀ ਪਤਾ ਹੈ ਪੈਰ ਥੱਲੇ ਦਿੱਤਾ ਹੈ। ਹੁਣ ਬੰਦਾ ਉਹੀ ਹੈ, ਤਿਲਕਣਬਾਜ਼ੀ ਇੰਨੀ ਜ਼ਿਆਦੀ ਹੈ, ਮਨ ਕਿਹੜੇ ਵੇਲੇ ਫਿਸਲ ਜਾਣਾ ਕਿਸੇ ਨੂੰ ਪਤਾ ਨਹੀਂ ਲੱਗਦਾ। ਉਹੀ ਬੰਦਾ ਹੈ ਜਿਹੜਾ ਸਵੇਰੇ ਲੱਖਾਂ ਰੁਪਏ ਇਮਾਨਦਾਰੀ ਦੇ ਨਾਲ ਵਾਪਸ ਕਰ ਰਿਹਾ ਹੈ, ਤੇ ਉਹੀ ਬੰਦਾ ਹੈ ਜਿਹੜਾ ਸ਼ਾਮਾਂ ਨੂੰ 1 ਰੁਪਏ ਦੇ ਉੱਤੇ ਬੇਈਮਾਨ ਹੋ ਗਿਆ, 1 ਰੁਪਈਆ ਪੈਰ ਥੱਲੇ ਨੱਪ ਲਿਆ। ਉਹ ਬੱਚਾ ਜਦੋਂ ਅੱਗੇ ਗਿਆ, ਰੁਪਈਆ ਚੁੱਕਿਆ, ਜੇਬ ਵਿੱਚ ਪਾਇਆ ਤੇ ਅੱਗੇ ਤੁਰ ਗਿਆ। ਇਹ ਲਹਿਰਾਂ ਚੱਲਦੀਆਂ ਨੇ ਲੋਭ ਦੀਆਂ ਇਸ ਸੰਸਾਰ ਵਿੱਚ। ਇਹ ਮਨ ਨੇ ਕਿੱਥੇ ਫਿਸਲ ਜਾਣਾ, ਕਿੱਥੇ ਕੀ ਹੋਣਾ, ਕਦੇ ਪਤਾ ਨਹੀਂ ਚੱਲਦਾ। ਸਤਿਗੁਰੂ ਜੀ ਕਿਰਪਾ ਕਰ ਰਹੇ ਨੇ। ਸਾਹਿਬ ਕਹਿੰਦੇ ਨੇ ਇੱਥੇ ਮਨੁੱਖ ਦਾ ਵਾਸਾ ਹੈ। ਇਹਦੇ ਵਿੱਚ ਤਿਤ ਸਰਵੜੇ ਭਈ ਲੈ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ, ਪੰਕਜ ਮੋਹ। ਇੱਥੇ ਮੋਹ ਦਾ ਚਿੱਕੜ ਹੈ। ਪੰਕਜ ਮੋਹ ਪੱਗ ਨਹੀਂ ਚਾਲੇ। ਇੱਥੇ ਪੈਰ ਚੱਲਦਾ ਨਹੀਂ ਤਿਲਕਣਬਾਜ਼ੀ ਦੇ ਵਿੱਚ। ਪੰਕਜ ਮੋਹ ਪੱਗ ਨਹੀਂ ਚਾਲੇ, ਹਮ ਦੇਖਾ ਤਹਿ ਡੂਬੀ ਵਾਲੇ। ਮਹਾਰਾਜ ਕਹਿੰਦੇ ਮੇਰੇ ਵੇਖਦਿਆਂ ਵੇਖਦਿਆਂ ਕਿੰਨੇ ਹੀ ਜਿਹੜੇ ਨੇ ਇਹ ਸੰਸਾਰ ਸਮੁੰਦਰ ਦੇ ਵਿੱਚ ਡੁੱਬ ਗਏ। ਇਹ ਸੰਸਾਰ ਦੇ ਵਿੱਚ, ਇਹ ਪਾਣੀ ਵਿੱਚ, ਇਹ ਲੋਭ ਦੀਆਂ ਲਹਿਰਾਂ ਦੇ ਵਿੱਚ ਹੀ ਰਹਿ ਗਏ, ਡੁੱਬ ਗਏ ਕਿੰਨੇ। ਇਹ ਸੰਸਾਰ ਦੇ ਵਿੱਚ ਜਦੋਂ ਦੇਖਦੇ ਆ,
ਕਿਤੇ ਕਿਤੇ ਸੁਣਨ ਨੂੰ ਮਿਲਦਾ ਹੈ ਕਿ ਫਲਾਨੀ ਜਗ੍ਹਾ ਤੇ ਕੋਈ ਜਹਾਜ਼ ਡੁੱਬ ਗਿਆ ਪਾਣੀ ਵਿੱਚ, ਜ਼ਿਆਦਾਤਰ ਬੇੜੇ ਜਿਹੜੇ ਪਾਰ ਹੋ ਜਾਂਦੇ ਨੇ। ਪਰ ਇੱਥੇ ਸੰਸਾਰ ਸਾਗਰ ਦੇ ਵਿੱਚ ਪਾਰ ਕੋਈ ਕੋਈ ਹੁੰਦਾ ਹੈ, ਜ਼ਿਆਦੇ ਡੁੱਬ ਜਾਂਦੇ ਨੇ। ਇਹਦੇ ਉਲਟ ਹੈ, ਇੱਥੇ ਪਾਰ ਕੋਈ ਕੋਈ ਲੰਘਦਾ ਹੈ। ਕਹੋ ਨਾਨਕ ਕੋਟਨ ਮੈਂ ਕਹੂ ਨਾਰਾਇਣ ਜਿਹੇ ਚੀਤ। ਇਹ ਕਰੋੜਾਂ ਦੇ ਵਿੱਚੋਂ ਕੋਈ ਇੱਕ ਅੱਧਾ ਹੈ ਜਿਹੜਾ ਤਰ ਜਾਂਦਾ ਹੈ, ਆਪ ਤਰਦਾ ਹੈ, ਕੁਲਾਂ ਨੂੰ ਤਾਰ ਕੇ ਲੈ ਜਾਂਦਾ ਹੈ। ਜ਼ਿਆਦਾਤਰ ਬੰਦਾ ਜਿਹੜਾ ਹੈ ਇਹ ਸੰਸਾਰ ਸਾਗਰ ਦੇ ਵਿੱਚ ਡੁੱਬ ਜਾਂਦਾ ਹੈ। ਸਤਿਗੁਰੂ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ। ਗੁਰੂ ਐਸਾ ਸਮਰੱਥ ਹੈ, ਸਤਿਗੁਰੂ ਜੀ ਸਾਨੂੰ ਇਹਨਾਂ ਚੀਜ਼ਾਂ ਤੋਂ ਬਚਾਉਂਦੇ ਨੇ। ਇਹ ਸੰਸਾਰ ਸਮੁੰਦਰ ਵਿੱਚ ਡੁੱਬਣ ਤੋਂ ਜੇ ਕੋਈ ਬਾਹ ਫੜ ਕੇ ਬਾਹਰ ਕੱਢਣ ਦੀ ਸਮਰੱਥਾ ਰੱਖਦਾ ਹੈ ਤੇ ਉਹ ਕੇਵਲ ਤੇ ਕੇਵਲ ਗੁਰੂ ਹੈ। ਗੁਰੂ ਤੋਂ ਬਿਨਾ ਕੋਈ ਅਧਿਆਤਮਕ ਜੀਵਨ ਬਚਾ ਨਹੀਂ ਸਕਦਾ, ਕਿਉਂਕਿ ਗੁਰੂ ਹੀ ਇੱਕ ਐਸਾ ਹੈ। ਗੁਰੂ ਦੇ ਅੱਗੇ ਅਰਦਾਸ ਕੀਤੀ ਜਾਂਦੀ ਹੈ। ਆਪਾਂ ਹੁਣੇ ਪੜ ਰਹੇ ਸੀ, ਨਾਮਾ ਕਹੇ ਹਉ ਤਰ ਪੀ ਨਾ ਜਾਣੂ। ਇੱਕ ਬੰਦਾ ਉਹ ਹੈ ਜਿਹਨੂੰ ਆਪਣੇ ਆਪ ਤੇ ਬੜਾ ਮਾਣ ਹੁੰਦਾ ਹੈ ਕਿ ਮੈਂ ਤਰਨਾ ਜਾਣਦਾ ਹੈ। ਤੇ ਜ਼ਿਆਦਾਤਰ ਜਿਹੜੇ ਸਾਡੇ ਸਿਆਣੇ ਬਜ਼ੁਰਗ ਸੀ ਨਾ ਪ੍ਰਾਤਨ ਸਮੇਂ, ਤੇ ਬਜ਼ੁਰਗਾਂ ਨੇ ਇੱਕ ਕਹਾਵਤ ਬਣਾਈ ਸੀ। ਬਜ਼ੁਰਗ ਕਹਿੰਦੇ ਨੇ, ਕਹਿੰਦੇ ਡੁੱਬਦਾ ਵੀ ਉਹੋ ਹੀ ਹੁੰਦਾ ਜਿਹੜਾ ਜ਼ਿਆਦਾ ਤਾਰੂ ਹੋਵੇ। ਕਹਿਣ ਤੋਂ ਭਾਵ ਕਿ ਜਿਹੜੇ ਬੰਦੇ ਨੂੰ ਜ਼ਿਆਦਾ ਮਾਣ ਹੰਕਾਰ ਹੋ ਜੇ ਨਾ, ਉਹੀ ਡੁੱਬਦਾ ਹੈ। ਕਿਉਂਕਿ ਜਿਹਨੂੰ ਤਰਨਾ ਨਹੀਂ ਆਉਂਦਾ ਉਹ ਵਿਚਾਰਾ ਡੂੰਘੇ ਪਾਣੀ ਵਿੱਚ ਜਾਂਦਾ ਵੀ ਨਹੀਂ। ਜਿਹਨੂੰ ਤਰਨਾ ਨਹੀਂ ਆਉਂਦਾ ਡੂੰਘੇ ਪਾਣੀ ਵਿੱਚ ਨਹੀਂ ਜਾਂਦਾ, ਤੇ ਡੂੰਘੇ ਪਾਣੀ ਵਿੱਚ ਤਾਰੂ ਜਾਂਦਾ ਹੈ ਤੇ ਤਾਰੂ ਕਈ ਵਾਰੀ ਡੁੱਬ ਵੀ ਜਾਂਦਾ ਹੈ। ਤੇ ਜਿਹੜੇ ਬੰਦੇ ਨੂੰ ਜ਼ਿਆਦਾ ਮਾਣ ਹੋ ਜੇ, ਹੰਕਾਰ ਹੋ ਜੇ ਕਿ ਮੈਂ ਤਰ ਗਿਆ, ਮੈਂ ਨਾਮ ਜਪਣ ਵਾਲਾ, ਮੈਂ ਬਾਣੀ ਪੜਨ ਵਾਲਾ, ਮੈਂ ਗੁਣਾਂ ਵਾਲਾ, ਮੇਰੇ ਕੋਲ ਆ ਕੁਝ ਹੈ, ਮੈਂ ਬੜਾ ਰੱਬ ਦੇ ਨੇੜੇ, ਕਈ ਵਾਰੀ ਹੰਕਾਰ ਹੋ ਜਾਵੇ ਤੇ ਹੰਕਾਰਿਆ ਬੰਦਾ ਵੀ ਜਿਹੜਾ ਹੈ ਉਹ ਡੁੱਬ ਜਾਂਦਾ ਹੈ। ਹੰਕਾਰ ਉਹਨੂੰ ਲੈ ਕੇ ਬਹਿ ਜਾਂਦਾ ਹੈ। ਤੇ ਜਿਹਨੂੰ ਬਾਣ ਨਹੀਂ, ਕੋਈ ਹੰਕਾਰ ਨਹੀਂ, ਉਹ ਸਹਾਰਾ ਲੈ ਕੇ ਗੁਰੂ ਦਾ, ਕਿਸੇ ਨਾ ਕਿਸੇ ਚੀਜ਼ ਦਾ ਸਹਾਰਾ ਲੈ ਕੇ ਜਿਵੇਂ ਪਾਰ ਲੰਘ ਜਾਂਦਾ ਕਿਸ਼ਤੀ ਤੇ ਚੜ ਕੇ, ਜਹਾਜ਼ ਤੇ ਚੜ ਕੇ। ਤੇ ਮਹਾਰਾਜ ਨੇ ਕਿਰਪਾ ਕੀਤੀ, ਸਤਿਗੁਰੂ ਜੀ ਕਹਿੰਦੇ ਗੁਰੂ ਇੱਕ ਬੋਹਿਤ ਹੈ, ਗੁਰੂ ਇੱਕ ਜਹਾਜ਼ ਹੈ। ਆਪਾਂ ਰੋਜ਼ਾਨਿਆਂ ਦੋਹਰਾ ਪੜ੍ਹਦੇ ਹਾਂ, ਨਾਨਕ ਨਾਮ ਜਹਾਜ਼ ਹੈ, ਚੜੇ ਸੋ ਉਤਰੇ ਪਾਰ। ਮਹਾਰਾਜ ਕਹਿੰਦੇ ਨਾਮ ਵੀ ਇੱਕ ਜਹਾਜ਼ ਹੈ, ਪਰ ਪਾਰ ਉਹੀ ਲੰਘੇਗਾ ਜਿਹੜਾ ਚੜੇਗਾ, ਜਿਹੜਾ ਸਿਮਰੇਗਾ, ਜਿਹੜਾ ਬੰਦਗੀ ਕਰੇਗਾ, ਜਿਹੜਾ ਉਸ ਰਾਹ ਤੇ ਤੁਰੇਗਾ, ਉਹ ਪਾਰ ਲੰਘ ਜਾਵੇਗਾ। ਭਗਤ ਬਾਬਾ ਨਾਮਦੇਵ ਜੀ ਕਹਿ ਰਹੇ ਨੇ, ਇੱਕ ਮਿਹਨਤ ਕਰ ਰਹੇ ਨੇ ਕਿ ਮਹਾਰਾਜ ਮੈਨੂੰ ਤਰਨਾ ਨਹੀਂ ਆਉਂਦਾ, ਨਾਮਾ ਕਹੇ ਹਉ ਤਰ ਭੀ ਨਾ ਜਾਣੂ। ਤੇ ਮਹਾਰਾਜ ਫੇਰ ਕੀ ਕਰੋ, ਇੱਕ ਬੇਨਤੀ ਹੈ ਕਿ ਮੋਕੋ ਬਾਹਾਂ ਦੇ ਬੀਠੁਲਾ। हे परमात्मा जी, ਬਾਹਾਂ ਦੇ ਦਾ ਮਤਲਬ ਮੇਰੀ ਬਾਹ ਪਕੜੋ, ਮੇਰੀ ਬਾਹ ਪਕੜੋ, ਮੈਨੂੰ ਡੁੱਬਦੇ ਹੋਏ ਨੂੰ ਫੜ ਕੇ ਬਾਹਰ ਕੱਢ ਲਾਓ। ਇਹ ਸਤਿਗੁਰੂ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ। ਡੁੱਬਦਿਆਂ ਹੋਇਆਂ ਨੂੰ ਬਾਹ ਫੜ ਕੇ ਕੋਈ ਬਾਹਰ ਕੱਢ ਲਵੇ ਤੇ ਉਹਦੇ ਵਾਸਤੇ ਬਹੁਤ ਜ਼ਿਆਦਾ ਇਹ ਵੱਡਾ ਸਹਾਰਾ ਹੈ, ਕਿਉਂਕਿ ਡੁੱਬਦੇ ਹੋਏ ਨੂੰ ਉਹਨੂੰ ਸਹਾਰਾ ਮਿਲ ਗਿਆ, ਬਾਹਰ ਕੱਢ ਲਿਆ। ਸਤਿਗੁਰੂ ਜੀ ਕਿਰਪਾ ਕਰਨ, ਰਹਿਮਤ ਕਰਨ, ਕਿਉਂਕਿ ਵਿਸ਼ਾ ਥੋੜਾ ਵੱਡਾ, ਸ਼ਾਮਾਂ ਦੇ ਦੀਵਾਨ ਵਿੱਚ ਇਹੀ ਵਿਸ਼ਾ ਆਪਾਂ ਅੱਗੇ ਚਲਾਵਾਂਗੇ, ਅੱਗੇ ਵਿਚਾਰਾਂ ਕਰਾਂਗੇ। ਇੱਥੇ ਹੀ ਸਮਾਪਤੀ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਹੱਥ ਜੋੜ ਕੇ ਕਿ ਬਾਹਰ ਬਹੁਤ ਵੱਡਾ ਪ੍ਰੋਜੈਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਚਲਾਇਆ ਗਿਆ, ਬਿਲਡਿੰਗ ਨਵੀਂ ਬਣ ਰਹੀ ਹੈ, ਬਣ ਕੇ ਬਿਲਕੁਲ ਤਿਆਰ ਹੋ ਗਈ ਹੈ, ਥੋੜਾ ਹੀ ਕੰਮ ਰਹਿ ਗਿਆ ਹੈ। ਆਪ ਸਰਬੱਤ ਸੰਗਤ ਦੇ ਸੰਯੋਗ ਦੇ ਨਾਲ ਸਾਰਾ ਕੰਮ ਹੋ ਰਿਹਾ ਹੈ। ਸਰਬੱਤ ਸੰਗਤ ਨੂੰ ਬੇਨਤੀ ਹੈ, ਜਿਨ੍ਹਾਂ ਨੇ ਹਾਲੀ ਤੱਕ ਸੇਵਾ ਵਿੱਚ ਹਿੱਸਾ ਨਹੀਂ ਪਾਇਆ, ਉਹ ਜ਼ਰੂਰ ਆਪਣਾ ਹਿੱਸਾ ਜਿਹੜਾ ਵੱਧ ਚੜ ਕੇ ਇਹ ਬਿਲਡਿੰਗ ਫੰਡ ਦੇ ਵਿੱਚ ਪਾਓ, ਕਿਉਂਕਿ ਗੁਰੂ ਦਾ ਕਾਰਜ ਹੈ, ਸੰਗਤਾਂ ਦਾ ਕਾਰਜ ਹੈ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਦੇ ਕਥਾਵਾਚਕ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪ ਸੰਗਤਾਂ ਦੇ ਨਾਲ ਕਥਾ ਦੇ ਵਿੱਚ ਸੰਗ ਪਾਈ। ਆਓ ਦਾਸ ਬੇਨਤੀ ਕਰਦਾ ਗੁਰੂ ਦੇ ਕੀਰਤਨੀਏ ਭਾਈ ਸਾਹਿਬ ਜੀ ਸਿੰਘ ਜੀ ਰੰਗੀਲਾ, ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਗੁਰਦਾਸਪੁਰੀ,
ਭਾਈ ਸਾਹਿਬ ਭਾਈ ਖੇਮ ਸਿੰਘ ਜੀ ਪ੍ਰੇਮੀ, ਤਿੰਨੇ ਜਥੇ ਆਪ ਸੰਗਤਾਂ ਨੂੰ 11:45 ਤੱਕ ਸ਼ਬਦ ਕੀਰਤਨ ਸਰਵਣ ਕਰਾਉਣਗੇ। ਉਸ ਉਪਰੰਤ ਕਥਾਵਾਚਕ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲੇ ਆਪ ਸੰਗਤਾਂ ਨੂੰ ਕਥਾ ਸਰਵਣ ਕਰਾਉਣਗੇ। ਜਦ ਤੱਕ ਜਥੇ ਸਟੇਜ ਦੇ ਉੱਤੇ ਸੁਸ਼ੋਭਿਤ ਹੁੰਦੇ ਨੇ, ਜੋ ਨਗਰ ਕੀਰਤਨ ਦੇ ਸੰਬੰਧ ਦੇ ਵਿੱਚ ਗੁਰੂ ਘਰ ਦੇ ਵਿੱਚ ਪ੍ਰੋਗਰਾਮ ਦੀਵਾਨ ਸਜਾਏ ਜਾਣਗੇ, ਉਹਨਾਂ ਦੀ ਜਾਣਕਾਰੀ ਆਪ ਸੰਗਤਾਂ ਨਾਲ ਸਾਂਝੀ ਕਰ ਲੈਂਦੇ ਹਾਂ। ਕੱਲ 31 ਅਕਤੂਬਰ ਨੂੰ ਸ਼ਾਮ ਦੇ ਦੀਵਾਨਾਂ ਦੇ ਵਿੱਚ ਖਾਸ ਢਾਡੀ ਦਰਬਾਰ ਹੋਣਗੇ, ਜਿਨ੍ਹਾਂ ਦੇ ਵਿੱਚ ਪੰਥ ਦੇ ਪ੍ਰਸਿੱਧ ਢਾਡੀ ਆਪ ਸੰਗਤਾਂ ਨੂੰ ਢਾਡੀ ਬਾਰਾਂ ਸਰਵਣ ਕਰਾਉਣਗੇ। ਕੱਲ ਦੇ ਦੀਵਾਨ ਹਰ ਰੋਜ਼ ਦੀ ਤਰ੍ਹਾਂ 4:45 ਤੇ ਸ਼ਾਮ ਰਾਹ ਸਾਹਿਬ ਦੀ ਬਾਣੀ ਨਾਲ ਆਰੰਭ ਹੋਣਗੇ। ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਕੱਲ ਦੇ ਸ਼ਾਮ ਦੇ ਦੀਵਾਨਾਂ ਦੇ ਵਿੱਚ ਹਾਜ਼ਰੀ ਭਰ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਉਸ ਉਪਰੰਤ ਸ਼ੁੱਕਰਵਾਰ ਸ਼ਾਮ 8 ਵਜੇ ਹਰ ਸਾਲ ਦੀ ਤਰ੍ਹਾਂ ਗੁਰੂ ਘਰ ਦੀਆਂ ਗਰਾਊਂਡਾਂ ਦੇ ਵਿੱਚ ਆਤਿਸ਼ਬਾਜ਼ੀ ਹੋਵੇਗੀ। ਸ਼ਨੀਚਰਵਾਰ 5 ਨਵੰਬਰ ਸਵੇਰੇ 5 ਵਜੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਹੋਵੇਗਾ। ਜਿਨ੍ਹਾਂ ਵੀ ਸੰਗਤਾਂ ਨੇ ਅੰਮ੍ਰਿਤ ਛਕਣਾ ਹੋਵੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਨਾਮ ਗੁਰੂ ਘਰ ਦੇ ਗ੍ਰੰਥੀ ਸਿੰਘ ਭਾਈ ਸਾਹਿਬ ਭਾਈ ਬਲਜੀਤ ਸਿੰਘ ਜੀ ਨੂੰ ਲਿਖਾ ਦੇਣ ਅਤੇ ਉਹਨਾਂ ਦੇ ਕੋਲੋਂ ਕਕਾਰ ਪ੍ਰਾਪਤ ਕਰ ਲੈਣ। ਉਸ ਉਪਰੰਤ ਸਵੇਰੇ 8 ਵਜੇ ਨਿਸ਼ਾਨ ਸਾਹਿਬ ਦੀ ਚੋਲਾ ਸਾਹਿਬ ਦੀ ਸੇਵਾ ਹੋਵੇਗੀ। ਦੁਪਹਿਰ 2 ਵਜੇ ਸਾਹਿਬਜ਼ਾਦਾ ਅਜੀਤ ਸਿੰਘ ਕਲੱਬ ਵੱਲੋਂ ਸੁੰਦਰ ਦਸਤਾਰ ਮੁਕਾਬਲਾ ਦਸਵੇਂ ਸਾਲ ਦੇ ਵਿੱਚ ਕਰਾਇਆ ਜਾਵੇਗਾ, ਜਿਸ ਦੇ ਵਿੱਚ ਬੱਚੇ ਅਤੇ ਨੌਜਵਾਨ ਸੁੰਦਰ ਦਸਤਾਰਾਂ ਸਜਾਉਣਗੇ, ਉਹਨਾਂ ਨੂੰ ਇਨਾਮ ਦਿੱਤੇ ਜਾਣਗੇ। ਸ਼ਨੀਚਰਵਾਰ ਸ਼ਾਮ ਦੇ ਦੀਵਾਨ ਹਰ ਰੋਜ਼ ਦੀ ਤਰ੍ਹਾਂ ਇਸੇ ਤਰ੍ਹਾਂ ਲੱਗਣਗੇ। ਐਤਵਾਰ ਸਵੇਰੇ 9 ਵਜੇ ਅਖੰਡ ਪਾਠ ਸਾਹਿਬ ਦੇ ਭੋਗਾਂ ਦੇ ਉਪਰੰਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅਗਵਾਈ ਹੇਠ ਨਗਰ ਕੀਰਤਨ ਇਸ ਗੁਰੂ ਘਰ ਤੋਂ ਆਰੰਭ ਹੋਵੇਗਾ। ਹਰ ਸਾਲ ਦੀ ਤਰ੍ਹਾਂ ਉਹ ਪੁਰਾਣੇ ਰੂਟ ਦੇ ਉੱਤੋਂ ਦੀ ਹੁੰਦਾ ਹੋਇਆ ਵਾਪਸ ਸ਼ਾਮ 4 ਵਜੇ ਗੁਰੂ ਘਰ ਪਹੁੰਚੇਗਾ। ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ 1 ਹਫ਼ਤੇ ਦਾ ਸਮਾਂ ਸਾਡੇ ਕੋਲ ਹੈ, ਵੱਧ ਤੋਂ ਵੱਧ ਸਮਾਂ ਕੱਢ ਕੇ ਗੁਰੂ ਘਰੇ ਆ ਕੇ ਗੁਰੂ ਘਰ ਦੇ ਲੰਗਰਾਂ ਦੇ ਵਿੱਚ ਗੁਰੂ ਘਰ ਦੇ ਵਿੱਚ ਸੇਵਾ ਕਰਕੇ ਗੁਰੂ ਦਾ ਕੀਰਤਨ ਕਥਾ ਸੁਣ ਕੇ ਆਪਣਾ ਸਮਾਂ ਸਫਲ ਕਰੋ ਜੀ। ਖਾਸ ਕਰਕੇ ਆਪਣੇ ਬੱਚਿਆਂ ਨੂੰ ਨੌਜਵਾਨਾਂ ਨੂੰ ਲੈ ਕੇ ਗੁਰੂ ਘਰ ਜ਼ਰੂਰ ਆਓ, ਤਾਂ ਜੋ ਆਪਣੇ ਬੱਚਿਆਂ ਨੂੰ ਨੌਜਵਾਨਾਂ ਨੂੰ ਆਪਾਂ ਸਿੱਖੀ ਦੇ ਨਾਲ ਗੁਰੂ ਘਰ ਦੇ ਨਾਲ ਜੋੜ ਸਕੀਏ। ਆਓ ਜਥਿਆਂ ਦੇ ਕੋਲੋਂ ਸ਼ਬਦ ਕੀਰਤਨ ਸਰਵਣ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਵਾਹਿਗੁਰੂ ਸਾਹਿਬ ਜੀ ਸਾਹਿਬ ਜੀ ਦੰਡਾਤ ਬੰਦਨ ਅਨਕ ਬਾਰ ਗਰਭ ਕਲਾ ਸਮ ਹ੍ਰਦ ਸਰਬ ਕਲਾ ਸਮਰਤ ਗਮ ਰਥ ਗਮ ਰਥ ਗਮ ਰਥ ਡੋਲਨਤ ਰਾਖੋ ਪ੍ਰਭੂ ਰਾਖੋ ਰਾਖੋ ਨਾਨਕ ਦੇ ਕਰ ਹੱਥ ਫਿਰਤ ਫਿਰਤ ਪ੍ਰਭ
ਆਇਆ ਹਰਿਆ ਓ ਸੈਨਾਏ ਨਾਨਕ ਕੀ ਪ੍ਰਭ ਬੈਨਤੇ अपने भगति लाए भगति लाए भगति लाए बिलावल महला पहला धन गुरु नानक देव जियो महाराज तेरे गुण गावा दे बुझाई तेरे गुण गावा दे बुझाई तेरे गुण गावा दे बुझाई तेरे गुण गावा दे तेरे गुण गावा ते बुझाई तेरे गुण गावा तेरे गुण गावा तेरे गुण गावा ते बुझाई जैसे सच में रहो रजाई जैसे सच में रहो रजाई जैसे सच तेरे गुण गावा दे बुझाई तेरे गुण गावा दे बुझाई तेरे गुण गावा दे बुझाई तू सुल्तान कहा हो मियाँ तू सुल्तान कहा हो मियाँ तेरी कवन वडाई तेरी कवन जो तू दे सो कहा स्वामी जो तू दे सो कहा स्वामी मैं मूरख कहना न जाए न जाए न जाए तेरे गुण गावा दे बुझाए तेरे गुण गावा दे बुझाए जैसे सच में रहूं रजा जैसे सच में रहूं रजाई जैसे सच में रहो रजाई तेरे गुण गावा दे बुझाई तेरे गुण गावा दे बुझाई जो कुछ होवा सब कुछ तुझ ते जो कुछ होवा सब कुछ तुझ ते तेरी सब असनाई तेरी सब असनाई तेरा अंत न जाना मेरे साहिबा तेरा अंत न जाना मेरे साहिबा मैं अंदले क्या चतरा तेरे गुण गावा दे तेरे गुण गावा दे बुझाई तेरे गुण गावा दे बुझाई क्या हो कथी कथे कथ देखा क्या हो कथी मैं अकथ न कथ न जा मैं अकथ न कथ न जा जो तुत पावे सोई आखा जो तुत पावे सोई आखा जो तुत पावे सोई आखा जो
ਤੁਧ ਪਾਵੈ ਸੋ ਜੋ ਤੁਧ ਪਾਵੈ ਸੋਈ ਆਖਾਂ ਜੋ ਤੁਧ ਪਾਵੈ ਸੋਈ ਆਖਾਂ ਸੋ ਜੋ ਤੁਧ ਪਾਵੈ ਜੋ ਤੁਧ ਪਾਵੈ ਸੋਈ ਦਿਲ ਤੇਰੀ ਵਡਿਆਈ ਦਿਲ ਤੇਰੀ ਵਡਿਆਈ ਤੇਰੇ ਗੁਣ ਗਾਵਾਂ ਤੇ ਬੁਝਾਏ ਤੇਰੇ ਗੁਣ ਗਾਵਾਂ ਤੇ ਬੁਝਾਏ ਜੈਸੇ ਸੱਚ ਮੈਂ ਰਾਉ ਰਜਾਏ ਜੈਸੇ ਸੱਚ ਮੈਂ ਤੇਰੇ ਗੁਣ ਗਾਵਾਂ ਤੇ ਬੁਝਾਏ ਤੇਰੇ ਗੁਣ ਗਾਵਾਂ ਤੇ ਬੁਝਾਏ ਤੇਰੇ ਗੁਣ ਗਾਵਾਂ ਤੇ ਬੁਝਾਏ ਏਤੇ ਕੂਕਰ ਹੋਵੇ ਗਾਨਾ ਏਤੇ ਕੂਕਰ ਹੋਵੇ ਗਾਨਾ ਹੋਵੇ ਗਾਨਾ ਭਗਤ ਹੀਣ ਨਾਨਕ ਜੈ ਹੋਏਗਾ ਤਾ ਕਸਮੇ ਨਾਉ ਨ ਜਾਏ ਤਾ ਕਸਮੇ ਨਾਉ ਤੇਰੇ ਗੁਣ ਗਾਵਾਂ ਤੇ ਬੁਝਾਈ ਤੇਰੇ ਤੇ ਬੁਝਾਈ कैसे सच में रहो रजाई कैसे सच में रहो रजाई तेरे गुण गावा ते बुझाई तेरे गुण ते बुझाई तेरे गुण गावा ते बुझाई तेरे गुण गावा तेरे गुण गावा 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 तेरे गुण गावा दे बुझा तेरे गुण गा दे बुझाई तेरे गुण गावा दे बुझाई दे बुझाई दे बुझाई वाहेगुरु नग्ज तेरे बंदे दीदार अपार नग्ज तेरे बंदे दीदार अपार नग्ज तेरे बंदे दीदार अपार नाम बिना सब दुनिया छा नाम बिना सब दुनिया छा नग्ज तेरे बंदे दीदार अपार नग्ज तेरे बंदे दीदार अपार नाम बिना सब नाम बिना सब वो दुनिया छा
बंदे दीदार अब्बा नक्श तेरे बंदे दीदार खूब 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 तेरो नाम खूब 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 तेरा नाम झूठ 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 दुनिया गुमान झूठ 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 दोने गुमान नक्श तेरे बंदे दीदार अब्बा नक्श तेरे बंदे नाम बिना सब दुनिया छाड़ नाम बिना सब दुनिया छाड़ नक्श तेरे बंदे दीदार अब्बा नक्श तेरे बंदे दीदार अब्बा अचारज तेरी कुदरत तेरे कदम सला अचारज तेरी कुदरत तेरे कदम वदीव तेरी सिफत तनीव तेरी सच्चे पातशाह नक्श तेरे बंदे दीदार अब्बा नक्श तेरे बंदे दीदार अब्बा नाम बिना सब नाम बिना सब नाम बिना सब दुनिया छा नक्श तेरे बंदे दीदार नक्श तेरे बंदे दीदार अब्बा निधरिया धर पने खुदा निधरिया धर गरीब निवाज गरीब निवाज गरीब निवाज दिन रहन दिया नक्श तेरे बंदे दीदार अब्बा नक्श तेरे बंदे दीदार अब्बा नाम बिना सब नाम बिना ओ नाम बिना सब दुनिया छा नाम बिना सब दुनिया नाम बिना सब दुनिया छा नक्श तेरे बंदे दीदार अब्बा नक्श तेरे बंदे दीदार अब्बा नानक को खुद खस्म मेहरमान नानक को मेहरबान
ਮਿਹਰਬਾਨ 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 ਨਾਨਕ ਕਾ ਖੁਦ ਖਸਮ ਮਿਹਰਬਾਨ ਨਾਨਕ ਕੋ ਖੁਦ ਖਸਮ ਮਿਹਰਬਾਨ ਨਾਨਕ ਕੋ ਖੁਦ ਖਸਮ ਮਿਹਰਬਾਨ ਨਾਨਕ ਕੋ ਖੁਦ ਖਸਮ ਮਿਹਰਬਾਨ ਅੱਲਾਹ ਨਾ ਵਿਸਰੇ ਅੱਲਾਹ ਨਾ ਵਿਸਰੇ ਦਿਲ ਜੀ ਪਰਾ ਨਗਜ਼ ਤੇਰੇ ਬੰਦੇ ਵਿਦਾਰੇ ਅਪਾ ਨਗਜ਼ ਤੇਰੇ ਬੰਦੇ ਵਿਦਾਰੇ ਅਪਾ ਨਾਮ ਬਿਨਾ ਸਭ ਨਾਮ ਬਿਨਾ ਸਭ ਨਾਮ ਬਿਨਾ ਸਭ ਨਾਮ ਬਿਨਾ ਸਭ ਦੁਨੀਆ ਨਗਜ਼ ਤੇਰੇ ਬੰਦੇ ਦੀਦਾਰੇ ਅਪਾਰ ਨਗਜ਼ ਤੇਰੇ ਬੰਦੇ ਦੀਦਾਰੇ ਅਪਾਰ ਨਗਜ਼ ਤੇਰੇ ਬੰਦੇ ਦੀਦਾਰੇ ਅਪਾਰ ਦੀਦਾਰ ਅਪਾਰ ਨਾਮ ਬਿਨਾ ਸਭ ਦੁਨੀਆ ਛਾ ਆਓ ਬੜੇ ਪਿਆਰ ਸਹਿਤ ਸਤਿਕਾਰਯੋਗ ਭਾਈ ਸਾਹਿਬ ਭਾਈ ਖੇਮ ਸਿੰਘ ਜੀ ਅਤੇ ਉਹਨਾਂ ਤੋਂ ਬਾਅਦ ਸਤਿਕਾਰਯੋਗ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਗੁਰਦਾਸਪੁਰੀ ਸਮੇਂ ਸਿਰ ਆਪਾਂ ਸਮਾਪਤੀ ਵੀ ਕਰਨੀ ਹੈ ਬੜੇ ਪਿਆਰ ਨਾਲ ਸਰਵਣ ਕਰੋ ਭੁੱਲਾਂ ਦੀ ਖਿਮਾ ਬਖਸ਼ੋ ਸਾਰੇ ਫਤਿਹ ਬੁਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ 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 ਵਾਹਿਗੁਰੂ
ਵਾਹੀ ਗੁਰੂ ਵਾਹੇ ਗੁਰੂ ਮਹਿਮਾ ਸਾਧੂ ਸੰਗ ਕੀ ਮਹਿਮਾ साधु संग की सुनो मेरे मीता सुनो मेरे मीता सुनो मेरे मीता सुनो मेरे मीता महिमा साधु संग की महिमा साधु संग की सुनो मेरे मीता सुनो मेरे मीता सुनो मेरे मीता सुनो मेरे मीता पिंगल पर्वत पार परे पिंगल पर्वत पार परे खल चतुर्भ कीता खल चतुर्भ कीता भेट पुनीता गुर भेट पुनीता महिमा साधु संग की महिमा साधु संग की सुनो मेरे पिता सुनो मेरे पिता सुनो मेरे पिता सुनो मेरे पिता मैल खोई को आग हरे मैल खोई को आग हरे निर्मल भय सीता निर्मल भय सीता निर्मल भय सीता महिमा साधु संग की महिमा साधु संग की सुनो मेरे पिता सुनो मेरे पिता सुनो मेरे पिता सुनो मेरे पिता ਸਿੰਘ ਬਲਾਈ ਹੋਏ ਗਿਆ ਸਿੰਘ ਬਲਾਈ ਹੋਏ ਗਿਆ ਤ੍ਰਿਣ ਮੇਰਦ ਕੀਤਾ ਤ੍ਰਿਣ ਮੇਰਦ
ਕਵਨ ਵਡਾਈ ਕੈਸ ਕੋ ਕਵਨ ਵਡਾਈ ਕਵਨ ਵਡਾਈ ਕਾਮਨ ਵਡਾਈ ਕਹਿ ਸਕੋ ਕਾਮਨ ਵਡਾਈ ਕਹਿ ਸਕੋ
ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਨਾ ਜੀਤ ਨ ਆਵੈ, ਮਰਨਾ ਜੀਤ ਨ ਆਵੈ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ। ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਤੂੰ ਸੰਤਾਂ ਦਾ ਸੰਤ ਤੇਰੇ। ਤੇਰੇ ਸੇਵਕ ਕੋ ਪਉ ਕਿਛ ਨਾਹੀ, ਜਮ ਨਹੀਂ ਆਵੈ ਮੇਰੇ, ਜਮ ਨਹੀਂ ਆਵੈ ਮੇਰੇ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ।
ਕੋਈ ਸਤਿਗੁਰ ਕਾ ਦਿਲਾਸਾ ਸਤਿਗੁਰ ਕਾ ਦਿਲਾਸਾ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਜਿਨ ਕਲ ਰਾਖੀ ਮੇਰੀ ਨਾਮ ਧਿਆਨ ਸੁਖ ਫਲ ਪਾਇਨ ਆਠ ਪਹਿਰ ਆਰਾਧ ਨਾਮ ਧਿਆਨ ਸੁਖ ਫਲ ਪਾਇਨ ਆਠ ਪਹਿਰ ਆਰਾਧ ਤੇਰੀ ਸ਼ਰਨ ਤੇਰੇ ਘਰ ਵਾਸੇ ਤੇਰੀ ਸ਼ਰਨ ਤੇਰੇ ਘਰ ਵਾਸੇ ਪੰਜ ਦੁਸ਼ਟ ਲੈ ਸਾਲੇ ਪੰਜ ਦੁਸ਼ਟ ਲੈ ਸਾਲੇ ਸਭ ਤੇ ਵੱਡਾ ਸਤਿਗੁਰ ਨਾਨਕ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਜਿਨ ਕਲ ਰਾਖੀ ਮੇਰੀ ਗਿਆਨ ਧਿਆਨ ਕੀਤਾ ਕਰਮ ਨ ਜਾਣਾ ਗਿਆਨ ਗਿਆਨ ਕਿਛ ਕਰਮ ਨ ਜਾਣਾ ਸਾਧ ਨ ਜਾਣਾ ਤੇਰੀ ਸਾਧ ਨ ਜਾਣਾ ਤੇਰੀ ਸਭ ਤੇ ਵੱਡਾ ਸਤਿਗੁਰ ਨਾਨਕ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਜਿਨ ਕਲ ਰਾਖੀ ਮੇਰੀ ਜਿਨ ਕਲ ਰਾਖੀ ਮੇਰੀ ਜਿਨ ਕਲ ਰਾਖੀ ਮੇਰੀ ਵਾਹਿਗੁਰੂ ਸਵਾਗਤ ਹੁਣ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਗੁਰਦਾਸਪੁਰ ਵਾਲੇ ਉਹ ਆਪ ਜੀ ਨੂੰ ਗੁਰ ਸ਼ਬਦ ਦੇ ਨਾਲ ਜੋੜਨਗੇ। ਇਸੇ ਤਰ੍ਹਾਂ ਆਪ ਦੀ ਕਿਰਪਾ ਬਣਾਈ ਰੱਖੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ
ਵਾਹਿਗੁਰੂ ਵਾਹਿਗੁਰੂ। ਕਰਮਹੀਣ ਤਨ ਕਰੈ ਬਿਨੰਤੀ, ਕਦ ਨਾਨਕ ਆਵੈ ਵਾਰੀ। ਕਰਮਹੀਣ ਤਨ ਕਰੈ ਬਿਨੰਤੀ, ਕਦ ਨਾਨਕ ਆਵੈ ਵਾਰੀ। ਕਰਮਹੀਣ ਤਨ ਕਰੈ ਬਿਨੰਤੀ, ਕਦ ਨਾਨਕ ਆਵੈ ਵਾਰੀ। ਸਭ ਸੁਹਾਗਣ ਮਾਣੇ ਰਲੀਆਂ, ਸਭ ਸੁਹਾਗਣ ਮਾਣੇ ਰਲੀਆਂ, ਇਕ ਦੇਵੋ ਰਾਤ ਮੁਰਾਰੀ। ਕਦ ਨਾਨਕ ਆਵੈ ਵਾਰੀ। ਕਰਮਹੀਣ ਤਨ ਕਰੈ ਬਿਨੰਤੀ, ਕਦ ਨਾਨਕ ਆਵੈ ਵਾਰੀ। ਸਭ ਸੁਹਾਗਣ ਮਾਣੇ ਰਲੀਆਂ, ਸਭ ਸੁਹਾਗਣ ਮਾਣੇ ਰਲੀਆਂ, ਇਕ ਦੇਵੋ ਰਾਤ ਮੁਰਾਰੀ। ਕਦ ਨਾਨਕ ਆਵੈ ਵਾਰੀ। ਕਰਮਹੀਣ ਤਨ ਕਰੈ ਬਿਨੰਤੀ, ਕਦ ਨਾਨਕ ਆਵੈ ਵਾਰੀ। ਕਦ ਨਾਨਕ ਆਵੈ ਵਾਰੀ। ਅਰਣਾ ਕੀ ਕੂ ਸਚ ਵੈਣ ਸੁਣਾਈ, ਜੋ ਤੋ ਕਰੇ ਉਦਾਹਰਣ। ਅਰਣਾ ਕੀ ਕੂ ਸਚ ਵੈਣ ਸੁਣਾਈ, ਜੋ ਤੋ ਕਰੇ ਉਦਾਹਰਣ। ਸੁੰਦਰ ਬਚਨ ਤੁਮ ਸੁਣੋ ਛਬੀਲੀ, ਫਿਰ ਟੈਂਡਾ ਮਨ ਸਧਾਰਨ। ਦੁਰਜਨ ਸੇ ਤੀਨੇ ਹੋਰ ਜਾਇਓ, 10 ਵਿਖਾ ਮੈਂ ਕਾਰਣ। 10 ਵਿਖਾ ਮੈਂ ਕਾਰਣ, 10 ਵਿਖਾ ਮੈਂ ਕਾਰਣ। ਸਭ ਸੁਹਾਗਣ ਮਾਣੇ ਰਲੀਆਂ, ਸਭ ਸੁਹਾਗਣ ਮਾਣੇ ਰਲੀਆਂ, ਇਕ ਦੇਵੋ ਰਾਤ ਮੁਰਾਰੀ। ਕਦ ਨਾਨਕ ਆਵੈ ਵਾਰੀ। ਕਰਮਹੀਣ ਤਨ ਕਰੈ ਬਿਨੰਤੀ, ਕਦ ਨਾਨਕ ਆਵੈ ਵਾਰੀ। ਕਰਮਹੀਣ ਤਨ ਕਰੈ ਬਿਨੰਤੀ, ਕਦ ਨਾਨਕ ਆਵੈ ਵਾਰੀ। ਕਦ ਨਾਨਕ ਆਵੈ ਵਾਰੀ। ਊਣੀ ਨਾਹੀ ਝੂਣੀ ਨਾਹੀ, ਨਾਹੀ ਕਿਸੈ ਵਿਹੂਣੀ। ਊਣੀ ਨਾਹੀ ਝੂਣੀ ਨਾਹੀ, ਨਾਹੀ ਕਿਸੈ ਵਿਹੂਣੀ। ਫਿਰ ਸ਼ੈਲ ਛਬੀਲਾ ਛੱਡ ਗਵਾਇਓ, ਦੁਰਮਤ ਕਰਮ ਵਿਹੂਣੀ।
ਦੁਰਮਤ ਕਰਮ ਵਿਹੂਣੀ, ਦੁਰਮਤ ਕਰਮ ਵਿਹੂਣੀ। ਸਭ ਸੁਹਾਗਣ ਮਾਣੇ ਰਲੀਆਂ, ਸਭ ਸੁਹਾਗਣ ਮਾਣੇ ਰਲੀਆਂ। ਇਕ ਦੇਵੋ ਰਾਤ ਮੁਰਾਰੀ, ਤਦ ਨਾਨਕ ਆਵੈ ਵਾਰੀ। ਕਰਮਹੀਣ ਤਨ ਕਰੈ ਬਿਨੰਤੀ, ਤਦ ਨਾਨਕ ਆਵੈ ਵਾਰੀ। ਤਦ ਨਾਨਕ ਆਵੈ ਵਾਰੀ। ਨਾਹੂ ਭੂਲੀ ਨਾਹੂ ਚੂਕੀ, ਨਾ ਮੈਂ ਨਾਹੀ ਦੋਸਾ। ਨਾਹੂ ਭੂਲੀ ਨਾਹੂ ਚੂਕੀ, ਨਾ ਮੈਂ ਨਾਹੀ ਦੋਸਾ। ਜਿਤੋਂ ਲਾਈ ਤਿਤੋਂ ਲਗੀ, ਤੂੰ ਸੁਣ ਸੱਚ ਸੰਦੇਸਾ। ਤੂੰ ਸੁਣ ਸੱਚ ਸੰਦੇਸਾ, ਤੂੰ ਸੁਣ ਸੱਚ ਸੰਦੇਸਾ। ਸਭ ਸੁਹਾਗਣ ਮਾਣੇ ਰਲੀਆਂ, ਸਭ ਸੁਹਾਗਣ ਮਾਣੇ ਰਲੀਆਂ। ਇਕ ਦੇਵੋ ਰਾਤ ਮੁਰਾਰੀ, ਤਦ ਨਾਨਕ ਆਵੈ ਵਾਰੀ। ਕਰਮਹੀਣ ਤਨ ਕਰੈ ਬਿਨੰਤੀ, ਤਦ ਨਾਨਕ ਆਵੈ ਵਾਰੀ। ਤਦ ਨਾਨਕ ਆਵੈ ਵਾਰੀ। ਸਾਈ ਸੁਹਾਗਣ ਸਾਈ ਪਾਗਣ, ਜੈਪ ਕਿਰਪਾ ਤਾਰੀ। ਸਾਈ ਪਾਗਣ ਜੈਪ ਕਿਰਪਾ ਤਾਰੀ। ਸਾਈ ਸੁਹਾਗਣ ਸਾਈ ਪਾਗਣ, ਜੈਪ ਕਿਰਪਾ ਤਾਰੀ। ਸਾਈ ਸੁਹਾਗਣ ਸਾਈ ਪਾਗਣ, ਜੈਪ ਕਿਰਪਾ ਤਾਰੀ। ਫਿਰ ਔਗਣ ਤਿਸ ਕੇ ਸਾਬ ਗਵਾਏ, ਗਲ ਸੇਤੀ ਲਾਏ ਸਵਾਰੀ। ਫਿਰ ਔਗਣ ਤਿਸ ਕੇ ਸਾਬ ਗਵਾਏ, ਗਲ ਸੇਤੀ ਲਾਏ ਸਵਾਰੀ। ਸਭ ਸੁਹਾਗਣ ਮਾਣੇ ਰਲੀਆਂ, ਸਭ ਸੁਹਾਗਣ ਮਾਣੇ ਰਲੀਆਂ। ਇਕ ਦੇਵੋ ਰਾਤ ਮੁਰਾਰੀ, ਤਦ ਨਾਨਕ ਆਵੈ ਵਾਰੀ। ਕਰਮਹੀਣ ਤਨ ਕਰੈ ਬਿਨੰਤੀ, ਤਦ ਨਾਨਕ ਆਵੈ ਵਾਰੀ। ਤਦ ਨਾਨਕ ਆਵੈ ਵਾਰੀ। ਸਭ ਸੁਹਾਗਣ ਮਾਣੇ ਰਲੀਆਂ, ਸਭ ਸੁਹਾਗਣ ਮਾਣੇ ਰਲੀਆਂ। ਇਕ ਦੇਵੋ ਰਾਤ ਮੁਰਾਰੀ, ਤਦ ਨਾਨਕ ਆਵੈ ਵਾਰੀ। ਕਰਮਹੀਣ ਤਨ ਕਰੈ ਬਿਨੰਤੀ, ਤਦ ਨਾਨਕ ਆਵੈ ਵਾਰੀ। ਤਦ ਨਾਨਕ ਆਵੈ ਵਾਰੀ। ਤਦ ਨਾਨਕ ਆਵੈ ਵਾਰੀ।
ਕਦ ਨਾਨਕ ਆਵੇ ਵਾਰੀ। ਕਦ ਨਾਨਕ ਆਵੇ ਵਾਰੀ, ਕਦ ਨਾਨਕ ਆਵੇ ਵਾਰੀ। ਕਦ ਨਾਨਕ ਆਵੇ ਵਾਰੀ, ਕਦ ਨਾਨਕ ਆਵੇ ਵਾਰੀ। ਕਦ ਨਾਨਕ ਆਵੇ ਵਾਰੀ, ਕਦ ਨਾਨਕ ਆਵੇ ਵਾਰੀ। ਨਾਨਕ ਆਵੇ ਵਾਰੀ, ਕਦ ਨਾਨਕ ਆਵੇ ਵਾਰੀ। ਕਦ ਨਾਨਕ ਆਵੇ ਵਾਰੀ, ਕਦ ਨਾਨਕ ਆਵੇ ਵਾਰੀ। ਸਭ ਸੁਹਾਗਣ ਮਾਣੇ ਰਲੀਆਂ, ਸਭ ਸੁਹਾਗਣ ਮਾਣੇ ਰਲੀਆਂ। ਇੱਕ ਦੇਵਾ ਰਾਤ ਮੁਰਾਰੀ, ਕਦ ਨਾਨਕ ਆਵੇ ਵਾਰੀ। ਕਰਮਹੀਣ ਤਨ ਕਰੈ ਬਿਨੰਤੀ, ਕਦ ਨਾਨਕ ਆਵੇ ਵਾਰੀ। ਕਰਮਹੀਣ ਤਨ ਕਰੈ ਬਿਨੰਤੀ, ਕਦ ਨਾਨਕ ਆਵੇ ਵਾਰੀ। ਕਦ ਨਾਨਕ ਆਵੇ ਵਾਰੀ, ਕਦ ਨਾਨਕ ਆਵੇ ਵਾਰੀ। ਕਦ ਨਾਨਕ ਆਵੇ ਵਾਰੀ, ਕਦ ਨਾਨਕ ਆਵੇ ਵਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਦੇ ਕੀਰਤਨੀਏ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਗੁਰਦਾਸਪੁਰੀ, ਭਾਈ ਸਾਹਿਬ ਭਾਈ ਖੇਮ ਸਿੰਘ ਜੀ ਪ੍ਰੇਮੀ, ਭਾਈ ਸਾਹਿਬ ਸਿੰਘ ਜੀ ਰੰਗੀਲਾ, ਇਹਨਾਂ ਸਾਰੇ ਜਥਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪ ਸੰਗਤਾਂ ਨੂੰ ਅੰਮ੍ਰਿਤ ਬਾਣੀ ਕੀਰਤਨ ਸਰਵਣ ਕਰਾਇਆ। ਸ਼ਾਮ ਦੇ ਦੀਵਾਨਾਂ ਦੇ ਵਿੱਚ ਇਹ ਜਥੇ ਫਿਰ ਹਾਜ਼ਰੀ ਭਰਨਗੇ। ਆਓ ਦਾਸ ਬੇਨਤੀ ਕਰਦਾ ਕਥਾਬਾਜੀ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲੇ ਆਪ ਸੰਗਤਾਂ ਨੂੰ 12:30 ਤੱਕ ਕਥਾ ਸਰਵਣ ਕਰਾਉਣਗੇ। ਸ਼ਾਮ ਦੇ ਦੀਵਾਨਾਂ ਦਾ ਸਮਾਂ ਹਰ ਰੋਜ਼ ਦੀ ਤਰ੍ਹਾਂ 4:45 ਤੇ ਰਹਿਰਾਸ ਸਾਹਿਬ ਦੀ ਬਾਣੀ ਦੇ ਨਾਲ ਆਰੰਭ ਹੋਵੇਗਾ। ਉਸ ਉਪਰੰਤ ਸਾਰੇ ਜਿੱਥੇ ਹਾਜ਼ਰੀ ਲਵਾਉਣਗੇ। ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਸਮੇਂ ਸਿਰ ਸ਼ਾਮ ਦੇ ਦੀਵਾਨਾਂ ਦੇ ਵਿੱਚ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਆਓ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਪਾਸੋਂ ਕਥਾ ਸਰਵਣ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਜਿਉਂ ਬੁਲਾਵੇ ਤਿਉਂ ਬੋਲੇ ਸੁਆਮੀ, ਕੁਦਰਤ ਕਵਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਸਹਿਬਾਂ ਦੀ ਸੁੱਖਾਂ ਭਰੀ ਬੁੱਕਲ ਵਿੱਚ ਬੈਠ ਆਤਮਿਕ ਆਨੰਦ ਮਾਣ ਰਹੇ ਸਤ ਸੰਗੀ ਪਿਆਰਿਓ, ਕਰੋ ਕਿਰਪਾ ਮਨ ਬਿਰਤੀਆਂ ਇਕਾਗਰ ਕਰਕੇ ਸਭ ਤੋਂ ਪਹਿਲਾਂ ਗੁਰੂ ਫਤਿਹ ਜੀ ਸਾਂਝ ਪਾਈਏ। ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਲਗਾਤਾਰ ਗੁਰਬਾਣੀ ਦੇ ਵੱਖੋ ਵੱਖਰੇ ਪੱਖ ਵਿਚਾਰਨ ਦੀ ਕੋਸ਼ਿਸ਼ ਕਰਨੀ ਹੈ। ਅੱਜ ਕੋਸ਼ਿਸ਼ ਕਰਾਂਗੇ
ਗੁਰਬਾਣੀ ਅਨੁਸਾਰ ਸੁੱਖ ਕੀ ਹੁੰਦਾ ਹੈ। ਜਦੋਂ ਆਪਾਂ ਮਨੁੱਖ ਦੀ ਜ਼ਿੰਦਗੀ ਵੱਲ ਝਾਤ ਮਾਰਦੇ ਹਾਂ ਤਾਂ ਮਨੁੱਖ ਦੇ ਮਨ ਵਿੱਚ ਸੁੱਖ ਦੀ ਬਹੁਤ ਵੱਡੀ ਚਾਹਤ ਹੈ। ਜਿਤਨੇ ਧਾਰਮਿਕ ਸਥਾਨ ਨੇ ਦੁਨੀਆ ਵਿੱਚ, ਸਭਨਾਂ ਦੇ ਉੱਤੇ ਸੁੱਖਾਂ ਲਈ ਅਰਦਾਸਾਂ ਹੁੰਦੀਆਂ ਨੇ। ਮਨੁੱਖ ਦੀ ਆਪਣੀ ਜ਼ਿੰਦਗੀ ਦੀ ਵੀ ਭੱਜ ਦੌੜ ਜਿਹੜੀ ਹੈ ਉਹ ਕਿਸੇ ਸੁੱਖ ਦੀ ਪ੍ਰਾਪਤੀ ਵਾਸਤੇ ਹੈ। ਗੁਰਬਾਣੀ ਦਾ ਬੜਾ ਪਿਆਰਾ ਨਿਰਣਾ ਹੈ, ਜਤਨ ਬਹੁਤ ਸੁਖ ਕੇ ਕੀਏ, ਦੁੱਖ ਕੋ ਕੀਓ ਨਾ ਕੋਏ। ਦੁੱਖ ਲਈ ਤਾਂ ਇੱਕ ਵੀ ਯਤਨ ਨਹੀਂ, ਜਿਤਨੇ ਯਤਨ ਨੇ, ਜਿਤਨੇ ਉਪਰਾਲੇ ਨੇ, ਉਹ ਸਾਰੇ ਕਿਸੇ ਸੁੱਖ ਦੀ ਪ੍ਰਾਪਤੀ ਵਾਸਤੇ ਨੇ। ਸਵੇਰ ਤੋਂ ਸ਼ਾਮ ਤੱਕ ਹਰ ਉਹ ਚੀਜ਼ ਖਰੀਦਦਾ ਹੈ ਜਿਹਦੇ ਵਿੱਚੋਂ ਸੁੱਖ ਦੇ ਮਿਲਣ ਦੀ ਆਸ ਹੈ। ਹਰ ਉਸ ਬੰਦੇ ਨਾਲ ਸੰਬੰਧ ਰੱਖਦਾ ਹੈ ਜਿਹਦੇ ਕੋਲ ਸੁੱਖ ਦੇ ਮਿਲਣ ਦੀ ਆਸ ਹੈ। ਸੁੱਖ ਦੇ ਮਿਲਣ ਦੀ ਆਸ ਭਾਵੇਂ ਆਪਣੇ ਆਪ ਤੋਂ ਵੀ ਖਤਮ ਹੋ ਜਾਏ ਤੇ ਮਨੁੱਖ ਆਤਮ ਹੱਤਿਆ ਕਰ ਲੈਂਦਾ, ਮੈਂ ਆਪਣਾ ਸਰੀਰ ਵੀ ਨਹੀਂ ਰੱਖਣਾ ਚਾਹੁੰਦਾ ਕਿਉਂਕਿ ਹੁਣ ਇਹ ਸੁੱਖ ਨਹੀਂ ਦਿੰਦਾ। ਜਿਤਨੀ ਵੀ ਮਨੁੱਖ ਦੀ ਸਾਂਝ ਉਹ ਸਿਰਫ ਸੁੱਖ ਦੀ ਪ੍ਰਾਪਤੀ ਵਾਸਤੇ ਹੈ। ਗੁਰੂ ਚਰਨਾਂ ਵਿੱਚ ਆਇਆ, ਸਤਿਗੁਰੂ ਨੇ ਇੱਕ ਸੂਝ ਬਖਸ਼ੀ, ਕਹਿੰਦੇ ਭਲਿਆ ਤੈਨੂੰ 3 ਗੱਲਾਂ ਦਾ ਗਿਆਨ ਨਹੀਂ ਹੈ। ਨੰਬਰ 1, ਤੈਨੂੰ ਇਹੋ ਹੀ ਨਹੀਂ ਪਤਾ ਵੀ ਸੁੱਖ ਕੀ ਹੁੰਦਾ ਹੈ। ਦੂਜੀ ਗੱਲ, ਤੈਨੂੰ ਇਹ ਵੀ ਨਹੀਂ ਪਤਾ ਵੀ ਸੁੱਖ ਮਿਲਦਾ ਕਿੱਥੋਂ ਹੈ, ਕਿਹੜੀ ਥਾਂ ਜਿੱਥੋਂ ਮੈਨੂੰ ਸੁੱਖ ਦੀ ਪ੍ਰਾਪਤੀ ਹੋ ਜਾਏ। ਤੀਜੀ ਗੱਲ, ਤੈਨੂੰ ਸੁੱਖ ਮੰਨਣਾ ਵੀ ਨਹੀਂ ਆਉਂਦਾ। ਤਿੰਨੇ ਗੱਲਾਂ ਗੁਰਮਤਿ ਸਮਝਾਉਂਦੀ ਹੈ। ਸਭ ਤੋਂ ਪਹਿਲੀ ਗੱਲ ਵੀ ਸੁੱਖ ਹੈ ਕੀ ਚੀਜ਼। ਸੁੱਖ ਕੋਈ ਅਜਿਹੀ ਵਸਤੂ ਨਹੀਂ ਹੈ ਜਿਹੜੀ ਇੱਕ ਦੂਜੇ ਨੂੰ ਦਿੱਤੀ ਜਾ ਸਕੇ। ਸੁੱਖ ਇੱਕ ਮਾਨਸਿਕ ਪੱਧਰ ਦੀ ਸਥਿਤੀ ਹੈ। ਸੁੱਖ ਤਾਂ ਇੱਕ ਮਾਨਸਿਕ ਪੱਧਰ ਦੀ ਵਿਚਾਰ ਹੈ, ਇੱਕ ਸੋਚ ਹੈ। ਗੁਰੂ ਜਿਹੜਾ ਇਹਨੂੰ ਸੁੱਖ ਦੀ ਦਾਤ ਦਿੰਦਾ ਹੈ, ਗੁਰੂ ਇਹਦੀ ਸੋਚ ਨੂੰ ਇੰਨਾ ਬਲਵਾਨ ਕਰ ਦਿੰਦਾ ਹੈ, ਇਹ ਭਾਵੇਂ ਦੁੱਖਾਂ ਦੇ ਕਹਿਰ ਵੀ ਢਹਿ ਜਾਣ ਤਦ ਵੀ ਸੁਖੀ ਹੋ ਸਕਦਾ ਹੈ। ਅੰਮ੍ਰਿਤ ਬਾਣੀ ਦਾ ਬਚਨ ਪੜ੍ਹਦੇ ਹੋ, ਸਾਹਿਬ ਕਿਰਪਾ ਕਰਦੇ ਨੇ, ਕਦੇ ਵਿਚਾਰ ਕੇ ਦੇਖਿਓ, ਜੇ ਸੁਖ ਦੇ ਤਾਂ ਤੁਝੇ ਅਰਹਤੀ, ਦੁੱਖ ਵੀ ਤੁਝੇ ਤੇ ਆਈ। ਜੇ ਭੁੱਖ ਦੇ ਤਾਂ ਇਤ ਹੀ ਰਾਜਾਂ, ਦੁੱਖ ਵਿੱਚ ਸੁਖ ਮਨਾਈ। ਹੁਣ ਜਿਹੜੇ ਵੀ ਮਨੁੱਖ ਦੇ ਕੋਲ ਆਪਾਂ ਗੱਲ ਕਰਨੇ, ਜਿਸ ਮਨੁੱਖ ਪੈ ਕਰੋ ਬੇਨੰਤੀ, ਸੋ ਆਪਣੇ ਦੁੱਖ ਭਰਿਆ। ਮਨੁੱਖ ਸੁਖੀ ਹੋ ਕਿਉਂ ਨਹੀਂ ਰਿਹਾ? ਦੇਖੋ, ਅੱਜ ਤੁਸੀਂ ਝਾਤ ਮਾਰ ਕੇ ਦੇਖੋ, ਪੁਰਾਣੇ ਸਮੇਂ ਦੇ ਵਿੱਚ ਮਨੁੱਖ ਦੇ ਕੋਲ ਕੋਈ ਏਡੀ ਸੁੱਖ ਸਹੂਲਤ ਨਹੀਂ ਸੀ, ਪਰ ਸੁਖੀ ਬੜਾ ਸੀ। ਇੱਕੋ ਹੀ ਦਾਲ ਸਬਜ਼ੀ ਹੁੰਦੀ ਸੀ, ਪ੍ਰਸ਼ਾਦੇ ਛਕ ਲੈਣੇ, ਪਰ ਮਨੁੱਖ ਰੱਜਿਆ ਹੁੰਦਾ ਸੀ। ਅੱਜ ਮਨੁੱਖ ਕੋਲ ਖਾਣ ਲਈ ਬਹੁਤ ਕੁਛ ਹੈ, ਪਰ ਮਾਫ ਕਰਿਓ ਬਹੁਤਾ ਭੁੱਖਾ ਹੈ। ਲੋਕਾਂ ਦੀਆਂ ਜ਼ਿੰਦਗੀਆਂ ਖਾ ਕੇ ਵੀ ਨਹੀਂ ਰੱਜਦਾ, ਨਸ਼ਿਆਂ 'ਚ ਲੋਕਾਂ ਦੇ ਪੁੱਤ ਪਾ ਕੇ ਵੀ ਨਹੀਂ ਰੱਜਦਾ। ਅੱਗੇ ਮਨੁੱਖ ਦੇ ਕੋਲ ਪਹਿਨਣ ਲਈ ਕੱਪੜੇ ਬਹੁਤ ਘੱਟ ਹੁੰਦੇ ਸਨ, ਅੱਜ ਮਨੁੱਖ ਦੇ ਕੋਲ ਕੱਪੜੇ ਬਹੁਤ ਨੇ, ਪਰ ਮਾਫ ਕਰਿਓ ਅੱਜ ਕਿਰਦਾਰ ਪੱਖੋਂ ਮਨੁੱਖ ਨੰਗਾ ਹੋ ਗਿਆ। ਨਹੀਂ ਇਹਦੇ ਕੋਲ ਉਹ ਇੱਜ਼ਤ ਤੇ ਇਹਦੀ ਪੱਤ। ਅੱਗੇ ਮਨੁੱਖ ਕੱਚਿਆਂ ਘਰਾਂ 'ਚ ਰਹਿੰਦਾ ਸੀ, ਪਰ ਮਜ਼ਬੂਤ ਮਨਾਂ ਨਾਲ, ਪੱਕਿਆਂ ਇਰਾਦਿਆਂ ਨਾਲ ਜਿਉਂਦਾ ਸੀ, ਡੋਲਦਾ ਨਹੀਂ ਸੀ।
ਅੱਗੇ ਮਨੁੱਖ ਪੈਦਲ ਤੁਰਦਾ ਸੀ ਪਰ ਮੰਜ਼ਲਾਂ ਲੱਭ ਲੈਂਦਾ ਸੀ। ਅੱਜ ਇਹਦੇ ਕੋਲ ਤੇਜ਼ ਗੱਡੀਆਂ ਨੇ ਪਰ ਮੰਜ਼ਲੋਂ ਗਵਾਚਿਆ ਹੋਇਆ ਹੈ, ਮੰਜ਼ਲ ਹੀ ਨਹੀਂ ਜੀਵਨ ਦੀ। ਸਤਿਗੁਰੂ ਨੇ ਸਮਝਾਇਆ, ਕਹਿਣ ਲੱਗੇ ਪੁੱਤ ਗੁਰੂ ਕੋਲ ਆ, ਗੁਰੂ ਤੇਰੀ ਬਾਣੀ ਪੜ੍ਹ ਕੇ ਤੇਰੇ ਮਾਨਸਿਕ ਪੱਧਰ ਨੂੰ ਇਹੋ ਜਿਹਾ ਬਣਾ ਦੇਗਾ, ਫਿਰ ਭਾਵੇਂ ਆਰੇ ਦੇ ਦੰਦਿਆਂ ਥੱਲੇ ਵੀ ਹੋਵੇ ਨਾ ਤੇ ਸੁੱਖ ਮਾਣੇਗਾ। ਫਿਰ ਭਾਵੇਂ ਉਬਲਦੀਆਂ ਦੇਗਾਂ ਵਿੱਚ ਵੀ ਬੈਠਾ ਹੋਵੇ ਨਾ ਤੇ ਸੁੱਖ ਮਾਣੇਗਾ, ਤੂੰ ਦੁਖੀ ਨਹੀਂ ਹੋਵੇਗਾ। ਦੁਖੀ ਹੋਣ ਦਾ ਕਾਰਨ ਸਿਰਫ ਤੇਰੇ ਕੋਲ ਚੀਜ਼ਾਂ ਦੀ ਘਾਟ ਨਹੀਂ ਹੈ। ਦੁਖੀ ਹੋਣ ਦਾ ਕਾਰਨ ਇਹ ਹੈ ਵੀ ਤੇਰੇ ਕੋਲ ਰੱਬੀ ਯਾਦ ਨਹੀਂ ਹੈ। ਦੁੱਖ ਤਦੇ ਜਾਂ ਵਿਸਰ ਜਾਵੇ, ਭੂਖ ਵਿਆਪੈ ਬਹੁ ਬਿਤਾਵੇ। ਤਾਂ ਪਹਿਲੀ ਗੱਲ ਗੁਰੂ ਜੀ ਸਮਝਾਉਂਦੇ ਨੇ ਵੀ ਸੁੱਖ ਕੀ ਹੈ? ਸੁੱਖ ਤਾਂ ਤੇਰੇ ਅੰਦਰ ਹੈ ਮਨਾ, ਸੁੱਖ ਬਾਹਰ ਨਹੀਂ ਹੈ। ਜਿਸ ਦਿਨ ਵੀ ਤੂੰ ਆਪਣੇ ਮਨ ਦਾ ਪੱਧਰ ਬਣਾ ਲਿਆ ਗੁਰੂ ਦੇ ਨਾਲ ਜੁੜ ਕੇ, ਉਸੇ ਦਿਨ ਤੋਂ ਸੁਖੀ ਹੋ ਜਾਣਾ, ਭਾਵੇਂ ਕੋਲ ਕੁਛ ਵੀ ਨਾ ਹੋਵੇ। ਮਤ ਸੋਚਿਓ ਸੁੱਖ ਸੁੱਖਾਂ ਦੀ ਸਹੂਲਤ ਵਿੱਚ ਹੈ। ਛੋਟੀ ਜੀ ਕਰਜ਼ ਕਰਨ ਲੱਗਾ। ਇੱਕ ਰਾਜਾ ਸੀ, ਰੋਜ਼ ਕਲਪੀ ਜਾਣਾ, ਹਰ ਰੋਜ਼ ਹੀ ਭਟਕਣਾ। ਉਹਨੇ ਬੜੇ ਵੈਦ ਹਕੀਮ ਬੁਲਾਏ, ਬੜੇ ਲੋਕਾਂ ਕੋਲ ਚਾਰੇ ਕਰਵਾਈ ਵੀ ਕਿਸੇ ਤਰ੍ਹਾਂ ਮੈਂ ਸੁਖੀ ਹੋ ਸਕਾਂ। ਇੱਕ ਬੜਾ ਫਕੀਰ ਬਿਰਤੀ ਦਾ ਵੈਦ ਸੀ, ਬੜਾ ਸਿਆਣਾ ਦਾਨਾ। ਉਹਨੇ ਆਖਿਆ, ਰਾਜਨ ਅਸਲ ਵਿੱਚ ਇਹ ਲੋਕ ਤੈਨੂੰ ਡਰਦੇ ਨਹੀਂ ਦੱਸਦੇ, ਜਿਹੜੇ ਵੈਦ ਹਕੀਮ ਨੇ, ਤੇਰਾ ਇਲਾਜ ਤਾਂ ਬਹੁਤ ਸੌਖਾ ਹੈ। ਉਹ ਕਹਿਣ ਲੱਗੇ, ਉਹ ਕਿਵੇਂ? ਕਹਿਣ ਲੱਗੇ, ਤੂੰ 3 ਦਿਨ ਇੱਕ ਕੰਮ ਕਰਨਾ ਹੈ। ਕਹਿਣ ਲੱਗੇ, ਕਿਹੜਾ? ਕਹਿਣ ਲੱਗੇ, ਮੈਂ ਤੈਨੂੰ ਕੱਪੜੇ ਦਿਆਂਗਾ, ਉਹ ਪਹਿਨਣੇ ਨੇ। ਮੈਂ ਤੈਨੂੰ ਬਿਸਤਰਾ ਦਿਆਂਗਾ, ਉਹਦੇ ਤੇ ਸੌਣਾ ਹੈ। ਮੈਂ ਤੈਨੂੰ ਖਾਣਾ ਦਿਆਂਗਾ, ਤੂੰ ਉਹ ਖਾਣਾ ਹੈ। ਉਹ ਕਹਿੰਦਾ, ਕੋਈ ਵੱਡੀ ਗੱਲ ਨਹੀਂ, 3 ਦਿਨਾਂ ਚ ਸਾਰੀ ਗੱਲ ਹੈ। ਉਹਨੇ ਕਿਸੇ ਬਹੁਤ ਗਰੀਬ ਜਿਹੇ ਦੇ ਸਾਦੇ ਜਿਹੇ ਕੱਪੜੇ ਲਿਆ ਕੇ ਦੇ ਦਿੱਤੇ ਤੇ ਗਰੀਬਾਂ ਜਿਹਾ ਵਰਗਾ ਸਾਦਾ ਜਿਹਾ ਭੋਜਨ ਲਿਆ ਕੇ ਦੇ ਦਿੱਤਾ। ਸਾਦਾ ਜਿਹਾ ਉਹਦਾ ਬਿਸਤਰਾ ਹੈ। ਹੁਣ ਉਹਨੇ ਉੱਪਰ ਸਾਦਾ ਪਾਣੀ ਛਕਿਆ ਤੇ ਉਹਨੇ ਉਹ ਕੱਪੜੇ ਪਾ ਕੇ 3 ਦਿਨ ਜੀਵਿਆ ਤੇ ਉਸ ਗਰੀਬੜੇ ਜੇ ਮਨੁੱਖ ਦੇ ਬਿਸਤਰੇ ਤੇ ਸੁੱਤਾ। ਤੇ ਆਖਿਰਕਾਰ ਉਹ ਜਦੋਂ 3 ਦਿਨ ਬੀਤੇ ਤੇ ਉਹ ਫਿਰ ਉਸ ਬੰਦੇ ਨੂੰ ਪੁੱਛਦਾ ਜਿਹਦੇ ਕੱਪੜੇ ਲਿਆਂਦੇ ਸਨ। ਕਹਿਣ ਲੱਗੇ, ਭਲਿਆ ਕੀ ਹਾਲ ਹੈ ਤੇਰਾ? ਉਹ ਕਹਿਣ ਲੱਗੇ, ਬਹੁਤ ਆਨੰਦ ਵਿੱਚ ਹੈ, ਬਹੁਤ ਆਨੰਦ ਵਿੱਚ ਹੈ, ਬਹੁਤ ਸੁੱਖ ਵਿੱਚ ਹੈ। ਰਾਜੇ ਦੇ ਮਨ ਨੂੰ ਠੋਕਰ ਵੱਜੀ। ਉਹ ਮਨਾ, ਇਹ ਏਡੇ ਸਾਦੇ ਕੱਪੜੇ ਪਾ ਕੇ, ਏਡਾ ਸਾਦਾ ਖਾਣਾ ਖਾ ਕੇ, ਏਡੇ ਸਾਦੇ ਬਿਸਤਰੇ ਤੇ ਏਡੇ ਸੁੱਖਾਂ ਭਰੀ ਜ਼ਿੰਦਗੀ ਗੁਜ਼ਾਰ ਸਕਦਾ ਹੈ। ਉਹ ਤੇਰੇ ਕੋਲ ਤਾਂ ਸਭ ਕੁਝ ਆ, ਮਨਾ ਤੂੰ ਕਿਉਂ ਕਲਪੀ ਜਾਣਾ? ਕਦੇ ਸ਼ੁਕਰ ਕਰਨਾ ਵੀ ਸਿੱਖ ਲੈ ਦਾਤੇ ਦਾ। ਉਸ ਦਿਨ ਉਹਨੂੰ ਪਤਾ ਲੱਗਿਆ, ਜਿਹੜਾ ਸੁੱਖ ਮੈਂ ਦੁਨੀਆ ਦੇ ਪਦਾਰਥਾਂ ਵਿੱਚੋਂ ਭਾਲਦਾ, ਅਸਲ ਵਿੱਚ ਸੁੱਖ ਤਾਂ ਮੇਰੇ ਅੰਦਰ ਹੈ। ਇੱਕ ਗੁਰਬਾਣੀ ਦਾ ਬਚਨ ਸੁਣਿਓ ਜੇ ਬੜੇ ਧਿਆਨ ਨਾਲ। ਸੁਖ ਨਾਹੀਂ ਬਹੁਤੇ ਧਨ ਖਾਟੇ, ਸੁਖ ਨਾਹੀਂ ਪੇਖੈ ਨਿਰਤ ਨਾਟੇ, ਸੁਖ ਨਾਹੀਂ ਬਹੁ ਦੇਸ਼ ਕਮਾਏ, ਸਰਬ ਸੁੱਖਾਂ ਹਰ ਹਰ ਗੁਣ ਗਾਏ। ਇਹਦਾ ਅਰਥ ਇਹ ਨਹੀਂ ਵੀ ਮੈਂ ਵਾਹਿਗੁਰੂ ਵਾਹਿਗੁਰੂ ਕਮਾਂ ਤੇ ਸੁੱਖ ਮਿਲੇਗਾ। ਇਹਦਾ ਅਰਥ ਹੈ ਵੀ ਜਦੋਂ ਮੈਂ ਗੁਰੂ ਦੇ ਉਪਦੇਸ਼ ਨੂੰ ਕਮਾਵਾਂਗਾ, ਆਪਣੀ ਸੰਤੁਸ਼ਟੀ ਬਣਾਵਾਂਗਾ। ਸਰਬ ਸੁੱਖਾਂ ਸੁਖ ਸਾਚਾ, ਇਹ ਗੁਰ ਉਪਦੇਸ਼ ਮਨੈ ਮੈਲੇ। ਸਭ ਤੋਂ ਸ੍ਰੇਸ਼ਟ ਸੁੱਖ ਹੈ ਜਿਸ ਦਿਨ ਗੁਰੂ ਦਾ ਬੋਲ ਸਾਡੇ ਹਿਰਦੇ ਚ ਵਸ ਗਿਆ, ਉਸ ਦਿਨ ਜੀਵਨ ਦਾ ਸੁੱਖ ਪ੍ਰਵੇਸ਼ ਹੋ ਜਾਏਗਾ। ਤਾਂ ਪਹਿਲੀ ਬੇਨਤੀ, ਸੁੱਖ ਕੀ ਹੈ? ਸੁੱਖ ਤਾਂ ਮੇਰੀ ਮਾਨਸਿਕ ਸਥਿਤੀ ਹੈ, ਸੁੱਖ ਤਾਂ ਮੇਰਾ ਮਾਨਸਿਕ ਪੱਧਰ ਹੈ, ਮੈਂ ਕਿੰਨਾ ਕੁ ਕਲਪਦਾ ਹੈ। ਦੂਜੀ ਗੱਲ, ਸੁੱਖ ਮਿਲਣਾ ਕਿੱਥੋਂ ਹੈ? ਕਬੀਰ ਸਿੱਖ ਸਖਾ ਬਹੁਤੇ ਕੀਏ, ਕੇਸੋ ਕੀਓ ਨਾ ਮੀਤ, ਚਾਲੇ ਥੇ ਹਰ ਮਿਲਨ ਕੋ, ਬੀਤੇ ਅਟਕੇ ਚੀਤ। ਕਬੀਰ ਸੁੱਖ ਨਾ ਇਹ ਜੁਗ
ਕਰੇ ਜੋ ਬਹੁਤੇ ਮੀਤ, ਜੋ ਚਿਤ ਰਾਖੈ ਏਕ ਸਿਉ, ਤੇ ਸੁਖ ਪਾਵੇ ਨੀਤ। ਤੂੰ ਭਟਕਦਾ ਹੀ ਫਿਰੀ ਜਾਣਾ ਮਨਾ, ਤੂੰ ਇੱਕ ਤੇ ਭਰੋਸਾ ਤਾਂ ਕਰਕੇ ਵੇਖ, ਤੇਰੀ ਝੋਲੀ ਸੁੱਖਾਂ ਨਾਲ ਭਰ ਜਾਣੀ। ਮੈਨੂੰ ਨਹੀਂ ਆਸ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਲੋਕ ਕਿਸੇ ਨੇ ਨਾ ਸੁਣੇ ਹੋਣ, ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਲੋਕ ਆਪਾਂ ਬੜੀ ਪ੍ਰੀਤ ਨਾਲ ਸੁਣਦੇ ਹਾਂ। ਤੇ ਉਹਨਾਂ ਸ਼ਲੋਕਾਂ ਵਿੱਚੋਂ ਇੱਕ ਸ਼ਲੋਕ ਸਾਡੇ ਦਿਲ ਦੇ ਬੂਹੇ ਕੋਲ ਖਲੋ ਕੇ ਆਵਾਜ਼ਾਂ ਮਾਰਦਾ ਹੈ। ਸਾਡੇ ਦਿਲ ਦੇ ਬੂਹੇ ਕੋਲ ਖਲੋ ਕੇ ਆਵਾਜ਼ਾਂ ਮਾਰਦਾ ਉਹ ਸ਼ਲੋਕ। ਉਹ ਸ਼ਲੋਕ ਹੈ, ਜੋ ਸੁਖ ਕੋ ਚਾਹੇ ਸਦਾ, ਸ਼ਰਨ ਰਾਮ ਕੀ ਲੇ, ਕਹੋ ਨਾਨਕ ਹਰ ਭਜ ਮਨਾ, ਦੁਰਲਭ ਮਾਨੁਖ ਦੇ। ਕਹੇ ਤੱਕ ਸਹੀ ਕਦੇ ਗੁਰੂ ਕੋਲ ਆ ਕੇ, ਮਾਲਕ ਕਿਰਪਾ ਕਰ, ਬਖਸ਼ਿਸ਼ ਕਰ, ਮੈਂ ਬਹੁਤ ਦੁਖੀ ਹਾਂ ਤੇ ਮੇਰੀ ਝੋਲੀ ਵਿੱਚ ਸੁੱਖਾਂ ਦੀ ਦਾਤ ਪਾ ਦੇ। ਯਕੀਨ ਕਰਕੇ ਜਾਣਿਓ, ਇੱਕ ਵਾਰੀ ਤੁਰ ਕੇ ਤਾਂ ਦੇਖ ਹੋਏ ਮਨਾ, ਗੁਰੂ ਤਾਂ ਤੇਰੇ ਤੋਂ ਬਲਿਹਾਰ ਜਾਣ ਲਈ ਤਿਆਰ ਹੈ। ਭਾਈ ਗੁਰਦਾਸ ਜੀ ਦਾ ਇੱਕ ਬੋਲ ਕਹਿ ਕੇ ਗੱਲ ਅੱਗੇ ਤੋਰਾਂਗਾ। ਤੁਸੀਂ ਕਿੱਡੇ ਜ਼ਰੂਰੀ ਤੋਂ ਜ਼ਰੂਰੀ, ਕਈ ਵਾਰੀ ਘਰ 'ਚ ਮਹਿਮਾਨ ਆਉਂਦੇ ਨੇ, ਆਮ ਦੇਖਿਆ ਹੋਵੇਗਾ, ਪਰ ਚੇਤਾ ਰੱਖਿਓ, ਕਿਸੇ ਮਹਿਮਾਨ ਨੂੰ ਤੁਸੀਂ ਬੂਹੇ ਤੱਕ ਛੱਡਣ ਆ ਜਾਂਦੇ ਹੋ। ਕਿਸੇ ਬਹੁਤ ਪਿਆਰਾ ਮਹਿਮਾਨ ਹੋਏਗਾ, ਉਹਨੂੰ ਗੱਡੀ ਤੱਕ ਛੱਡਣ ਆ ਜਾਂਦੇ ਹੋ, ਇਸ ਤੋਂ ਵੱਧ ਤਾਂ ਨਹੀਂ। ਜਾਂ ਕਿਸੇ ਨੂੰ ਉਡੀਕਦੇ ਹੋ, ਘਰ 'ਚ ਬੈਠੇ ਸੋਫੇ ਤੇ ਉਡੀਕ ਰਹੇ ਹੋ, ਕੋਈ ਬਹੁਤ ਜ਼ਰੂਰੀ ਹੈ, ਉਹਨੂੰ ਦਰਵਾਜ਼ੇ ਤੱਕ ਆ ਕੇ ਉਡੀਕ ਲਓਗੇ, ਇਦੋਂ ਵੱਧ ਤਾਂ ਨਹੀਂ ਲਾਉਂਦੇ। ਕਹਿੰਦੇ ਸਿੱਖਾਂ, ਮੈਂ ਤੈਨੂੰ ਸੱਚ ਦੱਸਾਂ, ਜਿੱਦਣ ਤੂੰ ਕਿਤੇ ਗੁਰੂ ਵੱਲ ਨੂੰ ਤੁਰ ਪਿਆ ਨਾ, ਤੂੰ ਤਾਂ ਇੱਕ ਕਦਮ ਪੁੱਟੇਗਾ, ਗੁਰੂ ਤੈਨੂੰ ਕਰੋੜਾਂ ਕਦਮ ਆ ਕੇ ਅੱਗੇ ਲੈ ਕੇ ਜਾਏਗਾ। ਇੰਨਾ ਪਿਆਰ ਕਰਦਾ ਤੈਨੂੰ, ਕਰੋੜਾਂ ਕਦਮ ਅੱਗੇ ਆ ਕੇ ਲੈ ਕੇ ਜਾਏਗਾ। ਸਤਿਗੁਰੂ, ਮੈਂ ਕੀ ਕਰਾਂ, ਮੇਰੇ ਕੋਲ ਭੇਟਾ ਕਰਨ ਜੋਗਾ ਕੁਛ ਵੀ ਨਹੀਂ। ਗੁਰੂ ਕਹਿਣ ਲੱਗਿਆ, ਤੂੰ ਇੱਕ ਕੌਡੀ ਵੀ ਰੱਖ ਦੇਈਂ, ਇੱਕ ਪੈਸਾ ਵੀ ਰੱਖ ਦੇਈਂ ਪਿਆਰ ਨਾਲ। ਤੇ ਸਤਿਗੁਰੂ, ਜਿਵੇਂ ਪੈਸਾ ਰੱਖਾਂਗਾ, ਇਹ ਮੈਂ ਸੁਣਿਆ ਵੀ ਜਿਹੋ ਜਿਹਾ ਬੀਜਦਾ ਬੰਦਾ ਉਹੋ ਜਿਹਾ ਮਿਲਦਾ ਹੈ, ਜਿਹੜਾ ਬੀਜਾ ਸੋ ਢੋਣਾ। ਪੈਸਾ ਬੀਜਾਂਗਾ ਤੇ ਮੈਨੂੰ ਪੈਸਾ ਹੀ ਮਿਲੇਗਾ। ਕਹਿੰਦੇ ਭਾਈ ਗੁਰਦਾਸ ਜੀ, ਨਹੀਂ ਸੱਜਣਾ, ਤੈਨੂੰ ਭੁਲੇਖਾ ਹੈ। ਗੁਰੂ ਕੋਲ ਤੂੰ ਇੱਕ ਕੌਡੀ ਵੀ ਰੱਖ ਦਵੇਂ ਨਾ, ਤੇ ਜਦੋਂ ਗੁਰੂ ਹਵਾਲੇ ਕਰੇਗਾ, ਉਹ ਖਜ਼ਾਨੇ ਹਵਾਲੇ ਕਰੇਗਾ। ਉਹ ਕਦੇ ਤੱਕੜੀ ਨਾਲ ਨਹੀਂ ਹਿਸਾਬ ਕਰਦਾ, ਉਹ ਤੇ ਖਜ਼ਾਨਿਆਂ ਦੇ ਮੂੰਹ ਖੋਲ ਦਿੰਦਾ ਹੈ। ਸਤਿਗੁਰੂ, ਮੈਂ ਇੱਕ ਹੋਰ ਗੱਲੋਂ ਸ਼ਰਮਿੰਦਾ ਹਾਂ। ਉਹ ਕਿਹੜੀ? ਮਾਲਕ, ਮੈਂ ਤੈਨੂੰ ਉਹਨਾਂ ਯਾਦ ਨਹੀਂ ਕਰਦਾ ਜਿੰਨਾ ਤੂੰ ਮੈਨੂੰ ਯਾਦ ਕਰਨਾ ਹੈ। ਜਿੰਨਾ ਤੂੰ ਮੈਨੂੰ ਯਾਦ ਕਰਨਾ, ਮੈਂ ਉਹਨਾਂ ਤੈਨੂੰ ਯਾਦ ਨਹੀਂ ਕਰਦਾ। ਭਾਈ ਗੁਰਦਾਸ ਜੀ ਨੇ ਫਿਰ ਹੌਸਲਾ ਦਿੱਤਾ, ਕਹਿਣ ਲੱਗੇ, ਤੂੰ ਇੱਕ ਵਾਰੀ ਯਾਦ ਕਰ ਲੈ, ਉਹ ਗੁਰੂ ਤੈਨੂੰ ਕਰੋੜਾਂ ਵਾਰੀ ਯਾਦ ਕਰੇਗਾ। ਤੂੰ ਯਾਦ ਕਰਤੇ ਸਹੀ ਮਨਾ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਡ ਪੈਂਡਾ ਆਗੇ ਹੋਏ ਲੇਟ ਹੈ। ਭਾਵਨੀ ਭਗਤ ਭਾਏ ਕੌਡੀ, ਅਗਰ ਭਾਗ ਰੱਖੇ ਤਾਹੇ ਗੁਰੂ ਸਰਬ ਨਿਧਾਨ ਦਾਨ ਦੇਤ ਹੈ। एक बार सतगुर मंत्र सिमरन मातर, सिमरन ताहे बारंबार गुर गीत है। भाई गुरदास जी आखते ने, कहते सतगुर दया नित, महिमा अगाध बोध, नमो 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 नमो, नेत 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 है। मैं तो थोड़िया जिया गल्लां दसियां ने, ओ सजना तू गुरु कोल आके देख, गुरु ते रहमतां बरसा देगा। छोटी जी एक गाथा होर कहन लगा। ਇੱਕ ਵਾਰੀ ਭਾਈ ਵੀਰ ਸਿੰਘ ਹੋਰੀ ਸੈਰ ਕਰਨ ਜਾਇਆ ਕਰਦੇ ਸਨ, ਤੇ ਉਹਨਾਂ ਨੂੰ ਇੱਕ ਪੁਰਖ ਰੋਜ਼ ਮਿਲਣ ਲੱਗ ਪਿਆ ਸੈਰ ਕਰਦੇ ਆ। ਹਰ ਰੋਜ਼ ਉਹਨੇ ਮਿਲਣਾ, ਤੇ ਉਹਨੇ ਬੜੀ ਵਾਰੀ ਇੱਕ ਗੱਲ ਕਹਿਣੀ, ਭਾਈ ਸਾਹਿਬ ਕਦੇ ਦਰਸ਼ਨ ਦਿਓ, ਮੇਰਾ ਪਰਿਵਾਰ ਬੱਚੇ ਬੜਾ ਖੁਸ਼ ਹੋਣਗੇ ਤੁਹਾਡੇ ਆਉਣ ਤੇ। ਜਦੋਂ ਵੀ ਕਿਤੇ ਮਿਲਣਾ, ਭਾਈ ਸਾਹਿਬ ਕੱਢੋ ਕੋਈ ਟਾਈਮ ਥੋੜਾ ਬਹੁਤਾ, ਸਾਨੂੰ ਤੁਹਾਡੇ ਕੋਲ ਬੈਠ ਕੇ ਬੜਾ ਸੁੱਖ ਮਹਿਸੂਸ ਹੋਏਗਾ।
ਵਾਰ-ਵਾਰ ਕਹਿਣਾ ਤੇ ਇੱਕ ਵਾਰੀ ਅਚਾਨਕ ਉਹਨਾਂ ਦੇ ਮਨ ਵਿੱਚ ਵਿਚਾਰ ਆ ਗਈ ਵੀ ਵੇਖ ਹੀ ਲੈਣਾ ਚਾਹੀਦਾ। ਉਹ ਉਹਨਾਂ ਦੇ ਘਰ ਚਲੇ ਗਏ, ਬੂਹਾ ਖੜਕਾਇਆ ਤੇ ਜਾ ਕੇ ਕਹਿਣ ਲੱਗੇ ਵੀ ਮਾਫ ਕਰਿਓ, ਤੁਸੀਂ ਕਿੰਨੀ ਵਾਰੀ ਕਹਿੰਦੇ ਸੀ ਪਰ ਮੈਂ ਉਦੋਂ ਤਾਂ ਨਹੀਂ ਆ ਸਕਿਆ, ਤੇ ਅੱਜ ਮੈਨੂੰ ਅਚਾਨਕ ਲੋੜ ਪੈ ਗਈ, ਮੈਨੂੰ 50 ਕੁ ਰੁਪਈਏ ਚਾਹੀਦੇ ਨੇ ਤੇ ਮੈਂ ਘਰ ਭੁੱਲ ਆਇਆ, ਤੁਸੀਂ ਦੇ ਸਕਦੇ ਹੋ? ਉਹਨਾਂ ਆਖਿਆ ਕੋਈ ਗੱਲ ਨਹੀਂ, ਜੀ ਆਇਆਂ ਨੂੰ, ਤੁਸੀਂ ਬੈਠੋ ਸਹੀ, ਕੁਝ ਛਕੋ। ਉਹ ਕਹਿੰਦੇ ਨਹੀਂ। ਉਹਨਾਂ ਮਨ ਵਿੱਚ ਵਿਚਾਰ ਬਣਾਈਓ ਮਨਾ, ਪਹਿਲਾਂ ਕਿੰਨੀ ਵਾਰੀ ਕਿਹਾ ਤੇ ਉਦੋਂ ਆਈ ਨਹੀਂ, ਅੱਜ ਲੋੜ ਪੈ ਗਈ ਤੇ ਅੱਜ ਆ ਗਏ ਨੇ, ਪਰ 50 ਰੁਪਏ ਫਿਰ ਵੀ ਦੇਤੇ, ਵੀ ਕੋਈ ਏਡੀ ਗੱਲ ਨਹੀਂ, ਤਾਂ ਕੀ ਹੋਇਆ। 10 ਕੁ ਦਿਨਾਂ ਬਾਅਦ ਫਿਰ ਚਲੇ ਗਏ, ਕਹਿੰਦੇ ਮਾਫ ਕਰਿਓ ਵੀ ਪੈਸੇ ਤਾਂ ਮੈਂ ਤੁਹਾਡੇ ਪਹਿਲੇ ਵੀ ਨਹੀਂ ਮੋੜੇ, ਪਰ ਅੱਜ ਮੈਨੂੰ ਫਿਰ ਅਚਾਨਕ ਲੋੜ ਪੈ ਗਈ, ਮੈਂ ਸ਼ਹਿਰ ਵਾਲੇ ਕੱਪੜੇ ਪਾ ਕੇ ਆ ਗਿਆ, ਭੁਲੇਖਾ ਲੱਗ ਗਿਆ, ਤੇ ਤੁਸੀਂ ਕਿਰਪਾ ਕਰੋ ਮੈਨੂੰ ਅੱਜ ਵੀ 50 ਕੁ ਰੁਪਈਏ ਦੇ ਸਕਦੇ ਹੋ? ਉਹਨਾਂ ਸੋਚਿਆ ਕਮਾਲ ਹੈ, ਸਮਝਿਆ ਕੀ ਸੀ, ਨਿਕਲਿਆ ਕੀ ਹੈ। ਉਹ ਕਹਿਣ ਲੱਗੇ ਭਾਈ ਸਾਹਿਬ ਮਾਫ ਕਰਿਓ ਵੀ ਅੱਜ 50 ਰੁਪਈਏ ਤਾਂ ਨਹੀਂ, ਘਰੇ ਸ਼ਾਇਦ 10 ਕੁ ਰੁਪਈਏ ਪਏ ਹੋਣ ਤੇ ਉਹ ਤੁਸੀਂ ਲੈ ਲਓ ਜੇ ਸਰਦਾ। ਕਦੇ ਚਲੋ 10 ਰੁਪਈਏ ਦੇ ਦਿਓ। 10-12 ਦਿਨ ਫਿਰ ਨਿਕਲੇ, ਉਹ ਫਿਰ ਚਲੇ ਗਏ, ਕਹਿੰਦੇ ਭਾਈ ਸਾਹਿਬ ਮਾਫ ਕਰਿਓ, ਮੈਂ ਪੈਸੇ ਤੁਹਾਡੇ 2 ਵਾਰੀ ਲਏ ਤੇ 2 ਵਾਰੀ ਨਹੀਂ ਮੋੜੇ, ਹੈ ਤਾਂ ਮੇਰੀ ਗਲਤੀ ਹੈ, ਪਰ ਅੱਜ ਮੈਨੂੰ ਫਿਰ ਲੋੜ ਹੈ 50 ਰੁਪਈਆਂ ਦੀ, ਤੁਸੀਂ ਦੇ ਸਕਦੇ ਹੋ? ਹੁਣ ਤੀਜੀ ਵਾਰੀ ਉਹਨਾਂ ਆਖਿਆ ਵੀ ਮਾਫ ਕਰਨਾ, ਅੱਜ ਪੈਸੇ ਨਹੀਂ ਘਰੇ, ਸਵੇਰੇ ਦੁੱਧ ਵਾਲਾ ਆਇਆ ਸੀ ਉਹ ਲੈ ਗਿਆ ਤੇ ਅੱਜ ਪੈਸੇ ਨਹੀਂ ਹੈ, ਤੁਸੀਂ 2-4 ਦਿਨ ਦਿਓ ਤੇ ਪ੍ਰਬੰਧ ਕਰ ਸਕਦੇ, ਪਰ ਹੁਣ ਨਹੀਂ। ਉਹ ਕਹਿੰਦੇ ਕੋਈ ਗੱਲ ਨਹੀਂ। ਭਾਈ ਸਾਹਿਬ ਜੀ ਚੌਥੀ ਵਾਰੀ ਉਹਦੇ ਘਰ ਫਿਰ ਚਲੇ ਗਏ। ਜਦੋਂ ਚੌਥੀ ਵਾਰੀ ਜਾ ਰਹੇ ਨੇ ਤੇ ਉਹਦੇ ਆਪਣੇ ਬੇਟੇ ਨੂੰ ਕਿਹਾ, ਕਹਿੰਦੇ ਬੇਟੇ ਬੂਹਾ ਬੰਦ ਕਰ ਦੇ। ਉਹ ਪੁੱਛਦਾ ਕਿਉਂ, ਤੁਹਾਡਾ ਦੋਸਤ ਆ ਰਿਹਾ ਹੈ, ਤੁਸੀਂ ਤਾਂ ਬੜੀ ਤਾਰੀਫ ਕਰਦੇ ਸੀ। ਕਹਿੰਦੇ ਮੈਨੂੰ ਵੀ ਭੁਲੇਖਾ ਹੀ ਸੀ, ਮੈਨੂੰ ਵੀ ਭੁਲੇਖਾ ਹੀ ਸੀ, ਤੂੰ ਬੂਹਾ ਬੰਦ ਕਰ ਦੇ। ਉਹਨੇ ਬੂਹਾ ਬੰਦ ਕਰ ਦਿੱਤਾ ਤੇ ਭਾਈ ਵੀਰ ਸਿੰਘ ਨਾਲੇ ਬੂਹੇ ਅੱਗੇ ਖਲੋਤੇ ਨੇ, ਨਾਲੇ ਅੱਖਾਂ ਚੋਂ ਅਥਰੂ ਡਿੱਗਦੇ ਨੇ, ਕਹਿਣ ਲੱਗੇ ਉਹਦਾ ਤੇ ਅਸੀਂ ਕਿੰਨਾ ਭੁੱਲ ਜਾਂਦੇ ਆ, ਕਿੰਨਾ ਭੁੱਲ ਜਾਂਦੇ ਆ। ਇੱਕ ਮਨੁੱਖ ਦੇ ਬੂਹੇ ਤੋਂ ਜਿਹੜਾ ਰੋਜ਼ ਆਵਾਜ਼ਾਂ ਮਾਰਦਾ ਸੀ ਵੀ ਸਾਡੇ ਘਰ ਹੋ ਕੇ ਜਾਇਓ, ਇੱਕ ਮਨੁੱਖ ਦੇ ਬੂਹੇ ਤੋਂ ਸਿਰਫ 3 ਦਿਨ ਮੰਗਿਆ। ਦੂਜੀ ਵਾਰੀ ਉਹ ਮਿਲਿਆ ਨਹੀਂ ਜੋ ਚਾਹੁੰਦਾ ਸੀ, ਤੀਜੀ ਵਾਰੀ ਜਵਾਬ ਮਿਲ ਗਿਆ, ਚੌਥੀ ਵਾਰੀ ਤੇ ਬੂਹਾ ਹੀ ਬੰਦ ਹੋ ਗਿਆ। ਉਹ ਮੇਰੇ ਮਾਲਕਾ, ਅਸੀਂ ਤੇਰੇ ਬੂਹੇ ਤੇ ਰੋਜ਼ ਜਾਂਦੇ ਆ, ਤੂੰ ਕਦੇ ਵੀ ਮੈਨੂੰ ਨਹੀਂ ਕਹਿੰਦਾ ਉਹ ਤੂੰ ਪਿਛਲੀਆਂ ਚੀਜ਼ਾਂ ਨਹੀਂ ਮੋੜੀਆਂ, ਅੱਗੇ ਹੋਰ ਮੰਗੀ ਜਾਣਾ, ਬਲਕਿ ਤੂੰ ਹਰ ਵਾਰੀ ਮੇਰੇ ਕੰਨਾਂ 'ਚ ਬੋਲ ਪਾ ਦਿੰਦਾ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਉਹਾਂ ਸੱਚ ਹੋਵੇ। ਤੂੰ ਹਰ ਵਾਰੀ ਮੇਰੇ ਕੰਨਾਂ 'ਚ ਬੋਲ ਪਾਉਣਾ ਵੀ ਇਸ ਘਰ ਤੋਂ ਸਾਚੇ ਸਾਹਿਬਾ ਕਿਆ ਨਹੀਂ ਕਰਦੇ ਰਹਿ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇ ਸੋ ਪਾਵੇ, ਕਦੇ ਕਮੀ ਨਹੀਂ ਆਉਣ ਦਿੰਦਾ, ਮੈਂ ਉਹ ਭੁੱਲਣ ਹੈ, ਤੂੰ ਕਦੇ ਵੀ ਮੈਨੂੰ ਖਾਲੀ ਨਹੀਂ ਮੋੜਦਾ। ਤੇ ਲੋਕ ਤੇ ਚੌਥੀ ਵਾਰੀ ਦਰਵਾਜ਼ਾ ਬੰਦ ਕਰ ਲੈਂਦੇ ਨੇ, ਮੈਂ ਸਾਰੀ ਜ਼ਿੰਦਗੀ ਮੰਗਦਿਆਂ ਲੰਘਾ ਦਿੱਤੀ, ਤੂੰ ਕਦੇ ਵੀ ਮੈਨੂੰ ਦੇਖ ਕੇ ਦਰਵਾਜ਼ਾ ਬੰਦ ਨਹੀਂ ਕਰਦਾ। ਇਹ ਤੇ ਹੋ ਸਕਦਾ ਮੰਗਣ ਵਾਲਾ ਲੇਟ ਹੋ ਜਾਏ, 9 ਵਜੇ ਆਵੇ, 10 ਵਜੇ ਆਵੇ, ਪਰ ਦਾਤਾ ਦੇਣ ਵਾਲਾ ਤੜਕੇ ਤੋਂ ਬੂਹਾ ਖੋਲ ਕੇ ਬੈਠ ਜਾਂਦਾ। ਸਿੱਖਾ ਤੂੰ ਮੰਗਤਾ ਸਹੀ, ਸੱਚ ਕਰਕੇ ਜਾਣਿਓ, ਸਾਨੂੰ ਇਹ ਨਹੀਂ ਪਤਾ ਵੀ ਸੁੱਖ ਮਿਲਦਾ ਕਿੱਥੋਂ ਹੈ। ਸੁੱਖ ਕੈ ਏਤ ਬਹੁਤ ਦੁੱਖ ਪਾਵਤ, ਸੁੱਖ ਦੀ ਪ੍ਰਾਪਤੀ ਲਈ ਬੰਦਾ ਬੜਾ ਦੁੱਖ ਪ੍ਰਾਪਤ ਕਰਦਾ ਹੈ। ਸੁੱਖ ਕੈ ਏਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ, ਹਰ ਮਨੁੱਖ ਦੇ ਅੱਗੇ ਹੱਥ ਜੋੜ ਕੇ ਖਲੋਤਾ ਤਰਲੇ ਕਰਦਾ। ਸੁੱਖ ਕੈ ਏਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ, ਦੁਆਰੇ ਦੁਆਰ ਸੁਹਾਨ ਜਿਉ ਡੋਲਤ, ਨੈ ਸੁਧ ਰਾਮ ਭਜਨ ਕੀ। ਕਹਿੰਦੇ ਦੁਆਰੇ ਦੁਆਰੇ ਕੁੱਤੇ ਵਾਂਗੂ ਡੋਲਦਾ ਫਿਰਨਾ ਮਨਾ, ਜੇ ਕਿਤੇ ਤੂੰ ਇੱਕ ਦਾ ਹੋ ਕੇ ਬੈਠ ਜਾਏ, ਸੱਚ ਕਰਕੇ ਜਾਣੀ
ਤੇਰੀ ਝੋਲੀ ਛੋਟੀ ਹੋ ਸਕਦੀ ਹੈ, ਪਰ ਮਾਲਕ ਦੇ ਦਿੱਤੇ ਸੁੱਖ ਛੋਟੇ ਨਹੀਂ ਹੋਣਗੇ। ਤੀਜੀ ਗੱਲ, ਸਾਨੂੰ ਸੁੱਖ ਹੰਢਾਉਣਾ ਵੀ ਨਹੀਂ ਆਉਂਦਾ। ਕਿਸੇ ਵਿਦਵਾਨ ਦੇ ਬਚਨ ਨੇ ਬੜੇ ਪਿਆਰੇ, ਕਹਿੰਦੇ ਦੁੱਖ ਅਤੇ ਸੁੱਖ ਦੋ ਸਕੇ ਭਰਾ ਨੇ, ਫਰਕ ਸਿਰਫ ਇੰਨਾ ਹੈ, ਜਦੋਂ ਸੁੱਖ ਜਾਗਦਾ ਹੈ ਉਦੋਂ ਦੁੱਖ ਸੁੱਤਾ ਪਿਆ ਹੁੰਦਾ ਹੈ, ਜਦੋਂ ਦੁੱਖ ਜਾਗਦਾ ਹੈ ਉਦੋਂ ਸੁੱਖ ਸੁੱਤਾ ਪਿਆ ਹੁੰਦਾ ਹੈ। ਪਰ ਮਨੁੱਖ ਨੂੰ ਮਨਾਉਣਾ ਨਹੀਂ ਆਉਂਦਾ। ਇਹ ਸੁੱਖ ਮਨਾਉਂਦਾ ਢੋਲ ਢਮੱਕਿਆਂ ਦੇ ਨਾਲ, ਤੇ ਜਦੋਂ ਉਹ ਸੁੱਖ ਥੋੜਾ ਜਿਹਾ ਰਹਿੰਦਾ, ਦੁੱਖ ਜਲਦੀ ਜਾਗ ਪੈਂਦਾ। ਮੰਨ ਲਓ ਕਿਸੇ ਨੇ ਲੜਕੇ ਦਾ ਵਿਆਹ ਹੀ ਹੈ, ਵਿਆਹ ਵਿੱਚ ਇੰਨੇ ਧੂਮ ਧੜੱਕੇ ਹਥਿਆਰਾਂ ਨਾਲ ਗੋਲੀਆਂ ਚਲਾ ਦਿੱਤੀਆਂ, ਉਹ ਕਿਸੇ ਦੀ ਡੈਥ ਹੋ ਗਈ, ਖੁਸ਼ੀ ਲਈ ਆਇਆ ਸੀ, ਉਹ ਸੁੱਖ ਨੂੰ ਆਪੇ ਹੀ ਦੁੱਖ ਵਿੱਚ ਬਦਲ ਲਿਆ, ਦੁੱਖ ਜਲਦੀ ਜਾਗ ਪਿਆ। ਜਦੋਂ ਸੁੱਖ ਹੋਵੇ ਉਹਨੂੰ ਤਾਂ ਏਡਾ ਸਹਿਜ ਨਾਲ ਮਨਾ, ਤਾਂ ਕਿ ਦੁੱਖ ਦੇ ਜਾਗਣ ਵਿੱਚ ਦੇਰੀ ਲੱਗ ਜਾਏ। ਦੁੱਖ ਸੁੱਤਾ ਪਿਆ ਰਵੇ, ਸੁੱਖ ਇਸ ਢੰਗ ਨਾਲ ਮਨਾ। ਪਰ ਬੰਦਾ ਸੁੱਖ ਨੂੰ ਧੂਮ ਧੜੱਕਿਆਂ ਨਾਲ ਮਨਾਉਂਦਾ ਹੈ, ਤੇ ਜਦੋਂ ਦੁੱਖ ਹੁੰਦਾ ਹੈ ਉਦੋਂ ਚੁੱਪ ਕਰਕੇ ਬੈਠ ਜਾਂਦੇ। ਆਪਾਂ ਕਦੇ ਦੇਖਿਓ ਕਿਸੇ ਦੇ ਘਰ ਰੱਬ ਨਾ ਕਰੇ ਸੋਗ ਤੇ ਜਾਈਏ, ਉਦੋਂ ਮਨੁੱਖ ਗਿਣਵੀਆਂ ਮਿਣਵੀਆਂ ਜੀਆਂ ਗੱਲਾਂ ਕਰਦਾ, ਬਾਕੀ ਚੁੱਪ ਕਰਕੇ ਬੈਠਾ ਰਹਿੰਦਾ। ਕਹਿੰਦੇ ਭਲਿਆ ਹੋਣਾ ਤਾਂ ਇਹ ਚਾਹੀਦਾ ਸੀ, ਤੂੰ ਦੁੱਖ ਨੂੰ ਧੂਮ ਧੜੱਕਿਆਂ ਨਾਲ ਮਨਾਉਂਦਾ ਤਾਂ ਕਿ ਸੁੱਖ ਜਲਦੀ ਜਾਗ ਪੈਂਦਾ, ਪਰ ਤੂੰ ਸੁੱਖ ਨੂੰ ਇੰਨੇ ਧੂਮ ਧੜੱਕਿਆਂ ਨਾਲ ਮਨਾਉਣਾ, ਦੁੱਖ ਬਹੁਤ ਜਲਦੀ ਜਾਗ ਪੈਂਦਾ, ਤੇ ਤੂੰ ਸੁੱਖ ਦੇ ਤਾਂ 4 ਦਿਨ ਵੀ ਨਹੀਂ ਬਿਤਾ ਪਾਉਂਦਾ। ਸੁੱਖ ਨੂੰ ਹੰਢਾ ਕਿਵੇਂ, ਇਹ ਵੀ ਗੁਰੂ ਕੋਲੋਂ ਸਿੱਖ। ਗੁਰੂ ਕੋਲੋਂ ਸਿੱਖ। ਗੁਰੂ ਅਰਜਨ ਪਾਤਸ਼ਾਹ ਦੇ ਘਰ ਪੁੱਤਰ ਦਾ ਜਨਮ ਹੋਇਆ। ਆਪਾਂ ਸਾਰੇ ਹੀ ਜਨਮ ਦਿਨ ਮਨਾਉਨੇ ਆ ਆਪਣੇ ਬੱਚਿਆਂ ਦੇ, ਪਰ ਸਿੱਖੋ ਤਾਂ ਗੁਰੂ ਅਰਜਨ ਪਾਤਸ਼ਾਹ ਜੀ ਦੇ ਕੋਲੋਂ। ਗੁਰੂ ਅਰਜਨ ਪਾਤਸ਼ਾਹ ਜੀ ਦੇ ਘਰ ਪੁੱਤਰ ਦਾ ਜਨਮ ਹੋਇਆ। ਇਹਨੇ ਛਾਟਾ ਸਾਹਿਬ ਦੇ ਵਿੱਚ ਇੱਕ 6 ਮਾਲਾ ਵਾਲਾ ਇੱਕੋ ਵਾਰੀ 6 ਵਾਰੀ 6 ਟਾਈਮ ਸਮਝ ਲਓ ਵੀ ਇੱਕੋ ਵਾਰੀ ਗੇੜ ਕੇ ਖੂਹ ਨੂੰ 6 ਗੁਣਾ ਪਾਣੀ ਪ੍ਰਾਪਤ ਕਰਨ ਵਾਲਾ ਖੂਹ ਲਗਵਾਤਾ ਸਤਿਗੁਰੂ ਨੇ। ਛਾਟਾ ਸਾਹਿਬ ਅੱਜ ਵੀ ਸਾਨੂੰ ਦੱਸਦਾ ਹੈ, ਅਸੀਂ ਆਪਣੇ ਬੱਚੇ ਦੇ ਜਨਮ ਦਿਨ ਉੱਤੇ ਬਹੁਤ ਕੁਝ ਐਸਾ ਵਰਤਾ ਦਿੰਦੇ ਲੋਕਾਂ ਨੂੰ ਜਿਹੜੀ ਜ਼ਹਿਰ ਹੁੰਦੀ ਹੈ, ਪਰ ਕਦੇ ਕਿਸੇ ਨੇ ਦੇਖਿਆ ਕਿਸੇ ਗਰੀਬ ਦੇ ਅਥਰੂ ਪੂੰਝੇ ਹੋਣ? ਕਦੇ ਕਿਸੇ ਨੇ ਦੇਖਿਆ ਕਿਸੇ ਗਰੀਬ ਦੀ ਤਲੀ ਉੱਤੇ ਰੋਟੀ ਰੱਖੀ ਹੋਵੇ? ਮਨਾ ਕਿੰਨਾ ਚੰਗਾ ਹੋਵੇ ਜੇ ਤੂੰ ਅੱਜ ਆਪਣੇ ਮਨ ਵਿੱਚ ਇੱਕ ਫੈਸਲਾ ਕਰੇ। ਗੁਰਬਾਣੀ ਸਾਨੂੰ ਦੱਸਦੀ ਹੈ ਵੀ ਜੇ ਸੁੱਖ ਚਾਹੁੰਦਾ, ਪਹਿਲੀ ਗੱਲ ਤਾਂ ਸੁੱਖ ਦੀ ਪਰਿਭਾਸ਼ਾ ਸਿੱਖ। ਸੁੱਖ ਦੁਨਿਆਵੀ ਪਦਾਰਥਾਂ ਵਿੱਚ ਨਹੀਂ ਹੈ, ਸੁੱਖ ਤੇਰੀ ਹਾਲਤ ਵਿੱਚ ਹੈ। ਤੇਰੀ ਹਾਲਤ ਕਿਹੋ ਜੀ ਬਣ ਗਈ? ਜੇ ਗੁਰੂ ਕੋਲ ਸਹਾਈ ਹੋ ਗਿਆ ਤੇ ਫਿਰ ਐਸਾ ਵੀ ਹੋ ਸਕਦਾ ਹੈ, ਜੋ ਰਾਜ ਦੇਹੇ ਤਾਂ ਕਬਨ ਵਡਾਈ, ਜੋ ਭੀਖ ਮੰਗਾਵੇ ਤਾਂ ਕਿਆ ਘਟ ਜਾਈ। ਜੇ ਤੂੰ ਰਾਜ ਤਖਤ ਤੇ ਵੀ ਬਿਠਾ ਦੇਵੇਂ ਮੈਂ ਤਦ ਵੀ ਤੇਰਾ, ਜੇ ਰਾਜ ਚਲਾ ਜਾਏ ਕੱਲ ਮੈਨੂੰ ਭੀਖ ਮੰਗਣੀ ਵੀ ਪੈ ਜਾਏ ਮੈਂ ਤਦ ਵੀ ਤੇਰਾ। ਸਤਿਗੁਰੂ ਮੈਂ ਤੇਰੇ ਦਰ ਨਾਲ ਜੁੜ ਕੇ ਤਾਂ ਦੇਖਾਂ। ਬਸ ਮਨੁੱਖ ਨੂੰ ਇਸ ਗੱਲ ਦਾ ਪਤਾ ਨਹੀਂ, ਥਾਂ ਥਾਂ ਤੇ ਸੁੱਖ ਦੀ ਭਾਲ ਕਰਦਾ ਹੈ। ਗੁਰਬਾਣੀ ਇਹਨੂੰ ਇਸ ਪੱਧਰ ਤੱਕ ਪਹੁੰਚਾ ਦਿੰਦੀ ਹੈ, ਇੰਨਾ ਉੱਚਾ ਜੀਵਨ ਕਰ ਦਿੰਦੀ ਹੈ, ਫਿਰ ਦੁੱਖ ਵੀ ਹੋਵੇ ਤੇ ਇਹਦੇ ਜੀਵਨ ਵਿੱਚ ਸੁੱਖ ਮਹਿਸੂਸ ਹੋਏਗਾ। ਦੁੱਖ ਨਹੀਂ, ਸਭ ਸੁੱਖ ਹੀ ਹੈ ਰੇ। ਹੁਣ ਦੁੱਖ ਲੱਗਦਾ ਹੀ ਨਹੀਂ ਮੈਨੂੰ, ਸਾਰਾ ਸੁੱਖ ਹੀ ਪ੍ਰਤੀਤ ਹੁੰਦਾ ਹੈ। ਦੂਜੀ ਗੱਲ, ਸੁੱਖ ਮਿਲਣਾ ਸੱਜਣਾ ਗੁਰੂ ਕੋਲੋਂ ਹੀ ਹੈ। ਜੀਵਨ ਜੁਗਤ ਵਿੱਚੋਂ ਸੁੱਖ ਮਿਲਣਾ ਹੈ। ਛੋਟੀ ਜਿਹੀ ਇੱਕ ਗੱਲ ਕਹਿ ਕੇ ਅੱਗੇ ਤੋਰਦੇ ਹਾਂ। ਤੁਸੀਂ ਦੇਖਿਓ ਕਿਸੇ ਡਾਕਟਰ ਕੋਲ ਜਾ ਕੇ 2 ਚੀਜ਼ਾਂ ਹੁੰਦੀਆਂ ਨੇ, ਇੱਕ ਹੁੰਦੀ ਹੈ ਦਵਾਈ, ਇੱਕ ਹੁੰਦਾ ਪਰਹੇਜ਼ ਰੱਖਣਾ, ਪ੍ਰੀਕਾਸ਼ਨ ਲੈਣਾ। ਤੇ ਯਾਦ ਰੱਖਿਓ ਦਵਾਈ ਡਾਕਟਰ ਦਿੰਦਾ ਹੈ, ਪ੍ਰੀਕਾਸ਼ਨ ਜਿਹੜਾ ਪਰਹੇਜ਼ ਰੱਖਣਾ ਉਹ ਮਰੀਜ਼ ਨੇ ਰੱਖਣਾ ਹੁੰਦਾ ਹੈ।
ਡਾਕਟਰ ਦੇ ਪਰਹੇਜ਼ ਰੱਖਿਆ ਕੁਛ ਨਹੀਂ ਬਣਨਾ। ਅਸੀਂ ਇਵੇਂ ਹੀ ਜਿਹੜੀ ਨਾਮ ਦੀ ਦਵਾਈ ਦਿੰਦਾ ਹੈ ਉਹ ਤੇ ਗੁਰੂ ਦਿੰਦਾ ਹੈ। ਗੁਰਬਾਣੀ ਵਿੱਚ ਸਪਸ਼ਟ ਫੈਸਲਾ ਹੈ, ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਮੇਰਾ ਗੁਰੂ ਵੈਦ ਹੈ, ਉਹ ਦਵਾਈ ਤੇ ਦਿੰਦਾ ਹੈ, ਪਰ ਮਨਾ ਪਰਹੇਜ਼ ਤਾਂ ਤੂੰ ਰੱਖਣਾ ਹੈ ਨਾ, ਪਰਹੇਜ਼ ਤਾਂ ਤੂੰ ਰੱਖਣਾ ਹੈ। ਜਿਹੜੀਆਂ ਗੱਲਾਂ ਤੋਂ ਗੁਰੂ ਤੈਨੂੰ ਵਰਜਦਾ ਹੈ ਤੇ ਉਹ ਆਪਣੇ ਜੀਵਨ ਵਿੱਚ ਧਾਰਨ ਕਰ। ਜਿਵੇਂ ਪਰ ਕਾ ਬੁਰਾ ਨਾ ਰੱਖੋ ਚੀਤ, ਤੁਮਕੋ ਦੁੱਖ ਨਹੀਂ ਭਾਈ ਮੀਤ। ਸੁਖੀ ਹੋ ਜਾਏਗਾ, ਕਿਤੇ ਪਰਾਇਆ ਬੁਰਾ ਚਿਤਵਣਾ ਛੱਡ ਦਵੇਂ, ਤੇਰੀ ਝੋਲੀ ਸੁੱਖਾਂ ਨਾਲ ਭਰ ਜਾਏਗੀ। ਇੱਕ ਫੈਸਲਾ ਕਰੀਏ ਮਨਾ, ਜੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਗੁਰਗੱਦੀ ਦਿਵਸ ਮਨਾ ਰਹੇ ਹੈ, ਰੋਜ਼ ਸਿੱਖ ਖਲੋ ਕੇ ਪੜ੍ਹਦਾ ਹੈ, ਗੁਰੂ ਮਾਨਿਓ ਗ੍ਰੰਥ ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਤਾਂ ਅੱਜ ਫੈਸਲਾ ਕਰੋ ਮਨਾ, ਮੈਂ ਤੇਰੇ ਦਰ ਤੋਂ ਸੁੱਖ ਦੀ ਦਾਤ ਮੰਗਾਂਗਾ, ਤੇਰੇ ਕੋਲੋਂ ਜੀਵਨ ਜੁਗਤ ਸਿੱਖਾਂਗਾ। ਜਿੱਦਣ ਗੁਰੂ ਦੇ ਦਿੱਤੇ ਹੋਏ ਰਾਹ ਤੇ ਤੁਰਾਂਗੇ, ਯਾਦ ਰੱਖਿਓ ਉਸ ਦਿਨ ਦੁੱਖ ਵੀ ਸੁੱਖ ਬਣ ਜਾਣਾ ਹੈ। ਉਸ ਦਿਨ ਦੁੱਖਾਂ ਦੀ ਕੋਈ ਥਾਂ ਨਹੀਂ ਹੋਵੇਗੀ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇ ਅਰ ਭੈ ਨਹੀਂ ਜੰਕੈ, ਕੰਚਨ ਮਾਟੀ ਮਾਨੈ, ਨੈ ਨਿੰਦਿਆ ਨੈ ਉਸਤਤ ਜਾਂਕੈ, ਲੋਭ ਮੋਹ ਅਪਮਾਨਾ, ਹਰਖ ਸੁਖ ਤੇ ਰਹਿ ਨਿਆਰੋ, ਨਾਹੀ ਮਾਨ ਅਪਮਾਨਾ। ਉਹਦਾ ਜੀਵਨ ਐਡਾ ਉੱਚਾ ਹੋ ਜਾਏਗਾ। ਗੁਰੂ ਕਿਰਪਾ ਕਰੇ ਅਸੀਂ ਗੁਰਬਾਣੀ ਕੋਲੋਂ ਸੁੱਖ ਦੀ ਦਾਤ ਪ੍ਰਾਪਤ ਕਰਕੇ ਆਪਣੇ ਮਨੁੱਖਾ ਜਾਮੇ ਨੂੰ, ਇਸ ਜ਼ਿੰਦਗੀ ਨੂੰ ਸੁੱਖਾਂ ਭਰੀ ਬਣਾ ਸਕੀਏ। ਇੰਨੀਆਂ ਹੀ ਬੇਨਤੀਆਂ ਕਬੂਲ ਕਰਨਾ, ਭੁੱਲਾਂ ਦੀ ਖਿਮਾ, ਪਿਆਰ ਸਤਿਕਾਰ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਤਿਕਾਰਯੋਗ ਪੰਥ ਪ੍ਰਸਿੱਧ ਕਥਾ ਵਾਚਕ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲੇ, ਜਿਨ੍ਹਾਂ ਨੇ ਆਪ ਜੀ ਨੂੰ ਸਭ ਤੇ ਉੱਤਮ ਹਰ ਕੀ ਕਥਾ ਨਾਮ ਸੁਨਤ ਦਰਦ ਦੁੱਖ ਲਤਾ। ਸੋ ਬੜੇ ਹੀ ਪਿਆਰ ਸਤਿਕਾਰ ਨਾਲ ਆਪ ਜੀ ਨੂੰ ਗੁਰਮਤਿ ਵਿਚਾਰਾਂ ਸਰਵਣ ਕਰਾਈਆਂ ਹਨ। ਹੁਣ ਇੱਕ ਸ਼ਬਦ ਦੀ ਹਾਜ਼ਰੀ ਸਤਿਕਾਰਯੋਗ ਭਾਈ ਸਾਹਿਬ ਭਾਈ ਸੁੰਦਰ ਸਿੰਘ ਜੀ ਨੇ ਹਾਜ਼ਰੀ ਭਰਨੀ ਹੈ। ਆਪ ਜੀ ਨੇ ਅਸ਼ੀਸ਼ ਬਖਸ਼ਿਸ਼ ਹੈ। ਦਿਓ ਪਿਆਰ ਦਾ ਸਮੂਹ ਗਜਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਵਾਹਿਗੁਰੂ ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੇ। ਡੰਡੋਤ ਬੰਧਨ ਅਨਕ ਬਾਰ, ਸਰਬ ਕਲਾ ਸਮਰਥ, ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਗੁਰ ਕੀ ਟਹਿਲ ਗੁਰੂ ਕੀ ਸੇਵਾ, ਗੁਰ ਕੀ ਆਗਿਆ ਪਾਣੀ,
टहल गुरु की सेवा गुर की आज्ञा पाणी गुर की टहल गुरु की सेवा गुर की आज्ञा पाणी कहु नानक जिन जम ते काढ़ कहु नानक जिन जम ते काढ़ तिस गुर कै कुर्बानी कहु नानक जिन जम ते काढ़ तिस गुर कै कुर्बानी गुर की टहल गुरु की सेवा गुर की आज्ञा पाणी गुर की टहल गुरु की सेवा गुर की आज्ञा पाणी जब ते दर्शन भेटे साधु पहले दिनस होए आए जब ते दर्शन भेटे साधु पहले दिनस होए आए महा आनंद सदा कर कीर्तन पुरख विधाता पाए पुरख विधाता पाए गुर की टहल गुरु की सेवा गुर की आज्ञा पाणी गुर की टहल गुरु की सेवा गुर की आज्ञा पाणी कहु नानक जिन जम ते काढ़ कहु नानक जिन जम ते काढ़ तिस गुर कै कुर्बानी कहु नानक जिन जम ते काढ़ तिस गुर कै कुर्बानी गुर की टहल गुरु की सेवा गुर की आज्ञा पाणी गुर की टहल गुरु की सेवा गुर की आज्ञा पाणी अपू राम बसो मन लायो
ਅਬ ਮੋਹਿ ਰਾਮ ਜਸੋ ਮਨ ਗਾਇਓ ਭਇ ਪਰਗਾਸ ਸਦਾ ਸੁਖ ਮਨ ਮੈਂ ਭਇ ਪਰਗਾਸ ਸਦਾ ਸੁਖ ਮਨ ਮੈਂ ਸਤਿਗੁਰ ਪੂਰਾ ਪਾਇਓ ਸਤਿਗੁਰ ਪੂਰਾ ਪਾਇਓ ਗੁਰ ਕੀ ਟਹਿਲ ਗੁਰੂ ਕੀ ਸੇਵਾ ਗੁਰ ਕੀ ਆਗਿਆ ਪਾਣੀ ਗੁਰ ਕੀ ਟਹਿਲ ਗੁਰੂ ਕੀ ਸੇਵਾ ਗੁਰ ਕੀ ਆਗਿਆ ਪਾਣੀ ਕਹੋ ਨਾਨਕ ਜਿਨ ਜਮ ਤੇ ਕਾਟੇ ਕਹੋ ਨਾਨਕ ਜਿਨ ਜਮ ਤੇ ਕਾਟੇ ਇਸ ਗੁਰ ਕੈ ਗੁਰਬਾਣੀ ਕਹੋ ਨਾਨਕ ਜਿਨ ਜਮ ਤੇ ਕਾਟੇ ਇਸ ਗੁਰ ਕੈ ਗੁਰਬਾਣੀ ਗੁਰ ਕੀ ਟਹਿਲ ਗੁਰੂ ਕੀ ਸੇਵਾ ਗੁਰ ਕੀ ਆਗਿਆ ਪਾਣੀ ਗੁਰ ਕੀ ਟਹਿਲ ਗੁਰੂ ਕੀ ਸੇਵਾ ਗੁਰ ਕੀ ਆਗਿਆ ਪਾਣੀ ਗੁਣ ਨਿਧਾਨ ਰਿਤ ਭੀਤਰ ਵਸਿਆ ਤਾਂ ਦੁਖ ਭਰਮ ਪਾਉ ਭਾਗਾ ਤਾਂ ਦੁਖ ਭਰਮ ਪਾਉ ਭਾਗਾ ਭਈ ਪਰਾਪਤ ਵਸਤ ਅਗੋਚਰ ਰਾਮ ਨਾਮ ਮਨ ਲਾਗਾ ਰਾਮ ਨਾਮ ਰੰਗ ਲਾਗਾ ਰਾਮ ਨਾਮ ਮਨ ਲਾਗਾ ਰਾਮ ਨਾਮ ਲਾਗਾ ਗੁਰ ਕੀ ਟਹਿਲ ਗੁਰੂ ਕੀ ਸੇਵਾ ਗੁਰ ਕੀ ਆਗਿਆ ਪਾਣੀ ਗੁਰ ਕੀ ਟਹਿਲ ਗੁਰੂ ਕੀ ਸੇਵਾ ਗੁਰ ਕੀ ਆਗਿਆ ਪਾਣੀ ਕਹੋ ਨਾਨਕ ਜਿਨ ਜਮ ਤੇ ਕਾਟੇ ਕਹੋ ਨਾਨਕ ਜਿਨ ਜਮ ਤੇ ਕਾਟੇ ਇਸ ਗੁਰ ਕੈ ਗੁਰਬਾਣੀ ਕਹੋ ਨਾਨਕ ਜਿਨ ਜਮ ਤੇ ਕਾਟੇ ਇਸ ਗੁਰ ਕੈ ਗੁਰਬਾਣੀ ਗੁਰ ਕੀ ਟਹਿਲ
ਜਮ ਤੇ ਭਏ ਵਿਵਾਦ ਜਮ ਤੇ ਭਏ ਵਿਵਾਦ ਜਮ ਤੇ ਭਏ ਵਿਵਾਦ ਗੁਰ ਕੀ ਟਹਿਲ ਗੁਰੂ ਕੀ ਸੇਵਾ ਗੁਰ ਕੀ ਆਗਿਆ ਬਾਣੀ ਗੁਰ ਕੀ ਟਹਿਲ ਗੁਰੂ ਕੀ ਸੇਵਾ ਗੁਰ ਕੀ ਆਗਿਆ ਬਾਣੀ ਕਹੋ ਨਾਨਕ ਜਿਨ ਜਮ ਤੇ ਕਾਢੇ ਕਹੋ ਨਾਨਕ ਜਿਨ ਜਮ ਤੇ ਕਾਢੇ ਤਿਸ ਗੁਰ ਕੈ ਕੁਰਬਾਨੀ ਕਹੋ ਨਾਨਕ ਜਿਨ ਜਮ ਤੇ ਕਾਢੇ ਤਿਸ ਗੁਰ ਕੈ ਕੁਰਬਾਨੀ ਗੁਰ ਕੀ ਟਹਿਲ ਗੁਰੂ ਕੀ ਸੇਵਾ ਗੁਰ ਕੀ ਆਗਿਆ ਬਾਣੀ ਗੁਰ ਕੀ ਟਹਿਲ ਗੁਰੂ ਕੀ ਸੇਵਾ ਗੁਰ ਕੀ ਆਗਿਆ ਬਾਣੀ ਗੁਰ ਕੀ ਆਗਿਆ ਬਾਣੀ ਗੁਰ ਕੀ ਆਗਿਆ ਬਾਣੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨਾ ਜਾਣੇ ਮੇਰਾ। ਬੋਲਾਂ ਜੀ ਸਤਨਾਮ ਸ਼੍ਰੀ ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ ਤਿਨੇ ਤਾਪ ਨਿਵਾਰਨ ਹਾਰਾ ਦੁਖ ਹੰਤਾ ਸੁਖ ਰਾਸ ਤਾਕੋ ਬਿਗਨ ਨਾ ਕੋ ਲਾਗੇ ਜਾਕੀ ਪ੍ਰਭ ਆਗੇ ਅਰਦਾਸ ਅਰਦਾਸ ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰਤ ਹੈ ਗੁਰੂ ਨਾਨਕ ਲਈ ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਨੂੰ ਹੀ ਸਹਾਇ ਅਰਜਨ ਹਰ ਗੋਬਿੰਦ ਨੂੰ ਸਿਮਰਾ ਸ਼੍ਰੀ ਹਰਿ ਰਾਏ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ ਤੇਗ ਬਹਾਦਰ ਸਿਮਰਿਐ ਕਰਨ ਅਮ੍ਰਿਤ ਆਵੇ ਧਾਏ ਸਭ ਥਾਈ ਹੋਏ ਸਹਾਇ ਦਸਵੇਂ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ ਦਸਾਂ ਪਾਤਸ਼ਾਹੀਆਂ ਜੀ ਦੀ ਜੋਤ ਜਾਗਦੀ ਜੋਤ ਜੁਗੋ ਜੁਗ ਅਟਲ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ ਚਾਲੀਆਂ ਮੁਕਤਿਆਂ ਮੱਠੀਆਂ ਜੱਪੀਆਂ ਤੱਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੇਖ ਚਲਾਈ ਦੀ ਗਵਾਹੀ ਦੇਖ ਕੇ ਅੰਡੜ ਕੀਤਾ ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣਿਆਂ ਨੇ ਧਰਮ ਹੇਸੀ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਦੁਖਾਈਆਂ ਚਰਖੜੀਆਂ ਤੇ ਚੜੇ ਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾ ਸਵਾਸਾ ਨਾਲ ਲਿਵਾਏ ਜਿਨ੍ਹਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬਤ ਗੁਰਦੁਆਰਿਆਂ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਪ੍ਰਥਮੇ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੇ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਿਆਇਤ ਦੇਗ ਤੇਗ ਫਤਿਹ ਬਿਰਧ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਵਿਸਾ ਦਾਨ ਭਰੋਸਾ ਦਾਨ ਦਾਨਾ ਸਿਰ ਦਾਨ ਨਾਮ ਦਾਨ ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ
चौकियां झंडे बुंगे जुगो जुग अटल धर्म का जयकार खालसा जी के बोल बाले बोलो जी सिखां दा मन नीवा मत ऊंची मत पत ਦਾ ਰਾਖਾ ਆਪ ਵਾਹਿਗੁਰੂ ਹੈ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਾ ਗੁਰਧਾਮਾਂ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ ਤਿਨਾਂ ਦੇ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਆਪਣੇ ਖਾਲਸਾ ਪੰਥ ਨੂੰ ਬਖਸ਼ਿਸ਼ ਕਰੋ ਤੇ ਨਿਮਾਣਿਆਂ ਦੇ ਮਾਨ ਨਿਤਾਣਿਆਂ ਦੇ ਤਾਰ ਨਿਉਟਿਆਂ ਦੇ ਓਟ ਨੀ ਆਸਰਿਆਂ ਦੇ ਆਸਰੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਪ ਜੀ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ ਹੈ ਸਤਿਗੁਰ ਸੱਚੇ ਪਾਤਸ਼ਾਹ ਜੀਓ ਆਪ ਜੀ ਨੇ ਗੁਰਤਾ ਗੱਦੀ ਪ੍ਰਭ ਨੂੰ ਸਮਰਪਿਤ ਅਤੇ ਤ੍ਰਿਕਾਲੇ ਮੇ ਮਹਾਨ ਨਗਰ ਕੀਰਤਨ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰ ਸੱਚੇ ਪਾਤਸ਼ਾਹ ਜੀਓ ਦੀਵਾਨ ਸਜਾਏ ਗਏ ਹਨ ਜੀ ਸਜੇ ਹੋਏ ਦੀਵਾਨਾਂ ਵਿੱਚ ਰਾਹੀ ਬਾਣੀ ਦੇ ਸ਼ਬਦ ਕੀਰਤਨ ਗੁਰਮਤਿ ਵਿਚਾਰਾਂ ਹੋਈਆਂ ਹਨ ਜੀ ਕੀਰਤਨ ਗੁਰਮਤਿ ਵਿਚਾਰਾਂ ਕਰਦਿਆਂ ਹੋਇਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ ਜੀ ਅਗੋਂ ਲਈ ਸੁਮਤ ਬਖਸ਼ਿਸ਼ ਕਰਨੀ ਆਈ ਸਾਧ ਸੰਗਤ ਦੀ ਹਾਜ਼ਰੀ ਲੇਖੇ ਲਾਵਣੀ ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨਿਆ ਦਰੋਂ ਘਰੋਂ ਨਾਮਦਾਨ ਖੁਸ਼ੀਆਂ ਖੇੜੇ ਬਖਸ਼ਿਸ਼ ਕਰਨਾ ਪਰਿਵਾਰਾਂ ਵਿੱਚ ਸੁਖ ਸ਼ਾਂਤੀ ਵਰਤਾਉਣੀ ਕਾਰੋਬਾਰਾਂ ਵਿੱਚ ਤਰੱਕੀ ਬਖਸ਼ਿਸ਼ ਕਰਨੀਆਂ ਦੇ ਰੁਕਤਾਵਾਂ ਮਨੋ ਕਾਮਨਾਵਾਂ ਪੂਰਨ ਕਰਨਿਆ ਜੀ ਪਰਿਵਾਰਾਂ ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਪਰਵਾਹ ਚੱਲ ਰਹੇ ਨੇ ਜੀ ਲੰਗਰਾਂ ਦੀ ਸੇਵਾ ਹੋ ਰਹੀ ਹੈ ਕਿਰਪਾ ਕਰਨੀ ਸਭਨਾ ਪਰਿਵਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀਓ ਸਭਨਾ ਪਰਿਵਾਰਾਂ ਦੇ ਮਨੋਰਥ ਪੂਰਨ ਕਰਨੇ ਜੀ ਕਰੋ ਕਿਰਪਾ ਐਸ ਵੇਲੇ ਆਪ ਜੀ ਆਪਣਾ ਪਵਿੱਤਰ ਹੁਕਮਨਾਮਾ ਬਖਸ਼ਿਸ਼ ਕਰੋ ਹੁਕਮਨਾਮੇ ਤੇ ਚੱਲਣ ਦੀ ਸੁਮਤ ਬਖਸ਼ੋ ਜੀ ਅੱਖਰ ਵਾਦਾ ਘਾਟਾ ਭੁੱਲ ਚੁੱਕ ਮਾਫ ਕਰਨੇ ਸਰਬਤ ਦੇ ਕਾਰਜ ਰਾਸ ਕਰਨੇ ਸਹੀ ਪਿਆਰੇ ਬੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਾਣੀ ਸਰਬਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਹਰਾ ਆਗਿਆ ਭਈ ਅਕਾਲ ਕੀ ਤਵੇ ਚਲਾਇਓ ਸਭ ਸੇ ਤਨ ਕੋ ਹੁਕਮ ਹੈ ਗੁਰੂ ਗ੍ਰੰਥ ਜੀ ਮਾਨਿਓ ਜੋ ਪ੍ਰਭ ਕੋ ਮਿਲ ਬੋਚ ਹੈ ਰਾਜ ਕਰੇਗਾ ਖਾਲਸਾ ਬਾਰ में सब मिलेंगे ਵਾਹਿਗੁਰੂ ਨਾਮ ਜਹਾਜ ਹੈ ਜੋ ਸ਼ਰਧਾ ਕਰ ਸਿਮਦੇ